ਲਿਖਿਆ ਵਾਰੀਅਰ ਆਫ ਦੀ ਸਪਿਰਿਟ ਸਿੱਖਿਜ਼ਮ ਐਂਡ ਦੀ ਖਾਲਸਾ ਲੈਗੇਸੀ। ਉਹ ਬੁੱਕ ਆਪਾਂ ਇੱਥੇ ਰਿਲੀਜ਼ ਕਰਨੀ ਆ। ਮੈਂ ਫਿਰ ਇੱਕ ਵਾਰੀ ਕਹਿੰਦਾ, ਜਿੰਨੇ ਵੀ ਤੁਸੀਂ ਪੜ੍ਹੇ ਲਿਖੇ ਵੀਰ ਆ, ਜ਼ਰੂਰੀ ਨਹੀਂ ਕਿ ਗੁਰੂ ਘਰ ਆ ਕੇ ਕਮੇਟੀਆਂ ਦੇ ਵਿੱਚ ਆ ਕੇ ਇੱਥੇ ਹੀ ਜੋ ਆਪਾਂ ਆਪਸ ਵਿੱਚ ਕਰਦੇ ਆ ਇਹ ਕਰਨਾ। ਤੁਸੀਂ ਆਪਣੇ ਤਰੀਕੇ ਨਾਲ ਆਪਣੇ ਆਫਿਸ ਵਿੱਚ ਬਹਿ ਕੇ ਵੀ ਯੋਗਦਾਨ ਪਾ ਸਕਦੇ ਆ ਜੋ ਇਹ ਵੀਰ ਪਾ ਰਿਹਾ। ਮੈਂ ਬੇਨਤੀ ਕਰੂੰਗਾ ਭਾਈ ਸਾਹਿਬ ਭਾਈ ਸਤਪ੍ਰੀਤ ਸਿੰਘ ਹੁਣਾਂ ਨੂੰ ਕਿ ਉਹ ਆਪ ਜੀ ਦੇ ਰੂਬਰੂ ਆਉਣ ਤੇ ਆਪ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ ਤੇ ਫਿਰ ਆਪਾਂ ਉਹ ਬੁੱਕ ਰਿਲੀਜ਼ ਕਰਾਂਗੇ। ਇਹਨਾਂ ਨੇ ਜੱਜ ਦੀ ਪੜ੍ਹਾਈ ਕੀਤੀ ਹੈ, ਬੜੀ ਤਕੜੀ ਪੜ੍ਹਾਈ ਇਹਨਾਂ ਨੇ ਕੀਤੀ ਹੈ ਇਸ ਵੀਰ ਨੇ। ਆਓ ਜੀ ਇਹਨਾਂ ਦੇ ਵਿਚਾਰ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਆਪ ਸਭ ਨੂੰ ਖਾਲਸਾ ਪੰਥ ਦੇ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਜਿਸ ਜਗ੍ਹਾ 'ਤੇ ਵੀ ਅਸੀਂ ਕਿਤੇ ਸਟੈਂਡ ਕਰਦੇ ਹਾਂ ਜਾਂ ਰਹਿੰਦੇ ਹਾਂ ਜਾਂ ਵਿਚਰਦੇ ਹਾਂ ਤੇ ਅਸੀਂ ਇਕੱਲੇ ਨਹੀਂ ਵਿਚਰਦੇ, ਸਾਡੇ ਨਾਲ ਪੂਰਾ ਖਾਲਸਾ ਪੰਥ ਵਿਚਰਦਾ ਹੈ। ਦਾਸ ਨੂੰ ਇਹ ਕਿਤਾਬ ਲਿਖਣ ਦਾ ਆਈਡੀਆ ਕਿੱਥੋਂ ਆਇਆ ਜਾਂ ਕਿਉਂ ਲਿਖੀ, ਇਸ ਬਾਰੇ ਥੋੜ੍ਹੀਆਂ ਜਿਹੀਆਂ ਟੂਕ ਮਾਤਰ ਵਿਚਾਰਾਂ ਕਰਾਂਗਾ। ਦਾਸ ਦੀ PhD ਕੇਵਲ ਆਰਗੇਨਾਈਜੇਸ਼ਨ ਲੀਡਰਸ਼ਿਪ 'ਤੇ ਹੀ ਹੈ ਕਿ ਲੀਡਰ ਕਿੱਦਾਂ ਦੇ ਹੁੰਦੇ ਹਨ ਅਤੇ ਉਹਨਾਂ ਨੂੰ ਕਿੱਦਾਂ ਡਿਵੈਲਪ ਕੀਤਾ ਜਾਂਦਾ ਹੈ ਅਤੇ ਕਿੱਦਾਂ ਬਣਾਇਆ ਜਾਂਦਾ ਹੈ ਜਾਂ ਉਹ ਸੰਸਾਰ ਨੂੰ ਕਿਸ ਤਰ੍ਹਾਂ ਕੰਟਰੋਲ ਕਰਦੇ ਹਨ। ਉੱਥੇ ਦਾਸ ਨੂੰ ਦੋ ਕਨਸੈਪਟ ਇਸ ਸੰਸਾਰ ਨੂੰ ਦੇਣ ਦਾ ਮੌਕਾ ਮਿਲਿਆ। ਇੱਕ ਇੰਟਲੈਕਚੁਅਲ ਲੀਡਰਸ਼ਿਪ, ਜਿਸ ਦੇ ਵਿੱਚ ਐਜੂਕੇਸ਼ਨ, ਐਕਸਪੀਰੀਅੰਸ ਅਤੇ ਕ੍ਰਿਟੀਕਲ ਥਿੰਕਿੰਗ ਆ ਜਾਂਦੀ ਹੈ। ਜਿਸ ਕ੍ਰਿਟੀਕਲ ਥਿੰਕਿੰਗ ਨੂੰ ਕਹਿੰਦੇ ਹਾਂ, ਕਈ ਵਾਰੀ ਅਸੀਂ ਕੀ ਦੇਖਦੇ ਹਾਂ, ਕੀ ਸੁਣਦੇ ਹਾਂ, ਸਾਨੂੰ ਲੱਗਦਾ ਹੈ ਕਿ ਉਹੀ ਸੱਚ ਹੈ, ਪਰ ਕਈ ਵਾਰੀ ਉਹ ਸੱਚ ਨਹੀਂ ਹੁੰਦਾ, ਉਸ ਦੇ ਪਿੱਛੇ ਕਈ ਕੁਛ ਹੋਰ ਹੁੰਦਾ ਹੈ। ਇਸੇ ਤਰ੍ਹਾਂ ਅੱਜ ਦੇ ਸੰਸਾਰ ਦੀ ਜਿਹੜੀ ਲੀਡਰਸ਼ਿਪ ਦੀ ਲੋੜ ਇੰਟਲੈਕਚੁਅਲ ਲੈਵਲ ਵਿੱਚ ਮਹਿਸੂਸ ਹੁੰਦੀ ਹੈ, ਉਹ ਸਸਟੇਨੇਬਲ ਲੀਡਰਸ਼ਿਪ ਨੂੰ ਕਹਿੰਦੇ ਹਨ। ਸਸਟੇਨੇਬਲ ਲੀਡਰਸ਼ਿਪ ਹੈ ਜਿਸ ਦੇ ਵਿੱਚ ਸਾਡੇ ਵਾਤਾਵਰਨ ਜਾਂ ਕਹਿ ਲਓ ਵੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕਿਸ ਤਰ੍ਹਾਂ ਇਸ ਸੰਸਾਰ ਨੂੰ ਬਿਹਤਰ ਬਣਾ ਸਕਦੀਆਂ ਹਨ, ਉਸ ਬਾਰੇ ਸੋਚਿਆ ਜਾਂਦਾ ਹੈ। ਕਿਸ ਤਰ੍ਹਾਂ ਅਸੀਂ ਪਲਾਸਟਿਕ ਯੂਜ਼ ਨਹੀਂ ਕਰਨੀ ਜਾਂ ਇਸ ਇਨਵਾਇਰਮੈਂਟ ਨੂੰ ਕਿਸ ਤਰ੍ਹਾਂ ਬਿਹਤਰ ਬਣਾਉਣਾ ਹੈ ਜਿਸ ਦੇ ਵਿੱਚ ਅਸੀਂ ਵਿਚਰਦੇ ਹਾਂ ਤਾਂ ਕਿ ਬਿਮਾਰੀਆਂ ਘੱਟ ਸਕਣ। ਤਾਂ ਉਸ ਸਮੇਂ ਵਿਚਾਰ ਆਇਆ ਕਿ ਇਹ ਜਿਹੜੀਆਂ ਲੀਡਰਸ਼ਿਪ ਸਟਾਈਲ ਦੀ ਗੱਲ ਕਰਦੇ ਹਨ, ਇਸ ਤੋਂ ਵੀ ਕਿਤੇ ਵੱਡਾ ਲੀਡਰਸ਼ਿਪ ਸਟਾਈਲ ਜਿਸ ਨੂੰ ਇਸ ਸੰਸਾਰ ਨੂੰ ਦੇਣ ਦਾ ਦਾਸ ਨੂੰ ਮੌਕਾ ਮਿਲਿਆ, ਉਸ ਨੂੰ ਹੀ ਸਸਟੇਨੇਬਲ, ਬਾਇਓਡਾਇਵਰਸਿਟੀ, ਅਡੈਪਟੇਬਲ ਲੀਡਰਸ਼ਿਪ ਸਟਾਈਲ ਕਹਿੰਦੇ ਹਨ, ਦੇਣ ਦਾ ਮੌਕਾ ਮਿਲਿਆ, ਜਿਹੜਾ ਕਿ ਇਸ ਵਕਤ ਕਈ ਯੂਨੀਵਰਸਿਟੀਆਂ ਦੇ ਵਿੱਚ ਲਾਗੂ ਵੀ ਹੈ ਅਤੇ ਉਸ 'ਤੇ ਰਿਸਰਚ ਵੀ ਚੱਲ ਰਹੀ ਹੈ। ਉਸ ਦੇ ਵਿੱਚ ਕੀ ਹੈ ਕਿ ਕੇਵਲ ਮਨੁੱਖੀ ਜਾਮੇ ਦੇ ਵਿੱਚ ਜਿਹੜੇ ਇਹ ਸਰੀਰ ਰਹਿੰਦੇ ਹਨ, ਇਹਨਾਂ ਵਾਸਤੇ ਹੀ ਸੰਸਾਰ ਨੂੰ ਬਿਹਤਰ ਬਣਾਉਣ ਦੀ ਲੋੜ ਨਹੀਂ। ਇਸ ਦੇ ਵਿੱਚ ਹੋਰ ਕਈ ਜੀਵ ਜੰਤੂ ਵੀ ਹਨ। ਜਿਸ ਤਰ੍ਹਾਂ ਆਪਾਂ ਇਹ ਕਹਿ ਲਈਏ ਕਿ ਧਰਤੀ ਹੈ, ਧਰਤੀ ਇੱਕ ਮਿੱਟੀ ਹੈ, ਮਿੱਟੀ ਦੇ ਵਿੱਚ ਜਾਨ ਨਹੀਂ, ਪਰ ਇਸ ਦੇ ਵਿੱਚ ਕਈ ਇਹੋ ਜਿਹੇ ਜੀਵ ਜੰਤੂ ਹਨ ਜਿਹੜੇ ਇਸ ਮਿੱਟੀ ਦਾ ਕਰਕੇ ਹੀ ਜਿਉਂਦੇ ਹਨ। ਜੇਕਰ ਅਸੀਂ ਆਪਣੇ ਸਰੀਰ ਦੀ ਪੰਜ ਭੂਤਕ ਸਰੀਰ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਇਹ ਪੰਜ ਭੂਤਕ ਸਰੀਰ ਕਿਸ ਤਰ੍ਹਾਂ ਚੱਲਦੇ ਹਨ? ਇਹ ਤਾਂ ਮਿੱਟੀ ਹੈ, ਉਹ ਉਸ ਜੋਤ ਨਾਲ ਚੱਲਦੇ ਹਨ ਜਿਹੜੀ ਅਕਾਲ ਪੁਰਖ ਨੇ ਪਾਈ ਹੈ। ਸੋ ਇਸ ਕਰਕੇ ਬਾਇਓਡਾਇਵਰਸਿਟੀ ਕਨਸੈਪਟ ਨੂੰ ਵਿੱਚ ਲਿਆਉਣਾ ਬਹੁਤ ਜ਼ਰੂਰੀ ਸੀ। ਇਹ ਕਨਸੈਪਟ ਮਹਾਰਾਜਾ ਰਣਜੀਤ ਸਿੰਘ ਦੇ ਉਸ ਰਾਜ ਤੋਂ ਆਇਆ ਜਦੋਂ ਉਸ ਨੇ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕੀਤਾ। ਆਪਾਂ ਬੰਦਾ ਸਿੰਘ ਬਹਾਦਰ ਦੀ ਗੱਲ ਕਰੀਏ, ਇਸ ਜਗ੍ਹਾ 'ਤੇ ਇੱਕ ਹੋਰ ਚੀਜ਼ ਮੈਂਸ਼ਨ ਹੋਈ ਕਿ ਜਦੋਂ ਵੀ ਲੀਡਰਸ਼ਿਪ ਦੀ ਗੱਲ ਆਈ ਅਤੇ ਸੰਸਾਰ ਨੇ ਲੀਡਰਸ਼ਿਪ 'ਤੇ ਆਪਣੀ ਰਿਸਰਚ ਸ਼ੁਰੂ ਕੀਤੀ ਇੰਟਰਨੈਸ਼ਨਲ ਲੈਵਲ 'ਤੇ, ਤਾਂ 1840 ਤੋਂ ਕੀਤੀ, ਉਸ ਤੋਂ ਪਹਿਲਾਂ ਨਹੀਂ ਹੋਈ। ਉਸ ਨੂੰ ਗ੍ਰੇਟ ਮੈਨ ਥਿਊਰੀ ਕਹਿ ਦਿੱਤਾ ਜਾਂਦਾ ਹੈ ਕਿ ਕੇਵਲ ਅਤੇ ਕੇਵਲ ਲੀਡਰ ਜਾਂ ਰਾਜੇ ਮਹਾਰਾਜੇ ਪੈਦਾ ਜਨਮ ਤੋਂ ਹੀ ਹੁੰਦੇ ਹਨ, ਉਹਨਾਂ ਨੂੰ ਬਣਾਇਆ ਨਹੀਂ ਜਾ ਸਕਦਾ। ਪਰ ਜੇਕਰ ਅਸੀਂ ਦੇਖੀਏ ਇਹ ਲੀਡਰਸ਼ਿਪ ਉਸ ਸਟਾਈਲ ਨੂੰ ਪੜ੍ਹ ਕੇ ਦੇਖੀ ਤਾਂ ਕੇਵਲ ਅਤੇ ਕੇਵਲ ਮਹਾਰਾਜਾ ਰਣਜੀਤ ਸਿੰਘ 'ਤੇ ਆਧਾਰਿਤ ਹੈ, ਪਰ ਉਸ ਦੀ ਐਗਜ਼ਾਮਪਲ ਨਹੀਂ ਲਈ ਗਈ। ਫਿਰ ਉਸ ਜਗ੍ਹਾ 'ਤੇ ਅਲੈਗਜ਼ੈਂਡਰ ਨੂੰ ਕੰਪੇਅਰ ਕੀਤਾ ਗਿਆ। ਫਿਲਾਸਫਰ ਵੱਡੇ ਵੱਡੇ ਹਨ, ਕਨਫਿਊਸ਼ੀਅਸ, ਅਰਿਸਟੋਟਲ, ਜਿਨ੍ਹਾਂ ਨੇ ਅਲੈਗਜ਼ੈਂਡਰ ਅੱਗੇ ਪੈਦਾ ਕੀਤੇ, ਜਾਂ ਚਾਣਕਿਆ ਵੀ ਕਹਿ ਲਈਏ, ਉਹ ਵੀ ਬੜਾ ਤਗੜਾ ਫਿਲਾਸਫਰ ਹੋਇਆ ਹੈ। ਪਰ ਜੇਕਰ ਅਸੀਂ ਉਹਨਾਂ ਨੂੰ ਕਵੀ ਸੰਤੋਖ ਸਿੰਘ ਨਾਲ ਕੰਪੇਅਰ ਕਰੀਏ, ਜੇਕਰ ਉਹਨਾਂ ਨੂੰ ਅਸੀਂ ਭਾਈ ਵੀਰ ਸਿੰਘ ਨਾਲ ਕੰਪੇਅਰ ਕਰੀਏ, ਸਰਦਾਰ ਕਪੂਰ ਸਿੰਘ ਨਾਲ ਕਰੀਏ, ਨਵਾਬ ਕਪੂਰ ਸਿੰਘ ਨਾਲ ਕਰੀਏ, ਤਾਂ ਉਹਨਾਂ ਦੇ ਉਪਾਸਕ ਵੀ ਨਹੀਂ ਸਨ, ਉਸ ਤੋਂ ਕਿਤੇ ਵੱਡੇ ਕਾਰਜ ਕੀਤੇ। ਉਹ ਗੱਲ ਵੱਖਰੀ ਹੈ ਕਿ ਅਸੀਂ ਉਹਨਾਂ ਨੂੰ ਉਸ ਲੈਵਲ ਤੱਕ ਨਹੀਂ ਖੜ ਸਕੇ ਅਤੇ ਸਟਿਲ ਅਸੀਂ ਆਪਣੀ ਸਟਰਗਲ ਦੇ ਵਿੱਚ ਆਪਾਂ ਨੂੰ ਪਰਿਵਾਰਾਂ ਦੇ ਪਾਲਣ ਵਿੱਚ ਹੀ ਲੱਗ ਗਏ। ਵਾਰੀਅਰਸ ਆਫ ਦਾ ਸਪਿਰਿਟ ਦਾ ਮਤਲਬ ਹੈ ਕਿ ਕੇਵਲ ਅਸੀਂ ਸਰੀਰਕ ਬਲ ਦੇ ਤੌਰ 'ਤੇ ਹੀ ਮਜ਼ਬੂਤ ਨਹੀਂ, ਸਾਡੀ ਆਤਮਾ, ਸਾਡੇ ਦਿਲ, ਸਾਡੇ ਦਿਮਾਗ ਵੀ ਇੰਨੇ ਸੁਚੇਤ ਹਨ ਕਿ ਅਸੀਂ ਇਸ ਸੰਸਾਰ ਦੀ ਅਗਵਾਈ ਕਰ ਰਹੇ ਹਾਂ। ਅਤੇ ਇਸ ਗੱਲ ਦਾ ਮੈਨੂੰ ਬਹੁਤ ਵੱਡਾ ਮਾਣ ਮਹਿਸੂਸ ਹੈ ਕਿ ਖਾਲਸੇ ਪੰਥ ਦੇ ਸਾਜਨਾ ਦਿਵਸ 'ਤੇ ਇਸ ਕਿਤਾਬ ਨੂੰ ਅਸੀਂ ਰਿਲੀਜ਼ ਕਰ ਰਹੇ ਹਾਂ। ਉਹ ਖਾਲਸਾ ਜਿਸ ਨੂੰ ਅਕਾਲ ਪੁਰਖ ਨੇ ਇਸ ਸੰਸਾਰ ਦੀ ਅਗਵਾਈ ਕਰਨ ਵਾਸਤੇ ਪੈਦਾ ਕੀਤਾ ਅਤੇ ਉਸ ਨੇ ਕਰਕੇ ਵੀ ਵਿਖਾਈ। ਸਾਡੇ ਵਿੱਚ ਹੁਣ ਕਾਟ ਕਿੱਥੇ ਹੈ? ਕਾਟ ਕੇਵਲ ਅਤੇ ਕੇਵਲ ਐਜੂਕੇਸ਼ਨ ਦੀ ਹੈ। ਅਸੀਂ ਉਸ ਲੈਵਲ 'ਤੇ ਬੈਠ ਕੇ ਗੱਲ ਹੀ ਨਹੀਂ ਕਰਦੇ ਜਿਸ ਲੈਵਲ 'ਤੇ ਕਰਨੀ ਚਾਹੀਦੀ ਹੈ। ਇਹ ਕਿਤਾਬਾਂ ਕੇਵਲ ਇੱਥੇ ਨਹੀਂ ਰਹਿ ਜਾਣੀਆਂ, ਸਦੀਆਂ ਤੱਕ ਅੱਗੇ ਜਾਣੀਆਂ ਹਨ। ਇਹ ਰੈਫਰੈਂਸ ਬੁੱਕ ਹੈ, ਇਸ ਕਰਕੇ ਇਹਨੂੰ ਇੰਗਲਿਸ਼ ਵਿੱਚ ਲਿਖਿਆ ਗਿਆ ਤਾਂ ਕਿ ਇਹ ਵੱਖ-ਵੱਖ ਯੂਨੀਵਰਸਿਟੀਆਂ ਵਿੱਚ ਭੇਜੀ ਜਾ ਸਕੇ।
ਤੇ ਉਹਨਾਂ ਦੇ ਵਿੱਚ ਇਹ ਸਸਟੇਨੇਬਲ ਬਾਇਓਡਾਇਵਰਸਿਟੀ ਅਡੈਪਟੇਬਲ ਲੀਡਰਸ਼ਿਪ ਨੂੰ ਲਾਗੂ ਕੀਤਾ ਜਾ ਸਕੇ ਤੇ ਉਸ ਦੀਆਂ ਐਗਜ਼ੈਂਪਲਾਂ ਦਿੱਤੀਆਂ ਜਾਣ ਕਿ ਜਿਸ ਦੀ ਤੁਸੀਂ ਗੱਲ ਕਰਦੇ ਹੋ ਉਸ ਦੇ ਬਦਲੇ ਸਾਡੇ ਕੋਲ ਕਿੰਨੇ ਕਿੰਨੇ ਵੱਡੇ ਲੀਡਰ ਹਨ ਜਿਹੜੇ ਸੰਸਾਰ ਦੀ ਅਗਵਾਈ ਕਰਕੇ ਵਿਖਾਈ ਤੇ ਇਹ ਪਹਿਲਾਂ ਹੀ ਇੰਪਲੀਮੈਂਟ ਹੋ ਚੁੱਕੇ ਹਨ। ਬਾਕੀ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਨਾ, ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਜੀ ਭਾਈ ਸਾਹਿਬ ਸਤਪ੍ਰੀਤ ਸਿੰਘ ਹੁਣਾਂ ਦਾ। ਮੈਂ ਬੇਨਤੀ ਕਰੂੰਗਾ ਸਾਡੇ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਮਨਜੀਤ ਸਿੰਘ ਹੁਣੀ ਤੇ ਨਾਲ ਮਹਿਲ ਸਿੰਘ ਹੁਣਾਂ ਦੇ ਜਥਾ ਸਾਰਾ ਜਿੱਦਾਂ ਕਿ ਆਪਾਂ ਬੁੱਕ ਰਿਲੀਜ਼ ਕਰਨੀ ਹੈ। ਇਹ ਹੋ ਗਏ ਜੀ। ਰਣਜੀਤ ਸਿੰਘ ਦੀ ਆਪਣੀ ਪਿਕਚਰ ਰਹਿ ਜਾਣੀ ਹੈ। ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਹੈ ਫਿਰ ਇੱਕ ਵਾਰੀ ਇਸ ਵੀਰ ਦਾ ਜੋ ਇਹ ਸੇਵਾਵਾਂ ਕਰ ਰਹੇ ਹਨ। ਇਹਨਾਂ ਨੇ ਇੱਕ ਲਾਇਬ੍ਰੇਰੀ ਸ਼ੁਰੂ ਕੀਤੀ ਹੋਈ ਹੈ, ਸਿੱਖ ਰੈਫਰੈਂਸ ਲਾਇਬ੍ਰੇਰੀ। ਮੈਨੂੰ ਦਿਖਾ ਰਹੇ ਸੀ ਦੁਨੀਆ ਦੀਆਂ ਜਿੰਨੀਆਂ ਆਪਣੀਆਂ ਬੜੀਆਂ ਯੂਨੀਵਰਸਿਟੀਆਂ ਨਾ ਅਮਰੀਕਾ ਦੀਆਂ, ਉਹਨਾਂ ਦੇ ਬਰਾਬਰ ਦੇ ਉੱਤੇ ਇਹਦੀ ਲਾਇਬ੍ਰੇਰੀ ਨਾਲ ਬਰਾਬਰ ਕੰਮ ਕਰ ਰਹੀ ਆ। ਇਹ ਸਿੰਘ ਦੀ ਬਹੁਤ ਜ਼ਿਆਦਾ ਮਿਹਨਤ ਆ ਤੇ ਇਹਨਾਂ ਦੇ ਪਰਿਵਾਰ ਦਾ ਵੀ ਇਹਨਾਂ ਨੂੰ ਬਹੁਤ ਸਾਥ ਆ। ਇਹ ਦੋਨੇ ਬੁੱਕਾਂ ਹੁਣ ਗੁਰਦੁਆਰਾ ਸਾਹਿਬ ਦੀ ਲਾਇਬ੍ਰੇਰੀ ਦੇ ਵਿੱਚ ਆਪਾਂ ਰੱਖਾਂਗੇ। ਜਿਨ੍ਹਾਂ ਨੇ ਪੜ੍ਹਨੀਆਂ ਹੋਣ ਜ਼ਰੂਰ ਤੁਸੀਂ ਇੱਥੋਂ ਲਿਜਾ ਕੇ ਘਰੇ ਲਿਜਾ ਕੇ ਪੜ੍ਹ ਸਕਦੇ ਹੋ ਜੀ। ਆਓ ਹੁਣ ਆਪਾਂ ਕਵੀਸ਼ਰੀ ਵਾਰਾਂ ਸਰਵਣ ਕਰਨੀਆਂ। ਸਮਾਂ ਆਪਾਂ ਥੋੜਾ ਲੇਟ ਚਲਾ ਲੈਣਾ ਅੱਜ, ਪੌਣੇ ਘੰਟੇ ਵਾਸਤੇ। 5:45 ਤੱਕ ਭਾਈ ਸਾਹਿਬ ਭਾਈ ਮਹਿਲ ਸਿੰਘ ਜੀ ਹੁਣਾਂ ਦਾ ਜਥਾ ਆਪ ਸੰਗਤਾਂ ਨੂੰ ਵਾਰਾਂ ਦੇ ਨਾਲ ਨਿਹਾਲ ਕਰੇਗਾ। ਜੋ ਆਪਾਂ ਪਾਰਕਿੰਗ ਲਾਟ ਕੱਲ੍ਹ ਨੂੰ ਯੂਜ਼ ਕਰਨਾ ਹੈ ਉਹ 231 ਸਾਊਥ ਬੀ ਸਟਰੀਟ ਗੇਟ ਨੰਬਰ 6, ਉੱਥੇ ਆਪਾਂ ਆਪਣੀਆਂ ਗੱਡੀਆਂ ਪਾਰਕ ਲਾਉਣੀਆਂ ਹਨ। ਉੱਥੋਂ ਬੱਸਾਂ ਸਾਰੀ ਦਿਹਾੜੀ ਚੱਲਣੀਆਂ ਹਨ। ਇੱਕ ਬਹੁਤ ਜ਼ਰੂਰੀ ਬੇਨਤੀ ਹੈ ਕਿ ਤੁਹਾਡੇ ਕੋਲੋਂ ਬਾਹਰ ਪਾਰਕਿੰਗ ਲਾਟ ਦੇ ਵਿੱਚ ਕੋਈ ਵੀ ਪੈਸੇ ਮੰਗੇ ਸਟਰੀਟ ਦੇ ਉੱਤੇ। ਇੱਕ ਉਹ ਬੀਬੀ ਆ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ, ਉਹ ਪਤਾ ਨਹੀਂ ਕਿਹੜੇ ਕੰਟਰੀ ਦੀ ਆ, ਪਰ ਉਹ ਪੰਜਾਬੀ ਸੂਟ ਪਾ ਕੇ ਆ ਕੇ ਮੰਗਦੀ ਹੈ। ਜਿੱਦਣ ਆਪਣੀਆਂ ਵੋਟਾਂ ਪਈਆਂ ਸੀ ਨਾ ਸਨ ਫਰਾਂਸਿਸਕੋ, ਉਦਣ ਵੀ ਉੱਥੇ ਪਹੁੰਚੀ ਹੋਈ ਸੀ ਬੀਬੀ। ਤੁਸੀਂ ਬਲੀਵ ਨਹੀਂ ਕਰਨਾ, BMW ਕਾਰ ਸੀ, ਆਲਮੋਸਟ 22 ਜਾਂ 23 ਮਾਡਲ ਕਾਰ ਹੋਣੀ, ਜਿਹਦੇ ਵਿੱਚੋਂ ਉਤਰੀ ਸੀ ਤੇ ਸਿੰਘਾਂ ਨੇ ਉੱਥੇ ਉਹਦੀ ਵੀਡੀਓ ਬਣਾਈ ਸੀ। ਤੇ ਉਹ ਪੈਸੇ ਮੰਗਦੀ ਆ, ਸਿਰਫ ਉਹਦਾ ਸੂਟ ਦੇਖ ਕੇ ਪੈਸੇ ਨਾ ਦਿਓ। ਆਪਣੇ ਸਿੰਘ ਕਰਦੇ ਵੀ ਇੱਦਾਂ ਹੀ ਆ, ਜੇ 100 50 20 ਜਿੰਨੇ ਵੀ ਹੁੰਦੇ ਉਹਨਾਂ ਨੂੰ ਫੜਾ ਦਿੰਦੇ ਆ। ਇਸ ਕਰਕੇ ਉਹ ਹੋਰ ਆਪਣਾ ਗਰੁੱਪ ਵਧੀ ਜਾਂਦਾ ਮੰਗਣ ਵਾਲਿਆਂ ਦਾ। ਕਿਸੇ ਨੂੰ ਵੀ ਕੋਈ ਪੈਸਾ ਨਾ ਦਿਓ ਤੇ ਕੋਈ ਹੋਮਲੈਸ ਵੀ ਮੰਗਣ, ਕੋਈ ਪੈਸਾ ਕਿਸੇ ਨੂੰ ਨਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਅੱਗੇ ਨੂੰ ਹੋ ਜਾਓ, ਜੋ ਸੰਗਤ ਆ ਰਹੀ ਹੈ ਉਹ ਵੀ ਆਨੰਦ ਮਾਣ ਸਕੇ ਜੀ। ਵਾਹਿਗੁਰੂ ਜੀ। ਮਹਾਰਾਜ ਜੀ 10 ਮਿੰਟ ਕੋਈ 10 ਮਿੰਟ ਲਾ ਲਾਂਗੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂ ਹੁਣ ਠੀਕ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਠੀਕ ਹੈ ਜੀ, ਠੀਕ ਹੈ ਭਰਾ ਜੀ, ਤੂੰ ਵੇਖ ਲੈ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਠੀਕ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨ ਗੁਰੂ। ਜਸ ਮਿਲਦਾ ਹੈ ਸ਼ੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਹੈ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ ਪੈਂਦੇ ਨੇ।
ਉਸ ਦੀ ਨਦਰ ਸਵੱਲੀ ਲਈ वाह वाह ਦਿਲ ਦਾ ਨਜ਼ਰਾਨਾ ਕਾਫੀ ਨੇ ਮਸਤਾ ਦਿਲਦਾਰ ਦੀ ਰਹਿਮਤ ਲਈ ਸਿਰ ਭੇਟ ਚੜਾਉਣੇ ਪੈਂਦੇ ਨੇ ਸਿਰ ਭੇਟ ਚੜਾਉਣੇ ਪੈਂਦੇ ਨੇ सूरा सो पहचानिए जो लड़े दीन के हेत पुरजा पुरजा कट मारे कब हूं न छाड़े खेत लाया बूटा पंचम गुर ने आप शहादत है सिखा कीती इस बूटे दी सदा इबादत है सिखा कीती इस बूटे दी सदा इबादत है ओ नाल जुल्म दे लड़ना नाल जुल्म दे लड़ना सदा कानून शहीदां दा बिरथा कदे ना जावे डुलिया खून शहीदां दा बिरथा कदे ना जावे डुलिया खून शहीदां दा लाया बूटा पंचम गुर ने आप शहादत है सिखा कीती इस बूटे दी सदा इबादत है सिखा कीती इस बूटे दी सदा इबादत है ओ नाल जुल्म दे लड़ना सदा कानून शहीदां दा बिरथा कदे ना जावे डुलिया खून शहीदां दा बिरथा कदे ना जावे डुलिया खून शहीदां दा हिंदियां बदले दे कुर्बानी तेग बहादुर गए श्री गुरु तेग बहादुर बन संसार दी चादर गए श्री गुरु तेग बहादुर बन संसार दी चादर गए करके साका दिता दस जनून शहीदां दा बिरथा कदे ना जावे डुलिया खून शहीदां दा बिरथा कदे ना जावे डुलिया खून शहीदां दा छठम गुरु ते दसम गुरु ने तेग उठाई है विच जंग दे दो शहादत जात सिखाई है छठम गुरु ते दसम गुरु ने तेग उठाई है विच जंग दे दो शहादत जात सिखाई है विच जंग दे दो शहादत जात सिखाई है महंगा मुल चकाया सिखी दिया खरीदा दा बिरथा कदे ना जावे डुलिया खून शहीदां दा बिरथा कदे ना जावे डुलिया खून शहीदां दा लड़ जंग दे विच दुनिया विच खड़ोते सी ला
लाल दसम सतगुर दे हो मां गुजरी दे पोते सी हो लाल दसम सतगुर दे मां गुजरी दे पोते सी ओ डरे जरा न पाया पूरा मुल अमीदा दा बिरथक दिन चावे डुलिया खून शहीदां दा बिरथक दिन चावे डुलिया खून शहीदां दा मती दास ते सती दास जी भाई दयाला जो मनी सिंह ते तारू सिंह जी भूले वाला जो मनी सिंह ते तारू सिंह जी भूले वाला जो बाबा दीप सिंह जी वर्गे अमर मुरीदां दा बिरथक दिन चावे डुलिया खून शहीदां दा बिरथक दिन चावे डुलिया खून शहीदां दा किन्ने कुल शहीद कोई गिनती न होवे जी करके यतन पंकिया शंदा विच परोवे जी किन्ने कुल शहीद कोई गिनती न होवे जी करके यतन बैंकिया शंदा विच परोवे जी करके यतन बैंकिया शंदा विच परोवे जी ओ कैंस दा गुरजंट सिंगा जनून शहीदां दा बिरथक दे न जावे डुलिया खून शहीदां दा बिरथक दे न जावे डुलिया खून शहीदां दा सत श्री अकाल पहला मरण कबूल जीवन की छड़ आस हो सबना की रेणका तो आओ हमारे पास पास कबीर मरता मरता जग मुआ मर पीना मर पी ना जानिया कोई ऐसे ऐसे मरने जो मरे बहुर ना मरना होए अज महान ओना सूरबीर योद्धियां दा शहीदी दिहाड़ा है जिथों एक कले दा मुढ़ छिड़िया आप सब समझ गए 1978 का साका आज दे दिन किस तरह पापियां ने उन्हां 13 सिंघां नूं गोलियां मार के शहीद किया वाहिगुरु मैं ओदा भी जिक्र करूँगा सतगुरु कृपा करे मैं सब तो पहला उन्हां गुरसिखां नूं लख लख नहीं बेअंत बेअंत ਵਧਾਈ देना जिन्हां ने खंडे बाटे दा अमृत छकिया और वो गुरु वाले बने सत श्री अकाल प्रबंधक जनों मैं तुहानूं ਵਧਾਈ देना ਤੁਹਾਡਾ ਇਹ कराया है समागम विसाखी के दिहाड़े का सफल हो गया मैनू दस रहे वीर अमरजीत सिंह जी 65 प्राणियां ने खंडे बाटे का अमृत छकिया 65 और सिंह तो एक ही 1.25 लाख वर्गा वाह वाह पर इत्थे 65 ने खंडे बाटे का अमृत छकिया एक नौजवान कलां दा मैं क्या बाबा बचित्र सिंह वर्गी ताकत साडे च आ सकती आ जे असीं खंडे बाटे का अमृत छक के ते रहत रखीए ओदे मन ते गुरु ते सिख दे वो इहो जिहा प्रभाव पिया इतिहास का वो गुरु के जहाजे चढ़ गया वाह वाह तो गुरु कृपा करे मैं सारिਆਂ ਨੂੰ ਵਧਾਈ देना ते ये जिहड़ा अमृत छकिया ना ये अमृत साडे अंदर रोज तैयार होना चाहिए रोज 5 बाणियां गुरसिखां ने तैयार कर पढ़ के जपजी साहब जाप साहब सवैये तव प्रसाद सवैये चौपाई ते आनंद साहब ते इन्हां पंजां दा वो हदायत करदे भी 5 बाणियां दा नितनेम गुरु के सिख ने हर रोज पढ़ना है रोज अमृत तैयार करना तो एक दिन ऐसा आएगा
ਇਹ ਅੰਮ੍ਰਿਤ ਤੁਹਾਡੀ ਜ਼ਬਾਨ ਤੇ ਮਠਾਸ ਬਣ ਕੇ ਆਏਗਾ। ਵਾਹ ਵਾਹ ਇਹ ਅੰਮ੍ਰਿਤ ਦੀ ਸ਼ਕਤੀ ਹੈ। ਕਲਗੀ ਵਾਲੇ ਪਾਤਸ਼ਾਹ ਨੂੰ ਪੁੱਛਿਆ ਸੀ, ਮਹਾਰਾਜ ਜਿਹਨੇ ਵੱਡੀ ਸਿਰੀ ਸਾਹਿਬ ਪਾਈ ਆ, ਸੁੰਦਰ ਦਸਤਾਰ ਸਜਾਈ, ਉਹ ਤੇ ਤੁਹਾਡਾ ਸਿੰਘ ਹੋਏਗਾ। ਓਹੋ महाराज कहने लगे रह नहीं रहे सोई सिख सिख मेरा ओ साहब मैं उसका चेहरा रहत बिना ना सिख कहाए रहत बिना दर चोटा खाए रहत बिना सत गत ना होई रहत बिना भल कहे ना कोई रहत तो बिना तानू किसे ने भरिया नहीं कहना। ते मारे कहंदे रहत बिना तनखाही जानो रहत बिना जड़ भूत बखानो। और रहत तो बिना ते बंदा एक भूत ही न्याई है। रहत बिना सुख सुख कबहू न लहे ताते रहत सो दृढ़ कर गए। ते पहली रहत ही सिंह दी है कि खंडे बाटे दा अमर छके सतगुर बाजो गुरनी कोई नगुरे का है नौ बुरा प्रथम रहत जय जान खंडे की पौल छके। पहली रहत जिहड़ी तुसी अज तानू गुरु पातशाह ने बख्श कीती आ वधाई दे पात्र जे कलगियां वाले पातशाह महाराज भाई नंद लाल चार लैना साझियां करते आ। मैं अगे भी इहदा जिक्र किया, तुहाडे मन नूं सुकून मिलेगा भी कलगियां वाले पातशाह जिहड़े उहदे पंथ विच शामिल हुंदे आ उहनूं किन्ना प्यार दिंदे आ। कलगीधर श्री मुख से कहो सुनो सिख नंद लाल जो आवे मोहे पंथ में तिनको करूं निहाल। भाई नंद लाला मैं उन्हां गुरसिखां नूं निहाल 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 कर दूंगा जेड़े मेरे पंथ विच शामिल हो जाणगे ते जेड़े रहत रखणगे उन्हां दे प्रथाए सतगुर ने जिक्र कीता। रहतवान के संग मैं राखा रहूं हमेशा काल जाल संकट कष्ट तिस ग्रह में न प्रवेश। उन्हां घरां विच कदे भी कष्ट नहीं आएगा जेड़े खंडे बाटे दा अमर छके ते रहत रखणगे। वाहिगुरु सतगुरु सच्चे पातशाह महाराज आप परसों पंजा प्यारियां दा मैं प्रसंग सरवण कराया पर वो अध विच रह गया। कल बाबा बचित्र सिंह दा जन्म दिहाड़ा सी इस करके उन्हां दा प्रसंग कल आया। आओ रहिंदा जो महाराज दे बचन किस तरह सतगुरु सच्चे पातशाह जदों भाई दया सिंह नूं अंदर लै गए ओहदा सीस धर तों जुदा करता। फिर महाराज नंगी तलवार लैके जिहदे विचों लहू दे कतरे डिगदे गवाही दे रहे सी भी जेड़े सिख नूं सतगुरु अंदर लैके गया ओहदा सीस धर तों जुदा करता। दूजी बार सतगुरु फिर आया उन्हां नंगी तलवार कढ के एक फिर ऐलान कीता अजे मेरा काम मुक्का नहीं मैनूं एक सिर दी होर लोड़ आ। सतगुरु स्टेज ते आके की कह रहे भाई कीती नी म्यान विच मेरे सतगुर ने किरपान कीती नी म्यान विच मेरे सतगुर ने किरपान कीती नहीं म्यान विच मेरे सतगुर ने किरपान कीती नहीं म्यान विच मेरे सतगुर ने किरपान कीती नी म्यान विच मेरे सतगुर ने किरपान कीती नी म्यान विच मेरे सतगुर ने किरपान कीती नहीं म्यान विच मेरे सतगुर ने किरपान कीती नहीं म्यान विच मेरे सतगुर ने किरपान के फिर स्टेज ते लगे करन बयान आके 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 फिर स्टेज ते लगे करन बयान चाहिदा है सूरमा जो मुक्ति दा चावान चाहिदा है सूरमा जो मुक्ति दा
ਇਹਦਾ ਵੀ ਸੀਸ ਧੜ ਤੋਂ ਜੁਦਾ ਕਰਤਾ। ਫਿਰ ਸਤਿਗੁਰੂ ਉਸੇ ਤਰ੍ਹਾਂ ਸਟੇਜ ਤੇ ਆਏ ਆ, ਇੱਕ ਸਿਰ ਦੀ ਫਿਰ ਮੰਗ ਕੀਤੀ ਆ। ਫਿਰ ਉੱਠਿਆ ਭਾਈ ਹਿੰਮਤ ਰਾਏ ਜੀ, ਇਹ ਜਗਨਨਾਥਪੁਰੀ ਦੇ ਰਹਿਣ ਵਾਲਾ ਸੀ। ਸ਼ਾਇਦ ਤੁਹਾਡੇ ਕਿਸੇ ਬਜ਼ੁਰਗ ਨੇ ਵੇਖਿਆ ਉਹ ਜਗਨਨਾਥਪੁਰੀ, ਮੈਂ ਉੱਥੇ ਜਾ ਕੇ ਆਇਆ। ਉੱਥੇ ਇੱਕ ਬਹੁਤ ਬੜਾ ਮੰਦਿਰ ਹੈ, ਉੱਥੇ 4000 ਪੰਡੇ ਪੁਜਾਰੀ ਆ। ਵਾਹਿਗੁਰੂ। ਉਹ ਮੰਦਿਰ ਦੀ ਇਤਿਹਾਸ ਤੇ ਪ੍ਰਥਾ ਦਾ ਵੀ 4000 ਪੰਡੇ ਉੱਥੇ ਪੁਜਾਰੀ ਆ। ਬਹੁਤ ਵੱਡਾ ਮੰਦਿਰ ਹੈ। ਉਹਦੇ ਅੰਦਰ ਇੱਕ ਵਿਸ਼ਵਕਰਮਾ ਜੀ ਨੇ ਕ੍ਰਿਸ਼ਨ ਜੀ ਦਾ ਬੁੱਤ ਬਣਾ ਕੇ ਰੱਖਿਆ, ਪਰ ਬੁੱਤ ਉਹ ਅਧੂਰਾ ਪੂਰਾ ਨਹੀਂ ਬਣਿਆ, ਕਿਉਂਕਿ ਜਿਹੜੇ ਰਾਜੇ ਨੇ ਬੁੱਤ ਬਣਵਾਇਆ ਸੀ ਨਾ, ਜਿੰਨੀ ਵਿਸ਼ਵਕਰਮਾ ਜੀ ਨੇ ਉਹਨੂੰ ਮੋਹਰ ਦਿੱਤੀ ਸੀ ਨਾ, ਉਹਨੇ ਜੇਰਾ ਨਹੀਂ ਕੀਤਾ, ਕਿਉਂਕਿ ਬੁੱਤ ਸ਼ੈਣੀਆਂ ਤੇ ਥੌੜਿਆਂ ਦੇ ਨਾਲ ਘਰ ਕੇ ਨਹੀਂ ਸੀ ਬਣਾਉਣਾ, ਸਾਹਮਣੇ ਰੱਖ ਕੇ ਸਾਧਨਾ ਨਾਲ ਬੁੱਤ ਕਰਨਾ ਸੀ। ਬੁੱਤ ਅਜੇ ਅਧੂਰਾ ਸੀ, ਬਾਹਾਂ ਬਣਨ ਵਾਲੀਆਂ ਸਨ। ਉਹ ਰਾਜੇ ਨੇ ਆ ਕੇ ਦਰਵਾਜ਼ਾ ਖੜਕਾਤਾ। ਵਿਸ਼ਵਕਰਮਾ ਜੀ ਨੇ ਆਖਿਆ ਬੁੱਤ ਅਜੇ ਮੁਕੰਮਲ ਨਹੀਂ ਹੋਇਆ, ਪਰ ਮੁਰਾਦਾਂ ਪੂਰੀਆਂ ਹੋਣਗੀਆਂ। ਮੈਂ ਉਹ ਮੰਦਿਰ ਵੇਖਿਆ, ਬੜੀਆਂ ਸੁਸ਼ੀਲ ਢੰਗ ਦੀਆਂ ਉੱਥੇ ਜੋ ਤਸਵੀਰਾਂ ਉਕਰੀਆਂ ਹੋਈਆਂ। ਸਤਿਗੁਰੂ ਕਹਿਣ ਲੱਗੇ ਤੂੰ ਜਗਨਨਾਥਪੁਰੀ ਤੋਂ ਓਹੋ ਹਿੰਮਤ ਲੈ ਕੇ ਆ ਗਿਆ, ਤੇ ਹਿੰਮਤ ਜਿੱਥੇ ਭਗਵਾਨ ਦੇ ਬੁੱਤ ਨੂੰ ਬਾਹਾਂ ਨਹੀਂ ਤੇ ਬਾਹਾਂ ਹੀ ਤੇ ਹਿੰਮਤ ਹੁੰਦੀਆਂ। ਜੇ ਤੂੰ ਉਥੋਂ ਹਿੰਮਤ ਲੈ ਕੇ ਆ ਗਿਆ ਤੇ ਸਿੱਖੀ ਦੇ ਵਿੱਚ ਫਿਰ ਵਾਧਾ ਹੋਏਗਾ। ਸੱਚ ਹੈ। ਸਤਿਗੁਰੂ ਇਹਨੂੰ ਵੀ ਲੈ ਗਏ, ਇਹਦਾ ਵੀ ਸੀਸ ਧੜ ਤੋਂ ਜੁਦਾ ਕਰਤਾ। ਜਦੋਂ ਚੌਥੀ ਵਾਰ ਆਏ ਤੇ ਜਿਹੜੇ ਮਸੰਦ ਬੈਠੇ ਨੇ ਸਾਹਮਣੇ, ਉਹਨੇ ਆਖਿਆ ਵੀ ਜੇ ਮਹਾਰਾਜ ਥੱਲੇ ਉਤਰ ਆਏ ਬਹੁਤ ਹੀ ਜਾਣ ਪਛਾਣ ਤੇ ਬਹੁਤੀ ਜਾਣ ਪਛਾਣ ਤੇ ਸਾਡੇ ਨਾਲ ਤੇ ਸਾਡਾ ਭੋਗ ਨੇ ਪਾ ਦੇਣਾ। ਤੇ ਵਾਹਿਗੁਰੂ। ਇਹ ਤੇ ਚਲੋ ਉਹਨਾਂ ਦਾ ਧੰਨਵਾਦ ਕਰੋ ਵੀ ਜਿਹੜੇ ਮਹਾਰਾਜ ਦੇ ਹੁਕਮ ਤੇ ਫੁੱਲ ਚੜਾਉਂਦੇ ਆਉਂਦੇ ਆ, ਤੇ ਜੇ ਨਾ ਕੋਈ ਉੱਠਿਆ ਤੇ ਮਹਾਰਾਜ ਥੱਲੇ ਵੀ ਉਤਰ ਸਕਦੇ ਆ। ਇਹਨੇ ਇਥੋਂ ਭੱਜਣਾ ਸ਼ੁਰੂ ਕਰਤਾ। ਮਾਤਾ ਗੁਜਰੀ ਜੀ ਦੇ ਕੋਲ ਚਲੇ ਗਏ, ਕਹਿਣ ਲੱਗੇ ਮਾਤਾ ਜੀ ਤੁਹਾਡੇ ਪੁੱਤ ਨੂੰ ਪਤਾ ਨਹੀਂ ਕੀ ਹੋ ਗਿਆ, ਜਿਹੜਾ ਸਿੱਖਾਂ ਨਾਲ ਪੁੱਤਾਂ ਨੂੰ ਵੱਧ ਪਿਆਰ ਕਰਦੇ ਆ, ਉਹ ਸਿੱਖਾਂ ਨੂੰ ਵੱਢੀ ਜਾ ਰਿਹਾ। ਮਾਤਾ ਜੀ ਨੇ ਆਖਿਆ ਤੁਸੀਂ ਅੱਖੀਂ ਵੇਖਿਆ? ਉਹਨੇ ਆਖਿਆ ਬਿਲਕੁਲ ਸਾਡੇ ਸਾਹਮਣੇ ਸਭ ਕੁਝ ਹੋਇਆ। ਉਹਨੇ ਆਖਿਆ ਫਿਰ ਤੁਹਾਡਾ ਗੁਰੂ ਤੇ ਵਿਸ਼ਵਾਸ ਨਹੀਂ ਰਹਿ ਗਿਆ, ਤੁਸੀਂ ਉਧਰ ਨਾ ਜਾਇਓ। ਮੇਰਾ ਪੁੱਤ ਜੋ ਕਰ ਰਿਹਾ ਉਹ ਬਿਲਕੁਲ ਠੀਕ ਕਰ ਰਿਹਾ। ਵਾਹਿਗੁਰੂ। ਜਿਹੜਾ ਮਾਰਦਾ ਨਾ ਉਹ ਜਵਾਲਣ ਦੀ ਸ਼ਕਤੀ ਪਹਿਲਾਂ ਵਿੱਚ ਰੱਖਦਾ। ਸਤਿਗੁਰ ਮੇਰਾ ਮਾਰ ਜਵਾਲੇ, ਸਤਿਗੁਰ ਮੇਰਾ ਸਰ ਪਰ ਪਾਲੇ, ਪ੍ਰਭ ਭਾਵੈ ਬਿਨ ਸਾਥ ਤੇ ਰਾਖੇ। ਮੇਰਾ ਪੁੱਤ ਜੇ ਮਾਰਦਾ ਤੇ ਉਹ ਜਿਉਂਦਾ ਵੀ ਕਰਨ ਜਾਣਦਾ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਫਿਰ ਚੌਥੀ ਵਾਰੀ ਆਈ। ਭਾਈ ਮੋਹਕਮ ਚੰਦ ਜੀ ਜਿਹੜਾ ਦਵਾਰਕਾ ਨਗਰੀ ਦੇ ਰਹਿਣ ਵਾਲਾ ਸੀ, ਮੈਂ ਇਹ ਦਵਾਰਕਾ ਨਗਰੀ ਦੀ ਸਿੱਖੀ ਦਾ ਪ੍ਰਚਾਰ ਕਰਦੇ ਅਮਰਜੀਤ ਸਿੰਘ ਜੀ ਵੇਖੀ ਆ। ਇਹ ਸਮੁੰਦਰ ਦੇ ਵਿੱਚ ਇੱਕ ਟਾਪੂ ਬਣਿਆ, 5 ਮੀਲ ਬੇੜੇ ਉੱਤੇ ਜਾਣਾ ਪੈਂਦਾ, ਜਿੱਥੇ ਭਾਈ ਮੋਹਕਮ ਸਿੰਘ ਦਾ ਘਰ ਸੀ। ਤੇ ਸਿੰਘੋ ਚੇਤਾ ਰੱਖਿਓ ਘਰ ਅਜੇ ਉਸੇ ਤਰ੍ਹਾਂ ਮੌਜੂਦ ਆ। ਵਾਹਿਗੁਰੂ। ਬਾਬਾ ਘੋਲਾ ਸਿੰਘ ਜੀ, ਬਾਬਾ ਲੱਖਾ ਸਿੰਘ ਜੀ ਉੱਥੇ ਸੇਵਾ ਲਾਈ। ਮੈਂ ਵਿਸਾਖੀ ਦੇ ਦਿਹਾੜੇ ਤੇ ਗਿਆ ਸਾਂ। ਉਹਨਾਂ ਘਰ ਢਾਇਆ ਨਹੀਂ, ਉਹਦੀ ਰਜਿਸਟਰੀ ਜਿਹੜੀ ਗੁਰੂ ਨਾਨਕ ਸਾਹਿਬ ਦੇ ਨਾਮ ਬੋਲਦੀ ਆ ਅੱਜ ਵੀ। ਬੜਾ ਆਲੀ ਸ਼ਾਨਦਾਰ ਗੁਰਦੁਆਰਾ ਉੱਥੇ ਬਣਾਇਆ। ਪੰਜਵਾਂ ਆਇਆ ਬਿਦਰ ਤੋਂ, ਆਇਆ ਨਾਨਕ ਝੀਰੇ ਤੋਂ ਭਾਈ ਸਾਹਿਬ, ਭਾਈ ਸਾਹਿਬ ਸਿੰਘ ਜੀ, ਜਿੱਥੇ ਸੰਤ ਬਾਬਾ ਨਰਿੰਦਰ ਸਿੰਘ ਜੀ ਹਜ਼ੂਰ ਸਾਹਿਬ ਵਾਲਿਆ ਉਸ ਪਿਆਰੇ ਦੀ ਯਾਦ ਵਿੱਚ ਬਹੁਤ ਵੱਡਾ ਸਥਾਨ ਬਣਾਇਆ। ਪੰਜਾਂ ਦੇ ਸੀਸ ਸਤਿਗੁਰ ਨੇ ਧੜ ਤੋਂ ਜੁਦਾ ਕਰਤੇ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਫਿਰ ਔਰੰਗਜ਼ੇਬ ਦਾ ਰਿਪੋਰਟਰ ਲਿਖਦਾ, ਆਂਦਾ ਮੈਂ ਭੇਸ ਬੁਲਾ ਕੇ ਸਾਹਮਣੇ ਸਟੇਜ ਤੇ ਬੈਠਾ ਸਾਂ। ਉਹ ਆਂਦਾ ਮੇਰੇ ਵੇਂਦਿਆਂ ਵੇਂਦਿਆਂ ਗੁਰੂ ਗੋਬਿੰਦ ਸਿੰਘ ਨੇ 5 ਬੰਦੇ ਕਤਲ ਕਰ ਦਿੱਤੇ। ਆਂਦਾ ਫਿਰ ਹਜੂਰ ਨੇ ਉਹਨਾਂ ਸਿਰਾਂ ਨੂੰ ਬੜੇ ਅਦਬ ਦੇ ਨਾਲ ਚੁੱਕਿਆ ਤੇ ਉਹਨਾਂ ਧੜਾਂ ਦੇ ਨਾਲ ਜੋੜ ਕੇ ਰੱਖ ਦਿੱਤੇ। ਇੱਕ ਗੱਲ ਬੜੀ ਉਹ ਅਜੀਬ ਲਿਖਦਾ, ਆਂਦਾ ਜੇ ਮੇਰੀ ਨਜ਼ਰ, ਜੇ ਮੇਰੀ ਅਕਲ ਧੋਖਾ ਨਾ ਖਾਂਦੀ ਹੋਏ, ਮੈਨੂੰ ਐਵੇਂ ਲੱਗਦਾ ਵੀ ਮਹਾਰਾਜ ਨੇ ਜਿਹੜੇ ਸਿਰ ਆ ਉਹ ਧੜਾਂ ਦੇ ਨਾਲ ਵਟਾ ਕੇ ਜੋੜਤੇ ਆ। ਫਿਰ ਉਹ ਲਿਖਦਾ ਵੀ ਇੱਕ ਮਹਾਰਾਜ ਨੇ ਕੜਾਈ ਲਈ ਆ, ਉਹਦੇ ਵਿੱਚ ਜਲ ਪਾਇਆ ਤੇ ਦੁਧਾਰਾ ਖੰਡਾ ਫੇਰ ਕੇ ਰੱਬੀ ਕਲਾਮ ਪੜ੍ਹ ਕੇ ਤੇ ਆਪੇ ਹਜ਼ਾਰ ਤਿਆਰ ਕੀਤਾ।
ਉਹ ਆਂਦਾ ਜਿਹੜੀ ਉਹਨੂੰ ਬਾਟੇ ਦਾ ਨਾਂ ਨਹੀਂ ਆਉਂਦਾ। ਅਗਲੀ ਲਾਈਨ ਚ ਆਂਦਾ ਵੀ ਜਿਹੜੀ ਕੜਾਈ ਸੀ ਨਾ ਉਹਨੂੰ ਕੁੰਡੇ ਨਹੀਂ ਸੀ ਹੈਗੇ, ਤੇ ਜੇ ਕੁੰਡੇ ਕੜਾਈ ਨਾਲ ਲਾ ਦੀ ਤੇ ਆਪਣੇ ਆਪ ਹੀ ਬਾਟਾ ਬਣ ਜਾਂਦਾ। ਆਂਦਾ ਫਿਰ ਹਜੂਰ ਸੱਚੇ ਪਾਤਸ਼ਾਹ ਨੇ ਉਹ ਅੰਮ੍ਰਿਤ ਜਿਹੜਾ ਤਿਆਰ ਕੀਤਾ ਸੀ, ਆਂਦਾ ਜਦੋਂ ਬੁੱਕ ਭਰ ਕੇ ਸਤਿਗੁਰੂ ਨੇ ਉਹ ਜਿਹੜੇ ਮੁਰਦੇ ਪਏ ਸੀ ਮੁਰਦੇ ਦੇ ਮੂੰਹ ਚ ਪਾਇਆ, ਚਿੱਟੀ ਚਾਦਰ ਤੇ ਪਾਈ ਸੀ, ਜਦੋਂ ਉਸ ਮੁਰਦੇ ਦੇ ਮੂੰਹ ਚ ਪਾਇਆ ਤੇ ਉਹਦੇ ਕੰਨ ਦੇ ਲਾਗੇ ਹੋ ਕੇ ਮਾਂ ਨੇ ਆਖਿਆ, ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਂਦਾ ਫਿਰ ਸੋ ਮੁਰਦੇ ਨੇ ਜਵਾਬ ਦਿੱਤਾ। ਇਸ ਤਰ੍ਹਾਂ ਪੰਜਾਂ ਨੂੰ ਮਹਾਰਾਜ ਨੇ ਅੰਮ੍ਰਿਤ ਛਕਾਇਆ ਤੇ ਫਿਰ ਮਹਾਰਾਜ ਨੇ ਕਿਸ ਤਰ੍ਹਾਂ ਉਹਨਾਂ ਨੂੰ ਰਹਿਤਾਂ ਦਸੀਆਂ। ਲੈਣਾ ਤੁਹਾਡੇ ਸਾਹਮਣੇ ਜੋੜੀ ਬਿਆਨ ਕਰੀ ਜੋ ਕਲਗੀਧਰ ਪਾਤਸ਼ਾਹ ਨੇ ਜੀਵਨ ਜੀਣ ਦਾ ਢੰਗ ਉਹਨਾਂ ਪੰਜਾਂ ਨੂੰ ਦੱਸਿਆ, ਉਹ ਲੈਣਾ ਤੁਹਾਡੇ ਸਾਹਮਣੇ ਜੋੜੀ ਬਿਆਨ ਕਰ ਰਹੀ ਹੈ। ਸਾਜ ਖਾਲਸਾ ਸਤਿਗੁਰ ਜੀ ਏਦਾਂ ਸਮਝਾਉਂਦੇ ਨੇ, ਇਕੱਠੀਆਂ ਹੋਈਆਂ ਸੰਗਤਾਂ ਤਾਈ ਆਖ ਸੁਣਾਉਂਦੇ ਨੇ, ਇਕੱਠੀਆਂ ਹੋਈਆਂ ਸੰਗਤਾਂ ਤਾਈ ਆਖ ਸੁਣਾਉਂਦੇ ਨੇ। ਉਹ ਚੱਕੋ ਵੱਖਰੀ ਸ਼ਾਨ ਹੋਊਗੀ ਸਿੱਖ ਸਰਦਾਰਾਂ ਦੀ, ਰਹਿਤ ਖਾਲਸਾ ਜੀ ਰੱਖਣੀ ਹੈ ਪੰਜ ਕਕਾਰਾਂ ਦੀ, ਰਹਿਤ ਖਾਲਸਾ ਜੀ ਰੱਖਣੀ ਹੈ ਪੰਜ ਕਕਾਰਾਂ ਦੀ। ਖੰਡਾ ਬੱਤ ਦਾ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਸੀਸ ਵਾਰ ਕੇ ਮਜਲੂਮਾਂ ਦੀ ਕਰਨੀ ਰੱਖਿਆ ਏ, ਸੀਸ ਵਾਰ ਕੇ ਮਜਲੂਮਾਂ ਦੀ ਕਰਨੀ ਰੱਖਿਆ ਏ। ਉਹ ਸ਼ੈਬਰ ਲਾਈ ਰੱਖਣੀ ਗੁਰਮਤ ਦੀਆਂ ਵਿਚਾਰਾਂ ਦੀ, ਰਹਿਤ ਖਾਲਸਾ ਜੀ ਰੱਖਣੀ ਹੈ ਪੰਜ ਕਕਾਰਾਂ ਦੀ, ਰਹਿਤ ਖਾਲਸਾ ਜੀ ਰੱਖਣੀ ਹੈ ਪੰਜ ਕਕਾਰਾਂ ਦੀ। ਯਾਦ ਕਰਨਗੇ ਲੋਕ ਹਮੇਸ਼ਾ ਇਸ ਵਿਸਾਖੀ ਨੂੰ, ਯਾਦ ਖਾਲਸਾ ਰੱਖੇਗਾ ਹਰ ਪਲ ਇਸ ਝਾਕੀ ਨੂੰ, ਯਾਦ ਖਾਲਸਾ ਰੱਖੇਗਾ ਹਰ ਪਲ ਇਸ ਝਾਕੀ ਨੂੰ। ਉਹ ਚੜ ਪਟੂਗਾ ਇਹ ਖਾਲਸਾ ਅਤਿਆਚਾਰਾਂ ਦੀ, ਰਹਿਤ ਖਾਲਸਾ ਜੀ ਰੱਖਣੀ ਹੈ ਪੰਜ ਕਕਾਰਾਂ ਦੀ, ਰਹਿਤ ਖਾਲਸਾ ਜੀ ਰੱਖਣੀ ਹੈ ਪੰਜ ਕਕਾਰਾਂ ਦੀ। ਕਰਦੇ ਸਮੇਂ ਜਰਾ ਨਾ ਦੇਰੀ ਲਾਉਣੀ ਜੀ, ਗੁਰੂ ਨਾਨਕ ਦੀ ਬਾਣੀ ਹਿਰਦੇ ਵਿੱਚ ਵਸਾਉਣੀ ਜੀ, ਗੁਰੂ ਨਾਨਕ ਦੀ ਬਾਣੀ ਹਿਰਦੇ ਵਿੱਚ ਵਸਾਉਣੀ ਜੀ। ਉਹ ਅੰਮ੍ਰਿਤ ਪੀ ਕੇ ਸਫਲੀ ਹੋਣੀ ਜਿੰਦ ਹਜ਼ਾਰਾਂ ਦੀ, ਰਹਿਤ ਖਾਲਸਾ ਜੀ ਰੱਖਣੀ ਹੈ ਪੰਜ ਕਕਾਰਾਂ ਦੀ, ਰਹਿਤ ਖਾਲਸਾ ਜੀ ਰੱਖਣੀ ਹੈ ਪੰਜ ਕਕਾਰਾਂ ਦੀ। ਗੁਰੂ ਪਿਆਰੇ ਸਿੱਖੋ, ਗੁਰੂ ਪਿਆਰੇ ਸਿੱਖੋ, ਹੱਕਾਂ ਖਾਤਰ ਲੜਨਾ ਹੈ, ਖੂਨ ਵਾਲੀਆਂ ਨਦੀਆਂ ਨੂੰ ਹੱਸ ਹੱਸ ਕੇ ਤਰਨਾ ਹੈ, ਖੂਨ ਵਾਲੀਆਂ ਨਦੀਆਂ ਨੂੰ ਹੱਸ ਹੱਸ ਕੇ ਤਰਨਾ ਹੈ। ਉਹ ਅਮਰ ਮੌਤ ਵਿੱਚ ਜ਼ਿੰਦਗੀ ਹੈ ਸੂਰੇ ਸਰਦਾਰਾਂ ਦੀ, ਰਹਿਤ ਖਾਲਸਾ ਜੀ ਰੱਖਣੀ ਹੈ ਪੰਜ ਕਕਾਰਾਂ ਦੀ, ਰਹਿਤ ਖਾਲਸਾ ਜੀ ਰੱਖਣੀ ਹੈ ਪੰਜ ਕਕਾਰਾਂ ਦੀ। ਪਹਿਲਾਂ ਪੰਜਾਂ ਨੂੰ ਅੰਮ੍ਰਿਤ ਛਕਾਇਆ ਤੇ ਫਿਰ ਉਹਨਾਂ ਪੰਜਾਂ ਦੇ ਕੋਲੋਂ ਅੰਮ੍ਰਿਤ ਦੀ ਆਪ ਮੰਗ ਕੀਤੀ। ਕਈ ਗੈਰ ਲੋਕ ਸਾਨੂੰ ਪੁੱਛਦੇ ਵੀ ਮਹਾਰਾਜ ਨੇ ਪਹਿਲੋਂ ਤੇ ਅੰਮ੍ਰਿਤ ਛਕਾਇਆ ਤੇ ਫਿਰ ਉਹਨਾਂ ਆਪ ਮੰਗ ਕੀਤੀ, ਇਹਦਾ ਮਤਲਬ ਵੀ ਮਹਾਰਾਜ ਬੇਅਮ੍ਰਿਤੀਏ ਸੀ? ਤੇ ਬਹੁਤਿਆਂ ਨੂੰ ਉਹਦਾ ਜਵਾਬ ਨਹੀਂ ਮਿਲਦਾ। ਉਹ ਇਹੋ ਆਂਦੇ ਵੀ ਮਹਾਰਾਜ ਨੇ ਅੰਮ੍ਰਿਤ ਆਪ ਇਸ ਕਰਕੇ ਛਕਿਆ ਵੀ ਲੋਕ ਝਿਜਕਦੇ ਨਾ ਰਹਿਣ ਕਿਤੇ ਅੰਮ੍ਰਿਤ ਛਕਣ ਤੋਂ। ਸਿੱਖੋ ਗੱਲ ਇੰਨੀ ਨਹੀਂ ਹੋਈ। ਹਕੀਮ ਅਬੁਲ ਤੁਰਾਨੀ ਔਰੰਗਜ਼ੇਬ ਦਾ ਰਿਪੋਰਟਰ, ਉਹਦੀ ਕਿਤਾਬ ਫਾਰਸੀ ਚ ਲਿਖੀ ਆ, ਤੁਸੀਂ ਆਖੋਗੇ ਵੀ ਮਿਲੇਗੀ ਕਿੱਥੋਂ? ਦਿੱਲੀ ਦੀ ਸੈਕਟਰੀਏਟ ਲਾਇਬ੍ਰੇਰੀ ਦੇ ਵਿੱਚ ਉਹ ਕਿਤਾਬ ਪਈ ਆ, ਉਹ ਦਿੰਦੇ ਨੂੰ ਕਿਸੇ ਨੂੰ ਉੱਥੇ ਬਹਿ ਕੇ ਤੇ ਭਾਵੇਂ ਕੋਈ ਪੜ੍ਹ ਲੇ।
ਉਹ ਆਂਦਾ ਵੀ ਜਿੱਦਣ ਮਾਰ ਨੇ ਇਹ ਕੌਤਕ ਕੀਤਾ ਨਾ, ਮਹਾਰਾਜ ਦੇ ਚਿਹਰੇ ਤੇ ਇੰਨਾ ਜਲਾਲ ਸੀ ਕਿ ਕੋਈ ਬੰਦਾ ਗੁਰੂ ਗੋਬਿੰਦ ਸਿੰਘ ਦੇ ਚਿਹਰੇ ਵੱਲੇ ਅੱਖ ਭਰ ਕੇ ਵੇਖ ਨਹੀਂ ਸੀ ਸਕਦਾ। ਆਂਦਾ ਜਦੋਂ ਮਹਾਰਾਜ ਨੇ ਅੰਮ੍ਰਿਤ ਦੀ ਮੰਗ ਕੀਤੀ ਤੇ ਉਹਨਾਂ ਪੰਜਾਂ ਨੇ ਇਨਕਾਰ ਕਰ ਦਿੱਤਾ ਵੀ ਮਹਾਰਾਜ ਸਾਡੇ ਵਿੱਚ ਇਹ ਸ਼ਕਤੀ ਨਹੀਂ ਕਿ ਅਸੀਂ ਕਿਸੇ ਮਾਰ ਕੇ ਕਿਸੇ ਨੂੰ ਫਿਰ ਜਿਉਂਦਾ ਕਰ ਦਈਏ। ਆਂਦੇ ਫਿਰ ਸੱਜਾ ਹੱਥ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਨੂੰ ਚੁੱਕਿਆ। ਆਂਦੇ ਇੰਨੀ ਬਿਜਲੀ, ਜਿਸ ਤਰ੍ਹਾਂ ਬਿਜਲੀ ਕੋਈ ਕੜਕੇ ਦਰਬਾਜ ਦਿਖਦੀ ਹੈ ਨਾ, ਇੰਨਾ ਚਾਨਣ ਹੋਇਆ। ਫਿਰ ਜਦੋਂ ਸਤਿਗੁਰ ਪਾਤਸ਼ਾਹ ਨੇ ਆਪਣਾ ਹੱਥ ਘੁੱਟ ਲਿਆ, ਆਂਦੇ ਜਿਹੜਾ ਜਲਾਲ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਚਿਹਰੇ ਤੇ ਸੀ ਨਾ, ਉਹੋ ਜਲਾਲ ਉਹਨਾਂ ਪੰਜਾਂ ਦੇ ਚਿਹਰਿਆਂ ਤੇ ਆ ਗਿਆ। ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਆਪ ਇਸ ਕਰਕੇ ਛਕਿਆ ਕਿ ਜਿਹੜੀ ਸ਼ਕਤੀ ਦੇ ਨਾਲ ਮੈਂ ਇਹਨਾਂ ਪੰਜਾਂ ਨੂੰ ਅੰਮ੍ਰਿਤ ਛਕਾਇਆ, ਜਿਸ ਤਰੀਕੇ ਨਾਲ ਛਕਾਇਆ, ਉਹ ਸ਼ਕਤੀ ਆਪਣੀ ਮੈਂ ਅੱਜ ਤੋਂ ਪੰਜਾਂ ਨੂੰ ਦੇਤੀ ਹੈ। ਜੇ ਗੁਰੂ ਗੋਬਿੰਦ ਸਿੰਘ ਕਿਸੇ ਬੇਅਮਰਤੀਏ ਨੂੰ ਅੰਮ੍ਰਿਤ ਛਕਾ ਕੇ ਗੁਰੂ ਆ ਬਣਾ ਸਕਦਾ ਤੇ ਉਹਦੇ ਸਿੰਘ ਵੀ ਇਸੇ ਤਰ੍ਹਾਂ ਕਰ ਸਕਦੇ ਆ। ਤੇ ਜੇ ਮਹਾਰਾਜ ਇਸ ਤਰ੍ਹਾਂ ਨਾ ਕਰਦੇ ਤੇ ਗੱਲ ਫਿਰ ਕੱਟੀ ਜਾਣੀ ਸੀ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ में हो करो निवास, खालसा मेरो मुख है अंगा, खालसे के हो सद सत्संगा, खालसा मेरो पिंड प्राण, खालसा मेरी जान की जान। ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਸ਼ਕਤੀ ਦੇ ਵਟਾਂਦਰੇ ਦਾ ਪਰਤਾਵਾ ਦਿੱਤਾ। ਮਹਾਰਾਜ ਬੇਅਮਰਤ ਨਹੀਂ ਸੀ, ਉਹ ਤੇ ਅੰਮ੍ਰਿਤ ਕੇ ਦਾਤੇ ਸੀ। ਜਿਹੜਾ ਅੰਮ੍ਰਿਤ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲੋਂ ਚਰਨ ਪਹੁੰਚ ਲਿਆ ਸੀ, ਜਿਸ ਤਰ੍ਹਾਂ ਪਹਿਲੇ, ਦੂਜੇ, ਤੀਜੇ, ਚੌਥੇ, ਪੰਜਵੇਂ ਤੇ ਇਸੇ ਤਰ੍ਹਾਂ ਨੌਵੇਂ ਗੁਰੂ ਦੇ ਕੋਲੋਂ ਗੋਬਿੰਦ ਰਾਏ ਦੇ ਰੂਪ ਵਿੱਚ ਅੰਮ੍ਰਿਤ ਮਹਾਰਾਜ ਨੇ ਆਪ ਛਕਿਆ ਸੀ। ਮਹਾਰਾਜ ਨੇ ਇਹ ਮਰਿਆਦਾ ਬਦਲੀ ਆ, ਜਿਹੜੀ ਚਰਨ ਪੌਲ ਨੂੰ ਖੰਡੇ ਦੀ ਪੌਲ ਵਿੱਚ ਕਰ ਦਿੱਤਾ। ਇਸ ਤਰ੍ਹਾਂ ਕੋਈ ਕਰ ਨਹੀਂ ਸੀ ਸਕਦਾ। ਆਓ ਇਹ ਕਵਿਤਾ ਇਧਰ, ਕਵਿਤਾ ਪਹਿਲਾਂ ਮੈਂ ਉਹਨਾਂ ਜੁਝਾਰੂ ਯੋਧਿਆਂ ਦੀ ਪੇਸ਼ ਕਰਨ ਲੱਗਾ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਾਲੇ ਆਖਿਆ ਸੀ ਵੀ ਜਿਹਨੇ ਇਹ ਜ਼ੁਲਮ, ਜਿਹਨੇ ਇਹ ਕਹਿਰ ਕੀਤਾ, ਉਹ ਪਾਪੀ ਗੁਰਬਚਨਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਕੁਰਸੀ ਢਾ ਕੇ ਵਿਆਹ ਕਰਦਾ ਸੀ। ਆਂਦਾ ਵੀ ਗੁਰੂ ਗੋਬਿੰਦ ਸਿੰਘ ਨੇ ਤੇ 5 ਪਿਆਰੇ ਸਾਜੇ ਸੀ, ਮੈਂ 7 ਪਿਆਰੇ ਸਾਜੂਗਾ। 13 ਸਿੰਘਾਂ ਨੂੰ ਜਦੋਂ ਸ਼ਹੀਦ ਕੀਤਾ, ਸੰਤ ਬਾਬਾ ਜਰਨੈਲ ਸਿੰਘ ਨੇ ਆਖਿਆ ਅਸੀਂ ਉਸ ਮਰਦ ਨੂੰ ਸੋਨੇ ਦੇ ਨਾਲ ਤੋਲਾਂਗੇ ਜਿਹੜਾ ਉਸ ਗੁਰਬਚਨੇ ਪਾਪੀ ਨੂੰ ਮਾਰੇਗਾ। ਆਓ ਸੰਤਾਂ ਨੇ ਕੀ ਐਲਾਨ ਕੀਤਾ, ਛੰਦ ਦਾ ਸਿਰ ਲੇਖ ਹੈ, ਸੋਨੇ ਨਾਲ ਤੋਲਾਂਗੇ, ਸੋਨੇ ਨਾਲ ਤੋਲਾਂਗੇ ਜਿਹੜਾ ਗੁਰਬਚਨੇ ਨੂੰ ਮਾਰੇ। ਵਾਹ ਵਾਹ। ਰੋ ਦੇ ਵਿੱਚ ਆ ਕੇ ਤੇਰੇ ਗੁੱਸੇ ਵਿੱਚ ਸ਼ੇਰ ਪਬਕਾਇਆ, ਹੁਣ ਨਾ ਹੀ ਜਰ ਸਕਦੇ ਕਰਦਾ ਜੋ ਗੁਰਬਚਨਾ ਆਇਆ, ਹੁਣ ਨਾ ਹੀ ਜਰ ਸਕਦੇ ਕਰਦਾ ਜੋ ਗੁਰਬਚਨਾ ਆਇਆ। ਉੱਠੋ ਕੋਈ ਸਿੰਘ ਸੂਰਾ ਜਿਹੜਾ ਉਸ ਨੂੰ ਦਿਖਾਵੇ ਤਾਰੇ, ਸੋਨੇ ਨਾਲ ਤੋਲਾਂਗੇ ਜਿਹੜਾ ਗੁਰਬਚਨੇ ਨੂੰ ਮਾਰੇ, ਸੋਨੇ ਨਾਲ ਤੋਲਾਂਗੇ ਜਿਹੜਾ ਗੁਰਬਚਨੇ ਨੂੰ ਮਾਰੇ। ਦੇ ਵਿੱਚ ਆ ਕੇ ਤੇ ਗੁੱਸੇ ਵਿੱਚ ਸ਼ੇਰ ਪਬਕਾਇਆ, ਹੁਣ ਨਾ ਹੀ ਜਰ ਸਕਦੇ ਕਰਦਾ ਜੋ ਗੁਰਬਚਨਾ ਆਇਆ, ਹੁਣ ਨਾ ਹੀ ਜਰ ਸਕਦੇ ਕਰਦਾ ਜੋ ਗੁਰਬਚਨਾ ਆਇਆ। ਉੱਠੋ ਕੋਈ ਸਿੰਘ ਸੂਰਾ ਉਸ ਨੂੰ ਦਿਨੇ ਦਿਖਾਵੇ ਤਾਰੇ, ਸੋਨੇ ਨਾਲ ਤੋਲਾਂਗੇ ਜਿਹੜਾ ਗੁਰਬਚਨੇ ਨੂੰ ਮਾਰੇ, ਸੋਨੇ ਨਾਲ ਤੋਲਾਂਗੇ ਜਿਹੜਾ ਗੁਰਬਚਨੇ ਨੂੰ ਮਾਰੇ।
ਜਿਹੜੇ ਉਸਨੇ ਕੀਤੇ ਕਾਰੇ ਸੋਨੇ ਨਾਲ ਤੋਲਾਂਗੇ ਜਿਹੜਾ ਗੁਰਬਚਨੇ ਨੂੰ ਮਾਰੇ ਸੋਨੇ ਨਾਲ ਤੋਲਾਂਗੇ ਜਿਹੜਾ ਗੁਰਬਚਨੇ ਨੂੰ ਮਾਰੇ ਰੱਖੇ ਸਿੱਖੀ ਦੀ ਸੁੱਖਾ ਸਿੰਘ ਮਤਾਬ ਦਾ ਵੀਰਾ ਮੁੱਲ ਪੂਰਾ ਪਾਵਾਂਗੇ ਉੱਠੇ ਕੋਈ ਮੁੱਲਾ ਹੀਰਾ ਮੁੱਲ ਪੂਰਾ ਪਾਵਾਂਗੇ ਉੱਠੇ ਕੋਈ ਮੁੱਲਾ ਹੀਰਾ ਉਹ ਜਲਦੀ ਜਾਂ ਜ਼ਾਲਮ ਦਾ ਜਿਹੜਾ ਤੇਗ ਨਾ ਸੀਸ ਉਤਾਰੇ ਸੋਨੇ ਨਾਲ ਤੋਲਾਂਗੇ ਜਿਹੜਾ ਗੁਰਬਚਨੇ ਨੂੰ ਮਾਰੇ ਸੋਨੇ ਨਾਲ ਤੋਲਾਂਗੇ ਜਿਹੜਾ ਗੁਰਬਚਨੇ ਨੂੰ ਮਾਰੇ ਅਸੀਂ ਪੈਲ ਕਰਦੇ ਨੀ ਮਿਲਦਾ ਨਹੀਂ ਸੀਸ ਤੇ ਰੱਖਦੇ ਅਸੀਂ ਪੈਲ ਵੀ ਕਰਦੇ ਨੀ ਮਿਲਦਾ ਨਹੀਂ ਸੀਸ ਤੇ ਰੱਖਦੇ ਮੁੱਲ ਪੂਰਾ ਪਾਵਾਂਗੇ ਗਿੱਦੜਾ ਨੂੰ ਵੇਖ ਕੇ ਤੇ ਪਾਸਾ ਕਦੇ ਸ਼ੇਰ ਨਹੀਂ ਵੱਟਦੇ ਗਿੱਦੜਾ ਨੂੰ ਵੇਖ ਕੇ ਤੇ ਪਾਸਾ ਕਦੇ ਸ਼ੇਰ ਨਹੀਂ ਵੱਟਦੇ ਨਾਚਰ ਚੁੱਪ ਰਹਿ ਕੇ ਮੌਜੀ ਕਰਦੇ ਰਹੇ ਗੁਜ਼ਾਰੇ ਸੋਨੇ ਨਾਲ ਤੋਲਾਂਗੇ ਜਿਹੜਾ ਗੁਰਬਚਨੇ ਨੂੰ ਮਾਰੇ ਸੋਨੇ ਨਾਲ ਤੋਲਾਂਗੇ ਜਿਹੜਾ ਗੁਰਬਚਨੇ ਨੂੰ ਮਾਰੇ ਸਤਿ ਸ੍ਰੀ ਅਕਾਲ। ਕਲਗੀਆਂ ਵਾਲੇ ਪਾਤਸ਼ਾਹ ਨੇ ਜੋੜਾ ਜੋੜਾ ਪੁੱਤਰਾਂ ਦਾ ਵਾਰ ਕੇ ਸਾਨੂੰ ਇੱਕ ਜੀਵਨ ਜਾਚ ਸਿਖਾਤੀ। ਜੇ ਖਾਲਸਾ ਰਾਜ ਕਾਇਮ ਕੀਤਾ ਤੇ ਜੋੜੇ ਨੇ ਕੀਤਾ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ। ਜੇ ਮੱਸੇ ਰੰਗੜ ਨੂੰ ਮਾਰਿਆ ਤੇ ਭਾਈ ਸੁੱਖਾ ਸਿੰਘ ਤੇ ਮਤਾਬ ਸਿੰਘ। ਜੇ ਇੰਦਰਾ ਪਾਪੜ ਨੂੰ ਮਾਰਿਆ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ। ਆ ਜਿਹੜਾ ਪ੍ਰਬੰਧਕ ਜਨਾਂ ਨੇ ਆ ਸ਼ਹੀਦਾਂ ਸਿੰਘਾਂ ਦੀਆਂ ਤਸਵੀਰਾਂ ਲਾਈਆਂ ਨਾ ਇਹਦਾ ਕਾਰਨ ਹੈ ਕੋਈ। ਇਹਦੇ ਵਿੱਚੋਂ ਸਾਨੂੰ ਜਜ਼ਬਾ ਮਿਲਦਾ ਜਜ਼ਬਾ। ਵਾਹ ਵਾਹ ਜਦੋਂ ਦਾ ਇਤਿਹਾਸ ਪੜ੍ਹਦੇ ਵੀ ਇਹ ਕੌਣ ਆ ਇਹ ਕੌਣ ਆ। ਇਹ ਸਾਡੇ ਬਜ਼ੁਰਗ ਦਾਦੇ ਵੀ ਇਹਨਾਂ ਆਹ ਕੰਮ ਕੀਤੇ ਆ। ਜੇ ਜਰਨਲ ਵੈਦੇ ਨੂੰ ਮਾਰਿਆ ਤੇ ਦੋ ਸਿੰਘ ਉਹ ਵੀ ਸੁੱਖਾ ਸਿੰਘ ਤੇ ਸੁੱਖਾ ਸਿੰਘ ਹਰਜਿੰਦਰ ਸਿੰਘ ਭਾਈ ਸੁਖਦੇਵ ਸਿੰਘ ਸੁੱਖਾ ਹਰਜਿੰਦਰ ਸਿੰਘ ਜਿੰਦਾ। ਤੇ ਜੇ ਪੂਲੇ ਨੂੰ ਮਾਰਿਆ ਤੇ ਦੋ ਨਵਤੇਜ ਸਿੰਘ ਔਰ ਹਰਚੰਦ ਸਿੰਘ। ਜਿਹੜਾ 28 ਤਰੀਕ ਨੂੰ ਮਾਰਿਆ ਵੀ ਦੋ ਸੀ। ਉਹਨਾਂ ਮੋਟਰਸਾਈਕਲ ਖਲੋਣ ਨਹੀਂ ਦਿੱਤਾ ਬ੍ਰੇਕ ਨਹੀਂ ਲਾਈ ਚੱਲਦੇ ਚੱਲਦੇ ਕੰਮ ਕਰ ਗਏ। ਵਾਹਿਗੁਰੂ ਜਿੱਦਾਂ ਜਨਰਲ ਵੈਦੇ ਨੂੰ ਮਾਰਿਆ ਸੁੱਖੇ ਜਿੰਦੇ ਨੇ। ਦੋ ਨੇ ਕੱਲਿਆ ਕੰਮ ਕੀਤਾ। ਇੱਕ ਤੇ ਭਾਈ ਊਧਮ ਸਿੰਘ ਸਨਾਮ ਦੇ ਰਹਿਣ ਵਾਲਾ ਮੇਰੇ ਵੀ ਗੁਰਨਾਮ ਸਿੰਘ ਜੀ ਉਹਦੇ ਨਗਰ ਤੋਂ ਬੈਠੇ ਸ਼ਹੀਦ ਦੇ ਨਗਰ ਤੋਂ। ਉਹਨੇ ਇਕੱਲੇ ਨੇ ਕੰਮ ਕੀਤਾ। ਤੇ ਜੇ ਸੰਦੀਪ ਨੇ ਕੀਤਾ ਸੂਰੀ ਨੂੰ ਮਾਰਿਆ ਤੇ ਉਹ ਵੀ ਇਕੱਲਾ ਸੀ। ਗੁਰੂ ਕਿਰਪਾ ਕਰੇ ਇਹਨੂੰ ਮਾਰਨ ਵਾਲੇ ਵੀ ਦੋ ਯੋਧੇ ਸੀ। ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਤੇ ਭਾਈ ਕਾਬਲ ਸਿੰਘ। ਔਰ ਭਾਈ ਕਾਬਲ ਸਿੰਘ ਜੀ। ਵਾਹ ਕਿਸ ਤਰ੍ਹਾਂ ਸ਼ਤੀਰੀ ਦੇ ਵਿੱਚ ਉਹਨਾਂ ਅਸਲਾ ਫਿੱਟ ਕਰਕੇ ਖੜਿਆ ਤੇ ਕਿਸ ਤਰ੍ਹਾਂ ਉਸ ਪਾਪੀ ਨਾਲ ਸਾਡੇ ਬਿਲਕੁਲ ਲਾਗੇ ਰਹਿੰਦਾ ਸਾਰਾ ਇਤਿਹਾਸ ਸੁਣਿਆ ਹੈ। ਵਾਹ ਵਾਹ ਆਪ ਤੇ ਮਰਨਾ ਸੀ ਨਾਲ ਪ੍ਰਤਾਪਾ ਵੀ ਲੈ ਗਿਆ। ਆਂਦਾ ਜੇ ਤੂੰ ਆਂਡੇ ਖਾਵੇਂ ਤੇ ਭਾਪੇ ਨਾ ਸੈਰ ਗੱਡੀ 'ਚ ਕਰੇ ਤੇ ਭਾਪੇ ਨਾਲ ਤੇ ਹੁਣ ਜਾਣਾ ਕਿਹਦੇ ਨੇ ਭਾਪੇ ਨਾਲ। ਵਾਹਿਗੁਰੂ ਉਹਨੂੰ ਵੀ ਨਾਲ ਤੋਰਿਆ। ਗੁਰੂ ਕੇ ਸਿਖਵਾਓ ਇੱਕ ਲਾਮਾ ਬੜੇ ਦਿਨਾਂ ਦਾ। ਆਂਦੇ ਤੈਨੂੰ ਸੈਕਟਰੀ ਤੇ ਬਣਾਤਾ ਪਰ ਤੇਰੀ ਗੱਲ ਨਿਜ ਸਿੰਘ ਮੰਨਦੇ। ਤੂੰ ਕਾਰ ਬੜੇ ਦਿਨਾਂ ਦੀ ਚਲਾਉਣ ਡਿਆ ਪਰ ਉਹ ਕਾਰ ਜੇ ਉੱਥੇ ਹੀ ਖਲੋਤੀ ਆ। ਆਓ ਮੈਂ ਹੁਣ 2.5 ਮਿੰਟ ਰਹਿ ਗਏ ਆ ਕਿਉਂਕਿ ਸਾਡੇ ਤੋਂ ਬਾਅਦ ਬੜੇ ਹੀ ਗੁਣੀ ਚੜ੍ਹਦੀ ਕਲਾ ਵਾਲੇ ਹਰਮੰਦਰ ਸਾਹਿਬ ਦੇ ਜੋ ਰਾਗੀ ਸਾਹਿਬਾਨ ਭਾਈ ਸਰਬਜੀਤ ਸਿੰਘ ਜੀ। ਮੈਂ ਨਾ ਕਿੰਨੇ ਕੁ ਜਨਮਾਂ ਦੀ ਭਗਤੀ ਹੋਵੇ ਨਾ ਤੇ ਕੀਰਤਨ ਦੀ ਦਾਤ ਫੇਰ ਮਿਲਦੀ ਜੇ ਫੇਰ। ਸ੍ਰੀ ਹਰਮੰਦਰ ਸਾਹਿਬ ਵਿੱਚ ਕਿਸੇ ਬੰਦੇ ਦਾ ਨਾਂ ਲੈ ਕੇ ਅਰਦਾਸ ਨਹੀਂ ਕੀਤੀ ਜਾਂਦੀ। ਜੇ ਅਰਦਾਸ ਕੀਤੀ ਜਾਂਦੀ ਆ ਤੇ ਇੱਕ ਰਾਗੀ ਸਿੰਘ ਕੀਰਤਨੀ ਦਾ ਨਾਂ ਲੈ ਕੇ ਅਰਦਾਸ ਕੀਤੀ ਜਾਂਦੀ ਆ ਜਿਨੇ 72 ਵਰੇ ਪਰਕਰਮਾਂ 'ਚ ਬਹਿ ਕੇ ਤੇ ਸੰਦੇ ਦੇ ਨਾਲ
उस अकाल पुरख वाहिगुरू की उस्तत की। बाबा शाम सिंह जी ਉਹਦੇ ਡੇਰੇ ਤੋਂ ਅੱਜ ਵੀ ਦੇਗ ਆਉਂਦੀ ਤੇ ਉਹਦੇ ਨਾਂ ਦਾ ਭੋਗ ਲੱਗਦਾ। ਸਤਿ ਸ੍ਰੀ ਅਕਾਲ। ਉਹਨਾਂ ਨੇ ਹਾਜ਼ਰੀ ਭਰਨੀ ਆ ਜਿਹੜੇ ਰਾਗਾਂ ਦੇ ਧਨੀ ਆ। ਸਿੱਧਾ ਕੀਰਤਨ ਫਿਲਮੀ ਕੀਰਤਨ ਤੇ ਮੈਂ ਸਾਰੇ ਕਰ ਲੈਂਦੇ ਆ, ਪਰ ਜੇ ਰਾਗਾਂ ਵਿੱਚ ਕੀਰਤਨ ਕਰਨਾ ਨਾ ਇਹ ਕਿਸੇ ਕਿਸੇ ਦੇ ਹਿੱਸੇ ਆਇਆ। ਇਹਨਾਂ ਦਾ ਜਿੰਨਾ ਵੀ ਸਤਿਕਾਰ ਹੋਵੇ ਓਨਾ ਹੀ ਥੋੜਾ ਹੈ। आओ मैं उन्होंने भी 2.5 मिनट लै जाने कविता तुहाडे सामने 20वीं सदी के महान योधे सिख नौजवानों के दिलों की धड़कन मरदे मुझात संत बाबा जरनैल सिंह जी खालसा पिंडरां वाले। आओ उन्हां दा रोब, उन्हां दी चढ़त, समय दियां सरकारां उन्हां को कितना थरियर कंबदियां सन जदों ओ जीप ते मैते तो श्री ਅੰਮ੍ਰਿਤਸਰ ਨੂੰ ਜਾਂਦੇ ਆ। उस जीप का नक्शा उन्हां ਸਿੰਘਾਂ ਦੇ असले का और उन्हां जुझारूआं का नक्शा अमरजीत सिंह सभरा की कलम ने इंज खिंचिया बई। ਤੇਰੇ ਮੈਦੇ ਅੰਮ੍ਰਿਤਸਰ ਵੱਲ ਨੂੰ ਬੱਬਰ ਸ਼ਹਿਰ ਤੇ ਸਾਥੀ ਕੁਝ ਨਾਲ ਵੀਰੋ ਲਾਸ ਸ਼ਸਤਰਾਂ ਨਾਲ ਫੱਬਦਾ ਸੀ ਜੱਗੋਂ ਵੱਖਰੀ ਚੜਤ ਕਮਾਲ ਵੀਰੋ। ਰੋਬ ਤੋਂ ਧਰਤੀ ਸਰਕਾਰ ਕੰਬੇ ਭਿੰਡਰਾਂ ਵਾਲਾ ਸੀ ਵੇਚੀ ਸਵਾਰ ਪਾਈ ਜਾਂਦੀ ਛੂਕਦੀ ਕਾਰਜ ਜਾਰੂਆਂ ਦੀ ਗੱਲਾਂ ਸ਼ੀਸ਼ਿਆਂ ਜੋ ਦਿਸੇ ਬਾਹਰ ਪਾਈ। ਚਾਕਤ ਤੇ ਲੰਮੀਆਂ ਹਨ ਬਾਵਾ ਅੱਗ ਜੋਸ਼ ਦੀ ਲਹਿਰਾਂ ਵਿੱਚ ਭੜਕਦੀ ਹੈ ਤਕੜੇ ਹਾਕਮਾਂ ਦਾ ਸੰਗ ਪਿਆ ਸੁੱਕਾ ਬਿਜਲੀ ਮੌਤ ਦੀ ਉਹਨਾਂ ਸਿਰ ਕੜਕਦੀ ਹੈ। ਸੰਸਥਾ ਦਾ ਕਹਿਣੀ ਕਰਨੀ ਦਾ ਪੂਰਾ ਜਥੇ ਤਾਰ ਪਾਈ ਜਾਂਦੀ ਸ਼ੂਕਦੀ ਕਾਰਜ ਜਾਰੂਆਂ ਦੀ ਗੱਲਾਂ ਸ਼ੀਸ਼ਿਆਂ ਜੋ ਦਿਸੇ ਬਾਹਰ ਪਾਈ। ਬਚਨਾ ਤੇ ਦਿਲਦਾਰ ਸੂਰੇ ਵਾਰੀ ਕੁਫਰ ਦੇ ਤੇ ਹਾਮੀ ਸੱਚ ਦੇ ਨੇ ਜਿਉਣਾ ਸੱਚ ਲਈ ਮਰਨ ਖਾਤਰ ਲੋੜ ਪੈਣ ਤੇ ਤੇਗਾ ਦੇ ਨੱਚਦੇ ਨੇ। ਅੰਮ੍ਰਿਤ ਧਾਰੀ ਪ੍ਰਤੱਖ ਨਟਾਰ ਚੋਦੇ ਕਲਗੀ ਮਾਰੇ ਦੇ ਸਿੰਘ ਸਰਦਾਰ ਮਾਈ ਜਾਂਦੀ ਸ਼ੂਕਦੀ ਕਾਰਜ ਜਾਰੂਆਂ ਦੀ ਗੱਲਾਂ ਸ਼ੀਸ਼ਿਆਂ ਜੋ ਦਿਸੇ ਬਾਹਰ ਪਾਈ। ਲੋਕਾਂ ਦੀ ਸਮਝ ਤੋਂ ਬਾਹਰ ਗੱਲਾਂ ਕਿਹੜੀ ਗੱਲ ਤੋਂ ਬਾਬੇ ਹਥਿਆਰ ਰੱਖੇ ਛੇਵੇਂ ਗੁਰਾਂ ਨੇ ਕੀਤਾ ਸਦਾਤ ਲਾਗੂ ਸ਼ਸਤਰ ਰੱਖੇ ਤੇ ਨਾਲ ਸਤਕਾਰ ਰੱਖੇ। ਤਖਤ ਰਚਿਆ ਚੰਗੀ ਫੌਜ ਰੱਖੀ ਰੋਕਣ ਵਾਸਤੇ ਅਤਿਆਚਾਰ ਪਾਈ ਜਾਂਦੀ ਸ਼ੂਕਦੀ ਕਾਰਜ ਜਾਰੂਆਂ ਦੀ ਗੱਲਾਂ ਸ਼ੀਸ਼ਿਆਂ ਜੋ ਦਿਸੇ ਬਾਹਰ ਪਾਈ। ਹੱਥ ਵਿੱਚ ਸੰਤਾਂ ਦੇ ਦੱਸਦਾ ਹੱਥ ਵਿੱਚ ਸੰਤਾਂ ਦੇ ਦੱਸਦਾ ਹੈ ਰਾਜ ਕੀਤਾ ਤੇ ਖਾਲਸੇ ਰਾਜ ਕਰਨਾ ਦਿੱਲੀ ਚੱਤ ਕੇ ਦਸ਼ਣਾ ਵਿੱਚ ਦੇਣੀ ਚੁੱਕਣ ਵਾਲਿਆਂ ਨਾਲ ਲਹਾਦ ਕਰਨਾ। ਖਾਲਸਾ ਆਣਿਆ ਹੈ ਨਾਗਾ ਛੜ ਲੰਗਦੇ ਠਾਣੀ ਤਾਰ ਪਾਈ ਜਾਂਦੀ ਸ਼ੂਕਦੀ ਕਾਰਜ ਜਾਰੂਆਂ ਦੀ ਗੱਲਾਂ ਸ਼ੀਸ਼ਿਆਂ ਜੋ ਦਿਸਣ ਬਾਹਰ ਪਾਈ। ਸਾਥੀ ਸੋਢੀ ਤੇ ਭਾਈ ਅਮਰੀਕ ਸਿੰਘ ਜੀ ਅੱਠਾਂ ਪੈਰ ਹੀ ਬਾਬੇ ਦਾ ਨਾਂ ਰਹਿੰਦੇ ਕਾਬਲ ਸਿੰਘ ਵਰਗੇ ਗੈਰਤਮੰਦ ਸੂਰੇ ਵਾਰੀ ਜ਼ੁਲਮ ਦੇ ਸਬਰ ਦੀ ਢਾਲ ਰਹਿੰਦੇ। ਅਮਰਜੀਤ ਸਿਆ ਮੌਤ ਵੀ ਜ਼ਿੰਦਗੀ ਹੈ ਮਤ ਮਰਨ ਨੂੰ ਵੈਰ ਤਿਆਰ ਪਾਈ ਜਾਂਦੀ ਸ਼ੌਕ ਨੇ ਕਾਰ ਜੁਦਾਰਿਆਂ ਦੀ ਗੱਲਾਂ ਸ਼ੀਸ਼ਿਆਂ ਜੋ ਦਿਸਣ ਬਾਹਰ ਪਾਈ।
ਐਡਾ ਸੀਸ ਦੀ ਉਦੋਂ ਚੜਾਉਣ ਵਿਰਲੇ ਓਏ ਅਮਰ ਵਸੇ ਪਰਮਾਤਮਾ ਦਿਲ ਅੰਦਰ ਦੀਦ ਪਾਉਣ ਲਈ ਸੀਸ ਨਵਾਉਣ ਵਿਰਲੇ ਇਹੋ ਜੀਆਂ ਵਿਰਲੇ ਮਰਦ ਮਾਵਾਂ ਜੰਮਦੀਆਂ ਉਹਨਾਂ ਦੀ ਕੁਰਬਾਨੀ ਨੂੰ ਨਮਸਕਾਰ ਹੈ। ਗੁਰੂ ਕਿਰਪਾ ਕਰੇ ਸਾਰੀਆਂ ਸੰਗਤਾਂ ਦਾ ਮੈਂ ਵਧਾਈ ਦਿੰਦਾ ਫਿਰ ਸੰਗਤਾਂ ਨੂੰ ਔਰ ਇਥੋਂ ਦੇ ਪ੍ਰਬੰਧਕ ਜਿਨ੍ਹਾਂ ਔਰ ਪੰਜ ਪਿਆਰੇ ਸਹਿਬਾਨ ਵੀਰ ਰਣਜੀਤ ਸਿੰਘ ਜੀ ਜਿਹੜੇ ਜਕਾਰਿਆਂ ਦੇ ਨਾਲ ਜੋਸ਼ ਸੰਗਤ ਚ ਭਰਦੇ ਆ ਉਹਨਾਂ ਦਾ ਵੀ ਧੰਨਵਾਦ। ਵੀਰ ਹਰਨੇਕ ਸਿੰਘ ਜੀ ਆਂਦੇ ਵੀ ਤੁਸੀਂ ਜਿੰਨਾ ਚਿਰ ਇੱਥੇ ਜੇ ਨਾ ਸਾਡੀ ਵਿਸਾਖੀ ਪੱਕੀ ਰੱਖਣੀ। ਵੀਰ ਗੁਲਵਿੰਦਰ ਸਿੰਘ ਜੀ ਆਂਦੇ ਵੀ ਤੁਹਾਡਾ ਜਥਾ ਪੱਕਾ ਹੀ, ਹੋਰ ਜਿੰਨੇ ਸੀ ਮਰਜ਼ੀ ਸਦੀਏ ਇਹ ਤੁਹਾਡੀ ਪਿਆਰ ਹੈ। ਗੁਰੂ ਕਿਰਪਾ ਕਰੇ। ਜੰਟੀ ਜੀ ਸਵੇਰੇ ਫਲੋਟ ਤਿਆਰ ਆ? ਹਾਂਜੀ ਸਪੀਕਰ ਮਿਸ ਨਾ ਲਾਈ ਉਦੋਂ ਸਾਡੀ ਕਮੇਟੀ ਨੂੰ ਉੱਥੇ ਫੋਨ ਗਿਆ ਵੀ ਮੇਰੇ ਫਲੋਟ ਤੇ ਵੀ ਤੁਹਾਡਾ ਜਥਾ ਲੱਗੇ। ਇਹ ਵੀ ਤੁਹਾਡਾ ਪਿਆਰ ਹੈ। ਗੁਰੂ ਕਿਰਪਾ ਕਰੇ। ਸਾਰੀਆਂ ਸੰਗਤਾਂ ਇਧਰ ਬੜੇ ਸਿਆਣੇ ਨਿੱਜਰ ਸਾਹਿਬ ਬੈਠੇ ਆ, ਸਾਰੀਆਂ ਸੰਗਤਾਂ ਦਾ ਸਰਦਾਰ ਪਾਲ ਸਿੰਘ ਦਾ ਇੱਕ ਫਰਮਾਇਸ਼ ਰਹਿ ਗਈ, ਉਹ ਕੱਲ ਨੂੰ ਪੂਰੀ ਕਰ ਦਿਆਂਗੇ। ਨਾਰਾਜ਼ ਨਹੀਂ ਕਿਸੇ ਨੂੰ ਕਰਨਾ। ਇੱਕ ਚੜ੍ਹਦੀ ਕਲਾ ਦਾ ਜਕਾਰਾ, ਖੁਸ਼ੀਆਂ ਦਾ ਜਕਾਰਾ, ਪ੍ਰਾਤਨ ਸਿੰਘਾਂ ਦਾ ਜਕਾਰਾ ਤੇ ਉਹਨਾਂ ਨੂੰ ਫਿਰ ਵਧਾਈ ਜਿਹੜੇ ਗੁਰੂ ਕੇ ਜਹਾਜ਼ੇ ਚੜੇ ਆ। ਆਓ ਭਾਈ ਕਰਕ ਜਾਵੇ ਪਿਆਰ ਹੋ ਜਾਵੇ ਸਤਿ ਸ੍ਰੀ ਅਕਾਲ ਚੜਿਆ ਬਾਜਾ ਵਾਲਿਓ ਸਤਿਗੁਰੂ ਰੱਖਿਆ ਬਿਨ ਬਾਣੀ ਦੀ ਲਾਜ ਸਿੱਧੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ ਲਾਡਲੀਓ ਫੌਜਾਂ ਦੇ ਮਾਲਕ ਸਤਿਗੁਰੂ ਫੌਜਾਂ ਰੱਖਿਆ ਪਿਆਰ ਪਰ ਪਿਆਰ ਸੋਢੀ ਸੱਚੇ ਪਾਤਸ਼ਾਹ ਜੀਓ ਤੇਰਾ ਖਾਲਸਾ ਜਪੇ ਸਦਾ ਕਾਲੇ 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 ਤੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਹਿ ਦਿਲੋਂ ਧੰਨਵਾਦ ਕਰਦਾ ਹਾਂ ਭਾਈ ਸਾਹਿਬ ਭਾਈ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ ਤੇ ਉਹਨਾਂ ਦੇ ਜਥੇ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ 12 ਦੇ ਨਾਲ ਨਿਹਾਲ ਕੀਤਾ ਹੈ। ਗੱਲ ਜੋ ਰਹਿਤ ਦੀ ਕਰ ਰਹੇ ਸਨ, ਜੇ ਕਿਤੇ ਰਹਿਤ ਸਾਡੇ ਵਿੱਚ ਆ ਜਾਵੇ, ਖਾਸ ਕਰ ਸਾਡੇ ਲੀਡਰਾਂ ਦੇ ਵਿੱਚ ਰਹਿਤ ਆ ਜਾਵੇ, ਜੇ ਲੀਡਰ ਰਹਿਤ ਦੇ ਪੱਕੇ ਹੋ ਜਾਣ। ਅੱਜ ਤੁਸੀਂ ਉਸ ਲੀਡਰ ਨੂੰ ਬਾਰ-ਬਾਰ ਯਾਦ ਕਰਦੇ ਆ, 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਿਉਂ ਯਾਦ ਕਰਦੇ ਆ? ਉਹਨਾਂ ਦੀ ਰਹਿਤ ਸੀ ਤੇ ਗੁਰੂ ਸਾਹਿਬ ਨੇ ਕਿਹਾ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ। ਜੇ ਆਪਣੇ ਆਪ ਨੂੰ ਚਾਹੁੰਦੇ ਹੋ ਕਿ ਸਤਿਗੁਰੂ ਜੀ ਸਾਡੀ ਬਾਹ ਫੜਨ ਤੇ ਜਿਸ ਕਾਰਜਾਂ ਵਾਸਤੇ ਅਸੀਂ ਤੁਰੇ ਹੋਏ ਆ ਕਿ ਸਾਨੂੰ ਸਾਡਾ ਘਰ ਖਾਲਿਸਤਾਨ ਸਾਨੂੰ ਮਿਲੇ, ਜਿੰਨਾ ਚਿਕਰ ਰਹਿਤ ਨਹੀਂ ਨਾ ਆਉਂਦੀ ਗੁਰੂ ਸਾਹਿਬ ਨੇ ਸਾਡੀ ਸਾਰ ਨਹੀਂ ਲੈਣੀ, ਕਿਉਂਕਿ ਅਸੀਂ ਗੁਰੂ ਦੇ ਬਣੇ ਹੀ ਨਹੀਂ। ਜਿੰਨੇ ਵੀ ਲੀਡਰ ਇੱਥੇ ਆਏ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਗੁਰੂ ਘਰ ਤੋਂ ਪ੍ਰਣ ਕਰਕੇ ਜਾਓ ਕਿ ਅਸੀਂ ਰਹਿਤ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਾਂਗੇ, ਫੇਰ ਹੀ ਗੁਰੂ ਸਾਹਿਬ ਨੇ ਸਾਡੀ ਬਾਹ ਫੜਨੀ ਹੈ। ਨਹੀਂ ਤਾਂ ਬੇਸ਼ੱਕ 10 ਸਾਲ 20 ਸਾਲ ਜਿੰਨਾ ਮਰਜ਼ੀ ਬੋਲੀ ਜਾਓ, ਗੁਰੂ ਸਾਹਿਬ ਨੇ ਸਾਡੀ ਬਾਹ ਨਹੀਂ ਫੜਨੀ। ਪਰ ਜੇ ਤੁਸੀਂ ਚਾਹੁੰਦੇ ਹੋ ਖਾਲਸਾ ਰਾਜ ਲੈਣਾ, ਤੁਸੀਂ ਘਰ-ਬਾਰ ਛੱਡਿਆ, ਤੁਹਾਡੀਆਂ ਜ਼ਮੀਨਾਂ ਕੁਰਕ ਹੋ ਗਈਆਂ, ਪਰ ਅਸੀਂ ਆਪਣੀ ਜੋ ਸਾਡੀ ਔਕਾਤ ਆ ਨਾ ਉਹਦੇ ਵਿੱਚ ਆ ਜਾਈਏ। ਗੁਰੂ ਸਾਹਿਬ ਦੇ ਸਨਮੁਖ ਹੋ ਕੇ ਪ੍ਰੋਮਿਸ ਕਰੀਏ, ਵਾਅਦਾ ਕਰੀਏ ਕਿ ਅਸੀਂ ਰਹਿਤ ਦੇ ਵਿੱਚ ਰਵਾਂਗੇ। ਫਿਰ ਇੱਕ ਵਾਰੀ ਜਥੇ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਆਓ ਹੁਣ 6:30 ਵਜੇ ਤੱਕ ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਆਪ ਸੰਗਤਾਂ ਨੂੰ 6:30 ਵਜੇ ਤੱਕ ਕੀਰਤਨ ਦੇ ਨਾਲ ਨਿਹਾਲ ਕਰਨਗੇ। ਉਪਰੰਤ ਸਾਰਾ ਦੀਵਾਨ ਇਦਾਂ ਹੀ ਚੱਲੂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
वाहे गुरु वाहे गुरु जी ओ महाराज मस्कं भगनंत सैलं करदमं तरंत पपील के साग्रं लगंत पिंगं तम प्रगासयंद कै साध संगेन सिमरंत गोविंद शरण नानक हर हर हरे आनंद गुण निधान गुरु गरीब निवाज गरीब निवाज गरीब माते मतंग जरे जरे संग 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 अनूप तंग सुरंग सवारे अनूप सुरंग सवारे माते मतंग जरे जरे संग माते मतंग जरे जरे संग माते मतंग जरे जरे संग माते मतंग माते मतंग माते मतंग माते मतंग जरे अनूप उतंग सुरंग सवारे माते मतंग माते मतंग माते मतंग माते मतंग जरे जरे संग अनूप उतंग सुरंग सवारे माते जरे जरे संग माते मतंग जरे जरे संग माते मतंग जरे जरे संग माते मतंग। क्या बात है। मद मदंग जरे जरे संग अनूप तंग सुरंग सवारी माते मद मदंग जरे जरे संग अनूप तंग सुरंग सवारे माते मतंग माते मतंग माते मतंग जरे जरे संग। कोट तुरंग कुरंग से कूदत कोट तुरंग कुरंग से
तुरंग कुरंग से कूदत पौन के कौन को जात निवारे पौन के कौन को जात निवारे पौन के कौन जात निवारे माते पतंग जरे जर संग आते पतंग जरे जर संग आते मरंग जरे जर संग माते माते पतंग अनूप पतंग सुरंग सवारे माते अनूप उतंग सुरंग सुवारे माते पतंग पारी बुझान के पूप पली विध भारी बुझान के पूप पली विध भारी भुजान के हो पर पली वेद भारी भुजान के भारी भुजान के रूप पली विद
जी हैप्पी और सब हैप्पी कर रहे हैं जैसा इन्होंने नाम है उस वैसे ही इन्होंने काम भी है। तो ये बड़ी जरूरी होंगी कि कीर्तनियाँ और आर्टिस्ट जो काम करे वो खुशी मिले तो जे अपना होगा ਉਹਦਾ अंदर खुश होएगा तो दूसरा बंदा खुश हो सकता है। तो जे आप अपना मन नहीं प्रबोध आ गया तो दूसरे के असर भी नहीं होता। ये जरूरी है पहले मन प्रबोध हो अपना पाछे अवर लिखा तो हुक्म है मैनू कि आप कथा वाले पासे नहीं जाना तो शब्द गुरबाणी के नाम जोड़ना संगत को। तो आओ अगला शब्द आप जी के हुक्म के अनुसार ही पढ़ लगे हैं। शब्द है हम सुख पाया तब सुधरिए हुए पूरे पिता संग बेटे।
ਸਾਜਣਾ ਦਿਵਸ ਦੀ ਬਹੁਤ ਬਹੁਤ ਵਧਾਈ ਹੋਵੇ। ਮੇਰੇ ਵੀਰ ਜੀ ਭਾਈ ਰਵਿੰਦਰ ਸਿੰਘ ਜੀ ਰਿੰਪੀ ਜੀ, ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ ਜਿਨ੍ਹਾਂ ਨੇ ਸੇਵਾ ਲਾਈ ਸੀ। ਤੋਂ 2 ਹਫ਼ਤੇ ਤੋਂ ਲਗਾਤਾਰ ਅਸੀਂ ਕੀਰਤਨ ਦੀ ਸੇਵਾ ਕੀਤੀ ਹੈ। ਕੀਰਤਨ ਦੁਆਰਾ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਸਿਰ ਤੇ ਮੇਰੇ ਤੇ ਬਖਸ਼ਿਸ਼ ਭਰਿਆ ਹੱਥ ਰੱਖੋ ਤਾਂ ਜੋ ਹੋਰ ਸੁਚੱਜੇ ਢੰਗ ਨਾਲ ਆਪ ਜੀ ਦੀ ਸੇਵਾ ਕਰ ਸਕੀਏ, ਕੀਰਤਨ ਸੁਣਾ ਸਕੀਏ ਆਪ ਜੀ ਨੂੰ। ਆਪ ਜੀ ਦਾ ਆਪਣਾ ਜਥਾ ਹੈ। ਮਾਫੀ ਮੰਗਦੇ ਹੋਏ ਹਾਂ, ਖਿਮਾ ਮੰਗਦੇ ਹੋਏ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਤਨ ਧਨ ਹੋਸੀ ਸ਼ਾਰ ਜਾਣੇ ਕੋਈ ਜਨ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਾਲਿਆਂ ਦਾ, ਜਿਨ੍ਹਾਂ ਨੇ ਲਗਾਤਾਰ 2 ਹਫ਼ਤੇ ਸਾਡੀ ਬੇਨਤੀ ਨੂੰ ਮੰਨਦਿਆਂ ਹੋਇਆਂ ਸੰਗਤਾਂ ਦੇ ਵਿੱਚ ਕੀਰਤਨ ਦੁਆਰਾ ਹਾਜ਼ਰੀ ਲਵਾਈ ਹੈ। ਤੇ ਨਾਲ ਹੀ ਵਧਾਈ ਦੇ ਪਾਤਰ ਹਨ 65 ਪ੍ਰਾਣੀਆਂ ਨੇ ਅੰਮ੍ਰਿਤਪਾਨ ਕੀਤਾ ਹੈ, ਅੱਜ ਗੁਰੂ ਕੇ ਜਹਾਜ਼ੇ ਚੜ੍ਹੇ ਹਨ। ਸਾਰਿਆਂ ਜਥਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੀ ਮਿਹਨਤ ਰੰਗ ਲਿਆਈ ਹੈ, ਜਿਨ੍ਹਾਂ ਨੇ ਦਿਨ ਰਾਤ ਗੁਰੂ ਸਾਹਿਬ ਦੀ ਵਡਿਆਈ, ਗੁਰੂ ਸਾਹਿਬ ਦਾ ਜਸ ਸੰਗਤਾਂ ਦੇ ਵਿੱਚ ਸਾਂਝਾ ਕੀਤਾ ਹੈ। ਫਿਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਹੈ ਜੀ ਆਪ ਦੇ ਸਾਰੇ ਜਥੇ ਦਾ। ਹੁਣ ਮੈਂ ਬੇਨਤੀ ਕਰੂੰਗਾ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਆਪ ਸੰਗਤਾਂ ਦੇ ਰੂਬਰੂ 7:15 ਵਜੇ ਤੱਕ ਕੀਰਤਨ ਦੇ ਨਾਲ ਨਿਹਾਲ ਕਰਨਗੇ। ਜਦ ਤੱਕ ਭਾਈ ਸਾਹਿਬ ਜੀ ਸਟੇਜ ਦੇ ਉੱਤੇ ਸਜਦੇ ਹਨ, ਜੋ ਸਵੇਰ ਦਾ ਪ੍ਰੋਗਰਾਮ ਹੈ ਸਵੇਰੇ 7 ਵਜੇ ਆਸਾ ਦੀ ਵਾਰ ਦਾ ਕੀਰਤਨ ਇਸ ਮੇਨ ਹਾਲ ਦੇ ਵਿੱਚ ਆਰੰਭ ਹੋਵੇਗਾ। ਉਪਰੰਤ 8:15 ਵਜੇ ਜੋ ਅਖੰਡ ਪਾਠ ਸਾਹਿਬ ਸੰਗਤਾਂ ਨੇ ਰੱਖੇ ਹੋਏ ਹਨ ਉੱਪਰ ਜੋ ਚੱਲ ਰਹੇ ਹਨ ਉਸ ਦੇ ਭੋਗ ਪੈਣਗੇ। ਤੇ ਉਪਰੰਤ ਗੁਰੂ ਘਰ ਦਾ ਹਜ਼ੂਰੀ ਰਾਗੀ ਆਪ ਜੀਆਂ ਨੂੰ ਕੀਰਤਨ ਦੇ ਨਾਲ ਨਿਹਾਲ ਕਰਨਗੇ ਭਾਈ ਸਾਹਿਬ ਭਾਈ ਰਮਨਦੀਪ ਸਿੰਘ ਜੀ। ਤੇ 9:30 ਵਜੇ ਤੋਂ ਲੈ ਕੇ 10:30 ਵਜੇ ਤੱਕ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਆਪ ਸੰਗਤਾਂ ਦੇ ਰੂਬਰੂ ਹੋਣਗੇ।
ਠੀਕ 10:30 ਵਜੇ ਆਪਾਂ ਅਰਦਾਸ ਬੇਨਤੀ ਕਰਕੇ ਮਹਾਰਾਜ ਦੇ ਸਰੂਪ ਪਾਲਕੀ ਸਾਹਿਬ ਤੇ ਲੈ ਜਾਣੇ ਆ। ਉਸ ਤੋਂ ਬਾਅਦ ਜਿੰਨੇ ਵੀ ਸਿਟੀ ਅਫੀਸ਼ੀਅਲ ਬੁਲਾਰੇ ਆਉਣਗੇ ਉਹ ਸਾਰੇ ਆਪਣਾ ਆਪਣਾ ਕੰਮ ਨਿਰੰਤਰ ਜਾਰੀ ਰੱਖਣਗੇ। ਬਾਹਰ ਕੀਰਤਨ ਦੁਆਰ ਪਾਲਕੀ ਸਾਹਿਬ ਦੇ ਉੱਤੇ ਹੋਣਾ ਸ਼ੁਰੂ ਹੋ ਜਾਵੇਗਾ ਤੇ ਜਿਹੜੀਆਂ ਸੰਗਤਾਂ ਨੇ ਉੱਥੇ ਮੱਥਾ ਟੇਕਣਾ ਹੋਵੇਗਾ ਉਹ ਉੱਥੇ ਵੀ ਮੱਥਾ ਟੇਕ ਸਕਦੇ ਹਨ, ਕਿਉਂਕਿ ਸੰਗਤਾਂ ਪਾਲਕੀ ਸਾਹਿਬ ਤੇ ਮਹਾਰਾਜ ਦਾ ਸਰੂਪ ਹੁੰਦਾ ਨਹੀਂ ਤੇ ਮੱਥਾ ਟੇਕਣ ਲੱਗ ਜਾਂਦੇ ਹਨ। ਇਸ ਚੀਜ਼ ਨੂੰ ਖਿਆਲ ਰੱਖਦਿਆਂ ਹੋਇਆਂ ਆਪਾਂ ਉੱਥੇ ਅਰਲੀ ਪ੍ਰਕਾਸ਼ ਕਰ ਦੇਣਾ ਹੈ। ਆਓ ਜੀ ਆਪਾਂ ਹੁਣ 7:15 ਵਜੇ ਤੱਕ ਕੀਰਤਨ ਦੇ ਨਾਲ ਜੁੜੀਏ ਤੇ ਉਪਰੰਤ 7:15 ਵਜੇ ਤੋਂ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਆਪ ਸੰਗਤਾਂ ਨੂੰ ਕਥਾ ਦੇ ਨਾਲ ਨਿਹਾਲ ਕਰਨਗੇ। ਫਿਰ ਇੱਕ ਵਾਰੀ ਨਗਰ ਕੀਰਤਨ ਦੇ ਵਿੱਚ ਆਪਣੀ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਜ਼ਰੂਰ ਇਸ ਚੀਜ਼ ਦਾ ਖਿਆਲ ਰੱਖਣਾ ਹੈ ਕਿ ਸ਼ਾਨੋ ਸ਼ੌਕਤ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਗੁਰੂ ਜੀ ਦੀ ਪਾਵਨ ਗੋਦ ਵਿੱਚ ਜੁੜ ਬੈਠੇ ਗਰੁੱਪ ਸਾਧ ਸੰਗਤ ਜੀਓ, ਪਿਆਰ ਸਹਿਤ ਅਸੀਸ ਬਖਸ਼ਿਸ਼ ਕਰਦੇ ਹਾਂ। ਗੁਰੂ ਦੀ ਬਖਸ਼ਿਸ਼ ਗੁਰਫਤਿਹ ਪ੍ਰਵਾਨ ਕਰਨੀ ਜੀ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤਨ ਦੇ ਆਰੰਭਤਾ ਤੋਂ ਪਹਿਲਾਂ ਆਪ ਸਾਰੀਆਂ ਸੰਗਤਾਂ ਨੂੰ ਕਲਗੀਧਰ ਪਿਤਾ ਸਰਬੰਸਦਾਨੀ ਗੁਰਦੇਵ ਬਾਜਾਂ ਵਾਲੇ ਪ੍ਰੀਤਮ ਅੰਮ੍ਰਿਤ ਦੇ ਦਾਤੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਮਹਾਨ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਨ ਵਾਲੇ ਦਿਹਾੜੇ ਭਾਵ ਕਿ ਖਾਲਸੇ ਦੇ ਸਾਜਨਾ ਦਿਵਸ ਦੀਆਂ ਦਿਹਾੜੇ ਦੀਆਂ ਆਪ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਗੁਰੂ ਬਖਸ਼ਿਸ਼ ਕਰੇ, ਕਿਰਪਾ ਕਰੇ। ਇਹ ਸਾਡੇ ਲਈ ਮਨਾਏ ਹੋਏ ਮਹਾਨ ਦਿਹਾੜੇ, ਮਨਾਏ ਹੋਏ ਮਹਾਨ ਪੁਰਬ ਤਾਂ ਹੀ ਸਫਲੇ ਹਨ ਜੇ ਆਪਾਂ ਵੀ ਗੁਰੂ ਚਰਨਾਂ 'ਚ ਅਰਦਾਸ ਕਰਕੇ ਜਾਈ ਕਿ ਸਤਿਗੁਰੂ ਜੀ ਬਖਸ਼ਿਸ਼ ਕਰੋ, ਕਿਰਪਾ ਕਰੋ। ਉਹ ਵਡਮੁੱਲੀ ਅਤੇ ਅਮੁੱਲੀ ਦਾਤ ਜਿਹੜੀ ਤੁਸੀਂ 50 ਪਿਆਰਿਆਂ ਨੂੰ ਬਖਸ਼ਿਸ਼ ਕੀਤੀ ਤੇ ਉਪਰੰਤ ਆਪ ਦਾਸ ਬਣ ਕੇ ਉਹਨਾਂ 50 ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਬਖਸ਼ਿਸ਼ ਕਰੋ, ਕਿਰਪਾ ਕਰੋ। ਉਹ ਦਾਤ ਸਾਡੀ ਵੀ ਝੋਲੀ 'ਚ ਪਾਓ। ਅਸੀਂ ਵੀ ਖੰਡੇ ਬਾਟੇ ਦੀ ਪਹੁਲ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਗੁਰੂ ਵਾਲੇ ਬਣ ਕੇ ਖਾਲਸਾ ਪਰਿਵਾਰ ਵਿੱਚ ਸ਼ਾਮਲ ਹੋ ਕੇ ਧੰਨ ਗੁਰੂ ਗੋਬਿੰਦ ਸਿੰਘ ਪਿਤਾ ਦੀਆਂ ਬਖਸ਼ੀਆਂ ਤੇ ਰਹਿਮਤਾਂ ਦੇ ਨਾਲ ਆਪਣੀਆਂ ਝੋਲੀਆਂ ਭਰ ਸਕੀਏ। ਗੁਰੂ ਬਖਸ਼ਿਸ਼ ਕਰੇ, ਕਿਰਪਾ ਕਰੇ। ਆਓ ਸਾਰੇ ਰਲ ਕੇ ਕੀਰਤਨ ਕਰਾਂਗੇ। ਆਪਾਂ ਜਿੱਥੇ ਕੰਨਾਂ ਦੇ ਨਾਲ ਬਾਣੀ ਨੂੰ ਸਰਵਣ ਕਰਨਾ ਹੈ ਉੱਥੇ ਕੋਸ਼ਿਸ਼ ਕਰਨੀ ਹੈ ਨਾਲ ਨਾਲ ਰਸਨਾ ਦੇ ਵੀ ਹਾਜ਼ਰੀ ਲੱਗੇ। ਵੈਸੇ ਤਾਂ ਤੁਸੀਂ ਰੋਜ਼ ਹੀ ਨਾਲ ਰਲ ਕੇ ਕੀਰਤਨ ਕਰਦੇ ਹੋ, ਮੈਂ ਦੇਖ ਰਿਹਾ, ਬਹੁਤਾ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ। ਗੁਰੂ ਬਖਸ਼ਿਸ਼ ਕਰੇ, ਕਿਰਪਾ ਕਰੇ। ਕਿਉਂਕਿ ਜਿੰਨੇ ਵੀ ਤੁਸੀਂ ਇਹ ਸ਼ਬਦ ਗੁਰਬਾਣੀ ਦੇ ਸਰਵਣ ਕਰ ਰਹੇ ਹੋ ਪਿਛਲੇ 10 ਦਿਨ ਤੋਂ, ਜਦੋਂ ਵੀ ਦਾਸ ਸ੍ਰੀ ਦਰਬਾਰ ਸਾਹਿਬ ਜੀ ਤੋਂ ਧੰਨ ਗੁਰੂ ਰਾਮਦਾਸ ਪਿਤਾ ਜੀ ਉਸ ਪਾਵਨ ਸਥਾਨ ਤੋਂ ਆਪ ਜੀ ਦੀ ਸੇਵਾ ਲਈ ਹਾਜ਼ਰ ਹੁੰਦੇ ਹਨ ਤੇ ਆਪ ਜੀ ਵਿਦੇਸ਼ਾਂ 'ਚ ਬੈਠੇ, ਦੂਰ ਬੈਠੇ ਟੀਵੀ ਰਾਹੀਂ ਇਹ ਸਾਰੇ ਕੀਰਤਨ ਦਾ ਹਮੇਸ਼ਾ ਹੀ ਆਨੰਦ ਮਾਣਦੇ ਹੋ। ਪਰ ਜਿੰਨਾ ਮਰਜ਼ੀ ਆਪਾਂ ਟੀਵੀ ਰਾਹੀਂ ਕੀਰਤਨ ਸੁਣ ਲਈਏ, ਕੈਸਟਾਂ ਸੁਣ ਲਈਏ, ਜੋ ਆਨੰਦ ਸੰਗਤ 'ਚ ਬੈਠ ਕੇ ਆਉਂਦਾ ਹੈ, ਜੋ ਫਲ ਸੰਗਤ 'ਚ ਬੈਠ ਕੇ ਪ੍ਰਾਪਤ ਹੁੰਦਾ ਹੈ ਗੁਰੂ ਪਿਆਰਿਓ, ਸ਼ਾਇਦ ਉਹਨਾਂ ਸਾਧਨਾ ਰਾਹੀਂ ਉਹ ਆਨੰਦ ਨਹੀਂ ਪ੍ਰਾਪਤ ਹੋ ਸਕਦਾ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਇਸ ਲਈ ਸੰਗਤ ਇੱਕ ਆਪਣੀ ਬਖਸ਼ਿਸ਼ ਹੁੰਦੀ ਹੈ। ਸੋ ਇਹ ਗੁਰੂ ਨੇ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ ਹੈ। ਗੁਰੂ ਰਹਿਮਤ ਕਰੇ। ਜਿੱਥੇ ਕੰਨਾਂ ਦੇ ਨਾਲ ਬਾਣੀ ਨੂੰ ਸਰਵਣ ਕਰਨਾ ਹੈ ਉੱਥੇ ਕੋਸ਼ਿਸ਼ ਕਰਨੀ ਹੈ ਇਹ ਸਾਡੀ ਮੈਲੀ ਹੋਈ ਰਸਨਾ ਵੀ ਗੁਰੂ ਦੇ ਸ਼ਬਦ ਨਾਲ, ਵਾਹਿਗੁਰੂ ਦੇ ਸਿਮਰਨ ਦੇ ਨਾਲ ਸੁੱਚੀ ਅਤੇ ਨਿਰਮਲ ਹੋ ਸਕੇ
ਤੇ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣ ਸਕੀਏ। ਕਰੋ ਕਿਰਪਾ ਸਾਰੇ ਹੀ ਸਾਰੇ ਰਲ ਕੇ ਕੀਰਤਨ ਦਾ ਆਪਾਂ ਗਾਇਨ ਕਰੀਏ ਜੀ। ਅੰਮ੍ਰਿਤ ਪੀਵੋ सदा चेर जीवो, अमृत पीवो सदा चेर जीवो, अमृत पीवो सदा चेर जीवो, अमृत पीवो सदा चेर जीवो। हर सिमरत अनंत अनंता, हर सिमरत अनंत अनंता, अमृत पीवो सदा चेर जीवो, अमृत पीवो सदा चेर जीवो। हर सिमरत अनंत अनंता, हर सिमरत अनंत अनंता, अमृत पीवो सदा चेर जीवो, अमृत पीवो सदा चेर जीवो। जिस सिमरत सब किल विकलास, पितरी होए उदारो, पितरी होए सो हर हर तुम सदगी जापो, जाका अंत न पारो। सो हर हर तुम सदगी जापो, जाका अंत न पारो। अमृत पीवो सदा चेर जीवो, अमृत पीवो सदा चेर जीवो। हर सिमरत अनंत अनंता, हर सिमरत अनंत अनंता, अमृत पीवो सदा चेर जीवो, अमृत पीवो सदा चेर जीवो। सतगुरु तुमको होए दयाला, संत संग तेरी प्रीत। सतगुरु तुमको होए दयाला, संत संग तेरी प्रीत। कापड़ पत परमेश्वर राखी, भोजन कीर्तन मीत। कापड़ पत परमेश्वर राखी, भोजन कीर्तन मीत, भोजन कीर्तन। कापड़ पत परमेश्वर राखी, भोजन कीर्तन मीत। अमृत पीवो सदा चेर जीवो, अमृत पीवो सदा चेर जीवो। हर सिमरत अनंत अनंता, हर सिमरत अनंत अनंता, अमृत पीवो सदा चेर जीवो, अमृत पीवो सदा चेर जीवो। माता की आशीष, माता की आशीष, पूता माता की आशीष, माता की आशीष। निमक नवे
सदा भजो जगदीश। निमख न विसरो तुमको हर सदा भजो जगदीश। निमख न विसरो तुमको हर सदा भजो जगदीश। अमृत पीवो सदा चेर जीवो। अमृत पीवो सदा चेर जीवो। हर सिमरत आनंद अनंता। हर सिमरत आनंद अनंता। अमृत पीवो सदा चेर जीवो। अमृत पीवो सदा चेर जीवो। अमृत पीवो सदा चिर जीवो। हर सिमरत आनंद अनंता। अमृत पीवो सदा चिर जीवो। हर सिमरत आनंद अनंता। रंग तमाशा पूर्ण आशा कब न व्यापे चिंता। रंग तमाशा पूर्ण आशा कब न व्यापे चिंता। रंग तमाशा पूर्ण आशा कब न व्यापे चिंता। अमृत पीवो सदा चेर जीवो। अमृत पीवो सदा चेर जीवो। हर सिमरत आनंद अनंता। हर सिमरत आनंद अनंता। अमृत पीवो सदा चेर जीवो। अमृत पीवो सदा चेर जीवो। पवर तुम्हारा एव मन हो। हर चरना वो हो कौला। पवर तुम्हारा एव मन हो। हर चरना वो हो कौला। नानक दास उन संग लपटाए जो बूंदे चातक मौला। नानक दास उन संग लपटाए जो बूंदे चातक मौला। नानक दास उन संग लपटाए जो बूंदे चातक मौला। अमृत पीवो सदा चेर जीवो। अमृत पीवो सदा चेर जीवो। हर सिमरत आनंद अनंता। हर सिमरत आनंद अनंता। अमृत पीवो सदा चेर जीवो। अमृत पीवो सदा चेर जीवो। अमृत पीवो सदा चेर जीवो। वाहेगुरु। संतन संग जाता पुरख विद
विदाता घट घट नगर निहालिया संतन संग जाता पुरख विदाता घट घट नगर निहालिया जो शरणी आवे सर्ब सुख पावे दिल नहीं पन्ने कालिया जो शरणी आवे सर्ब सुख पावे दिल नहीं पन्ने जो शरणी आवे सर्ब सुख पावे जो शरणी आवे सर्ब सुख पावे दिल नहीं पन्ने कालिया शरणी आवे शरणी आवे शरणी आवे शरणी आवे सर्ब सुख पावे जो शरणी आवे सर्ब सुख पावे जो शरणी आवे हर गुण रणी आवे सरणी आवे सरणी आवे सरणी आवे सर्ब सुख पावे जो सरणी आवे सर्ब सुख पावे जो सरणी आवे मिल मेरे प्रीतम प्यारिया मिल मेरे प्रीतम प्यारिया जी मिल मेरे प्रीतम प्यारिया मिल मेरे प्रीतम प्यारिया मिल मेरे प्रीतम प्यार मिल मेरे मिल मेरे प्रीतम प्यारिया सरणी आवे सरणी आवे सरणी आवे शरणी आवे सर्ब सुख पावे जो सरणी आवे सर्ब सुख पावे जो सरणी आवे सर्ब सुख पावे जो सरणी आवे वाहे गुरु आपे गुर चेला आपे गुर चेला आपे गुर चेला आपे गुर चेला वाह वाह गोबिंद सिंह आपे गुर चेला वाह वाह गोबिंद सिंह आपे गुर चेला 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 वाह वाह गोबिंद सिंह आपे गुर चेला वाह वाह गोबिंद सिंह आपे गुर चेला आपे गुर
आपे गुर चेला। हर सच्चे तख्त रचाया सत संगत मेला, सत संगत मेला। हर सच्चे तख्त रचाया। वाह वाह। हर सच्चे तख्त रचाया सत संगत मेला, सत संगत मेला। नानक निरपौ निरंकार विच सिद्धा खेला, विच सिद्धा खेला। नानक निरपौ नानक निरपौ निरंकार विच सिद्धा खेला, विच सिद्धा खेला। वाह वाह गोबिंद सिंह आपे गुर चेला। वाह वाह गोबिंद सिंह आपे गुर चेला। आपे गुर चेला, आपे गुर चेला। आपे गुर चेला, आपे गुर चेला। गुर सिमर मनाई काल का खंडे की वेला, खंडे की वेला। गुर सिमर गुर सिमर मनाई काल का खंडे की वेला, खंडे की वेला। गुर सिमर पीवो पाहुल खंड तार हो जन्म सुहेला, होए जन्म सुहेला। पीवो पाहुल होए जन्म सुहेला, होए जन्म सुहेला। वाह वाह गोबिंद सिंह आपे गुर चेला। वाह वाह गोबिंद सिंह आपे गुर चेला। आपे गुर चेला, आपे गुर चेला। आपे गुर चेला, आपे गुर चेला। गुर संगत कीनी खालसा मन मुखी दोहेला, मन मुखी दोहेला। गुर संगत कीनी गुर संगत कीनी खालसा मन मुखी दोहेला, मन मुखी दोहेला। वाह वाह गोबिंद सिंह आपे गुर चेला, आपे गुर चेला। वाह वाह वाह
चेला आपे गुर चेला वाहो वाह गोबिंद सिंह आपे गुर चेला वाहो वाह गोबिंद सिंह आपे गुर चेला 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 सारे रल के इस पावन शब्द का गायन करिए जी। जिन्हों ने अज तक रसना की हाजरी नहीं लवाई, करो कृपा। अमृत नाम निधान है, मिल पीवो पाई, मिल पीवो पाई। अमृत नाम निधान है, मिल पीवो पाई। अमृत नाम निधान है, मिल वाह वाह। मिल पीवो पाई अमृत नाम निदान है, मिल पीवो पाई अमृत नाम निदान है। जिस सिमरत सुख पाए, जिस सिमरत सुख पाए। जिस सिमरत सुख पाए, जिस सिमरत सुख पाए। सब तिखा बुझाई अमृत नाम निदान है, मिल पीवो पाई अमृत नाम निदान है। कर सेवा पार ब्रह्म गुर, कर सेवा पार ब्रह्म गुर। कर सेवा पार ब्रह्म गुर, कर सेवा पार ब्रह्म गुर। भुख रहे न काई अमृत नाम निदान है, मिल पीवो पाई अमृत नाम निदान है। सगल मनोरथ पुण्या, सगल मनोरथ पुण्या। सगल मनोरथ पुण्या, सगल मनोरथ पुण्या। अमरा पद पाई अमृत नाम निदान है, मिल पीवो पाई अमृत नाम निदान है।
वड तू है पार ब्रह्म, तुझे वड तू है पार ब्रह्म। तुझे वड तू है पार ब्रह्म, तुझे वड तू है पार ब्रह्म। नानक शरणाई अमृत नाम निदान है, मिल पीवो पाई अमृत नाम निदान है। मिल पीवो पाई अमृत नाम निदान है, मिल पीवो पाई अमृत नाम निदान है। जिस सिमरत सुख पाए, जिस सिमरत सुख पाए, जिस सिमरत सुख पाए, जिस सिमरत सुख पाए। सब तिखा बुझाई अमृत नाम निदान है, मिल पीवो पाई अमृत नाम निदान है। मिल पीवो पाई अमृत नाम निदान है, मिल पीवो पाई अमृत नाम निदान है। वाहिगुरु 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 वाहिगुरु। वाहिगुरु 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 वाहिगुरु। वाहिगुरु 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 वाहिगुरु। वाहिगुरु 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 वाहिगुरु। वाहिगुरु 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 वाहिगुरु। वाहिगुरु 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 वाहिगुरु। मिल पीवो पाई अमृत नाम निदान है, मिल पीवो पाई अमृत, मिल पीवो पाई अमृत नाम निदान है, मिल पीवो पाई अमृत नाम निदान है। इन्हीं हाजरी सेवा प्रवान करनी जी। दास माफ़ी चाहेगा क्योंकि पिछले शब्दों के कुछ हुक्म हो रहे सन। वीर रविंदर सिंह जी वालों बैठा सोडी पातशाह रामदास सतगुरु कहावे, खालसा अकाल पुरख की फौज। कल जरा सवेर का दीवान है ना 9:30 तो 10:30 बजे तक
दास कोशिश करेंगे कि वो शब्द सारे आप जी नजूर जो शेर दा दीवान है कुछ सरवण करवावांगे। गुरु बख्शिश करे किरपा करे क्योंकि सारी संगतां ने फ्लोट दे नाल भी जाना है नगर कीर्तन दे विच, उत्थे भी आपां ये सारे शब्दां दा गायन करते हुए जावांगे। तुसीं नाल नाल रसना दी उत्थे भी हाज़री लवानी है। सो आओ हुण आप जी सत्कारयोग ज्ञानी पिंदरपाल सिंह जी जो आप जी की सेवा लिए हाज़र हो चुके हैं, साढ़े सत्कारयोग स्टेज सकत्तर साहब अगले प्रोग्राम बारे दसणगे जी। भुल्लां दी खिमा बख्शिश करनी, असीस दे गुरु दी बख्शिश, गुरु फतेह प्रवान करनी जी। वाहिगुरू जी का खालसा वाहिगुरू जी की फतेह। अमृत नाम निधान है मिल पीवो भाई, जिस सिमरत सुख पाईए सब तिखा बजाई। बहुत बहुत धन्यवाद है गुरु रामदास महाराज की अपार किरपा बख्शिश रहमत है जथे दे उत्ते। बड़े लंबे अरसे तो गुरु रामदास महाराज की गोद का आनंद माण रहे आ, तो जथे का धन्यवाद है पूरे जथे का जिन्होंने साडी बेनती नूं प्रवान करके इस नगर कीर्तन दे विच इस साजरे समागमां दे विच शमूलीयत कीती है। आओ जी आपां हुण कथा सरवण करनी है। भाई साहब भाई पिंदरपाल सिंह जी आप संगतां नूं कथा दे नाल निहाल करनगे। एक दो जरूरी बेनतियां हन। एक तो जो लंगर है वो सारा हुण बाहर लगा होया है क्योंकि मींह हट गया है। जिन्हां संगतां ने लंगर छकना होवे वो बाहरले पासे जो टेंट लगे हैं उन्हां दे विच लंगर हन। ते बाकी मैं एक जरूर बेनती करूँगा सारी संगत नूं कि जिहड़े इत्थे दे प्रबंधक आ उन्हां लई एक अरदास करके जाओ कि जे साडी कैनपी बन जाए लाइब्रेरी मूव हो के आने वाले साल दे विच आपां खुली कैनपी दे विच खुले थां दे उत्ते दीवान सजाइए ताकि सारी संगत बैठ के रंग मान सके। जिन्ने कदम तुसीं चल के आए हो अज कलगियां वाले दा प्यार देख के सीस झुकदा आप गुरु के रूप हो। जिन्ने कदम तुसीं चल के इत्थे आए हो साडे सिर मत्थे जी आप जी नूं जी आया आखदे हैं। दूरों दूरों संगतां पहुंचियां हन। 65 प्राणियां ने तकरीबन अज गुरु घर दे विच अंम੍ਰਿਤਪਾਨ कीता है। भाई साहब हुणां दा मैं तह दिलों धन्नवाद करदा हाँ जिन्हां ने बहुत मेहनत की है गुर शब्द की विचार संगतां दे नाल सांझी की है। आओ जी हुण आपां कथा सरवण करिए ते बाद दे विच आपां सिमरन भी सारिआं रल मिल के करना है। वाहिगुरू जी का खालसा वाहिगुरू जी की फतेह। सतनाम धन वाहिगुरु साहिब जियो। कबीर जिस मरने ते जग डरै, मेरे मन आनंद मरने ही ते पाई है। पूरन परमानंद कबीर जिस मरने ते जग डरै, मेरे मन आनंद मरने ही ते पाई है। पूरन परमानंद। वाहिगुरु जी का खालसा वाहिगुरु जी की फतेह। परम सन्मान योग जुगो जुग अटल साहिब श्री गुरु ग्रंथ साहिब सच्चे पातशाह महाराज जी दी पावन पवित्र खजूरी अंदर खालसा जी दे सिरजना दिवस नूं समर्पित विशेष गुरमत दीवान और कल नूं जलूस है सतगुरां दा जिस नूं असी अपनी शब्दावली च अजकल नगर कीर्तन कहने खां ते जलूस दा शाब्दिक अर्थ ही ये वे
ਕਿ ਜਦੋਂ ਪਾਤਸ਼ਾਹ ਪੂਰੇ ਸ਼ਾਹਾਨਾ ਠਾਠ ਬਾਠ ਨਾਲ ਉਹਦੀ ਅਸਵਾਰੀ ਨਿਕਲਦੀ ਹੋਵੇ। ਇਹ ਸ਼ਬਦ ਸਾਡੇ ਪ੍ਰਚਲਿਤ ਸੀ ਪਹਿਲਾਂ। ਐਸਤਾ ਐਸਤਾ ਇਸ ਏਡੇ ਉੱਚੇ ਭਾਵ ਵਾਲੇ ਸ਼ਬਦ ਨੂੰ ਅਸੀਂ ਨੀਵੇਂ ਕਰਮਾਂ ਨਾਲ ਜੋੜ ਕੇ ਜਦੋਂ ਦੇ ਅਰਥ ਕਰਨ ਲੱਗ ਪਏ ਤੇ ਲੋਕ ਜਲੂਸ ਸ਼ਬਦ ਤੋਂ ਹੀ ਨਫ਼ਰਤ ਕਰਨ ਲੱਗ ਪਏ। ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰਹਿਮਤ ਨਾਲ ਅੱਜ 60 ਤੋਂ ਵੱਧ ਪ੍ਰਾਣੀਆਂ ਨੇ ਅੰਮ੍ਰਿਤ ਦੀ ਦਾਤ ਲਈ ਹੈ। ਪਿਛਲੇ ਸ਼ੁੱਕਰਵਾਰ ਤੋਂ ਆਪਾਂ ਲੜੀਵਾਰ ਵਿਚਾਰ ਇੱਥੇ ਆਰੰਭ ਕੀਤੀ ਸੀ। ਭਗਤ ਕਬੀਰ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ ਸ਼ਲੋਕ, ਉਹਨਾਂ ਦੀ ਵਿਚਾਰ ਚੱਲ ਰਹੀ ਹੈ। ਇਹ ਸ਼ਲੋਕ ਆਪਾਂ ਕੱਲ ਵੀ ਵਿਚਾਰਿਆ ਸੀ। ਆਓ ਅੱਜ ਦੇ ਇਸ ਦੀਵਾਨ ਵਿੱਚ ਇਸ ਅਸਥਾਨ ਤੇ ਇਸ ਸ਼ਲੋਕ ਦੀ ਵਿਚਾਰ ਦੀ ਸੰਪੂਰਨਤਾ ਕਰ ਸਕਾਂ। ਆਪ ਜਿਤਨੇ ਸਤਿਗੁਰੂ ਜੀ ਦੇ ਚਰਨ ਸ਼ਰਨ ਵਿੱਚ ਸ਼ੋਭਾਏਮਾਨ ਹੋ ਜਾਂ ਦੇਸ਼ ਵਿਦੇਸ਼ ਇਸ ਅਸਥਾਨ ਤੋਂ ਬੈਠੇ ਇਹ ਸਮਾਗਮ ਦੇਖ ਸੁਣ ਰਹੇ ਹੋ, ਗੁਰੂ ਬਖਸ਼ੀ ਅਸੀਸ ਬਖਸ਼ੋ। ਪਿਆਰ ਅਦਬ ਸਹਿਤ ਉਚਾਰਨ ਕਰੋ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਫਿਰ ਉਚਾਰਨ ਕਰੋ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਕੱਲ ਇਸ ਸ਼ਲੋਕ ਦੀ ਵਿਚਾਰ ਆਪਾਂ ਕੀਤੀ ਸੀ। ਭਗਤ ਕਬੀਰ ਸਾਹਿਬ ਜੀ ਦਾ ਇਹ ਅੰਮ੍ਰਿਤ ਬੋਲ, ਇਹਦੇ ਆਖਰੀ ਅਰਥ ਕੀਤੇ ਸਨ ਕਿ ਜਿਸ ਮੌਤ ਤੋਂ, ਜਿਸ ਮਰਨ ਤੋਂ ਜਗ ਤਰਿੰਦਾ ਹੈ, ਡਰਦਾ ਹੈ, ਭਗਤ ਜੀ ਕਹਿੰਦੇ ਨੇ ਉਸ ਮਰਨ ਵਿੱਚ ਮੈਨੂੰ ਆਨੰਦ ਹੈ। ਨਾਲ ਸ਼ਬਦ ਅਰਥ ਇਹ ਸਨ ਕਿ ਮਰਨ ਦੇ ਨਾਲ ਹੀ ਪੂਰਨ ਆਨੰਦ, ਪਰਮਾਨੰਦ, ਪਰਮਾਤਮਾ ਦੀ ਪ੍ਰਾਪਤੀ ਹੈ। ਕੱਲ ਜਿਹੜੇ ਅਰਥ ਆਪਾਂ ਕੀਤੇ, ਜਿਨ੍ਹਾਂ ਗੁਰਮੁਖਾਂ ਧਿਆਨ ਨਾਲ ਸੁਣੇ ਹੋਣਗੇ, ਮੈਂ ਫਿਰ ਰਿਪੀਟ ਕਰ ਦੇਣਾ। ਮੈਂ ਅਰਥ ਇਹ ਕੀਤੇ ਸਨ। ਇੱਕ ਹੈ ਸੰਸਾਰਕ ਤੌਰ ਤੇ ਮਰਨ ਤੋਂ ਡਰ ਲੱਗਦਾ ਹੈ, ਪਰ ਜਿਹੜਾ ਜਿਉਂਦੇ ਜੀ ਹੀ ਮਰ ਜਾਵੇ, ਸ਼ਬਦ ਵਿੱਚ ਮਰ ਜਾਏ, ਆਪਣੇ ਆਪ ਨੂੰ ਸ਼ਬਦ ਵਿੱਚ ਫਨਾ ਕਰ ਦੇਵੇ, ਹਜ਼ੂਰ ਕਹਿੰਦੇ ਨੇ ਉਹਨੂੰ ਸਰੀਰਕ ਤੌਰ ਤੇ ਮੌਤ ਦਾ ਕੋਈ ਭੈ ਨਹੀਂ, ਉਹਨੂੰ ਸਰੀਰਕ ਤੌਰ ਤੇ ਮੌਤ ਦਾ ਕੋਈ ਡਰ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਜਦੋਂ ਅਸੀਂ ਮਰਨ ਸ਼ਬਦ ਪੜ੍ਹਨੇ ਹਾਂ, ਇਹਦੇ ਸਤਿਗੁਰਾਂ ਨੇ ਕਈ ਅਰਥਾਂ ਵਿੱਚ ਲਿਆ ਹੈ। ਉਂਝ ਵੈਸੇ ਗੁਰਬਾਣੀ ਵਿੱਚ ਇੱਕ ਮੌਤ ਸ਼ਬਦ, ਮਰਨ ਸ਼ਬਦ ਵਰਤਿਆ ਕਿ ਜਿਹਨੂੰ ਅਸੀਂ ਸਰੀਰਕ ਮੌਤ ਕਹਿੰਦੇ ਹਾਂ। ਜਿਵੇਂ ਕੱਲ ਮੈਂ ਬੇਨਤੀ ਕੀਤੀ ਕਿ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਜਿਹਨੂੰ ਸਤਿਗੁਰਾਂ ਨੇ ਬਾਣੀ 'ਚ ਕਿਹਾ ਕਿ ਜੋ ਜਨਮੈ ਸੋ ਜਾਨੋ ਮੂਵਾ, ਗੋਬਿੰਦ ਭਗਤ ਅਸਥਿਰ ਹੈ ਥੀਆ, ਕਿ ਜਿਹੜਾ ਜੰਮਿਆ ਹੈ ਉਸ ਨੇ ਮਰਨਾ ਹੈ। ਸਰੀਰਕ ਤੌਰ ਤੇ ਕਹਿ ਲਓ, ਇਹਨੂੰ ਸਤਿਗੁਰਾਂ ਨੇ ਵਾਰ-ਵਾਰ ਬਾਣੀ 'ਚ ਕਿਹਾ। ਕਹਿਣ ਲੱਗੇ, ਰਹਿਣ ਨਾ ਪਾਵੈ ਸੁਰ ਨਰ ਦੇਵਾ, ਨਹੀਂ ਰਹਿਣ ਦੇਵਤੇ, ਨਹੀਂ ਰਹਿਣੇ ਮਨੁੱਖ, ਭਾਵੇਂ ਜਿਤਨੇ ਮਰਜੀ ਰਿਸ਼ੀ ਮੁਨੀ ਪੀਰ ਪੈਗੰਬਰ ਔਲੀਏ ਆਏ, ਮੌਤ ਨੇ ਹਰ ਇੱਕ ਨੂੰ ਆਪਣੀ ਲਪੇਟ ਵਿੱਚ ਲੈਣਾ ਹੈ। ਰਹਿਣ ਨਾ ਪਾਵੈ ਸੁਰ ਨਰ ਦੇਵਾ, ਊੜ ਸਿਧਾਰੇ ਕਰ ਮੁਨ ਜਨ ਸੇਵਾ, ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ, ਬਾਦਸ਼ਾਹ ਸ਼ਾਹ ਵਪਾਰੀ ਮਰਨਾ। ਚਾਹੇ ਕੋਈ ਵਪਾਰ ਕਰਨ ਵਾਲਾ ਹੈ, ਭਾਵੇਂ ਕੋਈ ਬਾਦਸ਼ਾਹ ਹੈ, ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਜੋ ਦਿਸੈ ਸੋ ਕਾਲੈ ਖਰਨਾ। ਜੋ ਦਿਸ ਰਿਹਾ ਹੈ, ਮੈਂ ਬੇਨਤੀ ਕਰਾਂਗਾ, ਉਹਨੇ ਸਰੀਰਕ ਤੌਰ ਤੇ ਮੌਤ ਆਉਣੀ ਹੀ ਆਉਣੀ ਹੈ। ਕੱਲ ਆਪ ਨੂੰ ਇਹ ਵੀ ਬੇਨਤੀ ਕੀਤੀ ਕਿ ਮੌਤ ਆਪਾਂ ਲਿਖਾ ਕੇ ਆਏ ਹਾਂ ਗੁਰਮਤਿ ਦੇ ਫਲਸਫੇ ਮੁਤਾਬਕ। ਹਜ਼ੂਰ ਨੇ ਅੰਮ੍ਰਿਤ ਬਾਣੀ 'ਚ ਇੱਕ ਹੋਰ ਬਚਨ ਹੈ, ਨਾ ਦੇਵ ਦਾਨਵਾ ਨਰਾ, ਨਾ ਸਿੱਧ ਸਾਧ ਕਾ ਧਰਾ,
अस्त एक दिगर कोई एक तुई ना देवते ना दैंत ना मनुख सब ने चले जाना है ते इकल्ले इंसानां वास्ते नहीं। सतगुरां ने कहा ना सूर सस मंडलो आ सूरज दियां जेड़ियां किरनां धरती ते पै रही ने एक दिन सूरज ने भी फना हो जाना है। ये चंद्रमा जिहड़ा चांदनी सानू दे रहा एक दिन इन्हें भी मौत इन्हें भी नष्ट हो जाना है। ना सूर सस मंडलो न सपत दीप न जलो आ समुंदर पानी नाल भरे हुए एक दिन इन्हें भी नष्ट हो जाना है। अन्न पानी थिर ना कोई महाराज ने कहा एक तू ही। मैं बेनती करांगा पहली मौत ये कही शरीरक तौर ते जो उपजिया है उसने मरना ही मरना है। दूसरी मैं बेनती करांगा गुरु ग्रंथ साहिब विच एक होर मौत का जिक्र किया क्योंकि ये प्रकरण कई बार आ चुका है मौत का। उस विच सतगुरां ने फरमाया कि शरीरक तौर ते बंदे दे सवास चलदे आ, इहदे शरीर दे अंदर दे अंग प्रति अंग सारे काम करदे आ, ये खांदा भी है ये भोगदा भी है, सारे पदार्थ इहदे कोल ने, पर सब कुछ प्राप्त करके जिहदे हिरदे विचों परमात्मा दी याद विसर जाए गुरु ग्रंथ साहिब कहते सच एवे वो भी बंदा मुरदियां दे भी शुमार है। उहदे लई भी सतगुरां ने शब्द मरण वरतिया है। असी गुरदेव का एक बचन पढ़ने कि अत सुंदर कुलीन चतुर, अत दा सियाणा उच्ची कुल वाला, अत सुंदर कुलीन चतुर, मुख ज्ञानी जबान तो ज्ञान भी रखन वाला, मुख ज्ञानी धनवंत, अमीर भी बहुत, सोहना भी, कुल भी उच्ची, पढ़िया लिखिया भी ते पैसे पक्षों भी कोई कमी नहीं। पर गुरुदेव कहते हैं वह भी मृतका भी शामिल है। अत सुंदर कुलीन चतुर मुख ज्ञानी धनवंत, मृतक कईया नानका जै प्रीत नहीं भगवंत मृतक वरत्या। सोई राग च एक शब्द है क्योंकि अपना विषय गुरबाणी है। यतन आप रोज यही करने भी शब्द विचों ही शब्द की विचार की जाए। महाराज जी का एक बचन है जिन हर खिरदा नाम ना बसियो तिन मात कीजै खर बांझा, अगे है तिन सुनी दे फिर बिन नाम है। वो इस तरह जिमें चलती फिरती लाश है जी, मरिया होया, तिन सुनी दे फिर बिन नाम है, वो खप खप मुवे करांझा। सतगुरां ने गाथा विच बचन क्या मरणंग बिसरणंग गोबिंदा है, जीवनंग हर नाम ध्यावन है। जिन्हों परमात्मा विसर जाए वो मुरदियां विच है, जिन्हों वाहिगुरू जी की याद आ जाती है वो जींदियां विच है। इसका मतलब दूसरी मौत है कही परमात्मा का विसर जाना। जिहड़ा तीसरा शब्द दास बेनती करेगा कि इनू भगत कबीर साहब ने जिन्हों क्या वो तीसरी मौत है जींदे जी मर जाना। जिन्हों भगत जी कह रहे हैं कि मेरे मन आनंद, जिन्हों कह रहे हैं कि कबीर जान दिन खौम हुआ पाछे भया आनंद, जिन्हों कह रहे हैं कबीर मोहे मरने का चाव है मरूं ता हर के द्वार, मत हर पूछे कौन है परा हमारे बार। वो मौत है जिउंदे जी मर जाना, उस शब्द विच अपने आप को फना कर देना, आपा भा मिट जाना, जिहदे बारे सतगुरां ने बाणी च प्रवान किया कि शब्द मरो फिर जीवो सदकी तां फिर मरण ना होई। जिउंदे जी शब्द विच मर जाना, अपने आपे नूं त्याग देना, आपा भा मिटा देना। सच एवे मरिया होया ही गुरु विच मिल सकता है, शब्द विच मरिया। मैं तां वेरवा दे दिता है, एक शरीरक मौत, एक आ मौत, तीसरी चौथी एक होर बाणी का पाठ करते हैं। मरदे सारे आ पर याद रखियो सोरमियां की मौत भी रब दे घरों रिजर्व है। उत्ते शब्द सतगुरां ने हक वरतिया है। महाराज का बचन है मरण मुनसा सूरिया हक है, उत्ते शब्द वरतिया सतगुरां ने। एक मौत वो होवे, मैं कल बेनती की सी, जिउंदे भाव तो अपने आप नूं मार देना। इस अपने आप मारन नूं हीनता च नहीं लैके जाना। मतलब बंदा सब कुछ छड़ बैठा विचरदा संसार विच, गुरु दे सामने गया उहदे अंदर रंचक मात्र भी मैं मेरी दा जिथे अभाव हो जाए, जिन्हों आप रोज़ पढ़ते सुनते हो, जो तो प्रेम खेलन का चाओ। मैं बेनती करांगा एक सिर शब्द है इस तरह जिवें पंज प्यारे साहबान सिरजे गए, उन्होंने सीस दिते, पर गुरबाणी की सोच रखने वाले हो एक गुरबाणी च अर्थ यह भी है कि जिन्हें अपने हंकार का सिर वढ़ के गुरु नूं भेंट कर दिता है। सतगुरु का एक बचन है नानक सेवक सोई आखी है,
ਜੋ ਸਿਰ ਧਰੈ ਉਤਾਰ, ਜਿਹੜਾ ਆਪਣਾ ਸਿਰ ਉਤਾਰ ਗੁਰੂ ਨੂੰ ਦੇ ਦੇ। ਨਾਨਕ ਸੇਵਕ ਸੋਈ ਆਖੀਐ, ਜੋ ਸਿਰ ਧਰੈ ਉਤਾਰ, ਸਤਿਗੁਰ ਕਾ ਭਾਣਾ ਮੰਨ ਲੈ, ਸ਼ਬਦ ਰੱਖੇ ਉਰਤਾਰ। ਆਪਣਾ ਆਹ ਮਿਟਾ ਦੇ। ਮਹਾਰਾਜ ਨੇ ਕਿਹਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੇ ਤੇਰੇ ਅੰਦਰ ਪਰਮਾਤਮਾ ਨਾਲ, ਰੱਬ ਜੀ ਨਾਲ, ਵਾਹਿਗੁਰੂ ਜੀ ਨਾਲ ਪ੍ਰੇਮ ਦੀ ਖੇਡ ਖੇਡਣ ਦਾ ਚਾਹ ਹੈ, ਕਿਉਂਕਿ ਮਜਬੂਰੀ ਨਾਲ ਖੇਡਿਆ ਨਹੀਂ ਜਾਂਦਾ, ਖੇਡ ਦਾ ਵੀ ਬੰਦਾ ਚਾਹ ਹੈ, ਜੇ ਅੰਦਰ ਚਾਹ ਹੋਵੇ ਤਾਂ ਖੇਡ ਸਕਦਾ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਹੋ, ਸਿਰ ਤਰ ਤਲੀ ਗਲੀ, ਮੇਰੀ ਆਓ ਇਤ ਮਾਰਗ ਪੈਰ ਤਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਮੈਂ ਸਿਰਫ ਮਰਨ ਚੋ, ਆਪ ਬਹੁਤ ਸੂਝਵਾਨ ਬੈਠੇ ਹੋ, ਮੇਰੇ ਪਿੱਛੇ ਵੀ ਵਿਦਵਾਨ, ਤੁਸੀਂ ਪੰਥਕ ਬੁਲਾਰੇ ਬੈਠੇ ਬੋਲਣ ਵਾਲੇ। ਮੈਂ ਪਿਛਲੇ ਸਾਲ 'ਚ ਵੀ ਕਿਹਾ ਸੀ, ਸ਼ਹੀਦ ਲਈ ਮਰਨ ਸ਼ਬਦ, ਮੌਤ ਸ਼ਬਦ ਇਹ ਅਪਮਾਨਜਨਕ ਸ਼ਬਦਾਵਲੀ ਨਹੀਂ। ਫਿਰ ਅਰਜ਼ ਹੈ ਕਿ ਜੇ ਕੋਈ ਕਹੇ ਵੀ ਸਿੰਘ ਮਾਰ ਦਿੱਤਾ, ਮਰ ਗਿਆ, ਪਲੀਜ਼ ਯਾਦ ਰੱਖਿਓ, ਪੂਰੇ ਗੁਰੂ ਗ੍ਰੰਥ ਸਾਹਿਬ 'ਚ ਸ਼ਹੀਦ ਲਫ਼ਜ਼ ਸਿਰਫ 2 ਵਾਰੀ ਆਇਆ ਹੈ। ਸਭ ਤੋਂ ਵੱਧ ਵਰਤੋਂ ਗੁਰਦੇਵ ਨੇ ਮਰਨ ਤੇ ਮਰੈ ਦੀ ਕੀਤੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਸ਼ਬਦ ਜਿਹੜਾ ਵਰਤਿਆ, ਜਬ ਆਵ ਕੀ ਔਦ ਨਿਧਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੋਂ ਸ਼ਬਦ ਵਰਤਿਆ ਹੈ। ਇੱਥੇ ਸਤਿਗੁਰਾਂ ਨੇ ਮਰਨ ਮਨੁਸਾ ਸੂਰਿਆਂ ਹੱਕ ਹੈ, ਪਰ ਇਹ ਵੇ ਕਿ ਮੈਂ ਤਾਂ ਵੰਨਗੀ ਦਿੱਤੀ, ਵੱਖਰੇ ਵੱਖਰੇ ਮੌਤ ਦੇ, ਸਰੀਰਕ ਮੌਤ, ਸ਼ਬਦ ਵਿੱਚ ਮਰਨਾ, ਰੱਬ ਨੂੰ ਭੁਲਾ ਕੇ ਮਰ ਜਾਣਾ। ਇੱਥੇ ਸਤਿਗੁਰੂ ਨੇ ਕਿਹਾ ਜਿਹੜਾ ਜਿਉਂਦੇ ਜੀ ਮਰ ਗਿਆ। ਇੱਕ ਬਚਨ ਹੋਰ ਆਪਾਂ ਲੈ ਲਈਏ, ਇਹ ਵੀ ਸਾਰੇ ਆਪਾਂ ਪੜ੍ਹਨੇ। ਮੈਂ ਕੱਲ ਕਿਹਾ ਸਭ ਤੋਂ ਜ਼ਿਆਦਾ ਜਿਹੜੇ ਸੂਰਮਿਆਂ ਨਾਲ ਸੰਬੰਧਿਤ ਸ਼ਬਦ ਗੁਰੂ ਘਰ 'ਚ ਗਾਏ ਜਾਂਦੇ ਨੇ, ਉਹ ਭਗਤ ਕਬੀਰ ਜੀ ਦੇ ਉਚਾਰਨ ਕੀਤੇ ਹੋਏ। ਸਭ ਤੋਂ ਜ਼ਿਆਦਾ ਜਿਹੜਾ ਆਹ ਸ਼ਬਦ ਮਾਰੂ ਰਾਗ ਦਾ 4 ਤੁਕਾਂ ਜੀ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨਾ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ, ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ। ਅੱਗੇ ਫਿਰ ਸ਼ਬਦ ਹੈ, ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛਾੜੈ ਖੇਤ। ਜਿਹੜੇ ਵਿਦਵਾਨ ਪੁਰਖਾਂ ਨੇ ਦੇ ਅਰਥ ਕੀਤੇ, ਕਿਉਂਕਿ ਆਪਾਂ ਇਹ ਤਾਂ ਬੜਾ ਸੌਖਾ ਸਮਝ ਜਾਂਦੇ ਆ ਕਿ ਜੋ ਲੜੈ ਦੀਨ ਕੇ ਹੇਤ। ਪਹਿਲਾ ਹੈ ਕਿ ਗਗਨ ਦਮਾਮਾ ਬਾਜਿਓ, ਗਗਨ ਦਾ ਲਫ਼ਜ਼ੀ ਅਰਥ ਹੈ ਆਕਾਸ਼, ਆਪਾਂ ਅੰਬਰ ਕਹਿ ਲਈਏ, ਪਰ ਗੁਰਬਾਣੀ ਵਿੱਚ ਜਿਹੜਾ ਗਗਨ ਸ਼ਬਦ ਹੈ, ਕਈ ਥਾਵਾਂ ਤੇ ਇਸ ਨੂੰ 10ਮ ਦਵਾਰ ਦੇ ਅਰਥਾਂ ਵਿੱਚ ਵੀ ਵਰਤਿਆ। ਤਕਰੀਬਨ ਸਾਰੇ ਵਿਦਵਾਨ ਪੁਰਖਾਂ ਕਹਿਣ ਲੱਗੇ, ਆਤਮ ਅਭਿਆਸ ਕਰਦਿਆਂ, ਸ਼ਬਦ ਅਭਿਆਸ ਕਰਦਿਆਂ, ਜਦੋਂ 10ਮ ਦਵਾਰ ਦੇ ਅੰਦਰ ਸੱਚ ਇਹ ਵੇ ਕਿ ਸ਼ਬਦ ਦਾ ਧੌਂਸਾ ਵੱਜਾ, ਨਗਾਰਾ ਵੱਜਾ, ਚੋਟ ਬੜੀ ਟਿਕਾਣੇ ਤੇ ਲੱਗੀ। ਕਹਿੰਦੇ ਸੂਰਮਾ ਉਹ ਹੈ ਜਿਹੜਾ ਹੁਣ ਇਸ ਅਨਹਦ ਨਾਦ ਦੇ, ਇਸ ਵੱਜਦੇ ਹੋਏ ਸ਼ਬਦ ਦੇ ਨਗਾਰੇ ਨੂੰ ਸੁਣ ਕੇ ਉਹ ਰਣ ਤੱਤੇ ਵਿੱਚ ਵੜ ਜਾਏ। ਜਿੱਥੇ ਉਹ ਆਪਣੇ ਭਾਵ ਤੋਂ ਮਰ ਜਾਂਦਾ ਹੈ, ਉੱਥੇ ਉਹ ਸੂਰਮਾ ਰਣ ਤੱਤੇ ਵੀ ਜੂਝ ਕੇ ਦੀਨ ਦੀ ਖਾਤਰ ਪੁਰਜਾ ਪੁਰਜਾ ਕੱਟ ਮਰਦਾ ਹੈ। ਮੈਂ ਇਸ ਕਰਕੇ ਕਿਹਾ, ਪਹਿਲਾ ਹੈ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਕਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ। ਅੱਗੇ ਮਹਾਰਾਜ ਜੀ ਨੇ ਕਿਹਾ, ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛਾੜੈ ਖੇਤ। ਅਰਜ਼ ਹੈ ਜੀ, ਜਿਹੜਾ ਜਿਉਂਦੇ ਜੀ ਭਾਵ ਤੋਂ ਆਪਣੀ ਮੈਂ ਮੇਰੀ ਮਿਟਾ ਦਿੱਤੀ, ਜਿਹਨੂੰ ਆਪਾਂ ਇੱਕ ਸ਼ਬਦ ਹੋਰ ਵਰਤਨੇ, ਜੀਵਨ ਮੁਕਤ, ਹੋਰ ਸੌਖਾ ਸਮਝਣ ਲਈ, ਕਿ ਉਸ ਸੰਸਾਰ ਵਿੱਚ ਵਿਚਰਦਾ ਹੈ। ਜੋ ਕੁਝ ਆਮ ਲੋਕਾਂ ਨਾਲ ਵਾਪਰਦਾ ਉਹਦੇ ਨਾਲ ਵੀ ਹੈ। ਦੁੱਖ ਵੀ ਆਉਂਦਾ ਹੈ, ਸੁੱਖ ਵੀ ਆਉਂਦਾ ਹੈ, ਹਰਖ ਵੀ ਆਉਂਦਾ ਹੈ, ਸੋਗ ਵੀ ਆਉਂਦਾ ਹੈ, ਮਾਨ ਵੀ ਆਉਂਦਾ ਹੈ, ਅਪਮਾਨ ਵੀ ਆਉਂਦਾ ਹੈ। ਸੱਚ ਇਹ ਵੇ ਨਿੰਦਿਆ ਵੀ ਹੁੰਦੀ ਹੈ, ਉਸਤਤ ਵੀ ਹੁੰਦੀ ਹੈ। ਇਹ ਸਭ ਕਾਸੇ ਵਰਤਾਰੇ ਦੇ ਵਿੱਚ ਵਰਤਿਆਂ ਹੋਇਆਂ ਉਹ ਆਪਣੇ ਅੰਦਰ ਦੀ ਅਵਸਥਾ ਨੂੰ ਕਦੀ ਡਿੱਗਣ ਨਹੀਂ ਦਿੰਦਾ। ਇਹਨੂੰ ਜੀਵਨ ਮੁਕਤ ਕਹੋ, ਜਿਉਂਦੇ ਜੀ ਮਰਨਾ ਵਰਤੋ। ਅਸੀਂ ਸੁਖਮਨੀ ਸਾਹਿਬ 'ਚ ਗੁਰਦੇਵ ਦਾ ਇਹ ਬਚਨ ਪੜ੍ਹਨੇ ਆ ਕਿ ਪ੍ਰਭ ਕੀ ਆਗਿਆ ਆਤਮ ਧਾਵੈ। ਆਹ ਹੈ ਕਿ ਜਿਹੜਾ ਜਿਉਂਦੇ ਜੀ ਮੁਕਤ ਹੋ ਗਿਆ। ਹਾਲਾਂਕਿ ਗੁਰਮਤਿ ਵਿੱਚ ਮਰਨ ਤੋਂ ਬਾਅਦ ਮੁਕਤੀ ਦੇ ਕਨਸੈਪਟ ਦੀ ਥਾਂ ਤੇ ਜੀਵਨ ਮੁਕਤ ਨੂੰ ਬਹੁਤ ਜ਼ੋਰ ਦਿੱਤਾ। ਮਹਾਰਾਜ ਜੀ ਨੇ ਸ਼ਬਦ ਵਰਤਿਆ, ਪ੍ਰਭ ਕੀ ਆਗਿਆ ਆਤਮ ਹੀ ਧਾਵੈ, ਜੀਵਨ ਮੁਕਤ ਸੋਊ ਕਹਾਵੈ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਾਹੀਂ ਬਿਜੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬੇਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ,
नानक ओ पुरख कहिए जीवन मुक्त। मेरी सिर्फ एक अर्ज सी कि दूसरी गल ਇਹਦੇ ਨਾਲ ਅਸੀਂ ਵੈਸਾਖੀ ਦੇ ਪੁਰਬ ਨਾਲ ਸੰਬੰਧਿਤ ਇਕੱਤਰ ਹੋਏ ਹਾਂ। ਸੋ ਆ ਮੈਂ ਅੱਜ ਇੱਕ ਜਗ੍ਹਾ ਬੇਨਤੀ ਕਰਕੇ ਆਇਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਅਸੀਂ ਕੁਝ ਬਾਣੀ ਐਸੀ ਪੜ੍ਹਨੇ ਆ ਜਿਹਦਾ ਸਰਲੇਖ ਸਮਾਂ ਦਾ ਸਰਲੇਖ, ਟਾਈਮ ਦਾ ਸਰਲੇਖ ਹੈ ਜਿਹਦਾ, ਉਸ ਵਿੱਚ ਸਾਡਾ 12 ਮਾਹ ਵੀ ਹੈ। ਮੈਂ ਇਹ ਵੀ ਪੱਖ ਆਪ ਨੂੰ ਅਰਜ਼ ਕਰਕੇ ਜਾਣਾ, ਵੈਸਾਖੀ ਵਾਲੇ ਦਿਨ ਆਪਾਂ ਇਕੱਠੇ ਹੋਏ ਉਸ ਵਿੱਚ, ਕਿਉਂਕਿ ਗੁਰਬਾਣੀ ਵਿੱਚ ਜਿਹੜੀ ਸਮੇਂ ਦੇ ਸਰਲੇਖ ਥੱਲੇ ਬਾਣੀ ਹੈ ਉਸ ਵਿੱਚ ਦਿਨ ਰਾਤ ਹੈ, ਉਸ ਵਿੱਚ ਪਹਿਰੇ ਨੇ, ਉਸ ਵਿੱਚ 12 ਮਾਹ ਹੈ, ਉਸ ਵਿੱਚ 7 ਵਾਰ ਨੇ, ਉਸ ਵਿੱਚ 6 ਰੁੱਤਾਂ ਨੇ, ਤੇ ਉਸ ਵਿੱਚ 15 ਥਿੱਤਾਂ ਦੇ ਸਰਲੇਖ ਥੱਲੇ ਵੀ ਬਾਣੀ ਉਚਾਰਨ ਕੀਤੀ ਹੈ ਸਮੇਂ ਦੀ ਵੰਡ ਅਨੁਸਾਰ। ਉਂਝ ਅੱਜ ਦੇ ਸਮੇਂ ਅਨੁਸਾਰ ਆਪਾਂ ਦੇਖਨੇ ਆ ਮਿੰਟ ਸਕਿੰਟ ਘੰਟੇ ਸ਼ਬਦ ਵਰਤਨੇ ਆ, ਪਰ ਗੁਰਬਾਣੀ ਨੇ ਜਿਹੜੀ ਸਮੇਂ ਦੀ ਵੰਡ ਕੀਤੀ ਆਪ ਸਭ ਨੂੰ ਪਤਾ ਹੈ। ਹਜ਼ੂਰ ਦਾ ਇਹ ਬਚਨ ਰੋਜ਼ ਅਸੀਂ ਪੜ੍ਹਨੇ ਆ ਸੋਹਿਲਾ ਸਾਹਿਬ ਵਿੱਚ, ਵਿਸਵੇ ਚਸਿਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹ ਹੋਵਾ, ਸੂਰਜ ਏਕੋ ਰੁੱਤ ਅਨੇਕ ਨਾਨਕ ਕਰਤੇ ਕੇ ਕੇਤੇ ਵੇਸ। ਇਹ ਉਹ ਸਮੇਂ ਦੀ ਵੰਡ ਹੈ। ਇਸ ਵਿੱਚ ਵਿਸੇ ਨੇ, ਚਸੇ ਨੇ, ਇਹ ਸਾਰਿਆਂ ਦਾ ਜ਼ਿਕਰ ਕੀਤਾ ਤੇ ਉਸ ਦਾ ਸੰਬੰਧ ਬਾਹਰ ਦੇ ਕਿਸੇ ਯੰਤਰ ਨਾਲ ਨਹੀਂ। ਉਹ ਮਨੁੱਖੀ ਸਰੀਰ ਤੋਂ ਸ਼ੁਰੂ ਹੁੰਦੀ ਹੈ ਸਮੇਂ ਦੀ ਸਭ ਤੋਂ ਛੋਟੀ ਇਕਾਈ। ਉਹ ਸਤਿਗੁਰਾਂ ਨੇ ਸ਼ਬਦ ਵਰਤਿਆ ਹੈ, ਵਿਸਵੇ ਚਸਿਆਂ ਘੜੀਆਂ ਪਹਿਰਾਂ ਥਿੱਤੀ ਵਾਰੀ। ਤੇ ਮੈਂ ਅਰਜ਼ ਸਵੇਰੇ ਕਰਕੇ ਆਇਆ, ਇਹ ਮੈਂ ਇਕੱਠਾ ਥੋੜੀ ਰਿਪੀਟ ਕਰ ਰਿਹਾ। ਮੇਰੀ ਇੱਛਾ ਹੈ ਕਿ ਅੱਜ 12 ਮਾਹ ਦਾ ਉਹ ਮਹੀਨਾ ਜ਼ਰੂਰ ਆਪਾਂ ਵਿਚਾਰ ਲਈਏ ਜਿਸ ਵਿੱਚ ਗੁਰੂ ਨਾਨਕ ਸਾਹਿਬ ਨੇ ਸ਼ਬਦ ਵੈਸਾਖੀ ਵਰਤਿਆ ਹੈ, ਤੁਖਾਰੀ ਰਾਗ ਦਾ, ਜਿਸ ਬਾਰੇ ਸਾਡੀ ਜਨਮ ਸਾਖੀ ਬੋਲਦੀ ਹੈ ਕਿ ਤੁਖਾਰੀ ਰਾਗ ਦਾ 12 ਮਾਹ ਹਜ਼ੂਰ ਨੇ ਆਪਣੇ ਅੰਤਲੇ ਸਮੇਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਉਚਾਰਨ ਕੀਤਾ ਹੈ। ਤਾਂ ਇਸ ਕਰਕੇ ਥੋੜੀ ਜਿਹੀ ਅਰਜ਼ ਉਸ ਸੰਬੰਧੀ ਕਰਨੀ ਹੈ ਕਿ ਸਤਿਗੁਰਾਂ ਨੇ ਜਦੋਂ ਸਮੇਂ ਦੀ ਵੰਡ ਕੀਤੀ, ਵਿਸਵੇ ਚਸਿਆ, ਇਹ ਸੋਹਿਲਾ ਸਾਹਿਬ 'ਚ ਪੜ੍ਹਨੇ, ਭਾਵਾਂ ਕਿ ਇਹਦਾ ਭਾਵ ਅਰਥ ਕੁਝ ਹੋਰ ਹੈ ਕਿ ਇੱਕ ਪਰਮਾਤਮਾ ਸਾਰਿਆਂ ਵਿੱਚ, ਇੱਕ ਰੱਬ ਜੀ ਸਭ ਵਿੱਚ ਕਿਵੇਂ ਸਰਵ ਵਿਆਪਕ ਨੇ, ਪਰ ਉੱਥੇ ਸਮੇਂ ਦੀ ਵੰਡ ਕਰਕੇ ਦੱਸਿਆ। ਇਸ ਹੈ ਵਿਸਵੇ ਚਸੇ ਕੀ ਨੇ, ਤੰਦਰੁਸਤ ਇਨਸਾਨ ਜਿਹੜਾ ਇੱਕ ਵਾਰੀ ਅੱਖ ਝਮਕਦਾ, ਜਿਹਨੂੰ ਆਪਾਂ ਨਿਮਕ ਕਹਿੰਦੇ ਆ, ਅੱਖ ਦਾ ਇੱਕ ਫੋਰ, ਇੱਕ ਨਿਮਕ ਕਿਹਾ ਜਾਂਦਾ, ਸਭ ਤੋਂ ਛੋਟੀ ਇਕਾਈ। ਅੱਖ ਦੇ 15 ਫੋਰ, 15 ਵਾਰੀ ਅੱਖ ਨੂੰ ਝਮਕੇ ਤੇ ਇੱਕ ਵਿਸਾ ਬਣਦਾ ਹੈ। 15 ਵਿਸੇ ਇਕੱਠੇ ਹੋਣ ਤੇ ਇੱਕ ਚਸਾ ਬਣਦਾ ਹੈ। 30 ਚਸੇ ਇਕੱਠੇ ਹੋਣ ਤੇ ਇੱਕ ਪਲ ਬਣਦਾ ਹੈ। 60 ਪਲ ਇਕੱਠੇ ਹੋਣ ਤੇ ਇੱਕ ਘੜੀ ਬਣਦੀ ਹੈ। 7.5 ਘੜੀਆਂ ਇਕੱਠੀਆਂ ਹੋਣ ਤੇ ਇੱਕ ਪਹਿਰ ਬਣਦਾ ਹੈ। 8 ਪਹਿਰ ਬਣਦੇ ਨੇ ਤੇ ਦਿਨ ਰਾਤ ਹੁੰਦਾ ਹੈ। ਅੱਗੇ ਫਿਰ 7 ਵਾਰ ਬਣਦੇ ਨੇ। ਇਸ ਤੋਂ ਬਾਅਦ 12 ਮਹੀਨੇ ਬਣਦੇ ਆ ਤੇ ਜਿਹੜੀਆਂ ਚੰਦਰਮਾ ਨਾਲ ਸੰਬੰਧਿਤ ਨੇ, ਗੁਰਮੁਖੋਂ ਬੇਨਤੀ ਕਰਾਂਗਾ, ਉਹ 15 ਥਿੱਤਾਂ ਨੇ। ਇਸ ਕਰਕੇ ਇਸ ਨੂੰ ਧਿਆਨ ਨਾਲ ਸੁਣਿਓ। ਇੱਥੇ ਸਮੇਂ ਦੀ ਪੂਜਾ ਕਰਨ ਲਈ ਨਹੀਂ ਕਿਹਾ ਗਿਆ ਕਿ ਤੁਸੀਂ ਮਹੀਨੇ ਨੂੰ ਪੂਜੋ, ਤੁਸੀਂ ਦਿਨ ਨੂੰ ਪੂਜੋ। ਇੱਥੇ ਸਿਰਫ ਸਮੇਂ ਦੀ ਵੰਡ ਕਰਕੇ ਕਿਹਾ, ਜਿਹੜਾ ਸਮਾਂ ਤੂੰ ਵੰਡ ਕੇ ਜ਼ਿੰਦਗੀ ਜੀ ਰਿਹਾ, ਇਸ ਸਮੇਂ ਨੂੰ ਤੂੰ ਸਫਲ ਕਿਵੇਂ ਕਰਨਾ ਹੈ। ਦੇਖੋ 12 ਮਾਹ ਹੈ। ਵੈਸੇ ਕਈ ਵਾਰੀ ਮੈਂ ਅਰਜ਼ ਕੀਤੀ ਹੈ ਕਿ 2 12 ਮਾਹ ਨੇ, ਇੱਕ ਤੁਖਾਰੀ ਰਾਗ, ਇੱਕ 12 ਮਾਹ ਮਾਝ ਵਿੱਚ ਅਸੀਂ ਪੜ੍ਹਨੇ। 7 ਵਾਰ ਨੇ, ਉਹ ਵਾਰ ਉਹੀ ਵਰਤੇ ਨੇ ਜਿਹੜੇ ਭਾਰਤ ਵਿੱਚ ਵਰਤੇ ਜਾਂਦੇ ਵਾਰ ਸਨ, ਉਹੀ ਵਰਤੇ ਨੇ, ਪਰ ਗੁਰਮੁਖੋ ਸੱਚ ਐਵੇਂ ਉਹਨਾਂ ਦੇ ਅਰਥ ਤਬਦੀਲ ਕਰ ਦਿੱਤੇ ਆ। ਜਿਵੇਂ 7 ਵਾਰਾਂ ਵਿੱਚੋਂ ਇੱਕ ਵੀ ਵਾਰ ਰੱਬ ਦੇ ਨਾਂ ਉੱਤੇ ਨਹੀਂ। ਇਸ ਨੂੰ ਫਿਰ ਧਿਆਨ ਨਾਲ ਸੁਣਿਓ। 7 ਵਾਰ ਨੇ। ਆਮ ਤੌਰ ਤੇ ਇੱਥੇ ਆਪਾਂ ਸ਼ੁਰੂ ਕਰਨੇ ਆ ਵੀਕ ਸੋਮਵਾਰ ਤੋਂ, ਪਰ ਗੁਰਬਾਣੀ ਨੇ ਸ਼ੁਰੂਆਤ ਕੀਤੀ ਹੈ ਐਤਵਾਰ ਤੋਂ। ਐਤਵਾਰ ਆਦਿਤਵਾਰ ਉਹਨੂੰ ਕਿਹਾ। ਇਹਨਾਂ 7 ਵਾਰਾਂ ਵਿੱਚ ਇੱਕ ਵੀ ਵਾਰ ਜਿਹੜਾ ਪਰਮਾਤਮਾ ਦੇ ਨਾਂ ਤੇ ਨਹੀਂ। ਭਾਈ ਗੁਰਦਾਸ ਸਾਹਿਬ ਜੀ ਦੀ ਇੱਕ ਸਤਰ ਹੈ ਇਹ ਕਵਿਤਾ ਵਿੱਚ, ਆਦਿਤ ਉਹ ਸੋਮ ਭੂਮ, ਬੁੱਧ ਹੂੰ ਬ੍ਰਹਸਪਤ, ਸ਼ੁਕਰ ਸ਼ਨੀਚਰ, ਸਾਤੋਂ ਬਾਰ ਬਾਟ ਦੀਨੇ ਹੈ। ਆਦਿਤ ਮੀਨਸ, ਵੈਸੇ ਆਦਿਤ ਦਾ ਲਫ਼ਜ਼ੀ ਅਰਥ ਹੈ ਸੂਰਜ। ਸੂਰਜ ਦਾ ਵਾਰ ਹੈ ਜੀ ਐਤਵਾਰ। ਉਂਝ ਇਸ ਸੰਸਕ੍ਰਿਤ ਸ਼ਬਦ ਦੀ ਵਰਤੋਂ ਗੁਰੂ ਗੋਬਿੰਦ ਸਿੰਘ ਨੇ ਬਹੁਤ ਵਾਰੀ ਕੀਤੀ। ਜਾਪ ਸਾਹਿਬ ਵਿੱਚ ਕੀਤੀ ਕਿ ਆਦਿਤ ਸੋਕੈ
ਤੁਸੀਂ ਸੂਰਜ ਨੂੰ ਸੁਕਾ ਦਿੰਦੇ ਹੋ। ਆਦਿਤ ਸੂਰਜ ਦਾ ਵਾਰ, ਸੋਮ ਚੰਦਰਮਾ ਦਾ ਵਾਰ। ਬੇਨਤੀ ਕਰਾਂਗਾ, ਭੋਮ ਸ਼ਬਦ ਵਰਤਿਆ ਜਿਹਨੂੰ ਮੰਗਲਵਾਰ ਕਹਿੰਦੇ ਆ, ਸਾਰੇ ਗ੍ਰਹਿਆਂ ਦੇ ਵਾਰ ਨੇ। ਆਦਿਤ ਤੋਂ ਸੋਮ ਭੋਮ ਬੁੱਧ ਬ੍ਰਹਸਪਤ शुक्र शनिचर सातों बार बाट दीने है। ठित पच लोगन में लोगाचार, एक एक अंकार को ना को दिन दिनों है। 7 दिन बना दिते, 7 वारां दे नाम रख दिते, पर प्यारे एको अंकार दा किसी भी ना नाल वार नाल जोड़ के एक ओंकार नहीं रखिया, पर सतगुरां ने इहनूं बदल दिता अर्थां च। महाराज ने कहा ऐतवार भगती आरंभ कर, शनिचरवार तक तेरे अंदर नाम का दीपक बल जाएगा। खैर मैं इस विषय वाल तुरना नहीं, मेरी बेनती है। देखो कि गुरुदेव ने पहरे वरते, पहरियां दे सरलेख थले बाणी 12 माह माझ तो बाद जिहड़ी बाणी आउंदी उहदा सरलेख दिन रैण है। दिन रैण दे सरलेख थले बाणी, 7 वारां दे सरलेख थले बाणी, 6 रुत्तां दे सरलेख थले बाणी। मैं अर्ज करांगा, ये सतगुरु ने सानू समा सफल करने वास्ते क्या है कि समा किवें सफल होवे। वैसाखी वाला दिन उंज सिख इतिहास विच बड़ी वड्डी महानता रखता है। कुछ विद्वानां ने कुछ इतिहासक घटनावां का भी जिक्र किया है वैसाखी का। जिवें असी वैसाखी का जिक्र खास करके 1699 नाल जोड़ के करने, इहदा ते बदल ही नहीं कोई। विद्वान कहंदे आ, जिस दिन हजूर ने सुल्तानपुर तो वहीं तो बाहर निकल के ये शब्द कह सन, ना कोई हिंदू ना मुसलमान, जदों पहली उदासी आरंभ की उस दिन वैसाख की संक्रांत सी। वैसाख की संक्रांत सी, जिस दिन हरद्वार पितर पूजा नूं चढ़दे सूरज नूं पानी दे रहा, गुरुदेव ने लैंदे नूं पानी दे के भरमगर तोड़ दिता। क्या जाता उस दिन भी वैसाख की संक्रांत सी। फिर अर्ज है कि जिस दिन गुरु अमरदास जी ने गोइंदवाल साहब की बौली बनाई, सुच भिट तो दूर कर ले, जिस दिन वह कड़ टुटा, कड़ पाट के पानी बाहर आया, कहने उस दिन भी वैसाख वाला दिन सी जी, वैसाखी से। उंज विद्वान पुरुष कहते आ, वैसाख विच ही गुरु अमरदास जी का गुरपुरब है। वैसाख दे विच ही साध संगत गुरु अर्जुन देव का आगमन पुरब है। मैं अर्ज करा कि वैसाख दे विच ही धन गुरु गोबिंद सिंह महाराज जी ने 30 मार्च सी, आप सारे शब्द वरतिए, देसी वरतीए, ते पहली विसाख बिक्रमी संमत 1756 एक वैसाखी वो आई जिन्हें सब कुछ बदल के रख दिता। उस तो बाद मैं थोड़ा जा एक दो होर जिक्र करके 1721 च एक वैसाखी आई कि जिस वक्त बंदई खालसा ते तत खालसा दे विच आपस च मतभेद सी। मैं उस दिन क्या सी, तत खालसा कहने आ, बंसावली नामे च तत खालसा की थां ते एक लफ्ज होर वरते अकाल पुरखीए। तत खालसे लई शब्द वरते अकाल पुरखी। जदों आपस विच मतभेद होया, भाई साहब भाई मनी सिंह जी ने जिस वक्त 2 चिट्ठियां, एक ते वाहिगुरू जी की फतेह, एक ते फतेह दर्शन, दोनों नूं सरोवर दे विच डुबाया, ते वाहिगुरू जी की फतेह जदों बाहर आई, कहने उस दिन भी वैसाखी वाला दिन सी। मैं घटनावां सिर्फ जिक्र कर रहा। 1721 1748 आउंदा है सन की मैं गल कर रहा। थोड़ा विषय तो मैं जो अर्थ करने से कर दिते, आप फिर भी संकोच लांगे। 1748 नूं 83 जथे सन तकरीबन सिखां दे। ये सारिਆਂ ਨੂੰ एक जथा, एक जथेदार, एक निशाना सरदार कपूर सिंह ने तोड़ के एक दल खालसा बनाया सी। याद रखियो उस दिन भी वैसाखी सी जी, वैसाखी वाला दिन सी। उस तो अगे मैं बेनती करा 1763 की एक वैसाखी, ये घटनावां सारियां नोट ने जी। 1763 की वैसाखी है जिस वक्त खालसा पंथ श्री अकाल तख्त साहब सी। उस वक्त कसूर दे हाकम ने एक ब्राह्मण दे घरों बीबी नूं धक्के नाल उलद्या सी, ते साडे पुरातनिक स्रोत प्राचीन पंथ प्रकाश उस विच लिखिया वो उत्थे आके फरियादी होया। ते उस वक्त सरदार जस्सा सिंह आलोवालिया, सरदार हरी सिंह भंगी, इन्हां ने ये तरतीब बनाई जान दी। पर उत्थे रतन सिंह भंगू ने लिखिया सिंह थोड़े सन, कसूर दे हाकम कोल नवाब कोल 12 किले सन,
ਤੇ ਪ੍ਰਸ਼ਨ ਸੀ ਆਪਾਂ ਜਾਈਏ ਜਾਂ ਅਜੇ ਸਿੰਘ ਇਕੱਠੇ ਹੋ ਜਾਣ। ਉੱਥੇ ਰਤਨ ਸਿੰਘ ਭੰਗੂ ਕਹਿੰਦਾ ਹੈ ਕਿੱਡੀ ਵੱਡੀ ਆਸ ਤਾਂ ਖਾਲਸਾ ਜੀ, ਮੈਂ ਕੱਲ ਵੀ ਕਿਹਾ ਅੱਜ ਵੀ ਬੇਨਤੀ ਕਰਾਂਗਾ ਆਪ ਜੀ, ਜੇ ਆਪਾਂ ਬਾਣੀ ਤੋਂ ਟੁੱਟ ਗਏ ਨਾ, ਸ਼ਬਦ ਤੋਂ ਟੁੱਟ ਗਏ ਪਿਆਰਿਓ, ਕੁਛ ਵੀ ਪੱਲੇ ਨਹੀਂ ਰਹਿਣਾ। ਉਸ ਵਕਤ ਉਹ ਸਿੰਘ, ਉਹ ਸਰਦਾਰ ਕਿਰਦਾਰ ਵਾਲੇ, ਉਹਨਾਂ ਨੇ ਅਰਦਾਸ ਕੀਤੀ, ਤੂੰ ਗੁਰੂ ਗ੍ਰੰਥ ਸੱਚੀ ਹੈ ਦੇ, ਸਿੱਖ ਸੰਗਤ ਕੋ ਸੱਚ ਵਾਕ ਦੇ, ਚੱਕ ਪੱਤਰੇ ਤਬ ਗ੍ਰੰਥ ਕੋ ਦੇਖਾ, ਬਸੰਤ ਵਾਰ ਕੋ ਆਇਓ ਲੇਖਾ। ਉੱਥੇ ਫਿਰ ਉੱਪਰ ਲਿਖਦੇ ਰਤਨ ਸਿੰਘ ਭੰਗੂ, ਇਹ ਹੁਮਨਾਮ ਆਇਆ ਪੰਜੇ ਬੱਧੇ ਮਾਂ ਬਲੀ ਕਰ ਸੱਚਾ ਢੋਵਾ, ਆਪਣੇ ਚਰਨ ਜਪਾਇਣ ਵਿੱਚ ਦਇਓ ਖੜੋਵਾ, ਰੋਗ ਸੋਗ ਸਾ ਮਿਟ ਗਏ ਨਿਤ ਨਵਾਂ, ਨਿਰੋਵਾ ਦਿਨ ਰਹਿਣ ਨਾਮ ਧਿਆਨ ਦਾ, ਫਿਰ ਪਾਏ ਨਾ ਮੋਵਾ। ਉਦੋਂ ਵੀ ਵਿਸਾਖੀ ਸੀ ਜੀ, ਜਲਿਆਂਵਾਲੇ ਬਾਗ 'ਚ ਜੋ ਕੁਝ ਵਾਪਰਿਆ ਆਪਾਂ ਸਾਰੇ ਜਾਣਦੇ ਹਾਂ। ਉਦੋਂ ਵੀ ਵਿਸਾਖੀ ਹੈ, ਇੱਕ ਵਿਸਾਖੀ ਜਿੱਥੋਂ ਸਭ ਕੁਝ ਸ਼ੁਰੂ ਹੁੰਦਾ ਦੁਬਾਰਾ, ਕਿਉਂਕਿ ਉਸ ਦਾ ਜ਼ਿਕਰ ਕਰਨਾ ਜ਼ਰੂਰੀ, ਕੋਈ ਇਹ ਨਹੀਂ ਕਿ ਇਮੋਸ਼ਨਲ ਕਰ ਲਈ। ਸਨ 1978 ਦੀ ਵਿਸਾਖੀ ਜਿਹੜੀ ਭੁੱਲੀ ਨਹੀਂ ਜਾ ਸਕਦੀ, ਕਿ 13 ਸਿੰਘ ਉਸ ਨਕਲੀ ਨਿਰੰਕਾਰੀ ਨੇ, ਜਿਹੜੇ ਸਿਰਫ ਰੋਕਣ ਵਾਸਤੇ ਗਏ ਸਨ ਵੀ ਤੂੰ ਬਾਜ਼ ਆ ਆਪਣੀਆਂ ਹਰਕਤਾਂ ਨੂੰ, ਭਾਈ ਸਾਹਿਬ ਭਾਈ ਫੌਜਾ ਸਿੰਘ ਜੀ, ਉਹਨਾਂ ਸਮੇਤ 13 ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਪਿਆਰਿਓ, ਉਹ ਵਿਸਾਖੀ 1978 ਦੀ, ਜਿਹਦਾ ਸੇਕ ਅੱਜ ਤੱਕ ਵੀ ਸਾਨੂੰ ਲੱਗਦਾ ਪਿਆ ਹੈ। ਮੈਂ ਆਪ ਨੂੰ ਬੇਨਤੀ ਕਰਾਂਗਾ, ਗੁਰੂ, ਥੋੜੇ ਜਿਹੇ ਇਤਿਹਾਸਕ ਤੱਥ ਬੇਨਤੀ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ, ਮੈਂ ਫਿਰ ਸ਼ਬਦ ਦੇ ਵਿਸ਼ੇ ਤੇ ਹੋਣਾ, ਗੁਰੂ ਨਾਨਕ ਸਾਹਿਬ ਨੇ ਵਿਸਾਖ ਬਾਰੇ ਕੀ ਕਿਹਾ, ਕਿਉਂਕਿ ਸ਼ਬਦ ਤੋਂ ਨਹੀਂ ਟੁੱਟਾਂਗਾ। ਵੈਸਾਖ ਭਲਾ ਸ਼ਾਖਾ ਵੇਸ਼ ਕਰੇ, ਤਨ ਦੇਖੈ ਹਰ ਦਵਾਰ, ਆਵੋ ਦਇਆ ਕਰੇ, ਘਰ ਆਓ ਪਿਆਰੇ, ਦੁੱਤਰ ਤਾਰੇ, ਤੁਧ ਬਿਨ ਅੱਡ ਨਾ ਮੋਲੋ, ਕੀਮਤ ਕੌਣ ਕਰੇ ਤੁਧ ਭਾਵਾਂ, ਦੇਖ ਦਿਖਾਵੇ ਢੋਲੋ, ਦੂਰ ਨਾ ਜਾਣਾ ਅੰਤਰ ਮਾਨਾ, ਹਰ ਕਾ ਮਹਿਲ ਪਛਾਨਾ, ਨਾਨਕ ਵੈਸਾਖੀ ਪ੍ਰਭ ਪਾਵੇ, ਸੁਰਤ ਸ਼ਬਦ ਮਨ ਮਾਨਾ। ਗੁਰੂ ਨਾਨਕ ਸਾਹਿਬ ਜੀ ਨੇ ਵੈਸਾਖੀ ਸੰਬੰਧੀ, ਵੈਸਾਖ ਦੇ ਸੰਬੰਧ ਵਿੱਚ ਇਹ ਸ਼ਬਦ ਵਰਤਿਆ ਹੈ। ਥੋੜੇ ਜਿਹਾ ਆਪਾਂ ਇਹਦੇ ਅੱਖਰੀ ਅਰਥ ਕਰ ਲੈਂਦੇ ਹਾਂ ਜੀ, ਕਿਉਂਕਿ 12 ਮਾਂਝ ਤਾਂ ਅਕਸਰ ਅਰਥ ਕੀਤੇ ਜਾਂਦੇ, ਗੁਰਦੁਆਰਿਆਂ ਵਿੱਚ ਇਹ ਪੜ੍ਹਿਆ ਜਾਂਦਾ ਹੈ। 12 ਮਾਹ ਦਾ ਮਹੀਨਾ ਵੀ ਪੜ੍ਹਿਆ ਜਾਂਦਾ ਹੈ ਜੀ ਦਰਬਾਰ ਸਾਹਿਬ ਦੇ ਅੰਦਰ ਹਰ ਸੰਗਰਾਂਦ ਨੂੰ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਸੰਕਰਾਂਤ ਸ਼ਬਦ ਕਿਤੇ ਵੀ ਨਹੀਂ ਆਇਆ ਪੂਰੇ ਗੁਰੂ ਗ੍ਰੰਥ ਸਾਹਿਬ 'ਚ। ਪਰ ਮੈਂ ਫਿਰ ਅਰਜ਼ ਕਰਾਂਗਾ, ਅਸੀਂ ਸਮੇਂ ਨੂੰ ਨਹੀਂ ਪੂਜ ਰਹੇ। ਸਮਾਂ ਜੇ ਦਿਨ ਚੜਿਆ, ਮਹੀਨਾ ਚੜਿਆ, ਤੂੰ ਬਤੀਤ ਕਿਵੇਂ ਕਰਨਾ। ਹੁਣ ਇੱਥੇ ਸਤਿਗੁਰਾਂ ਨੇ ਸ਼ਬਦ ਵਰਤਿਆ ਵੈਸਾਖ ਭਲਾ, ਵੈਸਾਖ ਦਾ ਮਹੀਨਾ ਬਹੁਤ ਚੰਗਾ ਆ ਗਿਆ। ਕਿਉਂ ਜੀ? ਕਹਿਣ ਲੱਗੇ ਸ਼ਾਖਾ, ਸਾਖਾ ਵੇਸ਼ ਕਰੇ। ਸਾਖਾ ਇਹਦਾ ਮਤਲਬ ਸ਼ਾਖਾਵਾਂ, ਆ ਕਰੂੰਬਲਾਂ ਟਾਹਣੀਆਂ ਚੋਂ ਨਿਕਲਦੇ ਕੋਈ ਨਵੇਂ ਕੋਮਲ ਪੱਤੇ। ਭਾਵਾਂ ਬਸੰਤ ਦੀ ਰੁੱਤ, ਮੈਂ ਸਵੇਰੇ ਵੀ ਕਿਹਾ ਕਿ ਦਰਬਾਰ ਸਾਹਿਬ ਦੇ ਅੰਦਰ ਕਿਵੇਂ ਹੈ, ਕਦੋਂ ਹੈ, ਇਸ ਬਾਰੇ ਕੋਈ ਉੱਤਰ ਨਹੀਂ ਦੇ ਸਕਦਾ। ਉੱਥੇ ਮਾਘੀ ਦੀ ਰਾਤ, ਜਿੱਦਣ ਸੰਗਰਾਂਦ ਹੈ ਮਾਘੀ ਦੀ, ਉਸ ਦਿਨ ਪੂਰਵ ਸੰਧਿਆ ਅਰਦਾਸ ਕਰਕੇ ਬਸੰਤ ਰਾਗ ਸ਼ੁਰੂ ਹੁੰਦਾ ਹੈ। ਹੋਲੇ ਮਹੱਲੇ ਤੇ ਸੰਪੂਰਨਤਾ ਹੋ ਜਾਂਦੀ। ਪਰ ਗੁਰੂ ਗ੍ਰੰਥ ਸਾਹਿਬ ਵਿੱਚ, ਭਾਰਤ ਵਿੱਚ ਜਿਹੜੀ ਬਸੰਤ ਦੀ ਰੁੱਤ ਹੈ, ਗੁਰੂ ਗ੍ਰੰਥ ਸਾਹਿਬ ਪੂਰਾ ਚੇਤ ਦਾ ਮਹੀਨਾ ਤੇ ਅੱਧਾ ਵੈਸਾਖ ਦਾ ਮਹੀਨਾ, ਇਹ 2 ਮਹੀਨੇ ਜਿਹੜੇ ਨੇ ਬਸੰਤ ਰੁੱਤ ਦੇ ਮੰਨੇ ਗਏ। 1.5 ਮਹੀਨਾ ਸ਼ਬਦ ਵਰਤ ਲਓ, ਅੱਧਾ ਵੈਸਾਖ ਤੇ ਪੂਰਾ ਚੇਤ, ਇਹ ਵਾਹਿਗੁਰੂ ਚੇਤ। ਹੁਣ ਚੇਤ ਦਾ ਮਹੀਨਾ ਲੰਘ ਗਿਆ, ਵੈਸਾਖ ਆ ਗਿਆ, ਤੇ 4 ਚੁਫੇਰੇ ਜਿਹੜੇ ਪੱਤ ਝੜ ਵਿੱਚ ਰੁੱਖ ਸੁੱਕ ਚੁੱਕੇ ਸਨ ਪੱਤੇ, ਹੁਣ ਉਹਨਾਂ ਟਾਹਣੀਆਂ ਦੇ ਵਿੱਚੋਂ ਨਵੀਆਂ ਕਰੂੰਬਲਾਂ ਨਿਕਲਣ ਲੱਗ ਪਈਆਂ, ਫੁੱਲ ਨਿਕਲਣ ਲੱਗ ਪਏ। ਹਜ਼ੂਰ ਦੇਖਦੇ ਨੇ ਤੇ ਮਹਾਰਾਜ ਸ਼ਬਦ ਵਰਤਦੇ ਆ ਕਿ ਦੇਖੋ ਵੈਸਾਖ ਦੇ ਮਹੀਨੇ ਵਿੱਚ ਬਨਾਸਪਤੀ ਨੇ, ਕੁਦਰਤ ਰਾਣੀ ਨੇ 4 ਚੁਫੇਰੇ ਸ਼ਿੰਗਾਰ ਕਰ ਲਿਆ ਹੈ, ਇਹ ਸ਼ਖਾਵਾਂ ਨਿਕਲ ਆਈਆਂ ਨੇ। ਤੇ ਮਹਾਰਾਜ ਕਹਿੰਦੇ ਨੇ ਕਿ ਇਸ ਸ਼ਿੰਗਾਰ ਨੂੰ ਦੇਖ ਕੇ ਇਸ ਰੁੱਤ ਨੇ ਮਨ ਨੂੰ ਇੱਕ ਚਾਅ ਤੇ ਉਮਾ ਦਿੱਤਾ, ਤੇ ਮੈਂ ਆਪਣੇ ਸਾਈਂ ਅੱਗੇ ਇਸਤਰੀ ਰੂਪ ਹੋ ਕੇ ਬੇਨਤੀ ਕਰਨੀ ਹੈ, ਦਇਆ ਦੇ ਸਾਗਰ ਬੂਹੇ 'ਚ ਖਲੋਤੀ ਤੁਹਾਡੀ ਇੰਤਜ਼ਾਰ ਕਰ ਰਹੀ, ਹੁਣ ਘਰ ਤਾਂ ਆ ਜਾਓ। ਫਿਰ ਅਰ ਸੁਣਿਓ, ਵੈਸਾਖ ਭਲਾ ਸ਼ਾਖਾ ਵੇਸ਼ ਕਰੇ। ਅਖਰੀ ਅਰਥ ਮੈਂ ਇਹ ਕੀਤੇ ਨੇ। ਸਾਡੇ ਵਿਦਵਾਨ ਪੁਰਸ਼ ਕਹਿੰਦੇ ਕੁਦਰਤ ਹੁਲਾਰਾ ਦੇ ਰਹੀ ਹੈ ਆਤਮਿਕ ਜੀਵਨ ਲਈ, ਪਰ ਇੱਕ ਮੈਂ ਅਰਥ ਦੇ ਭਾਵ ਅਰਥ ਇਉਂ ਕਰਨਾ ਵਾ
ਕਿ ਜਿਵੇਂ ਬਾਹਰ ਦੀ ਬਨਾਸਪਤੀ ਕਰੂੰਬਲਾਂ ਖੇੜਾ ਬਸੰਤ ਹੈ, ਬੰਦਾ ਖਿੜ ਜਾਂਦਾ ਹੈ, ਕਮਾਲ ਦੀ ਫੁੱਲ ਖਿੜੇ ਨੇ। ਤੇ ਜਿਹਦੇ ਭਾਵ ਅਰਥ ਲਈਏ ਕਿ ਬਾਹਰ ਦੀ ਕੇਵਲ ਬਨਾਸਪਤੀ ਨਹੀਂ, ਇਸ ਦੁਨੀਆ ਵਿੱਚ ਉਹ ਖਿਰਦੇ ਜਿਹਦੇ ਵਿੱਚ ਨਿਰੰਕਾਰ ਦਾ ਸ਼ਬਦ ਵਸ ਗਿਆ ਹੈ, ਉਹਨਾਂ ਦੇ ਚਿਹਰੇ ਤੇ ਖੇੜਾ ਹੈ, ਉਹਨਾਂ ਦੇ ਮਨ ਵਿੱਚ ਖੇੜਾ ਹੈ, ਉਹਨਾਂ ਦੇ ਤਨ ਵਿੱਚ ਖੇੜਾ ਹੈ। ਉਹਨਾਂ ਇਬਾਦਤ ਵਾਲੀਆਂ ਰੂਹਾਂ ਨੂੰ ਦੇਖ ਕੇ ਜਿਨ੍ਹਾਂ ਦੀਆਂ ਸ਼ਾਖਾਵਾਂ ਖਿੜੀਆਂ ਹੋਈਆਂ ਨੇ, ਜਿਨ੍ਹਾਂ ਦੇ ਗਿਆਨ ਇੰਦਰੇ ਖਿੜੇ ਹੋਏ ਨੇ, ਉਹ ਮਿਲਾਪ ਹਾਸਲ ਕਰ ਚੁੱਕੇ ਆ। ਤੇ ਵਿਸ਼ੁੰਨੀ ਕੋਈ ਇੱਕ ਜੀਵ ਇਸਤਰੀ ਕਹਿੰਦੀ ਹੈ, ਪਰਮਾਤਮਾ ਜੀ ਜਿਵੇਂ ਉਹਨਾਂ ਨੂੰ ਖੇੜਾ ਬਖਸ਼ਿਆ ਨਾ, ਮੈਂ ਇੰਤਜ਼ਾਰ ਕਰ ਰਹੀ ਹਾਂ ਤੁਸੀਂ ਮੇਰੇ ਹਿਰਦੇ ਘਰ ਵਿੱਚ ਆ ਜਾਓ। ਫਿਰ ਅਰਜ਼ ਸੁਣਿਓ, ਵੈਸਾਖ ਭਲਾ ਸਾਖਾ ਵੇਸ਼ ਕਰੇ, ਤਨ ਦੇਖੈ ਹਰ ਦੁਆਰ। ਇਸਤਰੀ ਦਰਵਾਜ਼ੇ ਤੇ ਖਲੋ ਕੇ ਖਰੀ ਪਰਮਾਤਮਾ ਨੂੰ ਵੇਖ ਰਹੀ, ਤਨ ਦੇਖੈ ਹਰ ਦੁਆਰ ਆਵੋ ਦਇਆ ਕਰੇ। ਘਰ ਆਓ ਪਿਆਰੇ, ਹੇ ਪਿਆਰੇ ਪ੍ਰਭੂ ਜੀ ਤੁਸੀਂ ਘਰ ਚ ਆ ਜਾਓ। ਘਰ ਆਓ ਪਿਆਰੇ ਦੁੱਤਰ ਤਾਰੇ। ਦੁੱਤਰ ਦਾ ਲਫ਼ਜ਼ੀ ਅਰਥ ਹੁੰਦਾ ਜਿਹੜਾ ਤਰਿਆ ਨਾ ਜਾ ਸਕੇ। ਮੈਂ ਸਾਧ ਸੰਗਤ ਜੀ ਕਦੀ ਸਮਾਂ ਬਣਿਆ, ਕਿਉਂਕਿ 12 ਮਾਹ ਤੁਖਾਰੀ ਬਹੁਤ ਘੱਟ ਵਿਚਾਰਿਆ ਜਾਂਦਾ ਹੈ। ਆਪਾਂ ਸ਼ਬਦ ਇਹ ਵਰਤਦੇ ਨੇ ਜੀ, ਇਹ ਥੋੜਾ ਜਿਹਾ ਮਹਿੰਗਾ ਸੀ, ਜਿਹਨੂੰ ਆਪਾਂ ਔਖਾ ਸ਼ਬਦ ਵਰਤਨੇ ਜੀ, ਇਹ ਮਹਿੰਗਾ ਸੀ ਤਾਂ 12 ਮਾਹ ਇਤਿਹਾਸ ਤੇ ਹੀ ਕਹਿੰਦਾ। ਨਹੀਂ ਪਿਆਰਿਓ, 12 ਮਾਹ ਤੁਖਾਰੀ ਬਿਰਹਾ ਨਾਲ ਭਰਿਆ ਹੋਇਆ ਹੈ। 12 ਮਾਹ ਤੁਖਾਰੀ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਹਿਰਦੇ ਦਾ ਬਿਰਹਾ ਮਿਲਾਪ ਤੇ ਆਨੰਦ ਜਿਹੜਾ ਉਹ ਡਲਕਾ ਮਾਰਦਾ ਪਿਆ ਹੈ। ਹਜ਼ੂਰ ਸੱਚੇ ਪਾਤਸ਼ਾਹ ਕਰਨ, ਵੈਸਾਖ ਭਲਾ ਸਾਖਾ ਵੇਸ਼ ਕਰੈ, ਤਨ ਦੇਖੈ ਹਰ ਦੁਆਰ ਆਵੋ ਦਇਆ ਕਰੇ। ਦਰਵਾਜ਼ੇ 'ਚ ਖਲੋਤੀ ਦੇਖ ਰਹੀਆਂ, ਤੁਸੀਂ ਆ ਜਾਓ, ਘਰ ਆਓ ਪਿਆਰੇ ਦੁੱਤਰ ਤਾਰੇ। ਜਿਹੜਾ ਸੰਸਾਰ ਨਹੀਂ ਤਰਿਆ ਜਾ ਸਕਦਾ, ਜਿਹੜਾ ਖਿੰਨ ਖਿੰਨ ਤੇ ਸਾਨੂੰ ਡੋਬ ਰਿਹਾ, ਲੋਭ ਲਹਿਰ ਅਤ ਨੀਚਰ ਬਾਜੈ ਕਾਇਆ ਡੂਬੈ ਕੇਸ਼ਵਾ। ਨਾ ਤਰਿਆ ਜਾਣ ਵਾਲਾ ਸੰਸਾਰ ਤੁਸੀਂ ਸਾਨੂੰ ਤਾਰ ਦਿਓ। ਘਰ ਆਓ ਪਿਆਰੇ ਦੁੱਤਰ ਤਾਰੇ, ਤੁਧ ਬਿਨ ਅੱਡ ਨਾ ਮੋਲੋ। ਕਹਿੰਦੇ ਨੇ, ਹੇ ਪਰਮਾਤਮਾ ਤੇਰੇ ਤੋਂ ਬਿਨਾ ਸਾਡੀ ਅੱਧੀ ਕੌਡੀ ਦੀ ਕੀਮਤ ਵੀ ਨਹੀਂ। ਵੈਸਾਖ ਭਲਾ ਸਾਖਾ ਵੇਸ ਕਰੈ, ਧਨ ਦੇਖੈ ਹਰ ਦੁਆਰ ਆਓ ਦਇਆ ਕਰੇ। ਘਰ ਆਓ ਪਿਆਰੇ ਦੁੱਤਰ ਤਾਰੇ, ਤੁਧ ਬਿਨ ਅੱਡ ਨਾ ਮੋਲੋ। ਪਰ ਕਹਿਣ ਲੱਗੇ, ਕੀਮਤ ਕੌਣ ਕਰੇ ਤੁਧ ਭਾਵਾਂ, ਦੇਖ ਦਿਖਾਵੇ ਢੋਲੋ। ਜੇ ਉਂਝ ਤਾਂ ਤੇਰੇ ਤੋਂ ਬਿਨਾ ਸਾਡੀ ਕੋਈ ਕੀਮਤ ਨਹੀਂ, ਅੱਧੀ ਕੌਡੀ ਦੇ ਨਹੀਂ, ਪਰ ਤੁਸੀਂ ਕਿਰਪਾ ਕਰੋ, ਜੇ ਤੁਸੀਂ ਘਰ 'ਚ ਆ ਜਾਓ ਫਿਰ ਮੇਰੀ ਇੰਨੀ ਕੁ ਕੀਮਤ ਪੈ ਜਾਣੀ ਹੈ ਕਿ ਦੁਨੀਆ ਦੀ ਕੋਈ ਵੀ ਪਦਾਰਥ, ਕੋਈ ਵੀ ਹੀਰੇ ਮੋਤੀ ਜਵਾਹਰਾਤ ਕੋਈ ਕੀਮਤ ਨਹੀਂ ਪਾ ਸਕਦਾ, ਕਿਉਂਕਿ ਸਾਡੀ ਕੀਮਤ ਵੀ ਸਿਰਫ ਤੇਰੇ ਕਰਕੇ ਹੈ। ਮਹਾਰਾਜ ਜੀ ਨੇ ਕਿਹਾ, ਕੀਮਤ ਕੌਣ ਕਰੇ ਤੁਧ ਭਾਵਾਂ, ਦੇਖ ਦਿਖਾਵੇ ਢੋਲੋ। ਢੋਲਾ ਦਾ ਅਰਥ ਸ਼ਬਦ ਕਰਤੇ ਪਿਆਰਾ, ਜਿਹਨੇ ਆਪ ਦੇਖਿਆ ਉਹ ਦਿਖਾ ਦੇਵੇ। ਮਹਾਰਾਜ ਕਹਿੰਦੇ, ਜੇ ਤੁਸੀਂ ਘਰ 'ਚ ਆ ਜਾਓ ਫਿਰ ਦੂਰ ਨਾ ਜਾਣਾ। ਹੁਣ ਫਿਰ ਦੂਰ ਨਹੀਂ ਜਾ ਪਿਓਗੇ ਤੁਸੀਂ, ਅੰਤਰ ਮਾਨਾ। ਫਿਰ ਮੈਨੂੰ ਬੂਹੇ ਤੇ ਖਲੋ ਕੇ ਇੰਤਜ਼ਾਰ ਕਰਨ ਦੀ ਲੋੜ ਨਹੀਂ। ਦੂਰ ਨਾ ਜਾਣਾ ਅੰਤਰ ਮਾਨਾ, ਹਰ ਕਾ ਮਹਿਲ ਪਛਾਨਾ। ਤੇ ਮਹਾਰਾਜ ਕਹਿੰਦੇ, ਨਾਨਕ ਵੈਸਾਖੀ ਪ੍ਰਭ ਪਾਵੇ। ਜਿਹੜਾ ਰੱਬ ਨੂੰ ਪਾ ਗਿਆ ਨਾ, ਗੁਰਮੁਖੋ ਵੈਸਾਖੀ ਉਹਦੀ ਹੋ ਗਈ। ਫਿਰ ਅਰਜ ਹੈ, ਇਹ ਤਾਂ ਸ਼ਬਦ ਹੈ ਨਾ ਬਾਣੀ, ਨਾਨਕ ਵੈਸਾਖੀ ਪ੍ਰਭ ਪਾਵੇ। ਸੁਰਤ ਸ਼ਬਦ ਮਨ ਮਾਨਾ। ਜਿਹਦੀ ਸੁਰਤ ਸ਼ਬਦ ਵਿੱਚ ਚੁੱਭ ਗਈ, ਜਿਹਦੀ ਸੁਰਤ ਸ਼ਬਦ ਵਿੱਚ ਪਤੀਜ ਗਈ, ਜਿਹਦੀ ਸੁਰਤ ਖਿੰਡਾ ਤੋਂ ਬਚ ਕੇ ਸਿਰਫ ਸ਼ਬਦ ਦੇ ਵਿੱਚ ਜੁੜ ਗਈ, ਮਹਾਰਾਜ ਕਹਿੰਦੇ ਵੈਸਾਖੀ ਉਹਦੇ ਵਾਸਤੇ ਹੈ। ਇਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਉਹਨਾਂ ਨੇ ਇਹ ਸਾਡੇ ਤੇ ਕਿਰਪਾਲਤਾ ਕੀਤੀ। ਤੀਸਰੀ ਗੱਲ ਮੈਂ ਜਿਹੜੀ ਹੋਰ ਕਰਕੇ ਜਾਣੀ, ਇੱਕ ਮਿਰਤ ਦੀ, ਮੈਂ ਟੌਪਿਕ ਬਦਲ ਨਹੀਂ ਰਿਹਾ। ਦੂਸਰਾ ਵੈਸਾਖ ਦਾ, ਤੀਸਰਾ ਹੁਣੇ ਭਾਈ ਸਾਹਿਬ ਪੜ੍ਹ ਕੇ ਗਏ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਹਾਲਾਂਕਿ ਪਿਛਲੇ ਦਿਨੀ ਮੈਂ ਕਿਹਾ ਅੰਮ੍ਰਿਤ ਬਹੁ ਅਰਥ ਰੱਖਦਾ ਗੁਰੂ ਗ੍ਰੰਥ ਸਾਹਿਬ ਵਿੱਚ, ਉਚਾਰਨ ਇੱਕ ਰੱਖਦਾ, ਉਚਾਰਨ ਨਹੀਂ ਬਦਲਦਾ, ਪਰ ਬਹੁ ਅਰਥ ਰੱਖਦਾ ਅੰਮ੍ਰਿਤ। ਅੰਮ੍ਰਿਤ ਲਈ ਇੱਕ ਸ਼ਬਦ ਵਰਤਦੇ ਨੇ ਪਿਊਖ, ਆਬੇ ਹਯਾਤ ਕਿਹਾ ਜਾਂਦਾ। ਉਹ ਦਾਸ ਬੇਨਤੀ ਕਰਦਾ ਹੁੰਦਾ, ਮ੍ਰਿਤ ਦੇ ਅਗੇਤਰ ਐੜੇ ਤੇ ਟਿੱਪੀ ਲਾ ਦਿੱਤੀ, ਅੰਮ੍ਰਿਤ। ਮ੍ਰਿਤ ਜਿਹਨੂੰ ਆਪਾਂ ਹਿੰਦੀ ਚ ਮ੍ਰਿਤਯੂ ਕਹਿੰਦੇ ਆ, ਮੌਤ, ਐੜਾ ਅਗੇਤਰ ਟਿੱਪੀ ਅੰਮ੍ਰਿਤ। ਅੰਮ੍ਰਿਤ ਦਾ ਲਫ਼ਜ਼ੀ ਅਰਥ ਇਉਂ ਕਰਦੇ ਆ ਵਿਦਵਾਨ, ਉਹ ਪੀਣ ਯੋਗ ਪਦਾਰਥ ਜਿਹਦੇ ਚਖਣ ਦੇ ਨਾਲ ਮੌਤ ਸਦਾ ਵਾਸਤੇ ਭੈ ਖਤਮ ਹੋ ਜਾਏ। ਲਫ਼ਜ਼ੀ ਅਰਥ ਇਹ ਨੇ, ਮੈਂ ਲਫ਼ਜ਼ੀ ਅਰਥ ਕਰ ਰਿਹਾ। ਪਰ ਜੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਸ਼ਨ ਕਰਾਂਗੇ ਤੇ ਅੰਮ੍ਰਿਤ ਬਹੁ ਅਰਥਾਂ ਵਿੱਚ ਆਇਆ। ਹੁਣ ਭਾਈ ਸਾਹਿਬ ਨੇ ਸ਼ਬਦ ਪੜਿਆ ਜੀ,
ਇਹ ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਤੇ ਦੂਸਰਾ ਭਾਈ ਗੁਰਦਾਸ ਸਾਹਿਬ ਦੂਜੇ ਦਾ ਸ਼ਬਦ ਉਹ ਪੜ੍ਹ ਰਹੇ ਸਨ ਵੀ ਕਿ ਪੀਵੋ ਪੌਲ ਖੰਡ ਧਾਰ, ਪੀਵੋ ਪੌਲ ਖੰਡੇ ਧਾਰ, ਦੋ ਨਾ ਜੀ, ਹੋਏ ਜਨਮ ਸੁਹੇਲਾ। ਕਿਉਂ ਮੈਂ ਥੋੜੇ ਜਿਹੇ ਸਿਰਫ ਉਦਾਹਰਨਾਂ ਦੇਣੀਆਂ ਨੇ। ਅੰਮ੍ਰਿਤ ਬਹੁ ਅਰਥਾਂ 'ਚ ਹੈ। ਗੁਰੂ ਗ੍ਰੰਥ ਸਾਹਿਬ 'ਚ ਅੰਮ੍ਰਿਤ ਦੇ ਅਰਥ ਗੁਣ ਵੀ ਨੇ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋ ਨਾ ਸੁਣੈ ਪੁਕਾਰਾ। ਗੁਰੂ ਗ੍ਰੰਥ ਸਾਹਿਬ 'ਚ ਅੰਮ੍ਰਿਤ ਦੇ ਲਫ਼ਜ਼ੀ ਅਰਥ ਦੁੱਧ ਵੀ ਆਏ ਨੇ। ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇਂ ਅੰਮ੍ਰਿਤ ਦੇ। ਗੁਰੂ ਗ੍ਰੰਥ ਸਾਹਿਬ 'ਚ ਅੰਮ੍ਰਿਤ ਦੇ ਲਫ਼ਜ਼ੀ ਅਰਥ ਆ ਭੋਜਨ ਵੀ ਆਇਆ। ਜੇ ਪ੍ਰਸਾਦ 36 ਅੰਮ੍ਰਿਤ ਖਾਹੇ ਤਿਸ ਠਾਕੁਰ ਕੋ ਰੱਖ ਮਨ ਮਾਹੇ। ਗੁਰੂ ਗ੍ਰੰਥ ਸਾਹਿਬ 'ਚ ਅੰਮ੍ਰਿਤ ਦਾ ਲਫ਼ਜ਼ੀ ਅਰਥ ਇਹ ਚੰਦਨ ਵੀ ਆਇਆ। ਇੱਕ ਹੋਰ ਬੇਨਤੀ ਕਰਾਂ, ਅੰਮ੍ਰਿਤ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਨੈਗੇਟਿਵ ਸੈਂਸ ਵਿੱਚ ਹੰਕਾਰ ਦਾ ਪ੍ਰਤੀਕ ਵੀ ਆਇਆ। ਅੰਮ੍ਰਿਤ ਕਾਇਆ ਰਹਿ ਸੁਖਾਲੀ ਬਾਜੀ ਇਹ ਸੰਸਾਰੋ, ਕਿ ਬੰਦਾ ਹੰਕਾਰ 'ਚ ਕਹਿੰਦਾ ਮੈਂ ਕਦੀ ਨਹੀਂ ਮਰਨਾ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਮੈਂ ਆਪ ਨੂੰ ਬੇਨਤੀ ਕਰਾਂ, ਜਿਸ ਦਿਨ ਲਈ ਆਪ ਜੀ ਇਕੱਤਰ ਹੋਏ ਹੋ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਵੈਸਾਖੀ ਵਾਲੇ ਦਿਨ ਇਕੱਠ ਬੁਲਾਇਆ ਹੈ। 80,000 ਦੇ ਕਰੀਬ ਸਾਡੇ ਵਿਦਵਾਨ ਪੁਰਸ਼ ਇਹਦਾ ਜ਼ਿਕਰ ਕਰਦੇ ਆ। ਤੇ ਇਹ ਵੀ ਸੱਚ ਹੈ ਕਿ ਸਤਿਗੁਰੂ ਜਦੋਂ ਚੋਣ ਕਰ ਰਹੇ ਆ, ਉਹ ਸਤਿਗੁਰੂ ਨੰਗੀ ਕਿਰਪਾਨ ਲੈ ਕੇ ਆਇਆ ਬਾਹਰ ਤੇ ਸ਼ਬਦ ਕਹਿ ਵੀ ਕੋਈ ਸਿੱਖ ਅੱਜ ਆਪਣਾ ਸੀਸ ਭੇਟ ਕਰੇ ਸਾਨੂੰ। ਅਸੀਂ ਸਾਰੇ ਚਲੋ ਇਹ ਸਾਖੀ ਪੜ੍ਹਨੇ। ਮੈਨੂੰ ਸਰਦਾਰ ਕਪੂਰ ਸਿੰਘ ਉਹਨਾਂ ਦੀ ਉਹ ਗੱਲ ਯਾਦ ਹੈ, ਉਹ ਮੈਨੂੰ ਚੰਗੀ ਲੱਗੀ। ਉਹ ਕਹਿੰਦੇ ਨੇ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਕਹਿੰਦਾ ਇੰਨੇ ਪਤਾ ਹੈ ਕਿ ਸੀਸ ਮੰਗਿਆ ਆਵਾਜ਼ ਦੇ ਕੇ, ਅੰਦਰ ਖੜਾਕ ਵੀ ਆਇਆ, ਤੇ ਜਦੋਂ ਕਿਰਪਾਨ ਬਾਹਰ ਆਈ ਤੇ ਖੂਨ ਨਾਲ ਭਿੱਜੀ ਸੀ। ਜਿਹੜੀ ਗੱਲ ਗੁਰੂ ਨੇ ਪਰਦੇ 'ਚ ਕੀ ਆਪਾਂ ਪਰਦੇ ਨਾ ਪਾੜੀਏ, ਜਿਹੜੀ ਗੱਲ ਸਤਿਗੁਰਾਂ ਨੇ ਪਰਦੇ 'ਚ ਕੀਤੀ। ਪਰ ਇਹ ਤਾਂ ਸਭ ਨੂੰ ਪਤਾ ਖੂਨ ਨਾਲ ਭਿੱਜੀ ਆਈ। ਚਲੋ ਜਿਹੜਾ ਇਹ ਪੱਖ ਕਈ ਵਾਰੀ ਮੈਨੂੰ ਪਤਾ ਹੈ ਸਾਡੇ ਕੁਝ ਸਰੋਤ ਇਹ ਕਹਿੰਦੇ ਆ ਜੀ ਬੱਕਰੇ ਝਟਕਾਏ ਇਸ ਤਰ੍ਹਾਂ ਹੋਇਆ। ਮੈਂ ਸਿੱਧੀ ਗੱਲ ਕਰ ਦਿਆਂਗਾ, ਜਿਸ ਇਹ ਅਕਾਲ ਪੁਰਖ ਦੀ ਮੌਤ 'ਚ ਖਾਲਸਾ ਪ੍ਰਗਟ ਹੋਣ ਲੱਗਦਾ ਹੈ, ਉਹਦੀ ਬੁਨਿਆਦ ਆਪਾਂ ਝੂਠ ਤੇ ਰੱਖਾਂਗੇ। ਬਾਹਰੋਂ ਕਹਿ ਰਹੇ ਨੇ ਸੀਸ ਚਾਹੀਦੇ ਨੇ, ਤੁਹਾਡਾ ਸਿਰ ਲਾਣਾ, ਅੰਦਰ ਬੱਕਰੇ ਵੜ ਦਿੱਤੇ। ਤੇ ਜ਼ਫਰਨਾਮੇ 'ਚ ਔਰੰਗਜ਼ੇਬ ਨੂੰ ਕਹਿੰਦੇ ਖਮੂ ਮਰਦ ਬਾਇਦ ਸ਼ਬਦ ਸੁਖਨਵਰ ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਮਰਦ ਉਹ ਹੈ ਜੋ ਸੁਖਨ ਕਾ ਬਲੀ ਹੋ, ਜਿਹਦੇ ਢਿੱਡ ਵਿੱਚ ਕੁਝ ਹੋਵੇ ਤੇ ਮੂੰਹ ਤੋਂ ਕੁਝ ਬੋਲੇ, ਉਹ ਮਰਦ ਥੋੜਾ ਹੋ ਸਕਦਾ। ਇਹ ਸੁਣਿਓ ਮੇਰੀ, ਇਹ ਨਹੀਂ ਹੋ ਸਕਦਾ। ਗੁਰੂ ਸਾਹਿਬ ਦੀ ਖੇਡ ਤੇ ਆਮ ਇਨਸਾਨ ਦੇ ਰੂਪ 'ਚ ਵਿਆਖਿਆ ਨਾ ਵਿਦਵਾਨ ਕਰੇ ਨਾ ਲਿਖਾਰੀ ਕਰੇ। ਭਾਈ ਗੁਰਦਾਸ ਸਾਹਿਬ ਦੂਜੇ ਨੇ ਜਿਹੜਾ ਇੱਕ ਲਫ਼ਜ਼ ਵਰਤਿਆ ਨਾ, ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ। ਅਕੇਲੇ ਦਾ ਅਰਥ ਕੀ ਹੈ? ਅਕੇਲਾ। ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ, ਇਕੇਲਾ। ਅਕੇਲੇ ਦਾ ਅਰਥ ਹੈ ਸੰਸਾਰ ਵਿੱਚ ਬਹੁਤ ਸਾਰੇ ਪੈਗੰਬਰ ਵਲੀ ਔਲੀਏ ਬਹੁਤ ਆਏ, ਸਾਚੇ ਵੇ ਇਸ ਸੰਸਾਰ ਦੇ ਉੱਤੇ ਕੇਵਲ ਗੁਰੂ ਗੋਬਿੰਦ ਸਿੰਘ ਇਕੱਲਾ ਹੈ, ਜਿਸ ਵਰਗਾ ਨਾ ਕੋਈ ਸੀ ਤੇ ਨਾ ਕਿਸੇ ਨੇ ਅੱਗੇ ਹੋਣਾ ਹੈ। ਇਕੱਲਾ ਅਦੁੱਤੀ ਅਰਥ ਕਰਾਂਗਾ। ਥੋੜਾ ਸੁਣਿਓ ਗੁਰਮੁਖੋ, ਆਪਾਂ ਸਮੇਂ ਵਿੱਚ ਰਹਿਣਾ ਹੈ। ਇਕੱਲਾ ਸ਼ਬਦ ਵਰਤਿਆ ਹੈ ਗੁਰਮੁਖੋ। ਪੰਜਾਂ ਨੇ ਆਪਣੇ ਸੀਸ ਭੇਟ ਕੀਤੇ ਆ। ਮੈਂ ਇੱਕ ਅਰਜ਼ ਤੁਹਾਨੂੰ ਕਰਨੀ ਹੈ। ਇਹਦੀ ਬੁਨਿਆਦ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋ ਗਈ ਹੈ। ਥੋੜੀ ਜਿਹੀ ਸੁਣਿਓ। ਗ੍ਰੰਥ ਜਿੱਦਨ ਪ੍ਰਕਾਸ਼ ਹੋ ਗਿਆ ਉਦਨ ਹੀ ਸ਼ੁਰੂਆਤ ਹੈ। ਜਿਸ ਦਿਨ ਭਾਈ ਮਰਦਾਨਾ ਜੀ ਨਾਲ ਰਬਾਬ ਵਜਾਣ ਲੱਗ ਪਏ ਉਦਨ ਹੀ ਸ਼ੁਰੂਆਤ ਹੈ। ਜਿਸ ਦਿਨ ਭਾਈ ਲਾਲੋ ਦੇ ਘਰ ਹਜ਼ੂਰ ਪ੍ਰਸ਼ਾਦਾ ਛਕ ਰਹੇ ਨੇ ਉਦਨ ਹੀ ਸ਼ੁਰੂਆਤ ਹੈ। ਜਿਸ ਦਿਨ ਵੱਖ-ਵੱਖ ਜ਼ਾਤਾਂ ਨਾਲ ਸੰਬੰਧਿਤ ਭਗਤ ਜਿਨ੍ਹਾਂ ਨੂੰ ਮੰਦਰਾਂ 'ਚ ਕੋਈ ਨਹੀਂ ਸੀ ਵੜਨ ਦਿੰਦਾ, ਉਹਨੂੰ ਪੋਥੀ ਤੋਂ ਗੁਰੂ ਬਣਾ ਕੇ ਹਰਿਮੰਦਰ 'ਚ ਪ੍ਰਕਾਸ਼ ਕਰ ਦਿੱਤਾ, ਉਦਨ ਹੀ ਸ਼ੁਰੂਆਤ ਹੈ। ਇਸ ਨੂੰ ਥੋੜੀ ਜਿਹੀ ਬੇਨਤੀ ਧਿਆਨ ਨਾਲ ਫਿਰ ਸੁਣਿਓ ਜੀ। ਗੁਰੂ ਗ੍ਰੰਥ ਸਾਹਿਬ 'ਚ ਅਸੀਂ ਜਦੋਂ ਪਾਠ ਕਰਨੇ ਆ, ਮੈਂ ਅੱਜ ਵੀ ਕਿਹਾ ਕਿ ਭਗਤ ਆਪਣੀ ਜਾਤ ਦਾ ਜ਼ਿਕਰ ਕਰਦੇ ਆ। ਪਿਛਲੇ ਦਿਨੀ ਜਦੋਂ ਸੈਕਰਾਮੈਂਟੋ ਸ਼ਬਦ ਵਿਆਖਿਆ ਸੀ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ। ਮੇਰੀ ਜਾਤ ਦਾ ਮਜ਼ਾਕ ਉਡਾਉਂਦੇ ਹੋ। ਫਿਰ ਉਹਨਾਂ ਇੱਕ ਸ਼ਬਦ ਹੋਰ ਵਰਤਿਆ, ਜਾਤ ਜੁਲਾਹਾ ਮਤ ਕਾ ਧੀਰ ਸਹਿਜ ਸਹਿਜ ਗੁਣ ਰਵੈ ਕਬੀਰ। ਉਹਨਾਂ ਜਾਤ ਦਾ ਜ਼ਿਕਰ ਕਿ ਇੱਥੋਂ ਤੱਕ ਕਿ ਸਵਰਨ ਜਾਤੀ ਵਾਲੇ ਨੂੰ ਇਹ ਸ਼ਬਦ ਕਹਿ ਦਿੱਤੇ, ਜੋ ਤੋਂ ਬ੍ਰਾਹਮਣ ਬ੍ਰਾਹਮਣੀ ਜਾਇਆ ਤੋਂ ਆਨ ਬਾਟ ਕਾਹੇ ਨਹੀਂ ਆਇਆ।
ਭਗਤ ਨਾਮਦੇਵ ਜੀ ਦਾ ਸ਼ਬਦ ਹੈ ਜੀ, ਤੁਹਾਨੂੰ ਸਭ ਨੂੰ ਪਤਾ ਹੈ। ਤੇ ਮਹਾਰਾਸ਼ਟਰ 'ਚ ਮੈਂ ਉੱਥੇ ਗਿਆ ਵੀ ਹਾਂ, ਤੁਸੀਂ ਹੋ ਸਕਦਾ ਉੱਥੇ ਗਏ ਹੋਗੇ ਉਸ ਮੰਦਿਰ 'ਚ। ਇਹ ਸ਼ਬਦ ਕਹਿ ਦੇਣਾ, ਖਿੰਡੜੀ ਜਾਤ ਮੇਰੀ ਜਾਤ ਮਰਾਇਆ, ਜੇ ਮੇਰੀ ਜਾਤ ਨੀਵੀਂ ਸੀ ਭਗਤੀ ਦਿੱਤੀ, ਛਿਪੇ ਕੇ ਜਨਮ ਕਾਹੇ ਕੋ ਆਇਆ। ਕਾਹਦੇ ਲਈ ਛਿੰਬੇ ਦੇ ਘਰ ਜੰਮਿਆ। ਭਗਤ ਰਵਿਦਾਸ ਜੈਸੇ ਮਹਾਂਪੁਰਖ ਇਹ ਸ਼ਬਦ ਕਹਿ ਦੇਣਾ, ਨਾਗਰ ਜਨਾ ਮੇਰੀ ਜਾਤ ਬਖਿਆਤ ਚ ਮਾਰੰਗ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ ਗੁਰਸਿੱਖੋ, ਭਾਰਤ ਵਿੱਚ ਤੁਸੀਂ ਸੱਜਣ ਬੈਠੇ ਹੋ ਸੂਝਵਾਨ, 1170 ਤੋਂ ਲੈ ਕੇ 1675 ਤੱਕ ਦਾ, ਮੈਂ 1170 ਤਾਂ ਕਿਹਾ, ਭਗਤ ਜੈਦੇਵ ਜੀ ਦਾ ਜਨਮ 1170 ਦਾ ਹੈ। 1675 ਤਾਂ ਕਿਹਾ, 11 ਨਵੰਬਰ 1675 ਨੂੰ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੁੰਦੇ ਆ। ਬਾਣੀ ਘਰ ਇਹ ਨੇ ਨਾ ਜੀ। 1170 ਤੋਂ ਲੈ ਕੇ 1675 ਤੱਕ ਦਾ ਜਿਹੜਾ ਉੱਥੇ ਰੂਹਾਨੀ ਗਿਆਨ ਸੀ, ਉਸ ਨੂੰ ਗੁਰੂ ਜੋਤ ਨੇ ਇੱਕ ਥਾਂ ਤੇ ਇਕੱਤਰ ਕਰ ਦਿੱਤਾ। ਪਹਿਲਾ ਮੌਕਾ ਸੀ ਜੀ, ਮੈਂ ਹੰਕਾਰ 'ਚ ਨਹੀਂ ਕਹਿ ਰਿਹਾ, ਦੁਨੀਆ ਵਿੱਚ, ਕਿ ਜਦੋਂ ਇੱਕ ਰੂਹਾਨੀ ਗ੍ਰੰਥ ਨੇ ਲਫ਼ਜ਼ ਪਿੱਛੇ ਨਹੀਂ ਪਏ, ਜਾਤ ਪਿੱਛੇ ਨਹੀਂ ਪਏ, ਇਲਾਕੇ ਪਿੱਛੇ ਨਹੀਂ ਪਏ, ਉਹਦੇ ਸਰੀਰ ਦੇ ਉੱਤੇ ਵੇਸ਼ ਭੂਸ਼ਾ ਕੀ, ਉਹ ਨਹੀਂ, ਸਿਰਫ ਇੱਕੋ ਗੱਲ ਵੇਖੀ ਵੀ ਇੱਕ ਓਂਕਾਰ ਦੀ ਗੱਲ ਕਰ ਰਿਹਾ ਹੈ, ਰੱਬ ਜੀ ਦੀ ਗੱਲ ਕਰ ਰਿਹਾ ਹੈ। ਮੈਂ ਸਵੇਰੇ ਕਿਹਾ ਜੀ, ਹਰਮੰਦਰ ਸਾਹਿਬ ਜੇ 4 ਦਰਵਾਜ਼ੇ ਨੇ, ਸਾਰੇ ਅਸੀਂ ਕਹਿੰਦੇ, ਮੈਂ ਵੀ ਕਹਿਣਾ, ਖੱਤਰੀ ਬ੍ਰਾਹਮਣ ਸ਼ੂਦ ਵੈ ਜਿਹੜਾ ਮਰਜੀ ਆਵੇ, ਚਾਰੇ ਦਿਸ਼ਾਵਾਂ ਦੇ ਹੋਣ। ਹਰਮੰਦਰ ਦੇ ਦਰਵਾਜ਼ੇ 4 ਨੇ, ਪਰ ਅੰਦਰ ਜਾਣ ਦਾ ਰਾਹ ਇੱਕੋ ਹੀ ਹੈ। ਦਰਵਾਜ਼ੇ 4 ਨੇ, ਪਰ ਦਰਸ਼ਨੀ ਡਿਊਟੀ ਤੋਂ ਅੰਦਰ ਤੱਕ ਇੱਕੋ ਰਾਹ ਹੈ। ਹਿੰਦੂ ਆਵੇ, ਖੱਤਰੀ ਆਵੇ, ਮੁਸਲਮਾਨ ਆਵੇ, ਜੋ ਮਰਜੀ ਆਏ, ਆਪਣੀ ਨਹੀਂ ਚੱਲੇਗੀ, ਰਾਹ ਇੱਕੋ ਹੀ ਹੈ, ਕੇਵਲ ਇੱਕ ਓਂਕਾਰ ਦਾ, ਇੱਕ ਦੀ ਪੂਜਾ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ ਜੀ। ਮੈਂ ਪਿਛਲੇ ਦਿਨੀ ਕਿਹਾ ਕਿ 3 ਗੱਲਾਂ ਕੌਮ ਦੇ ਨਿਆਰੇਪਨ ਵਾਸਤੇ ਬਹੁਤ ਜ਼ਰੂਰੀ ਨੇ। ਵੱਖਰੇ ਨਾਲ ਨਿਆਰਾਪਨ ਬੜਾ ਉੱਚਾ ਜੇ। ਸ਼ਬਦ ਜਿੱਤੀ ਸਿੱਧ ਮੰਦਲੀ ਕੀਤੋਸ ਆਪਣਾ ਪੰਥ ਨਿਰਾਲਾ, ਉੱਥੇ ਉਹਨਾਂ ਨਿਰਾਲਾ ਸ਼ਬਦ ਵਰਤਿਆ ਹੈ। ਸਭ ਤੋਂ ਪਹਿਲਾਂ ਆਪਣਾ ਕੇਂਦਰੀ ਸਥਾਨ ਹੋਣਾ ਕੌਮੀ ਤੌਰ ਤੇ, ਦੂਜੀ ਆਪਣਾ ਸਕ੍ਰਿਪਟ, ਆਪਣੀ ਲਿਪੀ ਹੋਣੀ, ਬੋਲੀ ਸ਼ਬਦ ਵੱਖਰਾ ਹੈ, ਲੈਂਗੁਏਜ ਵੱਖਰਾ, ਸਕ੍ਰਿਪਟ, ਲਿਪੀ, ਤੇ ਤੀਸਰਾ ਰੂਹਾਨੀ ਗ੍ਰੰਥ ਹੋਣਾ। ਨਿਆਰੇ ਤਾਂ ਉਦੋਂ ਹੀ ਸ਼ੁਰੂ ਹੋ ਗਏ ਪਿਆਰਿਓ, ਜਿਸ ਦਿਨ ਗੁਰਦੇਵ ਨੇ ਕਿਹਾ, ਮੈਂ ਬਾਹਰ ਦੇ ਜਨੇਊ ਨਹੀਂ ਪਾਉਂਦਾ, ਮੈਂ ਆਤਮਾ ਦੇ ਜਨੇਊ ਦੀ ਗੱਲ ਕਰਨਾ ਆ। ਮੈਂ ਇਸ ਕਰਕੇ ਕਿਹਾ ਵੀ ਸਾਡੀ ਪ੍ਰੋਬਲਮ ਇਹ ਵਿੱਚ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਨੂੰ ਵੱਖ ਕਰਕੇ ਵਿਸਾਖੀ ਦੀ ਵਿਆਖਿਆ ਨਹੀਂ। ਜਿਹੜਾ ਖੰਡਾ ਗੁਰਦੇਵ ਨੇ ਕੇਸਗੜ੍ਹ ਸਾਹਿਬ ਦੀ ਪਹਾੜੀ ਤੇ, ਮੈਂ ਕੱਲ ਕਿਹਾ ਸੀ ਕੇਸਗੜ੍ਹ ਕਿਲਾ ਨਹੀਂ, ਕੇਸਗੜ੍ਹ ਸਿਰਫ ਪਹਾੜੀ ਸੀ, ਉਹ ਤਖਤ ਹੈ। ਕਿਲੇ ਵਿੱਚ ਤੇ ਤਖਤ ਵਿੱਚ ਫਰਕ ਹੈ ਜੀ। ਲਫ਼ਜ਼ ਕੇਸਗੜ੍ਹ ਜ਼ਰੂਰ ਹੈ, ਪਰ ਕੱਲ ਕਿਹਾ ਸੀ ਆਨੰਦਗੜ੍ਹ ਹੈ ਵਿਚਕਾਰ, ਇੱਕ ਪਾਸੇ ਲੋਹਗੜ੍ਹ, ਇੱਕ ਪਾਸੇ ਹੋਲਗੜ੍ਹ, ਤੀਜੇ ਪਾਸੇ ਤਾਰਾਗੜ੍ਹ ਤੇ ਚੌਥੇ ਪਾਸੇ ਫਤਿਹਗੜ੍ਹ ਹੈ। ਉਹ 4 ਕਿਲੇ ਨੇ ਜਿਹੜੇ ਆਨੰਦਗੜ੍ਹ ਨੂੰ ਦੀ ਰਖਵਾਲੀ ਕਰਨ ਵਾਸਤੇ। ਗੁਰਦੇਵ ਨੇ ਜਿਹੜਾ ਖੰਡਾ ਲਿਆ, ਅੱਜ ਵੀ ਸ੍ਰੀ ਕੇਸਗੜ੍ਹ ਸਾਹਿਬ ਪਿਆ ਹੋਇਆ ਜੀ ਉਹ ਖੰਡਾ। ਹਜ਼ੂਰ ਨੇ ਬਾਹਰ ਮੁਖੀ 'ਚ ਵੇਖ ਰਿਹਾ ਖੰਡਾ, ਉਸ ਖੰਡੇ ਨੂੰ ਜਿਹਨੂੰ ਵਰਤਿਆ ਸਾਡੇ ਹਿਸਟੋਰੀਅਨ, ਗੈਰ ਧਰਮ ਵਾਲੇ ਵੀ, ਗੈਰ ਜਿਹੜੇ ਮਜ਼ਹਬ ਦੇ ਨੇ, ਸਾਡੇ ਤੋਂ ਵੱਖਰੀ ਗੱਲ ਕਰਾਂ, ਉਹ ਵੀ ਕਹਿੰਦੇ ਆ ਜਿਹੜਾ ਖਾਲਸੇ ਦੇ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਖੰਡਾ ਵਰਤਿਆ, ਉਹਦੀ ਫੌਲਾਦ ਗੁਰੂ ਨਾਨਕ ਸਾਹਿਬ ਰੱਖ ਕੇ ਗਏ ਆ। ਇਹ ਸਿਧਾਂਤਕ ਸ਼ਬਦ ਹੈ ਜੀ। ਮੈਂ ਆਪ ਨੂੰ ਬੇਨਤੀ ਕਰਾਂਗਾ, ਬਾਬਰ ਬਾਣੀ ਤੇ ਜ਼ਫਰਨਾਮਾ ਇਕੱਠਾ ਪੜ੍ਹ ਕੇ ਦੇਖਿਓ ਕਿਤੇ। ਫਿਰ ਅਰਜ਼ ਹੈ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੇ ਕਿਰਪਾਲਤਾ ਕੀਤੀ। ਹਾਂ, ਕਿਸੇ ਦੇ ਨਾਮ ਨਾਲ ਧੱਕਾ ਨਹੀਂ ਕੀਤਾ ਗਿਆ। ਸਿਰਫ ਇਹ ਪਹਿਲਾ ਮੌਕਾ ਸੀ ਜਿਨ੍ਹਾਂ ਨੂੰ ਮੰਦਿਰ ਚੋਂ ਕੱਢਿਆ ਜਾਂਦਾ ਹੈ। ਗੁਰੂ ਸਾਹਿਬ ਨੇ ਉਹਨਾਂ ਲਈ ਜਿਹੜਾ ਸ਼ਬਦ ਵਰਤਿਆ, ਭਗਤ, ਬਾਣੀ ਭਗਤ ਕਬੀਰ ਜੀਓ ਕੀ। ਹਾਂ, ਬਾਬੇ ਸ਼ੇਖ ਫਰੀਦ ਲਈ ਬਿਲਕੁਲ ਭਗਤ ਨਹੀਂ ਵਰਤਿਆ। ਉਹ ਸ਼ੇਖ ਨੇ, ਸ਼ੇਖ ਫਰੀਦੁੱਦੀਨ ਮਸੂਦ ਗੰਜੇ ਸ਼ੱਕਰ, ਉੱਥੇ ਸ਼ਬਦ ਸ਼ੇਖ ਹੀ ਵਰਤਿਆ ਹੈ। ਸਤਿਗੁਰਾਂ ਨੇ, ਮੇਰੀ ਬੇਨਤੀ ਹੈ, ਜਦੋਂ ਵੱਖ-ਵੱਖ ਬੋਲੀਆਂ, ਵੱਖ-ਵੱਖ ਨਾਵਾਂ ਵਾਲੇ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਵਿੱਚ ਇੱਕ ਥਾਂ ਤੇ ਇਕੱਠੇ ਕਰ ਦਿੱਤੇ, ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਭਗਤ, ਦਸ਼ਮੇਸ਼ ਪਿਤਾ ਨੇ ਪੂਰੇ ਭਾਰਤ ਚੋਂ ਇਕੱਠੇ ਕਰਕੇ 5 ਪਿਆਰਿਆਂ ਦਾ ਰੂਪ ਦੇ ਦਿੱਤਾ। ਫਿਰ ਅਰਜ਼ ਸੁਣਿਓ, ਲਾਹੌਰ ਤੋਂ ਭਾਈ ਦਇਆ ਰਾਮ,
ਦਿੱਲੀ ਤੋਂ, ਦਿੱਲੀ ਦੇ ਨੇੜੇ ਵੇ ਆ, ਦਿੱਲੀ ਕਹਿੰਦੇ ਨੇ ਪਰ ਹੈ ਹਸਤਨਾਪੁਰ। ਮੈਂ ਗਿਆ, ਉਹਨਾਂ ਦੇ ਪਰਿਵਾਰ ਦਾ ਹੈ ਜੀ, ਭਾਈ ਧਰਮ ਸਿੰਘ ਦਾ ਪਰਿਵਾਰ ਹੈ। ਇਹ ਜਦੋਂ 300 ਸਾਲਾ ਸੀ, ਉਹ ਗ੍ਰਿਸ਼ਤੀ ਨੇ ਉਹਨਾਂ ਦੇ ਅੱਗੇ ਨੇ, ਉਹਨਾਂ ਦੇ ਜਿਹੜੇ ਭਰਾ ਸਨ ਉਹ ਦੱਸਦੇ ਆ ਵੀ ਇੱਕ ਵਾਰੀ ਗਿਆ ਸੀ, ਦੁਬਾਰਾ ਨਹੀਂ ਆਇਆ। ਉਹ ਜਾਟ ਨੇ ਤੇ ਕਹਿੰਦੇ ਨੇ ਆਹ ਸਾਡਾ ਥਾਂ ਹੈ ਜਿੱਥੇ ਬੈਠ ਕੇ ਸਾਡੇ ਬਜ਼ੁਰਗ ਕਦੀ ਦੀਵਾ ਬਾਲਦੇ ਸਨ, ਉਸ ਥਾਂ ਤੇ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ। ਹਸਤਨਾਪੁਰ ਤੋਂ ਭਾਈ ਧਰਮਦਾਸ, ਲਾਹੌਰ ਤੋਂ ਭਾਈ ਦਇਆ ਰਾਮ, ਜਗਨਨਾਥਪੁਰੀ ਤੋਂ ਭਾਈ ਹਿੰਮਤ ਰਾਏ। ਬੇਨਤੀ ਕਰਾਂਗਾ ਦਵਾਰਕਾ ਤੋਂ ਭਾਈ ਮੋਹਕਮ ਚੰਦ। ਦਵਾਰਕਾ ਜਿਹੜੀ ਹੈ ਉਹ 4 ਚੁਫੇਰੇ ਸਮੁੰਦਰ ਹੈ ਜੀ, 24 ਕੁ ਮੀਲ ਦਾ ਟੁਕੜਾ ਹੈ, ਉੱਥੇ ਵੀ ਦਾਸ ਗਿਆ ਹੈ। 5 ਪਿਆਰਿਆਂ ਵਿੱਚੋਂ ਸਭ ਤੋਂ ਛੋਟੀ ਉਮਰ ਵਾਲੇ ਭਾਈ ਸਾਹਿਬ ਭਾਈ ਮੋਹਕਮ ਚੰਦ ਜੀ ਸਨ। ਉੱਥੇ ਗੁਰੂ ਨਾਨਕ ਸਾਹਿਬ ਗਏ ਪਹਿਲਾਂ। ਦੇਸ਼ ਦੀ ਵੰਡ ਤੋਂ ਪਹਿਲਾਂ ਕਰਾਚੀ ਤੋਂ ਸਿੰਧੀ ਆਉਂਦੇ ਸਨ, ਬੇੜੀਆਂ ਤੇ ਇੱਥੇ ਆ ਕੇ ਪੁਰਬ ਮਨਾਉਂਦੇ ਹੁੰਦੇ ਸਨ। ਦਵਾਰਕਾ ਬੇਟ ਉਹਨੂੰ ਕਹਿੰਦੇ ਆ ਜੀ, ਸਮੁੰਦਰ ਦੇ ਵਿੱਚ ਹੈ ਉਹ ਟਾਪੂ। ਕਿੱਥੋਂ ਦੇਖੋ, ਦਵਾਰਕਾ ਤੋਂ ਭਾਈ ਮੋਹਕਮ ਚੰਦ। ਮੈਂ ਅਰਜ਼ ਕਰਾਂਗਾ ਜਗਨਨਾਥਪੁਰੀ ਤੋਂ ਭਾਈ ਹਿੰਮਤ ਰਾਏ, ਕਰਨਾਟਕ ਦੀ ਧਰਤੀ ਬਿਦਰ ਤੋਂ ਭਾਈ ਸਾਹਿਬ ਚੰਦ। ਇਹ ਪੰਜੇ ਆਏ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜੀ ਆਪਣਾ ਪੂਰੇ ਦਾ ਪੂਰਾ ਤੇਜ ਉਹਦੇ ਵਿੱਚ ਪਾ ਦਿੱਤਾ। ਮੈਂ ਫਿਰ ਬੇਨਤੀ ਕਰਾਂਗਾ, ਅੰਮ੍ਰਿਤ ਛਕਾਣਾ ਕੋਈ ਕਰਮ ਕਾਂਡ ਨਹੀਂ ਇਹ ਕਹਿ ਦੇਣਾ। ਜਿਵੇਂ ਬੈਪਟਾਈਜ਼ ਕਰਦੇ ਆ ਜੀ, ਜਿਵੇਂ ਜਨੇਊ ਪਾਉਂਦੇ ਆ ਜੀ, ਜਿਵੇਂ ਸੁਨਤ ਕਰਦੇ, ਮੈਨੂੰ ਖਿਮਾ ਕਰ ਦਿਓ, ਫਿਰ ਨਿਆਰਾਪਣ ਕਾਹਦਾ ਜੀ? ਜੇ ਉਸ ਤਰ੍ਹਾਂ ਹੀ ਹੈ ਨਹੀਂ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਆਪਾ ਵਿੱਚ ਸਮੋ ਦਿੱਤਾ। ਸਰਦਾਰ ਕਪੂਰ ਸਿੰਘ ਕਹਿੰਦੇ ਆ ਕਿ 5 ਤੋਂ ਬਾਅਦ ਜੇ 6ਵੇਂ ਨੇ ਅੰਮ੍ਰਿਤ ਛਕਿਆ ਉਹਦਾ ਨਾਮ ਗੁਰੂ ਗੋਬਿੰਦ ਸਿੰਘ ਹੈ। 5 ਨੇ ਅੰਮ੍ਰਿਤ ਦੀ ਦਾਤ ਲਈ, 6ਵੇਂ ਗੁਰੂ ਗੋਬਿੰਦ ਸਿੰਘ ਜੀ ਨੇ। ਉਹਨਾਂ ਕਿਹਾ ਖਾਲਸਾ ਮੈਂ ਤੇਰਾ ਹਾਕਮ ਨਹੀਂ, ਮੈਂ ਤੇਰਾ ਹਾਂ, ਤੂੰ ਮੇਰਾ ਹੈ, ਮੈਂ ਤੇਰੇ ਵਿੱਚ ਸਮਾਣਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਦੀ ਦਾਤ ਦਿੱਤੀ, ਜਿਹਨੂੰ ਅਸੀਂ ਹੁਣੇ ਪੜ੍ਹਿਆ ਵੀ। ਉਸ ਅੰਮ੍ਰਿਤ ਦੀ ਦਾਤ ਨੇ ਤਵਾਰੀਖ ਬਦਲ ਕੇ ਰੱਖ ਦਿੱਤੀ। ਸਦੀਆਂ ਤੋਂ ਦਰਾ ਖੈਬਰ ਜੋ ਕੁਝ ਕਰਦਾ ਸੀ ਉਹ ਬਦਲ ਕੇ ਰੱਖ ਦਿੱਤਾ। ਮੇਰੀ ਇੱਕੋ ਬੇਨਤੀ ਹੈ, ਰਹਿਤ ਰੱਖੇਗਾ ਉਹੀ ਖਾਲਸਾ ਹੈ। ਹੁਣ ਦੁੱਖ ਇਸ ਚੀਜ਼ ਦਾ ਹੈ, ਜਿਹੜਾ ਖਾਲਸਾ ਸਾਰੀਆਂ ਜਾਤਾਂ ਪਾਤਾਂ ਨੂੰ ਮਟੇ ਕੇ ਬਣਾਇਆ ਸੀ, ਪੰਜਾਬ ਦੀ ਧਰਤੀ ਤੇ ਖਾਲਸਾ ਸ਼ਬਦ ਵੀ ਜਾਤ ਨਾਲ ਜੁੜ ਗਿਆ। ਬੜਾ ਕੌੜਾ ਜਿਹਾ ਸੱਚ ਹੈ, ਮੈਨੂੰ ਮਾਫ ਕਰ ਦਿਆ ਜੇ। ਮਹਾਰਾਜ ਨੇ ਕਿਹਾ ਨਾਈ, ਝੂਰ, ਸੈਣੀ। ਜਿਹੜਾ ਭਾਈ ਰਤਨ ਸਿੰਘ ਭੰਗੂ ਨੇ ਵਰਤੇ ਉਹਨੇ ਸਾਰੇ ਗਿਣ ਲਿਆ। ਜੱਟ ਬੂਟ, ਖੱਤਰੀ, ਬ੍ਰਾਹਮਣ, ਭਾਟੜੇ, ਸਾਰੇ ਸ਼ਬਦ ਵਰਤੇ। ਨਾਈ, ਕੰਬੋ, ਸੈਣੀ, ਕਹਿੰਦੇ ਸਾਰੇ ਇਕੱਠੇ ਕਰਕੇ ਕਿਹਾ ਇਹ ਗੁਰੂ ਕਾ ਖਾਲਸਾ ਹੈ। ਹੱਸੇ ਅੰਮ੍ਰਿਤ ਛਕ ਕੇ ਫਿਰ ਉਹਦੇ ਵਿੱਚੋਂ ਨਿਕਲਨੇ ਪਏ। ਇਹ ਹੈ ਨਾ ਮੇਰੀ ਅਰਜ਼ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਬਾਟੇ 'ਚ ਅੰਮ੍ਰਿਤ ਦੀ ਦਾਤ ਦਿੱਤੀ। ਉਹਨਾਂ ਨੇ ਜੋ ਸਾਡੀ ਪਰੰਪਰਾ ਕਹਿੰਦੀ ਹੈ, ਪਰੰਪਰਾ ਨੂੰ ਤੋੜੀਦਾ ਨਹੀਂ ਹੁੰਦਾ। ਮੇਰੀ ਫਿਰ ਬੇਨਤੀ, ਜਿਵੇਂ ਅਗਾਵਧੂ ਲੋਕ ਕਹਿੰਦੇ ਕਿਹੜੀ ਬਾਣੀ ਜੀ, ਕਿਹੜੀ ਬਾਣੀ ਜੀ, ਮੈਂ ਤੇ ਇੱਕੋ ਗੱਲ ਕਹਾਂਗੇ, ਆਪਾਂ ਅੰਮ੍ਰਿਤ ਛਕਿਆ, 5 'ਚ ਸੇਵਾ ਕਰਦੇ ਰਹੇ ਹਾਂ। ਜਿਹੜੀ 5 ਨੇ ਦ੍ਰਿੜ ਕਰਾਈ ਹੈ, ਸਿਰ ਲੈ ਜਾਏਗਾ, ਬਾਣੀ ਤੋਂ ਪਿੱਛੇ ਨਾ ਕਦੀ ਜਾਇਓ। 3 ਗੱਲਾਂ ਚੇਤੇ ਰੱਖਿਓ, ਅੰਮ੍ਰਿਤ ਬਾਣੀ, ਅੰਮ੍ਰਿਤ ਵੇਲਾ ਤੇ ਅੰਮ੍ਰਿਤ। ਇਹ 3 ਚੀਜ਼ਾਂ ਨੂੰ ਸੇਕ ਨਾ ਲੱਗਣ ਦਿਓ, ਸਿੱਖੀ ਕਦੀ ਨਹੀਂ ਮਰਦੀ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਦੀ ਦਾਤ ਦਿੱਤੀ। ਮੈਂ ਇਹ ਫਿਰ ਕਦੀ ਸਮਾਂ ਬਣਿਆ ਗੁਰਚ ਉਹਨੇ ਪੜ੍ਹਿਆ ਭਾਈ ਸਾਹਿਬ ਨੇ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚ। ਭਾਈ ਨੰਦ ਲਾਲ ਸਾਹਿਬ ਕਹਿੰਦੇ ਹੱਕ ਰਾਮ ਮਹਬੂਬ ਗੁਰੂ ਗੋਬਿੰਦ ਸਿੰਘ, ਤਾਲਬੋ ਮਤਲੂਬ ਗੁਰੂ ਗੋਬਿੰਦ ਸਿੰਘ, ਤਾਲਬੋ ਮਤਲੂਬ ਗੁਰੂ ਗੋਬਿੰਦ ਸਿੰਘ। ਆਪੇ ਆਸ਼ਿਕ ਤੇ ਆਪੇ ਮਸ਼ੂਕ ਹੈ ਗੁਰੂ ਗੋਬਿੰਦ ਸਿੰਘ। ਸਾਜਦੋ ਮਸਜੂਦ ਗੁਰੂ ਗੋਬਿੰਦ ਸਿੰਘ, ਆਪੇ ਸਿਜਦੇ ਕਰਨ ਵਾਲਾ, ਆਪਣੇ ਸਿਜਦੇ ਲੈਣ ਵਾਲਾ ਹੈ। ਪਿਆਰਿਓ ਯਾਦ ਰੱਖਿਓ, ਗੁਰੂ ਚੇਲੇ ਦੀ ਪਰੰਪਰਾ, ਚੇਲਾ ਗੁਰੂ ਬਣੇ, ਗੁਰੂ ਚੇਲਾ ਬਣੇ, ਇਹਦੀ ਸ਼ੁਰੂਆਤ ਕਰਤਾਰਪੁਰ ਤੋਂ ਹੋਈ ਹੈ। ਥੋੜੀ ਜਿਹੀ ਬੇਨਤੀ ਹੋਰ ਕਰਾਂ। ਭਾਈ ਸਾਹਿਬ ਇਹ ਸ਼ਬਦ ਵਰਤ ਕੇ ਹੁਣੇ ਗਏ, ਮੈਂ ਵੀ ਵਰਤਿਆ। ਗੁਰੂ ਸਾਹਿਬ ਨੇ ਕਿਰਪਾਨ ਕੱਢੀ, ਸਿਰ ਲਾ ਦਿੱਤੇ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਗੁਰੂ ਨਾਨਕ ਸਾਹਿਬ ਨੇ ਰੱਬ ਦੇ ਆਤਮ ਬਲ ਦੀ ਕਿਰਪਾਨ ਲਈ ਤੇ ਲੈਣੇ ਦਾ ਸਿਰ ਲਾ ਦਿੱਤਾ। ਤੁਸੀਂ ਪਾਠ ਜਿਹੜੇ ਕਰਦੇ ਤੁਹਾਨੂੰ ਪਤਾ, ਨਾਉ ਕਰਤਾ ਕਾਦਰ ਕਰੇ ਕਿਉਂ ਬੋਲ ਹੋਵੇ, ਜੋਖੀਮ ਦੇ ਗੁਣਾ ਸਤ ਭੈਣ ਭਾਰਾ ਵਖੈ, ਪਾਰੰਗਤ ਦਾਨ ਪੜੀਮ ਦਾ ਨਾਨਕ ਰਾਜ ਚਲਾਇਆ। ਯਾਦ ਰੱਖਿਓ, ਨਾਨਕ ਰਾਜ ਚਲਾਇਆ, ਸੱਚ ਕੋਟ ਸ਼ਤਾਨੀ ਨੀਮ ਦਾ। ਇਹ ਕਿਲੇ ਦੀਆਂ ਨੀਆਂ ਦੇ ਵਿੱਚ ਸੱਚ ਪਿਆ ਹੈ। ਸੱਚ ਕੋਟ ਸ਼ਤਾਨੀ ਨੀਮ ਦੇ ਲੈਣੇ ਧਰਿਉਣ ਛੱਤ ਸਿਰ।
ਕਰ ਸਿਫਤੀ ਅੰਮ੍ਰਿਤ ਪੀਵਦਾ। ਅਗਲੀ ਤੁਕ ਸੁਣੋ, ਮਤ ਗੁਰ ਆਤਮ ਦੇਵ ਦੀ ਖੜਕ ਜ਼ੋਰ ਪ੍ਰਾਕੂਏ ਜੀਦ ਹੈ। ਬਸ ਆਹ ਨੁਕਤਾ ਚੇਤੇ ਰੱਖਿਓ, ਆਹ ਹੀ ਪੰਜਾਂ ਪਿਆਰਿਆਂ 'ਚ ਵਾਪਰਿਆ। ਮਹਾਰਾਜ ਕਹਿੰਦੇ ਮਤ ਗੁਰ ਆਤਮਦੇਵ ਦੀ, ਉਸ ਆਤਮਦੇਵ ਪ੍ਰਮਾਤਮਾ ਦੀ, ਉਹਦੀ ਮਤ ਨਾਲ, ਉਹਦੇ ਸ਼ਬਦ ਨਾਲ ਗੁਰਦੇਵ ਨੇ ਕੀਤਾ। ਮਤ ਗੁਰ ਆਤਮਦੇਵ ਦੀ ਖੜਕ ਜ਼ੋਰ, ਜਿਹੜੀ ਕਿਰਪਾਨ ਹੈ ਪੂਰੇ ਜ਼ੋਰ ਨਾਲ। ਮਹਾਰਾਜ ਕਹਿੰਦੇ ਪੂਰੇ ਪ੍ਰਕਰਮ ਨਾਲ ਚਲਾਈ। ਆਮ ਕਿਰਪਾਨ ਮਾਰਦੇ ਨੇ ਤੇ ਬੰਦਾ ਮਰ ਜਾਂਦਾ। ਕਹਿੰਦੇ ਬਾਬੇ ਨਾਨਕ ਨੇ ਖੜਕ ਚਲਾਈ ਤੇ ਲੈਣੇ ਨੂੰ ਜੀ ਦਾਨ ਮਿਲ ਗਿਆ। ਮਤ ਗੁਰ ਆਤਮਦੇਵ ਦੀ ਖੜਕ ਜ਼ੋਰ ਪ੍ਰਾਕ ਹੋਵੇ ਜੀ ਦੇ। ਅਗਲੀ ਤੁਕ ਮੈਂ ਤਾਂ ਕਹਿਣ ਲੱਗਾ, ਗੁਰ ਦੇ ਰਾਰੇ ਨੂੰ ਸਿਹਾਰੀ ਹੈ। ਗੁਰੂ ਨੇ ਆਪੇ ਗੁਰ ਚੇਲਾ, ਗੁਰ ਚੇਲੇ ਰਹਿ ਰਾਸ ਕੀ। ਇੱਕ ਰਹਿ ਰਾਸ ਦਾ ਅਰਥ ਹੁੰਦਾ ਪੂੰਜੀ, ਇੱਕ ਰਹਿ ਰਾਸ ਦਾ ਹੁੰਦਾ ਅਰਦਾਸ। ਇੱਥੇ ਰਹਿ ਰਾਸ ਦਾ ਅਰਥ ਮੱਥਾ ਟੇਕਣਾ। ਗੁਰੂ ਨੇ ਚੇਲੇ ਨੂੰ ਮੱਥਾ ਟੇਕ ਦਿੱਤਾ। ਨਾਨਕ ਗੁਰੂ ਸਨ, ਉਹ ਚੇਲੇ ਬਣ ਗਏ, ਲੈਣਾ ਅੰਗਦ ਗੁਰੂ ਬਣਾ ਦਿੱਤਾ। ਮੈਂ ਫਿਰ ਬੇਨਤੀ ਕਰਾਂਗਾ ਜੀ, ਇਹਨੂੰ ਰੂਹਾਨੀਅਤ ਨਾਲ ਜੋੜ ਕੇ ਅਰਥ ਕੀਤੇ ਜਾਣ। ਵੀ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕਿਰਪਾ ਕੀਤੀ, ਉਹਨਾਂ ਨੇ ਸਾਡੇ ਤੇ ਬਖਸ਼ਿਸ਼ ਕੀਤੀ, ਪੂਰਾ ਤੇਜ ਪ੍ਰਤਾਪ ਦੇ ਕੇ ਖਾਲਸਾ। ਤੇ ਖਾਲਸਾ ਹੈ ਕਿੱਥੇ? ਕਿੱਥੇ ਹੈ ਖਾਲਸਾ? ਜੇ ਖਾਲਸਾ ਸ਼ਬਦ ਅਖੰਡਤਾ ਦਾ ਪ੍ਰਤੀਕ, ਉੱਥੇ ਗੁਰੂ ਗੋਬਿੰਦ ਸਿੰਘ ਕੋਈ ਨਹੀਂ। ਖਾਲਸਾ ਨਿਰਮਾਣ ਹੈ। ਪ੍ਰੋਫੈਸਰ ਪੂਰਨ ਸਿੰਘ ਦੀ ਇਹ ਗੱਲ ਮੈਂ ਕਹਿ ਕੇ, ਕਿਉਂਕਿ ਮੈਨੂੰ ਘੰਟਾ ਕਿਹਾ ਸੀ ਤੇ ਉਹ ਚੱਲਾ ਹੈ ਨਾ, ਫਿਰ ਤੁਹਾਡਾ ਧੰਨਵਾਦ ਹੈ ਕਿ ਸਮਾਂ ਨਹੀਂ, ਤੁਸੀਂ ਖਰਾਬ ਨਹੀਂ ਕੀਤਾ ਮੈਨੂੰ। ਉਂਝ ਮੈਨੂੰ ਕਰਦੇ ਸਟਾਜਾਂ ਵਾਲੇ ਖਰਾਬ ਹੀ ਨੇ, ਮੈਂ ਸੱਚ ਕਹਿਣਾ ਤੁਹਾਨੂੰ। ਵੇਖੋ, ਉਹ ਕਹਿੰਦਾ ਹੈ, ਉਹਦਾ ਇੱਕ ਲੇਖ ਹੈ ਕਲਗੀ ਵਾਲੇ ਦੀ ਛਵੀ। ਪੂਰਨ ਸਿੰਘ ਨੂੰ ਪੜ੍ਹਨ ਵਾਸਤੇ ਸੁਰਤ ਦਾ ਟਿਕਾ ਚਾਹੀਦਾ ਹੈ। ਮੈਂ ਥੋੜੀ ਜਿਹੀ ਉਦਾਹਰਨ ਦੇਣਾ। ਕਹਿੰਦਾ ਮੇਰੇ ਮਨ 'ਚ ਆਇਆ, ਮੈਂ ਗੁਰੂ ਗੋਬਿੰਦ ਸਿੰਘ ਜੀ ਨਾਲ ਤਸਵੀਰ ਬਣਾਵਾਂਗਾ। ਰੰਗਾਂ ਦਾ ਡੱਬਾ ਲਿਆ, ਕਾਗਜ਼ ਲਿਆ, ਬੁਰਸ਼ ਲੈ ਲੈ, ਪੈਨਸਿਲ ਲੈ ਲਈ, ਤੇ ਕਹਿੰਦਾ ਕਿੱਥੇ ਬੈਠ ਕੇ ਬਣਾਵਾਂ? ਮਨ ਨੇ ਕਿਹਾ ਚੱਲ ਸਤਲੁਜ ਦੇ ਕੰਢੇ ਬਹਿਨੇ ਆ, ਮੌਸਮ ਬੜਾ ਚੰਗਾ ਹੈ ਉੱਥੇ, ਇਹ ਸੁਹਾਵਣਾ ਹੈ। ਤੇ ਕਹਿੰਦੇ ਮੈਂ ਸਤਲੁਜ ਦੇ ਕੰਢੇ ਬਣਾ ਕੇ, ਮੈਂ ਬੜੀ ਗੱਲ ਮੁਕਾ ਦੇਣਾ ਛੇਤੀ, ਮੂਰਤ ਬਣਾਵਾਂ, ਤਸਵੀਰ ਬਣਾਵਾਂ, ਫਿਰ ਮੈਂ ਸੂਰਜ ਸਾਹਮਣੇ ਕਰਾਂ ਤੇ ਨਾਲ ਹੀ ਮੈਂ ਪਾਣੀ 'ਚ ਰੋੜ ਦਿਆਂ। ਨਹੀਂ, ਇਹ ਅਕਾਲ ਦੇ ਸੁੱਤ ਦੀ ਫੋਟੋ ਨਹੀਂ ਬਣ ਸਕਦੀ। ਸੂਰਜ ਦੇ ਸਾਹਮਣੇ ਮੱਧਮ ਕਿਉਂ ਨਹੀਂ ਪੈ ਰਿਹਾ? ਕਹਿੰਦਾ ਮੈਂ ਉਹ ਫੋਟੋ ਰੋੜ ਦਿੱਤੀ। ਮਨ ਨੇ ਕਿਹਾ ਚੱਲ ਪੌਂਟਾ ਸਾਹਿਬ ਚੱਲਨੇ ਆ। ਮਹਾਰਾਜ ਦਰਿਆਵਾਂ ਦੇ ਕੰਢੇ ਰਹੇ। ਯਮੁਨਾ ਨੂੰ ਪੁੱਛਨੇ ਆ ਕਿ ਜਦੋਂ ਕਵੀ ਦਰਬਾਰ ਲਾਉਂਦੇ ਸਨ ਤੇ ਜਦੋਂ ਭਰ ਕੇ ਢਾਲਾਂ ਵੰਡਦੇ ਸਨ ਤੇ ਤੇਰੇ ਕਿਨਾਰੇ ਤੇ ਬਹਿ ਕੇ ਤੂੰ ਦੀ ਧੁਨੀ ਲਾਉਂਦੇ ਸਨ, 6-6 ਘੰਟੇ ਲਾਈ, 16,000 ਵਾਰੀ ਤੂੰ ਕਿਹਾ। ਉਦੋਂ ਗੁਰੂ ਗੋਬਿੰਦ ਸਿੰਘ ਦੇ ਚਿਹਰੇ ਦਾ ਸਰੂਰ ਕਿਹੋ ਜਿਹਾ ਸੀ, ਕਿਹੋ ਜਿਹਾ ਨੂਰ ਸੀ। ਕਹਿੰਦਾ ਮੈਂ ਜਮਨਾ ਨੂੰ ਪੁੱਛਿਆ, ਉਹ ਵੀ ਚੁੱਪ। ਫੋਟੋ ਉੱਥੇ ਵੀ ਬਣਾਈ, ਪਰ ਕਹਿੰਦਾ ਉਹ ਵੀ ਰੋੜ ਦਿੱਤੀ। ਫਿਰ ਮਨ ਚ ਆਇਆ ਚੱਲ ਪਟਨਾ ਸਾਹਿਬ ਚੱਲੀਏ। ਉਡਾਰੀ ਮਾਰਦਾ ਨਾ। ਪਟਨੇ ਦੀ ਗੰਗਾ ਨੂੰ ਪੁੱਛਨੇ ਆ ਕਿ ਲੋਕੀ ਤੇਰੀ ਪੂਜਾ ਕਰਕੇ ਤੇਰੇ ਤੋਂ ਮੰਗਦੇ ਨੇ। ਗੁਰੂ ਗੋਬਿੰਦ ਸਿੰਘ ਤੇ ਤੈਨੂੰ ਦੇ ਕੇ ਗਿਆ ਸੀ ਕੰਗਣ। ਤੁਹਾਨੂੰ ਪਤਾ ਕੰਗਣ ਘਾਟ ਉੱਥੇ ਸਥਾਨ ਹੈ। ਜਦੋਂ ਤੇਰੇ 'ਚ ਬੈਠ ਆਉਂਦੇ ਸਨ ਕਿਨਾਰੇ ਤੇ, ਉਸ ਬਾਲਾ ਪ੍ਰੀਤਮ ਦਾ ਸਰੂਪ ਹੀ ਦੱਸ ਦੇ। ਕਹਿੰਦਾ ਗੰਗਾ ਦੇ ਕਿਨਾਰੇ ਬਣਾਈ, ਫਿਰ ਵੀ ਸਵਾਦ ਨਹੀਂ ਆਇਆ, ਰੋੜ ਦਿੱਤੀ। ਕਹਿੰਦਾ ਫਿਰ ਮਨ ਨੇ ਕਿਹਾ ਚੱਲ ਨੰਦੇੜ ਚਲੇ ਗਏ। ਉੱਥੇ ਗੋਦਾਵਰੀ ਕੰਢੇ ਗੁਰਦੇਵ ਨੇ ਬਹਾਦਰ ਸ਼ਾਹ ਨੂੰ ਦਿੱਤੇ ਹੋਏ ਹੀਰੇ ਨੂੰ ਸੱਟਿਆ ਸੀ। ਇਹ ਬੜਾ ਡੂੰਘੇ ਅਰਥ ਰੱਖਦਾ ਜੀ ਹੀਰਾ ਸੱਟਣਾ। ਇਹ ਹੀਰਾ ਇੱਕ ਪ੍ਰਤੀਕ ਹੀ ਸੀ। ਗੱਲ ਤਾਂ ਚੱਲਦੀ ਪਈ ਸੀ, ਨੰਦੇੜ ਤਾਂ ਗੱਲ ਨਹੀਂ ਮੁੱਕੀ। ਹੀਰਾ ਗੁਰਦੇਵ ਨੇ ਗੋਦਾਵਰੀ ਸੱਟ ਦਿੱਤਾ। ਬਾਦਸ਼ਾਹ ਦਾ ਭੁਲੇਖਾ ਕੱਢਣ ਲਈ ਵੀ ਮੇਰੀ ਮੰਜ਼ਿਲ ਹੀਰੇ ਨਹੀਂ, ਮਤ ਸਮਝ ਹੀਰੇ। ਜਦੋਂ ਦਰਿਆ ਸੱਟਿਆ, ਅਸੀਂ ਇਸ ਸਾਖੀ ਨੂੰ ਮੰਨਦੇ ਹਾਂ। ਉਹ ਕਹਿੰਦਾ ਜੀ ਬੜਾ ਕੀਮਤੀ। ਹਜ਼ੂਰ ਨੇ ਨਜ਼ਰ ਭਰ ਕੇ ਦੇਖਿਆ ਤੇ ਗੋਦਾਵਰੀ ਦੀ ਤੈ ਜਗਮਗਾ ਉੱਠੀ। ਕਹਿਣ ਲੱਗੇ ਬਾਦਸ਼ਾਹ ਆਪਣਾ ਪਹਿਚਾਨ ਲੈ। ਗੁਰੂ ਗੋਬਿੰਦ ਸਿੰਘ ਜੀ ਦੀ ਨਜ਼ਰ ਪੈ ਜਾਏ ਤੇ ਰੇਤ ਦੇ ਕਣ ਵੀ ਹੀਰੇ ਬਣ ਜਾਂਦੇ ਆ। ਉਹ ਕਹਿੰਦਾ ਮੇਰੇ ਮਨ ਚ ਆਇਆ, ਉਦੋਂ ਕਿਹੋ ਜੀ ਬੇਪਰਵਾਹੀ ਸੀ ਸ਼ਹਿਨਸ਼ਾਹ ਦੇ ਮੁਖ ਤੇ ਜਦੋਂ ਹੀਰਾ ਸੱਟਿਆ। ਕਹਿੰਦਾ ਗੋਦਾਵਰੀ ਵੀ ਕੋਈ ਨਹੀਂ ਬੋਲੀ। ਮਨ ਨੇ ਕਿਹਾ ਛੱਡ ਡੱਬਾ ਪਰ, ਐਵੇਂ ਕਾਗਜ਼ ਚੁੱਕੀ ਫਿਰਨੇ। ਗੁਰੂ ਗੋਬਿੰਦ ਸਿੰਘ ਦੀਆਂ ਅਕਾਲ ਦੇ ਸੋਧੀਆਂ ਫੋਟੋਆਂ ਕਾਗਜ਼ਾਂ ਤੇ ਬਣਦੀਆਂ ਨੇ। ਕਹਿੰਦਾ ਚੱਲ ਇਹਨਾਂ ਨੂੰ ਪੁੱਛ। ਨਾ ਸਤਲੁਜ ਬੋਲੇ, ਨਾ ਯਮੁਨਾ ਬੋਲੇ, ਨਾ ਗੋਦਾਵਰੀ ਬੋਲੇ, ਨਾ ਗੰਗਾ ਬੋਲੇ। ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ। ਚੱਲ ਮਣਾ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦੇ ਕੇ ਗਏ ਨੇ ਇੱਥੇ ਗੁਰੂ ਗੋਬਿੰਦ ਸਿੰਘ।
ਕਹਿੰਦੇ ਮੱਥਾ ਟੇਕਿਆ, ਆਵਾਜ਼ ਆਈ, ਉਹ ਪੂਰਨ ਸਿਆਂ ਜਿਨ੍ਹਾਂ ਨੂੰ ਪੁੱਛਣ ਗਿਆ ਉਹ ਬੋਲਣ ਜੋਗੇ ਨਹੀਂ, ਜਿਨ੍ਹਾਂ ਨੂੰ ਇੱਕ ਵਾਰੀ ਸ਼ੋਅ ਮਿਲ ਜਾਏ ਉਹ ਬੋਲਣ ਜੋਗੇ ਕਿੱਥੇ ਰਹਿੰਦੇ ਆ, ਉਹਨਾਂ ਨੇ ਕੀ ਬੋਲਣਾ ਹੈ। ਤੇ ਕਹਿੰਦੇ ਨੇ ਆਵਾਜ਼ ਆਈ ਕਾਗਜ਼ਾਂ ਤੇ ਨਾ ਮੈਨੂੰ ਲੁੱਭ, ਮੈਂ ਖਾਲਸੇ ਦੇ ਹਿਰਦੇ ਵਿੱਚ ਬੈਠਾ ਹੋਇਆ ਹਾਂ, ਮੇਰੀ ਤਸਵੀਰ, ਮੈਂ ਸਿੱਖ ਦੇ ਦਿਲ 'ਚ ਰਹਿਣਾ ਵਾਂ। ਤੇ ਜਦੋਂ ਬਾਣੀ ਪੜ੍ਹਦਾ ਰਹਿਤ ਦਾ ਧਾਰ ਨਹੀਂ ਰਹਿੰਦਾ, ਤੂੰ ਇੱਕ ਫੋਟੋ ਲੈ ਕੇ ਕਿੱਥੇ ਤੁਰਿਆ ਫਿਰੇਗਾ, ਜਿੱਥੇ ਜਿੱਥੇ ਖਾਲਸਾ ਸਾਰਿਆਂ ਵਿੱਚ ਮੇਰੀਆਂ ਤਸਵੀਰਾਂ ਨੇ, ਮੈਂ ਉਹਨਾਂ ਵਿੱਚ ਵਰਤਣਾ। ਇਹਨੂੰ ਸਤਿਗੁਰਾਂ ਨੇ ਕਿਹਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੁ ਨਿਵਾਸ। ਅਗਲੀ ਗੱਲ, 14 ਜੰਗਾਂ ਲੜੀਆਂ ਨਾ ਜੀ, ਇੱਕ ਪੱਖ ਅਸੀਂ ਰੱਖਨੇ ਆ, ਪਰ ਮੇਰੀ ਇੱਕ ਬੇਨਤੀ ਹੈ, ਮੁੱਦਨ ਵੀ ਕਿਹਾ ਅਕਾਲ ਉਸਤ ਪੜ੍ਹ ਕੇ ਦੇਖਿਓ ਪਿਆਰਿਓ, ਭਰਮ ਦੇ ਛੋੜ ਕੱਟੇ ਜਾਂਦੇ ਆ। ਡਿਫੈਂਸ 'ਚ ਹੀ ਲੜੀਆਂ, ਚੜ ਕੇ ਆਉਂਦੇ ਰਹੇ, ਪਹਾੜੀ ਬੇਈਮਾਨ ਸਨ, ਜਦੋਂ ਮੌਕਾ ਹੁੰਦਾ ਸੀ ਰਲ ਜਾਂਦੇ ਸਨ, ਦਗਾ ਕਰਦੇ ਸਾਡੇ ਲੋਕ। ਇਹ ਕਹਿੰਦੇ ਜੀ ਇਹ ਮੁਸਲਮਾਨਾਂ ਖਿਲਾਫ ਇਹ ਤੱਕ ਬਿਲਕੁਲ ਲੜੀਆਂ ਨੇ, ਪਰ ਮੈਂ ਕਿਸੇ ਦਾ ਪੱਖ ਨਹੀਂ ਲਾਂਗਾ। ਪਹਾੜੀਏ ਰੱਜ ਕੇ ਸ਼ਰਾਰਤੀ ਸਨ, ਮੇਰੇ ਲਫ਼ਜ਼ ਬੜਾ ਭੈੜਾ ਵਰਤ ਲਿਆ। ਗੁਰਦੇਵ ਨੇ ਕਿਹਾ ਇਹ ਬੇਈਮਾਨ ਬੁੱਤ ਪੂਜਕ ਨੇ, ਔਰੰਗਜ਼ੇਬ ਨੂੰ ਕਿਹਾ ਮੈਂ ਬੁੱਤ ਨਹੀਂ ਪੂਜਦਾ, ਮੈਂ ਵਾਹਿਦ ਇੱਕ ਰੱਬ ਨੂੰ ਮਿਲਣਾ ਮੰਨਣਾ ਵਾ। ਇਸੇ ਕਰਕੇ ਜ਼ਫਰਨਾਮੇ 'ਚ ਉਹਦੀ ਕਸਮ ਚੇਤੇ ਕਰਾ ਕੇ ਕਿਹਾ ਕਿ ਮੁਸਲਮਾਨ ਰੱਬ ਦੀ ਸਹੁੰ ਖਾ ਕੇ ਮੁਕਰਨਾ ਨਹੀਂ ਚਾਹੀਦਾ। ਮਰਾ ਐਤਬਾਰੇ ਬਰੀ ਕਸਮ ਨੇਸਤ ਕੇ ਏਜ਼ਦ ਗਵਾਹ ਅਸਤ ਯਜ਼ਦਾ ਯਕੇਸਤ, ਯਜ਼ਦਾ ਰੱਬ ਦੀ ਸਹੁੰ ਚੁੱਕ ਕੇ ਮੁਕਰ ਜਾਣਾ, ਤੂੰ ਮੁਸਲਮਾਨ ਨਹੀਂ। ਨਾ ਕਤਰਾ ਮਰਾ ਇਤਬਾਰੇ ਬਰੋਸਤ ਕੇ ਬਖਸ਼ੀ ਵਾ ਦਿਵਾ ਖਮਾ ਕਿਜ਼ਬ ਗੋਸ਼ਤ, ਮੈਨੂੰ ਰੰਚ ਮਾਤਰ ਵੀ ਤੇਰੀ ਸਹੁੰ ਤੇ ਭਰੋਸਾ ਨਹੀਂ। ਮੈਂ ਆਪ ਨੂੰ ਇੱਕ ਬੇਨਤੀ ਕਰਾਂ ਜੀ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਨੇ ਸਾਡੇ ਤੇ ਬਖਸ਼ਿਸ਼ ਕੀਤੀ। ਖਾਲਸਾ ਜੀ ਰਹਿਤਾਂ ਨੂੰ ਧਾਰਨ ਕਰੀਏ, ਕਰੈਤਾਂ ਤੋਂ ਬਚੀਏ, ਸੱਚੇ ਵੇ ਜੋਤੀ ਜੋ ਜਰੂਰ ਮਾਨੇ। ਗੁਰੂ ਗੋਬਿੰਦ ਸਿੰਘ ਜੀ ਤੁਰ ਗਏ ਨਹੀਂ ਪਿਆਰਿਓ, ਨਹੀਂ ਗਏ। ਇੱਕ ਲੜਾਈ ਬਸ ਗੁਰੂ ਗੋਬਿੰਦ ਸਿੰਘ ਨੇ ਸ਼ੁਰੂ ਕੀਤੀ। ਮੈਂ 14 ਦਾ ਜ਼ਿਕਰ ਕੀਤਾ ਨਾ, 14 ਲੜੀਆਂ ਡਿਫੈਂਸ, ਅਖੀਰ ਵਾਲੀ ਮੁਕਤਸਰ। ਹਾਂ ਰਾਜਪੂਤਾਨੇ ਝੜਪ ਹੁੰਦੀ ਹੈ, ਭਾਈ ਮਾਨ ਸਿੰਘ ਜਿੱਤੇ ਸ਼ਹੀਦ ਹੁੰਦੇ ਆ। ਹਾਂ ਇੱਕ ਨਦੇੜ ਤੋਂ ਸ਼ੁਰੂ ਕੀਤੀ, 5 ਤੀਰ ਦਿੱਤੇ, ਨਿਸ਼ਾਨ ਦਿੱਤਾ, ਨਗਾਰਾ ਦਿੱਤਾ, 5 ਸਿੰਘ ਦਿੱਤੇ। ਹੁਣ ਮਨ ਚ ਉੱਠੇਗਾ ਵੀ ਚਮਕੌਰ 'ਚ ਇਹ 5 ਤੀਰ ਕਿਉਂ ਨਾ ਚੱਲੇ? ਨਾਸਤਕ ਤੇ ਕਹਿ ਦੇਣਗੇ ਨਹੀਂ, 5 ਤੀਰ ਨਹੀਂ ਦਿੱਤੇ, ਗੁਰੂ ਗੋਬਿੰਦ ਸਿੰਘ ਨੇ ਸ਼ੁਰੂਆਤ ਕਰ ਦਿੱਤੀ। ਜਿਹੜੀ ਜੰਗ ਸ਼ੁਰੂ ਹੋਈ ਅੱਜ ਤੱਕ ਵੀ ਬੁੱਝੀ ਨਹੀਂ। ਉਹਨੂੰ ਸਿਰਫ ਆਪਾਂ ਸਮਝ ਨਾ ਬਣੀਏ, ਰੂਹਾਨੀ ਖੇਡਾਂ ਵੱਖਰੀਆਂ ਹੁੰਦੀਆਂ ਨੇ। ਸਤਿਗੁਰੂ ਕਿਰਪਾ ਕਰੇ ਜੀ। ਆਪ ਸੰਗਤ ਦਾ ਬਹੁਤ ਧੰਨਵਾਦ। ਥੋੜਾ ਨਾਮ ਜਪ ਲਈਏ ਜੀ। ਹਾਂਜੀ ਤੁਸੀਂ ਬੜੀ ਇਕਾਗਰਤਾ ਬਖਸ਼ੀ ਹੈ, ਤੇ ਮੈਂ 9 ਦਿਨ ਹਾਜ਼ਰੀ ਭਰੀ ਹੈ, ਮੇਰੇ ਤੋਂ ਕੋਈ ਬੋਲਦਿਆਂ ਲਫ਼ਜ਼ ਤਲਫ਼ਜ਼ ਤੇ ਇੱਥੇ ਮਾਫ ਕਰ ਦਿਆ, ਬਾਅਦ 'ਚ ਨਾ ਗੱਲਾਂ ਕਰਿਓ। ਮੈਂ ਸੱਚੀ, ਮੈਨੂੰ ਪਤਾ ਹੈ ਨਾ ਆਪਣੇ ਬੰਦਿਆਂ ਦਾ, ਕਈਆਂ ਹੁਣ ਕਹਿਣਾ ਨਹੀਂ ਸੀ ਕਹਿਣਾ ਚਾਹੀਦਾ, ਮੇਰਾ ਤਜਰਬਾ ਹਰ ਸਟੇਜ ਦਾ। ਮੈਂ ਮਾਫੀ ਮੰਗ ਲਈ ਹੈ ਨਾ, ਕੋਈ ਲਫ਼ਜ਼ ਹੋ ਸਕਦਾ ਵੀ ਠੀਕ ਨਾ ਕਿਹਾ ਗਿਆ ਹੋਵੇ, ਸਿਧਾਂਤ ਤੋਂ ਮੈਂ ਗਲਤ ਵੀ ਜਾ ਸਕਣਾ ਵਾ, ਮੈਂ ਪੂਰਾ ਥੋੜਾ, ਆਪ ਬਖਸ਼ ਦਿਆ ਜੇ। ਦੂਸਰੀ ਬੇਨਤੀ, ਮੈਂ ਪ੍ਰਬੰਧਕ ਵੀਰਾਂ ਦਾ ਭਾਈ ਰਵਿੰਦਰ ਸਿੰਘ, ਮੁੱਖ ਸੇਵਾਦਾਰ ਭਾਈ ਅਮਰਜੀਤ ਸਿੰਘ, ਭਾਈ ਹਰਨੇਕ ਸਿੰਘ, ਗੁਲਪਿੰਦਰ ਸਿੰਘ, ਤੁਹਾਡਾ ਸਭ ਦਾ, ਸੰਗਤ ਦਾ ਜੀ, ਰੋਮ ਰੋਮ ਕਰਕੇ ਬੈਠੇ ਪੰਮਾ ਜੀ, ਸਾਰਿਆਂ ਦਾ ਧੰਨਵਾਦ। ਖਾਸ ਕਰਕੇ ਬਾਪੂ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨੇ ਤਕਰੀਬਨ ਮੈਨੂੰ 28 ਸਾਲ ਹੋ ਗਏ ਇਸ ਸਟੇਜ ਨਾਲ ਵੀ ਜੋੜੀ ਰੱਖਿਆ, ਇਸ ਇਲਾਕੇ ਦੀ ਸੰਗਤ ਨਾਲ ਵੀ ਜੋੜੀ ਰੱਖਿਆ। ਗੁਰਮੁਖੋ ਇੱਕੋ ਅਰਦਾਸ ਕਰਿਓ, ਸਤਿਗੁਰੂ ਸਾਨੂੰ ਸਿੱਖੀ ਦੀ ਦਾਤ ਬਖਸ਼ੇ, ਸਾਨੂੰ ਆਪਣਾ ਘਰ ਬਖਸ਼ੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਓ ਪਹਿਲਾਂ ਦਾਸ ਬੋਲੇਗਾ, ਫਿਰ ਖਾਲਸਾ ਜੀ ਤੁਸੀਂ ਬੋਲਣਾ, ਤੀਜੇ ਹਿੱਸੇ ਵਿੱਚ ਬੀਬੀਆਂ ਪੈਣਾ। ਸਾਰੇ ਅੱਜ ਤੁਹਾਡੀ ਸਭ ਤੋਂ ਵੱਡੀ ਅਸੀਸ ਮੇਰੇ ਲਈ ਇਹ ਵੇ, ਨਾਮ ਤੋਂ ਵੱਡੀ ਤੇ ਅਸੀਸ ਹੀ ਕੋਈ ਨਹੀਂ ਜੀ। ਕਰੋ ਕਿਰਪਾ ਸੰਗਤ ਜੀ, ਵਿੱਚ ਸੰਗਤ ਹਰ ਪ੍ਰਵਸ ਹੈ ਜੀਓ। ਕਰੋ ਕਿਰਪਾ ਔਰ ਉਚਾਰਨ ਕਰੋ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਰੇ ਸਿੰਘ ਬੋਲੋ ਵੀ ਅੱਜ। ਬੀਬੀ ਉੱਚੀ ਆਵਾਜ਼। ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ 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 ਸਤਨਾਮ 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 ਜੀ ਵਾਹਿਗੁਰੂ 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 ਜੀ ਸਾਰੇ ਕਿਰਪਾ ਸਤਨਾਮ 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 ਜੀ ਵਾਹਿਗੁਰੂ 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 ਜੀ
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਹਜ਼ੂਰੀ 'ਚ ਸ਼ਲੋਕ ਦਾ ਉਚਾਰਨ ਕਰਦਿਆਂ, ਸ਼ਾਬਦਿਕ ਅਰਥ ਕਰਦਿਆਂ, ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ ਨੇ। ਸਾਧ ਸੰਗਤ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਪਈ ਅਕਾਲ ਕੀ, ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹਿ ਦਿਲੋਂ ਧੰਨਵਾਦ ਕਰਦਾ ਹਾਂ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਹੁਣਾਂ ਦਾ, ਜਿਨ੍ਹਾਂ ਨੇ ਇਸ ਗੁਰਮਤਿ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਕੇ ਸਾਨੂੰ ਧੰਨਤਾ ਦੇ ਯੋਗ ਬਣਾਇਆ ਹੈ। ਤੇ ਮੈਂ ਦੋਨੋਂ ਹੱਥ ਜੋੜ ਕੇ ਭਾਈ ਸਾਹਿਬ ਪਾਸੋਂ ਖਿਮਾ ਮੰਗਦਾ ਹਾਂ ਜੇ 9 ਦਿਨਾਂ ਦੇ ਸਮਾਗਮ ਦੇ ਵਿੱਚ ਕੋਈ ਵੀ ਵਾਧਾ ਘਾਟਾ ਹੋਇਆ ਹੋਵੇ, ਉਸ ਲਈ ਮੈਂ ਆਪ ਜੀਆਂ ਪਾਸੋਂ ਖਿਮਾ ਮੰਗਦਾ ਹਾਂ। ਤੇ ਅਰਦਾਸ ਕਰਿਓ ਕਿ ਇਸੇ ਤਰ੍ਹਾਂ ਆਪਣਾ ਪਿਆਰ ਬਣਿਆ ਰਹੇ ਤੇ ਆਪਾਂ ਸਾਰੇ ਜਾਣੇ ਰਲ ਮਿਲ ਕੇ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰਦੇ ਰਹੀਏ। ਹੁਣ ਮੈਂ ਬੇਨਤੀ ਕਰੂੰਗਾ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਗੁਰਸੇਵਕ ਸਿੰਘ ਜੀ ਤੇ ਨਾਲ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਦੇ ਜੋ ਮੈਂਬਰ ਹਨ ਕਿ ਉਹ ਭਾਈ ਸਾਹਿਬ ਹੁਣਾਂ ਨੂੰ ਸਿਰੋਂ ਪਾਓ ਦੀ ਦਾਤ ਦੇਣ ਜੀ। ਹਾਂਜੀ ਭਾਈ ਸਾਹਿਬ ਆਪ ਸੰਗਤਾਂ ਨੂੰ ਬੇਨਤੀ ਹੈ ਥੋੜਾ ਜਿਹਾ ਟਿਕਾਓ ਬਖਸ਼ੋ ਜੀ। ਹਾਂਜੀ ਬੋਲੇ ਸੋ ਨਿਹਾਲ। ਅਰਦਾਸ ਕਰਦਾ ਹਾਂ ਕਿ ਗੁਰੂ ਪਾਤਸ਼ਾਹ ਹੋਰ ਚੜ੍ਹਦੀ ਕਲਾ ਬਖਸ਼ਣ ਤੇ ਇਸੇ ਤਰ੍ਹਾਂ ਸਿੱਖ ਕੌਮ ਦੀ ਸੇਵਾ ਕਰਦੇ ਰਹਿਣ। ਫਿਰ ਇੱਕ ਵਾਰੀ ਭਾਈ ਸਾਹਿਬ ਜੀ ਕੋਈ ਵੀ ਗਲਤੀ ਹੋਵੇ ਤਾਂ ਦੋਨੋਂ ਹੱਥ ਜੋੜ ਕੇ ਮਾਫੀ ਮੰਗਦੇ ਆ ਜੀ। ਹੁਣ ਮੈਂ ਬੇਨਤੀ ਕਰੂੰਗਾ ਭਾਈ ਸਾਹਿਬ ਹੁਣਾਂ ਨੂੰ, ਹਾਂਜੀ ਭਾਈ ਸਾਹਿਬ ਹੁਣਾਂ ਨੂੰ ਬੇਨਤੀ ਕਰੂੰਗਾ ਜੋ ਉਹਨਾਂ ਦੇ ਨਾਲ ਸਿੰਘ ਆਏ ਹਨ ਉਹਨਾਂ ਨੂੰ ਵੀ ਸਰੋਪੇ ਦੀ ਦਾਤ। ਭਾਈ ਹਰਦੀਪ ਸਿੰਘ ਜੀ ਬੋਲੇ ਸੋ ਨਿਹਾਲ। ਤੇ ਹੁਣ ਮੈਂ ਭਾਈ ਸਾਹਿਬ ਹੁਣਾਂ ਨੂੰ ਬੇਨਤੀ ਕਰੂੰਗਾ ਭਾਈ ਪਿੰਦਰਪਾਲ ਸਿੰਘ ਹੁਣਾਂ ਨੂੰ ਕਿ ਉਹਨਾਂ ਦੇ ਬਹੁਤ ਹੀ ਸਨਮਾਨਯੋਗ ਤੇ ਸਾਡੇ ਸਾਰਿਆਂ ਦੇ ਸਨਮਾਨਯੋਗ ਜੋ ਇਸ ਗੁਰੂ ਘਰ ਦੇ ਵਿੱਚ ਗੁਰਬਾਣੀ ਕੰਠ ਮੁਕਾਬਲੇ ਬੱਚਿਆਂ ਦੇ ਕਰਾਉਂਦੇ ਹਨ, ਆਪਾਂ ਸਾਰੇ ਉਹਨਾਂ ਨੂੰ ਜਾਣਦੇ ਹਾਂ। ਉਹ ਇਸ ਸਟੇਜ ਦੇ ਉੱਤੇ ਵੀ ਸੇਵਾ ਕਰਦੇ ਰਹੇ ਹਨ। ਬਾਬਾ ਜੋਗਿੰਦਰ ਸਿੰਘ ਜੀ ਉਹਨਾਂ ਨੂੰ ਸ਼ੀਲਡ ਜੋ ਗੁਰੂ ਘਰ ਵੱਲੋਂ ਤਿਆਰ ਕੀਤੀ ਹੈ ਉਹ ਦੇਣਗੇ। ਤੇ ਨਾਲ ਹੀ ਭਾਈ ਰਾਜਨ ਸਿੰਘ ਜੀ ਗਰੇਵਾਲ ਜੋ ਅੱਜ ਕੱਲ੍ਹ ਭਾਈ ਰਾਜਨ ਸਿੰਘ ਜੀ ਰਬਾਬੀ ਵੱਜਦੇ ਹਨ ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਉਹਨਾਂ ਨੇ ਰਬਾਬ ਵਜਾਈ ਹੈ। ਬਾਬਾ ਜੀ ਨੂੰ ਮੈਂ ਬੇਨਤੀ ਕਰੂੰਗਾ ਬਾਬਾ ਜੀ ਤੇ ਨਾਲ ਹੀ ਰਾਜਨ ਸਿੰਘ ਨੂੰ ਕੋਈ ਸਿੰਘ ਹੈਲਪ ਕਰਕੇ ਖੜ ਜਾਓ ਤੇ ਵੇਟ ਕਰ ਲਓ। ਤੇ ਉਹਨਾਂ ਤੋਂ ਬਾਅਦ ਆਪਣੇ ਪੰਜਾਬੀ ਰੇਡੀਓ ਦੇ ਸੰਚਾਲਕ ਭਾਈ ਸਾਹਿਬ ਭਾਈ ਹਰਜੋਤ ਸਿੰਘ ਜੀ ਖਾਲਸਾ ਜੋ ਕਮਿਊਨਿਟੀ ਦੇ ਨਾਲ ਹਰ ਵਕਤ ਖੜਦੇ ਹਨ ਤੇ ਹਰ ਵੇਲੇ ਕਮਿਊਨਿਟੀ ਦੀ ਹੈਲਪ ਕਰਦੇ ਹਨ। ਬੋਲੇ ਸੋ ਨਿਹਾਲ। ਹੁਣ ਰਾਜਨ ਸਿੰਘ ਹੁਣਾਂ ਨੂੰ ਬੇਨਤੀ ਕਰਦਾ ਹਾਂ ਕਿ ਉਹਨਾਂ ਨੂੰ ਵੀ ਅੱਗੇ ਲੈ ਕੇ ਚੱਲੋ ਜੀ। ਇਹ ਸਿੰਘ ਉਹ ਆ ਜਿਹੜੇ ਨੇਤਰਾਂ ਦੇ ਨਾਲ ਆਪਾਂ ਗੁਰੂ ਘਰ ਆਉਂਦੇ ਆ ਨਾ, ਇਹ ਸਿੰਘ ਦੇ ਕੋਲ ਹੈ ਨਹੀਂ ਤੇ ਕੀਰਤਨੀਆਂ ਇੰਨਾ ਤਗੜਾ ਇੰਨਾ ਪਿਆਰ ਕਰਦਾ ਨਾ ਗੁਰੂ ਸਾਹਿਬ। ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਵੀ ਇਹਨਾਂ ਨੇ ਕੀਰਤਨ ਕੀਤਾ ਹੈ। ਬੋਲੇ ਸੋ ਨਿਹਾਲ। ਇੱਕ ਬੇਨਤੀ ਮੈਂ ਕਰਾਂ, ਜਿੰਨਾ ਆਪਾਂ ਅੱਖਾਂ ਵਾਲੇ ਇੱਥੇ ਆ ਕੇ ਇੱਕ ਦੂਜੇ ਨੂੰ ਦੇਖਦੇ ਆ ਨਾ ਕਿ ਮੇਰਾ ਫਲਾਨਾ ਵੀ ਦੁਸ਼ਮਣ ਆਇਆ ਤੇ ਘਰੋਂ ਤੱਕ ਕੇ ਲੜਨ ਆਉਂਦੇ ਆ ਨਗਰ ਕੀਰਤਨ ਦੇ ਵਿੱਚ, ਇਸ ਬੱਚੇ ਵੱਲ ਦੇਖਿਓ, ਇਸ ਬੱਚੇ ਨੂੰ ਪੁੱਛ ਕੇ ਦੇਖਿਓ ਕਿ ਗੁਰੂ ਰਾਮਦਾਸ ਮਹਾਰਾਜ ਹੁੰਦੇ ਕੀ ਆ ਤੇ ਸਾਡੇ ਗੁਰੂ ਸਾਹਿਬ ਹੈ ਕੀ ਆ ਜੋ ਸਾਨੂੰ ਨਹੀਂ ਦੇ ਦੇ।
ਹੁਣ ਮੈਂ ਬੇਨਤੀ ਕਰੂੰਗਾ ਭਾਈ ਸਾਹਿਬ ਭਾਈ ਹਰਜੋਤ ਸਿੰਘ ਜੀ ਖਾਲਸਾ, ਜੋ ਪੰਜਾਬੀ ਰੇਡੀਓ ਦੇ ਸੰਚਾਲਕ ਹਨ ਤੇ ਹਰ ਵੇਲੇ ਕਮਿਊਨਿਟੀ ਦੇ ਨਾਲ ਵੱਧ ਚੜ੍ਹ ਕੇ ਸੇਵਾਵਾਂ ਕਰਦੇ ਹਨ। ਕੋਈ ਵੀ ਮਸਲਾ ਹੋਵੇ ਰੇਡੀਓ ਦੇ ਉੱਤੇ ਜ਼ਰੂਰ ਟਾਕ ਸ਼ੋਅ ਕਰਦੇ ਹਨ ਤੇ ਹਮੇਸ਼ਾ ਹੀ ਚੜ੍ਹਦੀ ਕਲਾ ਵਾਸਤੇ ਬੋਲੇ ਸੋ ਨਿਹਾਲ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਤਿਕਾਰਯੋਗ ਭਾਈ ਸਾਹਿਬ ਇਕਬਾਲਪ੍ਰੀਤ ਸਿੰਘ ਜੀ, ਜੇ ਸੰਗਤ ਦੇ ਵਿੱਚ ਹੋਣ ਤੇ ਉਹ ਵੀ ਭਾਈ ਸਾਹਿਬ ਪਾਸੋਂ ਆ ਕੇ ਸਿਰੋਂ ਪਾਉ ਦੀ ਦਾਤ ਪ੍ਰਾਪਤ ਕਰਨ ਜੀ। ਭਾਈ ਸਾਹਿਬ ਭਾਈ ਇਕਬਾਲਪ੍ਰੀਤ ਸਿੰਘ ਜੀ, ਜੇ ਨਹੀਂ ਹੈਗੇ ਸੰਗਤ ਵਿੱਚ ਧੰਨਵਾਦ। ਫਿਰ ਇੱਕ ਵਾਰੀ ਪੰਜਾਬੀ ਰੇਡੀਓ ਆ ਗਿਆ ਜੀ। ਠੀਕ ਹੈ। ਬੋਲੇ ਸੋ ਨਿਹਾਲ। ਤੇ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਆਪਣੀ ਸ਼ੀਲਡ ਭਾਈ ਸਾਹਿਬ ਹੁਣਾਂ ਪਾਸੋਂ ਲੈ ਲੈਣ ਜੀ। ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ, ਜੋ ਬਗਦਾਦ ਦੇ ਵਿੱਚ ਗੁਰੂ ਨਾਨਕ ਮਿਸ਼ਨ ਹੈ, ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਪੀਰ ਬਹਿਲੌਲ ਸ਼ਾਹ ਦਸਤਗੀਰ ਦੇ ਨਾਲ ਵਾਰਤਾਤ ਹੋਈ ਸੀ, ਜਿਸ ਪੱਥਰ ਦੇ ਉੱਤੇ ਬੈਠ ਕੇ ਉਹਨਾਂ ਨੇ ਗੁਰੂ ਪਾਤਸ਼ਾਹ ਦੇ ਨਾਲ ਗੱਲਬਾਤ ਕੀਤੀ ਸੀ। ਬੋਲੇ ਸੋ ਨਿਹਾਲ। ਤੇ ਉਸ ਜਗ੍ਹਾ ਨੂੰ ਮੁੜ ਤੋਂ ਸਰਜੀਤ ਕਰਨ ਲਈ ਬਗਦਾਦ ਦੇ ਵਿੱਚ 3 ਮੈਂਬਰੀ ਕਮੇਟੀ ਬਣੀ ਹੈ। ਇਹ ਉਹਨਾਂ ਦੇ ਮੁਖੀ ਹਨ, ਜੋ ਉੱਥੇ ਜਾ ਕੇ ਇਹਨਾਂ ਨੇ ਸੇਵਾਵਾਂ ਕੀਤੀਆਂ। ਭਾਈ ਗੁਲਵਿੰਦਰ ਸਿੰਘ ਜੀ ਪਿੰਦਾ ਇਹਨਾਂ ਦੇ ਨਾਲ ਹੈ ਤੇ ਉਹਨਾਂ ਨੂੰ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰੂੰਗਾ ਸਭ ਤੋਂ ਪਹਿਲਾਂ ਭਾਈ ਸਾਹਿਬ ਭਾਈ ਇਕਬਾਲਪ੍ਰੀਤ ਸਿੰਘ ਜੀ, ਇਹ ਉਹ ਗੁਰਮੁਖ ਪਿਆਰਾ ਹੈ ਜਿਸ ਨੇ ਨਿਸ਼ਾਂਤ ਸ਼ਰਮਾ, ਜਦੋਂ ਉਹ ਜੇਲ੍ਹ ਦੇ ਵਿੱਚ ਸੀ ਤੇ ਉਹਦੀ ਕਟਾਈ ਕੀਤੀ ਸੀ ਇਹਨਾਂ ਸਿੰਘਾਂ ਨੇ। ਇਹ ਉਹ ਸਿੰਘ ਹੈ ਤੇ ਇਹਨਾਂ ਨੇ 9/25/2018 ਨੂੰ ਉਹਨਾਂ ਨੂੰ ਮਤਲਬ ਉੱਥੇ ਸੌਦਾ ਲਾਇਆ ਸੀ, ਉਹਨਾਂ ਚੰਗਾ ਕਟਾਪਾ ਕੀਤਾ ਸੀ। ਤੇ ਭਾਈ ਹਰਦੀਪ ਸਿੰਘ ਜੀ ਸ਼ੇਰਾ, ਭਾਈ ਜਗਤਾਰ ਸਿੰਘ ਜੀ ਜੱਗੀ ਜੌਲ ਤੇ ਜਥੇਦਾਰ ਹਰਮਿੰਦਰ ਸਿੰਘ ਜੀ ਮੈਂਟੂ, ਜੋ KLF ਦੇ ਸਾਬਕਾ ਪ੍ਰਧਾਨ ਹਨ, ਅਸੀਂ ਜਥੇਦਾਰ ਹਨ, ਉਹਨਾਂ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹ ਜੇਲ੍ਹਾਂ ਦੇ ਵਿੱਚ ਸਾਡੇ ਬੰਦੀ ਸਿੰਘ ਹਨ, ਭਾਈ ਅੰਮ੍ਰਿਤਪਾਲ ਸਿੰਘ ਹੈ, ਉਹਨਾਂ ਦੀ ਰਿਹਾਈ ਵਾਸਤੇ ਸਾਰੀ ਕੌਮ ਨੂੰ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਤੇ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਯਤਨ ਕਰੀਏ। ਆਓ ਮੈਂ ਬੇਨਤੀ ਕਰੂੰਗਾ ਸਭ ਤੋਂ ਪਹਿਲਾਂ ਇਕਬਾਲਪ੍ਰੀਤ ਸਿੰਘ ਜੀ ਆਪ ਸੰਗਤਾਂ ਦੇ ਰੂਬਰੂ ਆਉਣਗੇ ਜੀ। ਤੇ ਇਹਨਾਂ ਤੋਂ ਬਾਅਦ ਭਾਈ ਹਰਜੀਤ ਸਿੰਘ ਜੀ ਸੋਢੀ, ਜਿਨ੍ਹਾਂ ਨੂੰ ਆਪਾਂ ਹੁਣੇ ਹੀ ਜੋ ਸ਼ੀਲਡ ਤੋਂ ਸਰੋਪਾ ਇੱਥੋਂ ਦਿੱਤਾ ਹੈ, ਜੋ ਬਗਦਾਦ ਗੁਰੂ ਘਰ ਵਿੱਚ ਗੁਰੂ ਨਾਨਕ ਮਿਸ਼ਨ ਦੇ ਉੱਪਰ ਕੰਮ ਕਰ ਰਹੇ ਹਨ, ਉਹ ਆਪ ਸੰਗਤਾਂ ਦੇ ਰੂਬਰੂ ਹੋਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸਾਧ ਸੰਗਤ ਦਾ ਬਹੁਤ ਧੰਨਵਾਦ ਕਰਦਾ ਹਾਂ। ਮੈਂ ਕੋਈ ਬੁਲਾਰਾ ਤਾਂ ਨਹੀਂ ਹਾਂ, ਬਸ ਮੈਂ ਮਹਾਰਾਜ ਦੀ ਹਜ਼ੂਰੀ 'ਚ ਸਿੱਖ ਸਾਧ ਸੰਗਤ ਦਾ ਬਹੁਤ ਜ਼ਿਆਦਾ ਸਤਿਕਾਰ ਕਰਦਾ ਹਾਂ ਤੇ ਆਪਣੇ ਖਾਲਸਾ ਰਾਜ ਦੀ ਪ੍ਰਾਪਤੀ ਲਈ ਅਰਦਾਸ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਬੇਨਤੀ ਹੈ ਜੀ, ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਹੁਣਾਂ ਦਾ 29 ਅਤੇ 30 ਅਪ੍ਰੈਲ ਦੇ 2 ਦੀਵਾਨ ਹਨ, ਜੋ ਫ੍ਰੈਂਚ ਕੈਂਪ ਦੇ ਵਿੱਚ ਛਾਉਣੀ ਗੁਰੂ ਘਰ ਖੁੱਲ੍ਹਿਆ ਹੈ। ਉਸ ਦੇ ਵਿੱਚ ਜਿਨ੍ਹਾਂ ਸੰਗਤਾਂ ਨੇ ਉੱਥੇ ਪਹੁੰਚਣਾ ਹੋਵੇ ਜ਼ਰੂਰ ਲਾਹੇ ਪ੍ਰਾਪਤ ਕਰਿਓ। ਆਪ ਜੀਆਂ ਨੂੰ ਬੇਨਤੀ ਹੈ 29 ਅਤੇ 30 ਅਪ੍ਰੈਲ ਨੂੰ ਜੀ। ਆਓ ਹੁਣ ਮੈਂ ਬੇਨਤੀ ਕਰਦਾ ਹਾਂ ਸਭ ਤੋਂ ਪਹਿਲਾਂ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਸੋਢੀ, ਜੋ ਬਗਦਾਦ ਦੇ ਵਿੱਚ ਜੋ ਪੀਰ ਬਹਿਲੌਲ ਸ਼ਾਹ ਦਸਤਗੀਰ, ਜਿਸ ਦੇ ਨਾਲ ਗੁਰੂ ਸਾਹਿਬ ਦੀ ਵਾਰਤਾ ਹੋਈ ਸੀ, ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਹੈ, ਉਹਨਾਂ ਦੇ ਬਾਰੇ ਜਾਣਕਾਰੀ ਪਾਉਣਗੇ ਕਿ ਉਸ ਸਥਾਨ 'ਤੇ ਅੱਜ ਕੱਲ੍ਹ ਕੀ ਹੈ ਤੇ ਇਹ ਕੀ ਬਣਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪਹਿਲੀ ਵਾਰੀ ਕਿਸੇ ਸਟੇਜ ਤੇ ਬੋਲ ਰਿਹਾ। ਮੈਂ ਜ਼ਿੰਦਗੀ 'ਚ ਕਦੇ ਇੱਦਾਂ ਗੱਲ ਨਹੀਂ ਕੀਤੀ, ਪਰ ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਜੋ ਮਿਸ਼ਨ ਮੈਨੂੰ ਦਿੱਤਾ ਗਿਆ ਹੈ, ਉਹ ਪੂਰਾ ਕਰਨ ਦੇ ਵਿੱਚ ਅਸੀਂ ਲੱਗੇ ਹੋਏ ਹਾਂ। ਇਹਦਾ ਮਿਸ਼ਨ ਦਾ ਨਾਂ ਜੀ ਮਿਸ਼ਨ ਬਾਬਾ ਨਾਨਕ ਬਗਦਾਦ ਰੱਖਿਆ ਹੈ। ਇਸ ਮਿਸ਼ਨ ਤੇ ਮੈਨੂੰ ਕੰਮ ਕਰਦਿਆਂ ਆਲਮੋਸਟ 20 ਸਾਲ ਹੋ ਗਏ ਜੀ। 2004 ਦੇ ਵਿੱਚ ਇਹ ਮਿਸ਼ਨ ਸ਼ੁਰੂ ਕੀਤਾ ਤੇ ਗੁਰੂ ਸਾਹਿਬ ਨੇ ਸਾਡੀ ਝੋਲੀ 'ਚ ਫਰਵਰੀ ਵਿੱਚ ਮੌਕਾ ਦਿੱਤਾ ਉਸ ਜਗ੍ਹਾ ਤੇ ਜਾਣ ਦਾ ਤੇ ਸੇਵਾ ਕਰਨ ਦਾ, ਤੇ ਕਾਫੀ ਕਲੋਜ਼ ਅਸੀਂ ਪਹੁੰਚ ਗਏ ਹਾਂ ਉਸ ਮਿਸ਼ਨ ਨੂੰ ਪੂਰਾ ਕਰਨ ਵਾਸਤੇ। ਇਸ ਮਿਸ਼ਨ ਦੇ ਪਿੱਛੇ ਮੇਰੇ ਇਕੱਲੇ ਦਾ ਕੰਮ ਨਹੀਂ ਜੀ, ਬੜੀ ਗੁਰੂ ਸਾਹਿਬ ਦੀ ਕਿਰਪਾ ਹੈ। ਉਹਨਾਂ ਦੀ ਅਕਾਲ ਪੁਰਖ ਨੇ ਖੁਦ ਇਹ ਕੰਮ ਸਾਡੇ ਕੋਲ ਕਰਵਾ ਰਹੇ ਨੇ। ਇਹ ਗੱਲ ਦੇਖੋ ਕਿੱਥੋਂ ਸ਼ੁਰੂ ਹੁੰਦੀ ਹੈ। ਮੈਂ ਤਾਂ ਆਪ ਕਈ ਵਾਰੀ ਬੈਠ ਕੇ ਸੋਚਦਾ ਵੀ ਮੈਂ ਫੀਨਿਕਸ ਬੈਠਾ ਹੋਇਆ, ਇਹ ਗੱਲ ਗੁਰੂ ਸਾਹਿਬ ਨੇ ਮੈਨੂੰ ਕਿੱਥੋਂ ਪਿਕ ਕੀਤਾ, ਕਿਸ ਤਰ੍ਹਾਂ ਕੀਤਾ, ਮੈਨੂੰ ਕੋਈ ਇਹਦੇ ਬਾਰੇ ਪਤਾ ਨਹੀਂ। ਇਹ ਗੱਲ ਸ਼ੁਰੂ ਹੁੰਦੀ ਹੈ ਅੰਡੇਮਾਨ ਨਿਕੋਬਾਰ ਤੋਂ। ਉੱਥੇ ਇੱਕ ਛੋਟਾ ਜਿਹਾ ਬੱਚਾ ਸਕੂਲ ਦੇ ਵਿੱਚ ਜਾਂਦਾ, ਹਿੰਦੂ ਪਰਿਵਾਰ ਨਾਲ ਉਹ ਤਲਕਤ ਰੱਖਦਾ ਸੀ। ਉਹਦਾ ਨਾਂ ਸੀ ਸਵਰਾਜ। ਜਿਹੜੇ 4ਵੀਂ 5ਵੀਂ ਕਲਾਸ ਦੇ ਵਿੱਚ ਸੀ, ਉਹਨੂੰ ਸਿੱਖਾਂ ਨਾਲ ਲਗਨ ਹੋ ਗਈ। ਉਹਨੇ ਸਕੂਲ ਦੇ ਵਿੱਚ ਡਿਮਾਂਡ ਕੀਤੀ, ਮੈਂ ਪੰਜਾਬੀ ਸਿੱਖਣੀ ਚਾਹੁੰਦਾ। ਤੇ ਸਕੂਲ ਦੇ ਵਿੱਚ ਕੋਈ ਪੰਜਾਬੀ ਟੀਚਰ ਹੈ ਹੀ ਨਹੀਂ ਸੀ ਅੰਡੇਮਾਨ ਨਿਕੋਬਾਰ ਦੇ ਵਿੱਚ। ਉਹ ਜਿਹੜੇ ਪ੍ਰਿੰਸੀਪਲ ਸੀ, ਉਹਨੇ ਸੋਚਿਆ ਵੀ ਲਾਗੇ ਇੱਕ ਗੁਰਦੁਆਰਾ ਸਾਹਿਬ ਹੈਗਾ, ਉਹ ਭਾਈ ਸਾਹਿਬ ਨੂੰ ਉਹਨਾਂ ਬੇਨਤੀ ਕੀਤੀ ਵੀ ਇੱਕ ਬੱਚਾ ਜਿੱਦ ਕਰਦਾ, ਉਹਨੂੰ ਆਣ ਕੇ ਥੋੜ੍ਹੀ ਜਿਹੀ ਪੰਜਾਬੀ 'ਚ ਤੁਸੀਂ ਦੱਸ ਦਿਆ ਕਰੋ। ਉਹ ਭਾਈ ਸਾਹਿਬ ਨੇ ਉਹਨਾਂ ਦੀ ਬੇਨਤੀ ਮੰਨੀ। ਉਹ ਭਾਈ ਸਾਹਿਬ ਬੱਚੇ ਨੂੰ ਆਣ ਕੇ ਜਿਹਲੇ ਸਕੂਲ ਦੇ ਵਿੱਚ ਆਉਂਦੇ ਤਾਂ ਕੁਝ ਸਾਖੀਆਂ ਸੁਣਾਇਆ ਕਰਦੇ ਸੀ। ਭਾਈ ਸਾਹਿਬ ਨੇ ਇੱਕ ਸਾਖੀ ਸੁਣਾਈ ਜਦੋਂ ਬਾਬਾ ਗਿਆ ਬਗਦਾਦ ਨੂੰ। ਉਹ 4ਵੀਂ 5ਵੀਂ ਦਾ ਬੱਚਾ ਹੋਏਗਾ। ਉਹ ਬੱਚੇ ਨੇ ਸਾਖੀ ਸੁਣ ਕੇ ਉਹਦੇ ਮਨ ਦੇ ਵਿੱਚ ਬੜਾ ਅਸਰ ਹੋਇਆ ਵੀ ਗੁਰੂ ਨਾਨਕ ਸਾਹਿਬ ਬਗਦਾਦ ਵਿੱਚ ਵੀ ਗਏ ਸੀ। ਖੈਰ ਟਾਈਮ ਬੀਤ ਗਿਆ। 2003 ਦੀ ਗੱਲ ਹੈ, ਜਿਸਲੇ ਅਮਰੀਕਾ ਦੀ ਲੜਾਈ ਜੰਗ ਹੋਈ ਇਰਾਕ ਦੇ ਨਾਲ। ਉਸ ਵੇਲੇ ਉਸ ਬੱਚੇ ਨੂੰ ਵੱਡਾ ਹੋ ਗਿਆ ਸੀ। ਅਮਰੀਕਾ ਗੌਰਮੈਂਟ ਨੇ ਹਾਰ ਕੀਤਾ ਵੀ ਲੈ ਕੇ ਆਏ, ਤੂੰ ਸਾਡਾ ਟਰਾਂਸਲੇਟਰ ਬਣ ਕੇ ਚੱਲ ਬਗਦਾਦ ਵਿੱਚ। ਉਹ ਬਗਦਾਦ ਵਿੱਚ ਆ ਗਿਆ। ਉਹ ਸਾਖੀ ਉਹਨੂੰ ਯਾਦ ਸੀ, ਗੁਰੂ ਨਾਨਕ ਸਾਹਿਬ ਬਗਦਾਦ 'ਚ ਆਏ, ਜੰਗ ਚੱਲਦੀ ਪਈ ਹੈ, ਬੰਬਾਰਡ ਹੋ ਰਹੀ ਹੈ। ਉਹ ਬੱਚੇ ਨੂੰ ਚੈਨ ਨਹੀਂ ਆਇਆ। ਕਹਿੰਦਾ ਮੈਂ ਉਹ ਜਗ੍ਹਾ ਦੇਖ ਕੇ ਜ਼ਰੂਰ ਆਊਂਗਾ ਜਿੱਥੇ ਬਾਬਾ ਜੀ ਗਏ ਸੀ। ਉਹ ਗਿਆ ਉਸ ਜਗ੍ਹਾ 'ਤੇ। ਉਹਨੇ ਵੇਖਿਆ ਇਹ ਤਾਂ ਬਿਲਕੁਲ ਢੱਠੀ ਪਈ ਸਾਰਾ ਕੁਛ ਵੀ ਨਹੀਂ ਉੱਥੇ ਹੈਗਾ ਸੀ। ਫਿਰ ਉੱਥੇ ਜਿੱਥੇ ਖਜੂਰ ਥੱਲੇ ਬੈਠੇ ਸੀ ਗੁਰੂ ਸਾਹਿਬ, ਖਜੂਰ ਦੀਆਂ ਖਜੂਰਾਂ ਡਿੱਗੀਆਂ ਪਈਆਂ ਸੀ। ਉਹਨੇ ਆ ਜੇ ਪ੍ਰਸ਼ਾਦ ਖਜੂਰਾਂ ਇਕੱਠੀਆਂ ਕੀਤੀਆਂ ਤੇ ਉਹ ਲੈ ਕੇ ਆਪਣੇ ਕਮਰੇ 'ਚ ਆ ਗਿਆ। ਦੇਖੋ ਸਬੱਬ, ਫੀਨਿਕਸ ਦੀ ਇੱਕ ਜਨਾਨੀ ਜਿਹੜੀ ਮਿਡਲ ਈਸਟਰਨ ਰੈਸਟੋਰੈਂਟ ਚਲਾਉਂਦੀ ਸੀ। ਉਹ ਸਾਡੇ ਮੇਰਾ ਇੰਡੀਅਨ ਰੈਸਟੋਰੈਂਟ ਸੀ, ਸਾਡੇ ਰੈਸਟੋਰੈਂਟ 'ਚ ਆਉਂਦੀ ਹੈ, ਖਾਂਦੀ ਪੀਂਦੀ ਸੀ, ਸਾਡੇ ਪਰਿਵਾਰਾਂ ਦੀ ਇੱਕ ਮਿਲਦੀ ਜੁਲਦੀ ਸੀ। ਉਹਨੂੰ ਅਮਰੀਕਾ ਗੌਰਮੈਂਟ ਟਰਾਂਸਲੇਟ ਕਰਨ ਵਾਸਤੇ ਲੈ ਗਈ। ਜਿਸ ਵੇਲੇ ਉਹ ਇੱਕ ਕਮਰੇ 'ਚ ਬੈਠੇ ਹੋਏ ਸੀ ਤੇ ਉਹਨੇ ਪੁੱਛਿਆ ਵੀ ਮੈਂ ਵਾਪਸ ਜਾ ਰਹੀ ਹਾਂ ਫੀਨਿਕਸ ਤੇ ਤੈਨੂੰ ਮਿਲਣ ਵਾਸਤੇ ਆਈ ਹਾਂ। ਤੇ ਉਹਨੂੰ ਵੇਖ ਕੇ ਕਹਿੰਦੀ ਆ ਸੁੱਕੀਆਂ ਜਿਹੀਆਂ ਖਜੂਰਾਂ ਤੂੰ ਕਿੱਥੋਂ ਰੱਖੀਆਂ ਹੋਈਆਂ? ਇੱਥੇ ਤੇ ਬਗਦਾਦ ਵਿੱਚ ਇੰਨੀਆਂ ਵਧੀਆ ਵਧੀਆ ਖਜੂਰਾਂ ਮਿਲਦੀਆਂ ਨੇ। ਫਿਰ ਉਹਨੇ ਦੱਸੀ ਵੀ ਇਹ ਗੁਰੂ ਨਾਨਕ ਦੇਵ ਜੀ ਦੀ ਜਗ੍ਹਾ ਸੀ ਜਿੱਥੇ ਮੈਂ ਲੈ ਕੇ ਆਇਆ। ਉਸ ਜਨਾਨੀ ਨੇ ਕਿਹਾ ਵੀ ਮੈਂ ਤੇ ਛੋਟੀ ਪਰਿਵਾਰ ਨੂੰ ਜਾਣਦੀ ਹਾਂ ਉੱਥੇ ਫੀਨਿਕਸ ਦੇ ਵਿੱਚ, ਇਹ ਦੇਤ ਬੜੇ ਖੁਸ਼ ਹੋਣਗੇ। ਉਹ ਲੈ ਕੇ ਆਈ, ਸਾਡੇ ਘਰ ਪਹੁੰਚੀ। ਜਿਸ ਵੇਲੇ ਉਹਨੇ ਖਜੂਰਾਂ ਦਿੱਤੀਆਂ ਮੈਨੂੰ, ਤੇ ਮੈਂ ਖਾ ਕੇ ਤੇ ਮੈਂ ਐਡਾ ਮਨ ਨੂੰ ਸ਼ਾਂਤੀ ਆਈ ਵੀ ਬਾਬਾ ਤੂੰ ਇਹ ਖਜੂਰਾਂ ਪ੍ਰਸ਼ਾਦ ਕਿੱਥੋਂ ਲੈ ਕੇ ਕਿੱਥੇ ਭੇਜ ਦਿੱਤਾ, ਇਹਦੇ ਪਿੱਛੇ ਤੂੰ ਹੀ ਜਾਣਦਾ। ਉਹ ਜਨਾਨੀ ਨੂੰ ਪੁੱਛਿਆ ਵੀ ਮੈਂ ਵੀ ਗੁਰਦੁਆਰੇ ਸਾਹਿਬ ਦਾ ਕੀ ਸਿਚੁਏਸ਼ਨ ਆ ਉੱਥੇ? ਕਹਿੰਦੀ ਜੀ ਉਹ ਮੈਨੂੰ ਨਹੀਂ ਪਤਾ, ਜਿਹੜਾ ਸਵਰਾਜ ਆ ਉਹਨੂੰ ਜ਼ਿਆਦਾ ਪਤਾ ਹੈ। ਫਿਰ ਸਵਰਾਜ ਨਾਲ ਕੰਟੈਕਟ ਕੀਤਾ ਗਿਆ, ਕੁਝ ਫੋਟੋਆਂ ਮੰਗਾਈਆਂ ਜਿਹੜੀਆਂ ਤੁਹਾਡੇ ਹੁਣ ਦਿਖਾਉਂਦੇ ਹਾਂ ਜੀ। ਇਹ ਜਿਹੜਾ ਪਹਿਲਾ ਦੱਸਦੇ ਸਟੈਪ ਕੰਪਲੀਟ ਜਿਹੜੇ ਕੀਤੇ ਜੀ, ਅਸੀਂ ਸ਼ੁਰੂ ਤੋਂ ਵੇਖਾਂਗੇ 2004 ਤੋਂ ਲੈ ਕੇ ਜੋ ਅੱਜ ਤੱਕ ਅਸੀਂ ਕੀਤਾ ਮੈਂ ਸਟੈਪ, ਉਹ ਸਾਰੇ ਇਹਦੇ 'ਚ ਸਕਰੀਨ 'ਤੇ ਸ਼ਾਇਦ ਆ ਰਹੇ ਹੋਣਗੇ। ਇਹ ਗੁਰੂ ਨਾਨਕ ਸਾਹਿਬ ਦੀ ਇੱਕ ਫੋਟੋ ਬੜੀ ਇਤਿਹਾਸਿਕ ਫੋਟੋ ਹੈ। ਇਹ ਵੀ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਹੋਇਆ ਹੈ।
ਉਸ ਗਵਰਨਮੈਂਟ ਨਾਲ ਵੀ ਸਾਨੂੰ ਇਹ ਫੋਟੋ ਦਾ ਦੱਸੋ ਵੇਰਵੇ ਕਿੱਥੇ ਹੈਗੇ ਨੇ। ਜਿਸਲੇ ਐਕਚੁਅਲੀ ਜਿਹੜੇ ਫੋਟੋਆਂ ਮੈਨੂੰ ਮਿਲੀਆਂ, ਇਹ ਗੁਰੂ ਨਾਨਕ ਸਾਹਿਬ ਦੀ ਜੇ ਤੁਸੀਂ ਦੇਖੋਗੇ ਇੱਕ ਪੁਰਾਣੀ, ਇਹ 1920 ਦੇ ਵਿੱਚ ਬਿਲਡਿੰਗ ਬਣਾਈ ਗਈ ਸੀ ਜਦੋਂ ਆਪਣੀ ਸਿੱਖ ਰੈਜੀਮੈਂਟ ਗਈ ਉੱਥੇ ਫਸਟ ਵਰਲਡ ਵਾਰ ਦੇ ਵਿੱਚ, ਉਹਨਾਂ ਨੇ ਇਹ ਬਿਲਡਿੰਗ ਨੂੰ ਜਾ ਕੇ ਉਸੇ ਬਣਵਾਇਆ ਸੀ, ਪਰ ਉਹ 2003 ਦੇ ਵਿੱਚ ਤਬਾਹ ਹੋ ਗਈ ਸੀ ਅਤੇ ਲੋਕਾਂ ਨੇ ਇਸ ਜਗ੍ਹਾ ਨੂੰ ਟਰੈਸ਼ ਬਣਾ ਦਿੱਤਾ। ਆਹ ਦੇਖ ਸਕਦੇ ਹੋ ਗੁਰੂ ਨਾਨਕ ਸਾਹਿਬ ਦੀ ਫੋਟੋ ਤੇ ਗੁਰਦੁਆਰਾ ਸਾਹਿਬ ਦੀ। ਫਿਰ ਉੱਥੋਂ ਦੀ ਗੌਰਮੈਂਟ ਨੇ ਵੀ ਇਹ ਫੋਟੋਆਂ ਦਿਖਾਈਆਂ ਜੀ, ਕੁਛ ਜਿਹੜੀਆਂ ਉੱਥੇ ਉਹਨਾਂ ਦੀ ਲੈਂਗੁਏਜ ਵਿੱਚ ਹੈ, ਟੀਵੀ ਦੇ ਉੱਤੇ ਵੀ ਇੱਥੇ ਗੁਰੂ ਨਾਨਕ ਸਾਹਿਬ ਦਾ ਜਗ੍ਹਾ ਹੁੰਦੀ ਸੀ। ਫਿਰ ਤੁਸੀਂ ਥੱਲੇ ਵੇਖੋ, ਇਹ ਉਹੀ ਥੜਾ ਸਾਹਿਬ ਹੈ ਜਿੱਥੇ ਗੁਰੂ ਨਾਨਕ ਸਾਹਿਬ ਨੇ ਬੈਠ ਕੇ ਪੀਰ ਦਸਤਗੀਰ ਨਾਲ ਵਾਰਤਾਲਾਪ ਕੀਤੀ। ਇਹ ਉਹ ਪਵਿੱਤਰ ਜਗ੍ਹਾ ਹੈ। ਹੁਣ ਤੁਸੀਂ ਦੇਖੋ ਵੀ ਇਸ ਦੇ ਉੱਤੇ ਕਿੰਨਾ ਟਰੈਸ਼ ਪਿਆ ਹੋਇਆ ਹੈ। ਫਿਰ ਉਹੀ ਜਗ੍ਹਾ ਹੈ ਜਿੱਥੇ ਲੋਕਾਂ ਨੇ ਟਰੈਸ਼ ਸੁੱਟੇ ਹੋਏ ਨੇ। ਕਿ ਸ਼ਾਇਦ ਅਗਲੀ ਫੋਟੋ ਵੇਖੋ, ਅੱਗੇ ਕਰੀਓ ਤੁਹਾਡੇ ਨਾਲ। ਹਾਂਜੀ, ਹੁਣ ਆਹ ਦੇਖੋ ਸਾਰੀਆਂ ਫੋਟੋਆਂ, ਇਹ ਸਾਰਾ ਉਸ ਇਤਿਹਾਸਿਕ ਜਗ੍ਹਾ 'ਤੇ ਜਿੱਥੇ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ ਉਚਾਰੀ ਸੀ। ਪਤਾਲਾਂ ਪਤਾਲ ਲੱਖ ਅਗਾਸਾਂ ਅਗਾਸ, ਉੜਕ ਉੜਕ ਪਲ ਥੱਕੇ ਵੇਦ ਕਹਿਣ ਇੱਕ ਬਾਤ। ਇਹ ਉਹੀ ਪਵਿੱਤਰ ਜਗ੍ਹਾ ਹੈ ਜਿੱਥੇ ਕੜਾਹ ਪ੍ਰਸ਼ਾਦੀ ਦੇ ਗੁਰੂ ਨਾਨਕ ਸਾਹਿਬ ਦੇ ਸੱਚਖੰਡ 'ਚੋਂ ਲਿਆ ਕੇ ਵਰਤਾਈ ਪਹਿਲੀ ਵਾਰੀ। ਇਹ ਉਹੀ ਪਵਿੱਤਰ ਜਗ੍ਹਾ ਹੈ ਜਿੱਥੇ ਦਸਤਗੀਰ ਨਾਲ ਕਰਕੇ ਵਾਰਤਾਲਾਪ ਕੀਤੀ। ਇਹ ਉਹੀ ਜਗ੍ਹਾ ਹੈ ਜਿੱਥੇ ਗੁਰੂ ਸਾਹਿਬ ਨੇ ਇੱਕ ਖੂਹ ਪੁੱਟਵਾ ਕੇ ਉੱਥੇ ਮਿੱਠਾ ਪਾਣੀ ਕਢਵਾਇਆ। ਇੱਥੋਂ ਬਿਲਕੁਲ ਅੱਧੇ ਕਿਲੋਮੀਟਰ 'ਤੇ ਦੂਰੀ 'ਤੇ ਆ। ਅਸੀਂ ਉਹ ਖੂਹ ਦਾ ਪਾਣੀ ਵੀ ਅੰਮ੍ਰਿਤ ਪੀ ਕੇ ਆਏ ਹਾਂ ਜੀ। ਅੱਛਾ, ਹੋਰ ਤੁਹਾਨੂੰ ਦਿਖਾਉਣਾ ਜੀ, ਇਹ ਪੀਰ ਬਹਿਲੋਲ ਦੀ ਔਲਾਦ ਵਿੱਚੋਂ ਨੇ ਇਹ ਬਜ਼ੁਰਗ ਜਿਹੜੇ ਹੈਗੇ ਨੇ। ਇਹਨਾਂ ਨੂੰ ਫਿਰ 2023 ਦੇ ਵਿੱਚ ਅਸੀਂ ਕੰਟੈਕਟ ਹੋਇਆ। ਫਿਰ ਇਹਨਾਂ ਨੂੰ ਕਿ ਬੇਨਤੀ ਕੀਤੀ ਵੀ ਇਹ ਗੁਰੂ ਸਾਹਿਬ ਦੀ ਜਗ੍ਹਾ ਨੂੰ ਤੁਸੀਂ ਸਾਫ਼ ਸਫਾਈ ਕਰੋ, ਜਿੰਨੀ ਤੁਹਾਡੀ ਸੇਵਾ ਹੈਗੀ ਮੈਂ ਭੇਜਿਆ ਕਰਾਂਗਾ ਹਰ ਮਹੀਨੇ। ਅਸੀਂ ਉਹਨਾਂ ਨੂੰ ਹਾਇਰ ਕਰਕੇ ਉਹ ਸਾਰੀ ਸਫਾਈ ਕੀਤੀ ਗਈ। ਹਾਂਜੀ, ਫਿਰ ਜਿਸਲੇ ਅਸੀਂ ਕਾਫੀ ਜਦੋਜਹਿਦ ਕਰਦੇ ਰਹੇ, ਅਖੀਰ ਇਹ ਗੱਲ ਹੋਈ 2022 ਦੇ ਵਿੱਚ ਮੈਂ ਇੰਡੀਆ ਗਿਆ ਜੀ। ਗੱਲ ਦੇਖੋ ਕਿੱਥੋਂ ਸ਼ੁਰੂਆਤ ਹੋਈ। ਪ੍ਰਧਾਨ ਸਾਹਿਬ ਨੇ ਜਿਹੜੇ ਉੱਥੇ ਹੈਗੇ ਸੀ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ, ਜਿਸ ਵੇਲੇ ਮੈਂ ਉਹਨਾਂ ਨਾਲ ਮਿਲਿਆ ਧਾਮੀ ਸਾਹਿਬ ਨਾਲ, ਉਹਨਾਂ ਨੇ ਬੇਨਤੀ ਕੀਤੀ ਦਸੰਬਰ 2022 ਦੇ ਵਿੱਚ ਵੀ ਇਹ ਹਾਲਾਤ ਨੇ ਗੁਰਦੁਆਰਾ ਸਾਹਿਬ ਦੇ, ਉੱਥੇ ਆਪਾਂ ਨੂੰ ਇਹਦੇ 'ਤੇ ਵਿਚਾਰ ਕਰਕੇ, ਬੜੀ ਇਤਿਹਾਸਿਕ ਜਗ੍ਹਾ ਹੈ ਜਿੱਥੇ ਗੁਰੂ ਸਾਹਿਬ ਕਹਿੰਦੇ ਜਦ ਬਾਬਾ ਗਿਆ ਬਗਦਾਦ ਨੂੰ ਨਾਲ ਰਬਾਬੀ ਮਰਦਾਨਾ, ਤੇ ਸਭ ਨੇ ਸ਼ਬਦ ਸੁਣੇ ਹੋਏ ਗੁਰੂ ਸਾਹਿਬ ਦੇ, ਅਤੇ ਉੱਥੇ ਹਾਲਾਤ ਇਹ ਨੇ। ਉਹਨਾਂ ਮੇਰੀ ਗੱਲ 'ਤੇ ਬਹੁਤਾ ਗੌਰ ਹੀ ਨਹੀਂ ਕੀਤਾ। ਬੜਾ ਮਨ ਨੂੰ ਦੁੱਖ ਹੈ। ਮੈਂ ਜੀ ਉੱਥੋਂ ਉੱਠ ਕੇ ਦਫ਼ਤਰ ਤੋਂ ਮੈਂ ਦਰਬਾਰ ਸਾਹਿਬ ਗਿਆ, ਗੁਰੂ ਸਾਹਿਬ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਵੀ ਇਹ 20 ਸਾਲ ਹੋ ਗਏ ਲੱਗਿਆ ਨੂੰ, ਮੈਨੂੰ ਇਹ ਕਿਸੇ ਬੰਦੇ ਗੱਲ ਲੱਗਦੀ ਨਹੀਂ ਪਈ। ਅਤੇ ਜਿਹੜਾ ਸਵਰਾਜ ਸੀ ਉਹ ਉੱਥੋਂ ਛੱਡ ਕੇ 2004 ਤੋਂ ਵਾਪਸ ਇੰਡੀਆ ਚੱਲ ਗਿਆ। ਮੇਰਾ ਕੰਟੈਕਟ ਹੀ ਕੋਈ ਨਹੀਂ ਰਿਹਾ ਮੁੜ ਕੇ। 18 ਸਾਲ ਬਾਅਦ ਜਿਸਲੇ ਮੈਂ ਅਰਦਾਸ ਕਰਕੇ ਦਰਬਾਰ ਸਾਹਿਬ ਤੋਂ ਏਅਰਪੋਰਟ 'ਤੇ ਪਹੁੰਚਿਆ ਜੀ, 18 ਸਾਲ ਬਾਅਦ ਉਸ ਸਵਰਾਜ ਦੀ ਮੈਨੂੰ ਕਾਲ ਆਈ ਜੀ। ਏਅਰਪੋਰਟ 'ਤੇ ਬੈਠਾ ਹੈ, ਕਹਿੰਦੇ ਤੁਹਾਡੇ ਸਾਹਿਬ ਕਿੱਥੇ? ਮੈਂ ਕਿਹਾ ਜੀ ਮੈਂ ਤਾਂ ਇੰਡੀਆ ਆਇਆ ਅਤੇ ਮੈਂ ਵਾਪਸ ਅਮਰੀਕਾ ਜਾ ਰਿਹਾ। ਕਹਿੰਦਾ ਵੀ ਉਹ ਬਗਦਾਦ ਦੇ ਮਿਸ਼ਨ ਦਾ ਕੀ ਕੀਤਾ? ਮੈਂ ਕਿਹਾ ਜੀ ਮੇਰਾ ਕੰਟੈਕਟ ਹੀ ਕੋਈ ਨਹੀਂ ਉੱਥੇ ਰਿਹਾ, ਤੁਸੀਂ ਛੱਡ ਕੇ ਆ ਗਏ, ਨਾ ਮੈਨੂੰ ਕੋਈ ਜਾਣੇ ਨਾ ਕੋਈ ਪਛਾਣੇ, ਤੇ ਕਰੀਏ ਕੀ? ਕਹਿੰਦਾ ਚਲੋ ਫਿਰ ਆਪਾਂ ਸ਼ੁਰੂ ਕਰੀਏ। ਮੈਂ ਚੱਲ, ਉਹ ਬੰਦੇ ਨਾਲ ਫਿਰ ਕੰਟੈਕਟ ਹੋਇਆ। ਫਿਰ ਮੈਂ ਜੂਨ 'ਚ ਦੁਬਾਰਾ ਗਿਆ ਮੈਂ ਇੰਡੀਆ। ਉਹਨੂੰ ਬਗਦਾਦ, ਉਹਨੂੰ ਸਵਰਾਜ ਨੂੰ ਵੀ ਸੱਦਿਆ ਜੀ ਅੰਮ੍ਰਿਤਸਰ ਗੋਲਡਨ ਟੈਂਪਲ 'ਤੇ ਸੱਦ ਕੇ। ਫਿਰ ਅਸੀਂ ਗਰੇਵਾਲ ਸਾਹਿਬ ਸੀ ਜਨਰਲ ਸੈਕਟਰੀ, ਫਿਰ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਡੇ ਵਾਸਤੇ ਕੁਛ ਕਰੋ, ਅਸੀਂ ਇਹ ਗੁਰਦੁਆਰਾ ਬਣਾ ਕੇ ਹਟਾਂਗੇ, ਅਸੀਂ ਕੰਪਲੀਟ ਸੇਵਾ ਕਰਨੀ ਆ। ਉਹਨਾਂ ਕਿਹਾ ਜੀ ਸਾਨੂੰ ਰਿਟਨ ਲਿਖ ਕੇ ਦੇ ਕੇ ਜਾਓ। ਅਸੀਂ ਰਿਟਨ ਲਿਖ ਕੇ ਦੇ ਕੇ ਆਏ। ਫਿਰ ਮੁੜ ਕੇ ਕਾਲਾਂ ਕਰੀਏ, ਕੋਈ ਰਿਸਪੌਂਸ ਨਾ ਕਰਨ, ਥੋੜ੍ਹਾ ਪਰੇਸ਼ਾਨੀ ਹੋਈ। ਫਿਰ ਵੀ ਇੰਨਾ ਚਿਰ ਹੋ ਗਿਆ। ਫਿਰ ਦੁਬਾਰਾ ਮੈਂ ਸੋਚਿਆ ਫਿਰ ਮੈਂ ਹੁਣ ਆਪ ਜਾਵਾਂਗਾ। ਫਿਰ ਮੈਂ ਹੁਣ ਗਿਆ ਜੀ ਫਰਵਰੀ ਦੇ ਵਿੱਚ। ਮੇਨ ਟਾਈਮ ਦੇ ਵਿੱਚ ਅਸੀਂ ਇੱਕ ਟ੍ਰਿਪ ਬਣਾਇਆ, ਅਗਸਤ ਵਿੱਚ ਅਸੀਂ ਜਾਣਾ ਸੀ ਬਗਦਾਦ 'ਚ। ਮੈਂ ਤਿਆਰ ਹੋ ਗਿਆ, ਸਵਰਾਜ ਨੂੰ ਮੈਂ ਇੰਡੀਆ ਤੋਂ ਸੱਦ ਲਿਆ, ਅਸੀਂ ਦੁਬਈ ਇਕੱਠੇ ਹੋ ਕੇ ਅਸੀਂ ਅੱਗੇ ਜਾਣਾ ਸੀ। ਪਰ ਮੇਰੇ ਪਰਿਵਾਰ ਨੇ ਮੈਨੂੰ ਜਾਣ ਨਹੀਂ ਦਿੱਤਾ। ਦੁਬਈ ਤੀਕਰ ਮੈਂ ਚੱਲ ਗਿਆ। ਮੇਰੀ ਵਾਈਫ ਕਹਿੰਦੀ ਵੀ ਜੇ ਤੂੰ ਇਕੱਲਾ ਚੱਲ ਗਿਆ, ਤੂੰ ਉੱਥੇ ਬਗਦਾਦ ਚੱਲ ਜਾਣਾ, ਉੱਥੇ ਖਤਰਾ ਬੜਾ। ਅਮਰੀਕਾ ਗੌਰਮੈਂਟ ਨੇ ਰੈੱਡ ਫਲੈਗ ਦਿੱਤਾ ਸੀ, ਕੋਈ ਵੀ ਜਾਏਗਾ ਆਪਣੀ ਮਨ ਮਰਜ਼ੀ ਕਰਕੇ ਜਾਏ, ਅਸੀਂ ਕਿਸੇ ਦੀ ਰਿਸਪੌਂਸੀਬਿਲਟੀ ਨਹੀਂ ਲੈ ਸਕਦੇ, ਨਾ ਹੀ ਕਿਸੇ ਨੂੰ ਛੁਡਾ ਸਕਦੇ ਹਾਂ, ਕਿਉਂਕਿ ਤੁਹਾਨੂੰ ਕਿਡਨੈਪ ਵੀ ਕਰ ਸਕਦੇ ਨੇ, ਤੁਹਾਨੂੰ ਅਸੈਸੀਨੇਟ ਵੀ ਕਰ ਸਕਦੇ ਨੇ, ਬੜਾ ਕੁਛ। ਅਮਰੀਕਨ ਸਿਟੀਜ਼ਨ ਜਿਹੜਾ ਹੈਗਾ ਉਹਦੇ ਵਾਸਤੇ ਬੜਾ ਖਤਰਾ ਹੈ। ਮੈਂ ਕਿਹਾ ਚਲੋ, ਇਹ ਮੇਰੀ ਸਿੰਘਣੀ ਮੇਰੇ ਨਾਲ ਚੱਲ ਗਈ, ਇਹਨੇ ਜਾਣ ਨਹੀਂ ਦਿੱਤਾ ਕਿ ਬਾਹਰ। ਸਵਰਾਜ ਨੂੰ ਮੈਂ ਇਕੱਲੇ ਨੂੰ ਭੇਜ ਦਿੱਤਾ, ਉਹਨੇ ਸਾਰਾ ਬੇਸ ਬਣਾ ਦਿੱਤਾ ਸਾਡਾ ਉੱਥੇ।
ਮੇਰੇ ਮਨ ਨੂੰ ਚੈਨ ਨਹੀਂ ਆਇਆ। ਫਰਵਰੀ ਦੇ ਵਿੱਚ ਫਿਰ ਮੈਂ ਆਖਿਆ ਵੀ ਐਤਕੀ ਮੈਂ ਹੁਣ ਇਕੱਲਾ ਹੀ ਜਾਵਾਂਗਾ, ਮੈਨੂੰ ਕਿਸੇ ਦੀ ਲੋੜ ਹੀ ਨਹੀਂ। ਮੈਂ ਤਿਆਰੀ ਕੀਤੀ, 6 ਫਰਵਰੀ ਨੂੰ ਮੈਂ ਜਾਣਾ ਸੀ ਜੀ। ਮੈਂ ਇਕੱਲਾ ਤਿਆਰ ਹੋ ਗਿਆ। ਮੈਂ ਕਿਹਾ ਮੈਂ ਹੁਣ ਬਗਦਾਦ ਜਾਊਂਗਾ, ਇਹ ਸਾਰਾ ਮਿਸ਼ਨ ਮੈਂ ਇਕੱਲਾ ਹੀ ਪੂਰਾ ਕਰਕੇ ਆਊਂਗਾ, ਗੁਰੂ ਸਾਹਿਬ ਮੇਰੇ ਨਾਲ ਨੇ। ਵੇਖੋ ਸਬਬ, ਜਿਸ ਵੇਲੇ ਮੈਂ ਇੰਡੀਆ ਮੈਂ ਗਿਆ, ਦੁਬਾਰਾ ਫਰਵਰੀ ਦੇ ਵਿੱਚ ਗਿਆ, ਉੱਥੇ ਉਹਨਾਂ ਨੇ ਕਿਹਾ ਵੀ ਸਭ ਤੋਂ ਪਹਿਲਾਂ ਸਾਨੂੰ ਸਿੱਖਾਂ ਦੀ ਪਰਮਿਸ਼ਨ ਚਾਹੀਦੀ ਹੈ ਹੈੱਡ ਆਫ ਦ ਗੋਲਡਨ ਟੈਂਪਲ ਤੋਂ, ਤਾਂ ਤੁਹਾਡੇ ਨਾਲ ਗੱਲ ਕਰਾਂਗੇ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਸ਼ੁਭ ਪ੍ਰਾਪਤ ਜਗ੍ਹਾ ਹੈ, ਇੱਥੇ ਇੱਕ ਬੰਦਾ ਕੁਛ ਨਹੀਂ ਕਰ ਸਕਦਾ। ਮੈਂ ਗਿਆ ਜੀ ਉੱਥੇ, ਸ਼੍ਰੋਮਣੀ ਕਮੇਟੀ ਨੇ ਫਿਰ ਬੇਨਤੀ ਕੀਤੀ, ਫਿਰ ਗੱਲ ਨਾ ਸੁਣ। ਮੀਨ ਟਾਈਮ 'ਤੇ ਮੇਰੀ 5 ਪਿਆਰੇ ਜਿਹੜੇ ਅਕਾਲ ਤਖ਼ਤ ਸਾਹਿਬ ਦੇ, ਉਹਨਾਂ ਨਾਲ ਗੱਲ ਹੋਈ, ਕਹਿੰਦੇ ਇਹ ਕੰਮ ਅਸੀਂ ਕਰਵਾ ਕੇ ਦਿੰਦੇ ਹਾਂ। ਉਹਨਾਂ ਨੇ ਉਹ ਲੈਟਰ ਲਿਆ ਕੇ ਅਕਾਲ ਤਖ਼ਤ ਸਾਹਿਬ 'ਤੇ ਲਿਆਂਦਾ ਜੀ। ਅਕਾਲ ਤਖ਼ਤ 'ਤੇ ਅਰਦਾਸ ਕਰਕੇ ਮੇਰੀ ਝੋਲੀ ਦੇ ਵਿੱਚ ਉਹ ਜਿਹੜੇ ਲੈਟਰ ਪਾਇਆ, ਮੈਂ ਸੱਚੇ ਪਾਤਸ਼ਾਹ ਦਾ ਸ਼ੁਕਰ ਕੀਤਾ ਵੀ ਕਿਸੇ ਪਾਸੇ ਹੁਣ ਤੁਰ ਪਿਆ ਮੇਰਾ ਕੰਮ। ਜਿਹੜੇ ਉੱਥੋਂ ਮੈਂ ਲੈ ਕੇ ਲੈਟਰ ਸੱਚਖੰਡ ਹਰਿਮੰਦਰ ਸਾਹਿਬ 'ਚ ਮੈਂ ਅਰਦਾਸ ਕੀਤੀ ਜਾ ਕੇ, ਉੱਥੇ ਫਿਰ ਮੈਂ ਗਿਆ, ਜਿਹੜਾ ਹਜ਼ੂਰੀਆ ਬੈਠਾ ਸੀ, ਮੈਂ ਕਿਹਾ ਸੱਚ ਵੀ ਮੈਂ ਇੱਕ ਸੇਵਾ ਵਾਸਤੇ ਨਿਕਲਿਆ ਜੀ, ਗੁਰੂ ਸਾਹਿਬ ਅੱਗੇ ਅਰਦਾਸ ਕਰੋ, ਮੇਰੀ ਸੇਵਾ ਪੂਰੀ ਕਰੋ। ਕਹਿੰਦੇ ਕਿੱਥੇ ਜਾ ਰਹੇ? ਮੈਂ ਬਗਦਾਦ। ਮੈਨੂੰ ਕਹਿੰਦੇ ਤੂੰ ਬਗਦਾਦ ਜਾ ਰਿਹਾ? ਮੈਂ ਕਿਹਾ ਜੀ ਹਾਂ। ਕਹਿੰਦੇ ਆਇਆ ਕਿੱਥੋਂ? ਮੈਂ ਕਿਹਾ ਜੀ ਅਮਰੀਕਾ ਤੋਂ। ਬੜੇ ਹੈਰਾਨ ਹੋਏ ਵੀ ਤੂੰ ਇਕੱਲਾ ਹੀ ਅਮਰੀਕਾ ਤੋਂ ਆਣ ਕੇ ਇਕੱਲੇ ਇਸ ਪਾਸੇ ਤੁਰ ਪਿਆ। ਫਿਰ ਉਹਨਾਂ ਨੇ ਸੱਚਖੰਡ 'ਚ ਅਰਦਾਸ ਕਰਕੇ ਤੇ 2 ਰੁਮਾਲਾ ਸਾਹਿਬ ਤੇ 2 ਪਤਾਸੇ ਵੱਡੇ ਮੇਰੀ ਝੋਲੀ 'ਚ ਪਾਏ ਜੀ, ਇਹ ਸੱਚਖੰਡ ਵਾਸਤੇ ਗੁਰੂ ਸਾਹਿਬ ਵਾਸਤੇ ਲੈ ਕੇ ਜਾਣਾ ਬਗਦਾਦ। ਮੈਨੂੰ ਇੰਨਾ ਭਰੋਸਾ ਹੋ ਗਿਆ ਵੀ ਸੱਚੇ ਪਾਤਸ਼ਾਹ ਮੇਰੇ ਨਾਲ ਆਪ ਇੰਨਾ ਕੁਛ ਕਰਵਾ ਰਹੇ ਨੇ। ਮੈਂ ਜੀ ਉੱਥੇ ਫਿਰ ਗਿਆ। ਉੱਥੇ ਜਾ ਕੇ ਫਿਰ ਅਸੀਂ ਮੇਰੇ ਨਾਲ ਮੇਨ ਟਾਈਮ 'ਤੇ 3 ਤਰੀਕ ਨੂੰ ਸਰਦਾਰ ਗੁਲਵਿੰਦਰ ਸਿੰਘ ਜੀ ਖੜੇ ਹੋ, ਇਹ ਪੁਰਾਣੇ ਦੋਸਤ ਸੀ ਸਾਡੇ। ਇਹਨਾਂ ਨਾਲ ਜਿਹੜੇ 3 ਫਰਵਰੀ ਨੂੰ ਸਾਡੇ ਫੀਨਿਕਸ ਸਾਡੇ ਘਰ 'ਚ ਫੰਕਸ਼ਨ ਸੀ, ਇਹ ਪਹੁੰਚੇ ਸੀ ਉੱਥੇ। ਇਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਮੈਂ ਜਾ ਰਿਹਾ ਅਤੇ ਚਲੋ ਮੇਰੇ ਨਾਲ। ਇਹਨਾਂ ਹਾਂ ਤਾਂ ਕਰ ਦਿੱਤੀ, ਪਰ ਸਾਰੇ ਯਾਰ ਦੋਸਤ ਕਹਿੰਦੇ ਵੀ ਇਹਨੇ ਪਹੁੰਚਣਾ ਨਹੀਂ ਹੈ, ਦੇਖ ਲੈ ਇਕੱਲੇ ਨਹੀਂ ਜਾਣਾ ਪੈਣਾ। ਮੈਂ ਕਿਹਾ ਚਲੋ ਠੀਕ ਹੈ, ਇਹਨਾਂ ਦੀ ਮਰਜ਼ੀ, ਮੈਂ ਜਾਵਾਂਗਾ। ਅੱਛਾ ਜੀ, ਇਸ ਵੇਲੇ ਇਹਨਾਂ ਦੇ ਮਗਰੋਂ ਫਿਰ ਫੋਨ ਆ ਗਿਆ ਜੀ ਮੈਂ ਵੀ ਤੁਹਾਡੇ ਨਾਲ ਤਿਆਰ, ਮੈਂ ਵੀ ਆ ਰਿਹਾ। ਮੈਂ ਕਿਹਾ ਚਲੋ ਇੱਕ ਇਕੱਲਾ 2 11 ਹੋ ਗਏ। ਫਿਰ ਸਾਡੇ ਪਰਿਵਾਰ ਨੇ ਇਹ ਗੱਲ ਕੀਤੀ ਵੀ ਜੇ ਤੂੰ ਜਾਣਾ ਤਾਂ ਮੇਰੀ ਮੈਸੇਜ ਕਹਿੰਦੀ ਵੀ ਸਾਰਾ ਕੁਝ ਲਿਖ ਕੇ ਦੇ ਜਾ, ਵੀ ਪਤਾ ਨਹੀਂ ਤੂੰ ਆਉਣਾ ਕਿ ਨਹੀਂ ਆਉਣਾ ਮੁੜ ਕੇ। ਮੈਂ ਜੀ ਉਸ ਵੇਲੇ ਅਟਰਨੀ ਕਰਕੇ ਸਾਰੀ ਬਿਲ ਪਾਵਰ ਆਪਣੀ ਬਣਾ ਕੇ ਸਾਰਾ ਕੁਝ ਆਪਣੀ ਵਾਈਫ ਦੇ ਨਾਂ ਬੱਚਿਆਂ ਦੇ ਨਾਂ ਕਰਤਾ। ਮੈਂ ਕਿਹਾ ਜੇ ਮੈਂ ਠੀਕ ਠਾਕ ਆ ਗਿਆ 7 ਵਜੇ ਠੀਕ ਹੈ, ਨਹੀਂ ਤਾਂ ਫਿਰ ਸਭ ਕੁਝ ਤੁਹਾਡਾ ਹੀ ਹੈ। ਸਰਦਾਰ ਗੁਲਵਿੰਦਰ ਸਿੰਘ ਜੀ ਇਹਨਾਂ ਨੇ ਕੀ ਕੀਤਾ, ਮੇਰੀ ਬੇਟੀ ਇੱਥੇ ਮਿੰਟੀ ਕੇ ਵਿਆਹੀ ਆ, ਉਹਨੂੰ ਲਿਖ ਕੇ ਦੇ ਗਿਆ ਜੇ ਮੈਂ ਠੀਕ ਠਾਕ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਮੇਰੀ ਮਿਸੇਜ ਦੱਸਦੀ ਕੀ ਲੈਣਾ ਦੇਣਾ ਲੋਕਾਂ ਕੋਲੋਂ। ਇਹ ਸਿਚੁਏਸ਼ਨ ਬਣੀ ਸੀ। ਜਿਸ ਅਸੀਂ ਉੱਥੇ ਪਹੁੰਚੇ ਹਾਂ ਜੀ, ਸਾਡੀ ਜੋ ਮਾਣ ਸਨਮਾਨ ਉਹਨਾਂ ਲੋਕਾਂ ਨੇ ਕੀਤਾ, ਉਹ ਗੌਰਮੈਂਟ ਨੇ ਕੀਤਾ। ਫਿਰ ਅਸੀਂ ਜਿਹੜੇ ਸੀ ਉੱਥੇ ਜਿਹੜੇ ਪਹੁੰਚੇ ਹਾਂ, ਸਾਨੂੰ ਲੈਣ ਵਾਸਤੇ ਬੜੇ ਬੜੇ ਵਧੀਆ ਬੰਦੇ ਆਏ ਹੋਏ ਸੀ, ਜਿਹਨਾਂ ਸਾਡੀ ਬੜੀ ਇੱਜ਼ਤ ਮਾਣ ਕੀਤਾ। ਉਹਨਾਂ ਨੇ 3-4 ਲੱਖ ਰੁਪਈਆ, ਸਾਡੇ 3-4 ਲੱਖ ਦਿਨਾਰ ਸਾਡੀ ਜੇਬ 'ਚ ਪਾ ਦਿੱਤਾ ਵੀ ਜਿੰਨੇ 'ਚ ਤੁਸੀਂ ਇੱਥੇ ਰਹਿਣਾ ਪੈਸੇ ਖਰਚੋ, ਜਿੰਨੇ ਹੋਰ ਹੋਣਗੇ ਤੁਹਾਨੂੰ ਉਹ ਵੀ ਦਿਆਂਗੇ। ਅਗਲੇ ਦਿਨ ਸਾਡੀ ਸੁੰਨੀ ਬੋਰਡ ਦੇ ਨਾਲ ਮੀਟਿੰਗ ਸੀ ਰੱਖੀ ਹੋਈ। ਸੁੰਨੀ ਬੋਰਡ ਇੱਕ ਉਹ ਆ ਜਿਹੜੀ ਪੂਰੀ ਗੌਰਮੈਂਟ ਨੂੰ ਰਨ ਕਰਦਾ। ਉਹ ਸਾਰੀ ਜਗ੍ਹਾ ਜਿਹੜੀ ਆ ਉਹ ਸੁੰਨੀ ਬੋਰਡ ਦੇ ਅੰਡਰ ਆ। ਉਹਨਾਂ ਦੇ ਸਾਡੇ ਨਾਲ ਮੀਟਿੰਗ ਹੋਈ, ਉਹਨਾਂ ਨੇ ਸਾਡੇ ਬੜੀ ਅੱਛੇ ਤਰੀਕੇ ਨਾਲ ਸੁਣਿਆ। ਉਹਨਾਂ ਨੂੰ ਬੇਨਤੀ ਕੀਤੀ ਵੀ ਗੁਰੂ ਸਾਹਿਬ ਦੀ ਜਗ੍ਹਾ ਇਹ ਜਿੰਨਾ ਚਿਰ ਤੁਸੀਂ ਇਜਾਜ਼ਤ ਨਹੀਂ ਦੇਣੀ ਉਹਨਾਂ 'ਚ ਬਣਨੀ ਨਹੀਂ। ਉਹਨਾਂ ਨੇ ਵੀ ਬੜੀ ਗੱਲ ਧਿਆਨ ਨਾਲ ਸੁਣੀ ਆ। ਉਸ ਤੋਂ ਬਾਅਦ ਸਾਡੀ ਫਿਰ ਮੀਟਿੰਗ ਹੋਈ ਇਰਾਕੀ ਟੂਰਿਜ਼ਮ ਗਾਈਡ ਬੋਰਡ ਨਾਲ। ਉਹਨਾਂ ਨੂੰ ਜਿਹੜੇ ਗੁਰੂ ਸਾਹਿਬ ਦੀ ਹਿਸਟਰੀ ਅਸੀਂ ਦੱਸੀ, ਉਹ ਤਾਂ ਇੰਨੇ ਪ੍ਰਸੰਨ ਹੋਏ, ਇੰਨੇ ਖੁਸ਼ ਹੋਏ, ਕਹਿੰਦੇ ਵੀ ਪਹਿਲੀ ਵਾਰੀ ਗੁਰੂ ਨਾਨਕ ਸਾਹਿਬ ਦੀ ਤੁਸੀਂ ਫੋਟੋ ਦਿਓ, ਹਿਸਟਰੀ ਦਿਓ। ਇਰਾਕ ਦੀ ਜਿਹੜੀ ਹੈਗੀ ਹੈ ਟੂਰਿਜ਼ਮ ਗਾਈਡ ਦੇ ਵਿੱਚ ਅਸੀਂ ਉਹਨਾਂ ਦੀ ਪੂਰੀ ਗੁਰੂ ਨਾਨਕ ਸਾਹਿਬ ਦੀ ਹਿਸਟਰੀ ਛਾਪਾਂਗੇ। ਇਹ ਪਹਿਲੀ ਵਾਰੀ ਹੋਏਗਾ ਕਿਸੇ ਮਿਡਲ ਈਸਟ ਕੰਟਰੀ ਦੇ ਵਿੱਚ ਜਿਹੜੀ ਉਹਨਾਂ ਦੀ ਨੈਸ਼ਨਲ ਬੁੱਕ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਪੂਰੀ ਹਿਸਟਰੀ ਛਾਪੀ ਜਾਏਗੀ। ਫਿਰ ਉਹਨਾਂ ਮਿਨਿਸਟਰਾਂ ਨੇ ਸਾਡੇ ਨਾਲ ਇਹ ਵੀ ਵਾਅਦਾ ਕੀਤਾ ਵੀ ਦੁਨੀਆ ਦਾ ਕੋਈ ਵੀ ਸਿੱਖ ਆਉਣਾ ਚਾਹਵੇ ਉਹਨੂੰ ਵੀਜ਼ੇ ਵਾਸਤੇ ਕੋਈ ਪਰੇਸ਼ਾਨੀ ਨਹੀਂ ਹੋਏਗੀ, ਅਸੀਂ 1 ਮਿੰਟ 'ਚ ਵੀਜ਼ਾ ਇਸ਼ੂ ਕਰਾਂਗੇ। ਇੰਨਾ ਸਾਡਾ ਮਾਣ ਸਤਿਕਾਰ ਕੀਤਾ ਗਿਆ ਉੱਥੇ। ਫਿਰ ਉਹਨਾਂ ਨੇ 18 ਮਾਰਚ ਨੂੰ ਸਾਨੂੰ ਪਰਮਿਸ਼ਨ ਦਿੱਤੀ ਹੈ ਗੌਰਮੈਂਟ ਨੇ ਵੀ ਸਾਨੂੰ ਕੋਈ ਨੋ ਆਬਜੈਕਸ਼ਨ। ਉਹਦੇ ਨਾਲ ਫਿਰ ਸਾਡੀ ਜਗ੍ਹਾ ਜਿੱਥੇ ਗੁਰੂ ਨਾਨਕ ਸਾਹਿਬ ਦੀ ਜਗ੍ਹਾ ਸੀ ਐਕਚੁਅਲੀ ਉਹ ਬਹੁਤ ਥੋੜ੍ਹੀ ਆ, ਉੱਥੇ ਗੁਰਦੁਆਰਾ ਸਾਹਿਬ ਤਾਂ ਨਹੀਂ ਬਣ ਸਕਦਾ, ਪਰ ਉੱਥੇ ਅਸੀਂ ਸੋਚਿਆ ਵੀ ਮਿਊਜ਼ੀਅਮ ਬਣਾਵਾਂਗੇ ਗੁਰੂ ਸਾਹਿਬ ਦਾ, ਉਹਨਾਂ ਦੀ ਯਾਦ 'ਚ ਜੋ ਹਿਸਟਰੀ ਆ ਉਹ 'ਤੇ ਲਿਖੀ ਜਾਏਗੀ। ਉਹਦੇ ਬਿਲਕੁਲ ਗੇਟ ਦੇ ਸਾਹਮਣੇ 3 ਏਕੜ ਜਗ੍ਹਾ ਅਸੀਂ ਗੌਰਮੈਂਟ ਨਾਲ ਗੱਲ ਕੀਤੀ ਹੈ ਜਿਹੜੀ ਰੇਲਵੇ ਦੇ ਕੋਲ ਹੈ,
ਰੇਲਵੇ ਕੋਲ ਅਸੀਂ ਜਗ੍ਹਾ 3 ਏਕੜ ਲਵਾਂਗੇ। ਉਹਨਾਂ ਨਾਲ ਮੈਂ ਕਮਿਟਮੈਂਟ ਕੀਤੀ ਹੈ ਜੀ, ਅਸੀਂ ਇੱਥੇ ਹਫ਼ਤੇ ਦੇ ਵਿੱਚ 1 ਵਾਰੀ ਲੰਗਰ, 2 ਵਾਰੀ ਮੈਡੀਕਲ ਕੈਂਪ, ਮਹੀਨੇ ਦੇ ਵਿੱਚ 1 ਮੇਲ ਡਾਕਟਰ 1 ਫੀਮੇਲ ਡਾਕਟਰ ਅਸੀਂ ਹਾਇਰ ਕਰਾਂਗੇ। ਜਿੰਨੀ ਮੈਡੀਕਲ ਹੋਏਗੀ, ਮੈਡੀਸਨ ਜਿਹੜੀਆਂ ਹੋਣਗੀਆਂ ਅਸੀਂ ਸਾਰੀ ਪੇ ਕਰਾਂਗੇ। ਇਨ ਫਿਊਚਰ ਵਾਸਤੇ ਸਾਨੂੰ ਜਿਹੜੀ ਵਰਕਸ਼ਾਪ ਕਰਨ ਵਾਸਤੇ ਸਾਡੇ ਗੁਰਦੁਆਰਾ ਸਾਹਿਬ ਜਗ੍ਹਾ ਬਣਾਉਣ ਵਾਸਤੇ ਵੀ ਚਾਹੀਦੀ ਹੈ, ਕਿਉਂਕਿ ਜਗ੍ਹਾ ਤਾਂ ਬਿਲਕੁਲ ਥੋੜ੍ਹੀ ਆ ਉੱਥੇ। ਜੇ ਅੱਜ ਅਸੀਂ ਨਹੀਂ ਪ੍ਰਜ਼ਰਵ ਕਰਦੇ ਚੀਜ਼ਾਂ ਨੂੰ ਤੇ ਫਿਰ ਹਮੇਸ਼ਾ ਵਾਸਤੇ ਸਾਡੇ ਸਿੱਖਾਂ ਨੂੰ ਪਛਤਾਵਾ ਹੀ ਰਹੇਗਾ ਵੀ ਸਾਡੇ ਕੋਲ ਜਗ੍ਹਾ ਹੀ ਕੋਈ ਨਹੀਂ ਸੀ, ਵੀ ਸਾਡੀ ਕਿਸੇ ਜਨਰੇਸ਼ਨ ਨੇ ਕੋਈ ਸੋਚਿਆ ਹੀ ਨਹੀਂ। ਜਿਸ ਤੇ ਰੇਲਵੇ ਦੇ ਮਿਨਿਸਟਰ ਨਾਲ ਗੱਲ ਹੋਈ ਹੈ ਤਾਂ ਉਹਨੇ ਕਿਹਾ ਜੀ ਅਸੀਂ 1500 ਸਕੁਅਰ ਫੀਟ ਦੇ ਹਿਸਾਬ ਨਾਲ 1500 ਸਕੁਅਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਜਗ੍ਹਾ ਦਿਆਂਗੇ, ਤੇ 750 ਸਕੁਅਰ ਮੀਟਰ ਜਗ੍ਹਾ ਬਣਦੀ ਆ। ਉਹ ਅਸੀਂ ਉਹਨਾਂ ਵਾਸਤੇ ਪਿਆਰ ਹਾਂ, ਅਸੀਂ ਕਿ ਖਰੀਦਾਂਗੇ, ਅਸੀਂ ਲੈ ਲਾਂਗੇ ਜਦੋਂ ਵੀ ਹੋਏਗੀ। ਫਿਰ ਹੁਣ ਜਿਹੜੀ ਸਭ ਤੋਂ ਜਿਹੜੀ ਲਾਸਟ ਗੱਲ ਸੀ, ਇੱਕ ਉੱਥੇ ਜਿਸ ਵੇਲੇ ਛੋਟੇ ਹੁੰਦੇ ਸੀ ਸਾਖੀਆਂ ਸੁਣਦੇ ਹੁੰਦੇ ਸੀ ਗੁਰੂ ਸਾਹਿਬ ਦੇ ਖੂਹ ਦੀਆਂ, ਵੀ ਗੁਰੂ ਸਾਹਿਬ ਨੇ ਉੱਥੇ ਖੂਹਾ ਪਟਵਾਇਆ ਸੀ। ਜਿਸ ਵੇਲੇ ਵੇਖਿਆ ਜੀ ਖੂਹੇ ਦੇ ਵਿੱਚ ਅਸੀਂ ਦਰਸ਼ਨ ਕਰਨ ਗਏ ਹਾਂ ਉਸ ਜਗ੍ਹਾ ਦੇ ਉੱਤੇ, ਕਮਾਲ ਦੀ ਗੱਲ ਵੇਖੀ ਹੈ। ਉਸ ਜਗ੍ਹਾ 'ਤੇ ਖੂਹ ਦੇ ਉੱਤੇ ਅਸੀਂ ਜਿਹੜੇ ਦਰਸ਼ਨ ਕੀਤੇ ਜਾ ਕੇ, ਜਿੱਥੇ ਸਟੋਰੀਆਂ ਸੁਣਦੇ ਸੀ ਵੀ ਉੱਥੇ ਇੱਕ ਪੱਥਰ ਪਿਆ ਸੀ। ਜਦ ਪੱਥਰ ਪਿਆ ਸੀ ਤੇ ਜਿਸ ਵੇਲੇ ਗੁਰੂ ਸਾਹਿਬ ਉੱਥੋਂ ਜਿਹੜੇ ਲੋਕ ਸੀ ਉਹਨਾਂ ਨੇ ਖੁਦਾ ਮੰਨਿਆ ਉਸ ਗੁਰੂ ਨੂੰ, ਰੱਬ ਗੁਰੂ ਨਾਨਕ ਸਾਹਿਬ ਨੂੰ ਖੁਦਾ ਮੰਨਣ ਲੱਗ ਪਏ ਸੀ। ਜਿਸ ਵੇਲੇ ਉੱਥੇ ਰਹੇ ਤਾਂ ਉਹਨਾਂ ਬੇਨਤੀ ਕੀਤੀ ਵੀ ਸਾਡੇ ਕੋਲ ਪਾਣੀ ਦੀ ਬੜੀ ਕਿੱਲਤ ਹੈ ਇੱਥੇ ਪੀਣ ਵਾਸਤੇ, ਕਿਉਂਕਿ ਉਹ ਧਰਤੀ ਥੱਲੇ ਸਾਰੀ ਗੈਸ ਹੈ, ਕੰਟਾਮੀਨੇਸ਼ਨ ਹੈ, ਉੱਥੇ ਪਾਣੀ ਮਿੱਠਾ ਨਿਕਲਣਾ ਨਹੀਂ। ਤੇ ਰਿਵਰ ਜਿਹੜਾ ਤੱਕੜੀ ਰਿਵਰ ਨਿਕਲਦਾ ਉਹਦੇ ਤੋਂ ਪਾਣੀ ਪੀ ਕੇ ਗੁਜ਼ਾਰਾ ਕਰਦੇ ਸੀ ਲੋਕੀ। ਉਸ ਜ਼ਮਾਨੇ 'ਚ ਕੋਈ ਪਾਣੀ ਕਲੀਅਰ ਕਰਨ ਦਾ ਕੋਈ ਸਿਸਟਮ ਇੰਨੇ ਵਧੀਆ ਨਹੀਂ ਸੀ। ਫਿਰ ਇਸ ਕਰਕੇ ਉਹਨਾਂ ਨੇ ਉਹ ਪਾਣੀ ਜਿਹੜਾ ਸੀ ਉਹ ਗੁਰੂ ਸਾਹਿਬ ਨੇ ਜਿਹੜੇ ਉੱਥੇ ਪਹੁੰਚੇ ਨੇ ਤੇ ਗੁਰੂ ਸਾਹਿਬ ਉੱਥੇ ਵਾਕ ਕਰਕੇ ਗਏ ਨੇ। ਜਦੋਂ ਦੱਸਣ ਦੇ ਵਿੱਚ ਆਉਂਦੀ ਹੈ ਸਾਖੀਆਂ ਸੁਣਿਆ, ਇਹ ਜਿਹੜਾ ਸੱਜਾ ਹੱਥ ਗੁਰੂ ਸਾਹਿਬ ਨੇ ਪੱਥਰ ਦੇ ਉੱਤੇ ਮਾਰਿਆ, ਕਾਲਾ ਪੱਥਰ ਤੁਸੀਂ ਦੇਖ ਸਕਦੇ ਹੋ ਉੱਥੇ ਪਿਆ, ਉੱਥੇ ਗੁਰੂ ਸਾਹਿਬ ਦੇ ਪੰਜੇ ਦੇ ਤਾਂ ਪੂਰਾ ਨਿਸ਼ਾਨ ਛਪਿਆ ਹੋਇਆ। ਹਾਂਜੀ, ਇਹ ਪੱਥਰ ਦੇ ਉੱਤੇ ਜਿਸ ਵੇਲੇ ਹੁਣ ਕੀ ਕਰਦੇ ਨੇ ਉਹ ਲੋਕੀ ਜਿਹੜੇ ਨੇ ਉਹ ਖੂਹ ਦੇ ਵਿੱਚੋਂ ਪਾਣੀ ਲੈ ਕੇ ਪੱਥਰ ਦੇ ਉੱਤੇ ਪਾ ਕੇ ਬਾਟੀ ਦੇ ਤਰ੍ਹਾਂ ਵਿੱਚ ਸ਼ੇਪ ਕੀਤੀ ਹੋਈ ਹੈ, ਉੱਥੇ ਪਾਣੀ ਪਾ ਕੇ ਬੱਚਿਆਂ ਨੂੰ ਪਿਆਉਂਦੇ ਨੇ। ਜਿਹੜੇ ਬੱਚੇ ਛੋਟੇ ਗੱਲਾਂ ਨਹੀਂ ਨਾ ਕਰਦੇ ਉਹ ਗੱਲਾਂ ਕਰਨ ਲੱਗ ਪੈਂਦੇ ਨੇ। ਤੇ ਇੱਥੇ ਜਿਹੜੇ ਲੋਕੀ ਅੰਮ੍ਰਿਤ ਦੀ ਤੌਰ 'ਤੇ ਲੋਕੀ ਘਰਾਂ 'ਚ ਵੀ ਖੜਦੇ ਨੇ। ਅਸੀਂ ਆਪ ਪਾਣੀ ਪੀ ਕੇ ਆਏ, ਅੰਮ੍ਰਿਤ ਮਿੱਠਾ ਹੈਗਾ ਜੀ, ਕੋਈ ਚੱਕ ਵਾਲੀ ਗੱਲ ਹੀ ਨਹੀਂ। ਬਾਕੀ ਆ ਸ਼੍ਰੋਮਣੀ ਕਮੇਟੀ ਦਾ ਲੈਟਰ ਅਸੀਂ ਲਿਆ ਸੀ, ਉਹਨਾਂ ਨੇ ਸਾਨੂੰ ਦੇ ਦਿੱਤੀ ਪੂਰੀ ਜਿਹੜਾ ਸਾਨੂੰ ਪੂਰੀ ਮਾਨਤਾ ਦਿੱਤੀ ਹੈ ਜੀ। ਇਹ ਜੋ ਮਿਸ਼ਨ ਬਾਬਾ ਨਾਨਕ ਜੋ ਵੀ ਕਰ ਰਿਹਾ ਉੱਥੇ ਉਹ ਪੂਰੀ ਉਹਨਾਂ ਨੂੰ ਇਜਾਜ਼ਤ ਆ ਸਾਡੇ ਵੱਲੋਂ ਸਾਰੀ ਉਹ ਕਰਨਗੇ। ਉਸ ਤੋਂ ਬਾਅਦ ਆ ਲੈਟਰ ਇਰਾਕੀ ਗੌਰਮੈਂਟ ਦਾ ਵੀ ਆ ਗਿਆ ਸੀ ਸਾਡੇ ਕੋਲ, ਉਹਨਾਂ ਨੇ ਵੀ ਸਾਨੂੰ ਪਰਮਿਸ਼ਨ ਦੇ ਦਿੱਤੀ ਵਿਦ ਨੋ ਆਬਜੈਕਸ਼ਨ। ਹਾਂਜੀ, ਹੁਣ ਸਾਨੂੰ ਲਾਸਟ ਵਿੱਚ ਵੇਟ ਕਰਦੇ ਪਏ ਸੁੰਨੀ ਬੋਰਡ ਦੀ, ਉਹ ਵੀ ਉਹਨਾਂ ਦੇ ਜਿਹੜੇ ਹੋ ਗਏ ਸੀ ਰਾਮਾਦਾਨ ਆਏ ਹੋਏ ਸੀ, ਉਹ ਪਿਛਲੀ ਈਦ ਖਤਮ ਹੋਈ ਹੈ 2-3 ਦਿਨ ਪਹਿਲੇ, ਤੇ ਉਹ ਵੀ ਇਸ ਮਹੀਨੇ ਦੇ ਵਿੱਚ ਸਾਡਾ ਉਮੀਦ ਹੈ ਵੀ ਸਾਨੂੰ ਇਜਾਜ਼ਤ ਮਿਲ ਜਾਏਗੀ। ਇਸ ਤੋਂ ਬਾਅਦ ਅਸੀਂ ਬਸ ਇਹੀ ਦਾਨ ਮੰਗਦਾ ਵੀ ਸਾਰੇ ਅਰਦਾਸ ਕਰੋ, ਜਪਜੀ ਸਾਹਿਬ ਦਾ ਪਾਠ ਕਰਕੇ ਕਰੇ ਅਰਦਾਸ, ਸਾਰੀ ਸੰਗਤ ਕਰੇ ਵੀ ਉਹ ਸਾਡਾ ਮਿਸ਼ਨ ਪੂਰਾ ਹੋ ਜਾਏ। ਉੱਥੇ ਇਹ ਸਾਧ ਸੰਗਤ ਤੁਹਾਡੇ ਕੋਲ ਮੈਂ ਮੰਗਣ ਵਾਸਤੇ ਆਇਆ ਜੀ, ਸਿਰਫ ਅਰਦਾਸ ਗੁਰੂ ਸਾਹਿਬ ਅੱਗੇ ਕਰੋ ਕਿ ਸਾਡਾ ਮਿਸ਼ਨ ਪੂਰਾ ਹੋਵੇ ਤੇ ਗੁਰੂ ਸਾਹਿਬ ਦਾ ਸੋਹਣਾ ਘਰ ਬਣਾ ਕੇ ਇਹ ਸਿੱਖੀ ਦਾ ਪ੍ਰਚਾਰ ਉਸ ਧਰਤੀ 'ਤੇ ਹੋਵੇ ਜਿੱਥੇ ਗੁਰੂ ਨਾਨਕ ਸਾਹਿਬ ਨੇ ਸ਼ੁਰੂਆਤ ਕੀਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਥੈਂਕ ਯੂ। ਇਹ ਇੱਕ ਲੇਡੀ ਸੀ ਜੀ ਸਹਾਰਾ ਅਜੀਜ਼, ਇਹ ਉਹਦੀ ਸ਼ੀਲਡ ਦਿੱਤੀ ਜਿਹੜੀ ਕੁੜੀ ਨੇ ਸਾਨੂੰ ਖਜੂਰਾਂ ਲਿਆ ਕੇ ਦਿੱਤੀਆਂ ਸੀ, ਉਹਦਾ ਅਸੀਂ ਧੰਨਵਾਦ ਬੜਾ ਕਰਦੇ ਹਾਂ। ਉਹ ਮੁਸਲਮਾਨ ਹੈ, ਦੇਖੋ ਇੱਕ ਹਿੰਦੂ, ਇੱਕ ਮੁਸਲਮਾਨ, ਇੱਕ ਸਿੱਖ ਇਸ ਮਿਸ਼ਨ ਨੂੰ ਲੈ ਕੇ ਤੁਰੇ ਹੋਏ ਆ ਤੇ ਉਹ ਸਾਡੇ ਨਾਲ ਹਰ ਥਾਂ 'ਤੇ ਖੜੇ ਨੇ। ਤੇ ਗੁਰੂ ਸਾਹਿਬ ਸਭ ਦੇ ਉੱਤੇ ਕਿਰਪਾ ਰੱਖਣ ਤੇ ਸਾਡਾ ਮਿਸ਼ਨ ਸਾਡੇ ਪੂਰੇ ਕਰਨ। ਬਹੁਤ ਬਹੁਤ ਧੰਨਵਾਦ ਜੀ ਆਪ ਜੀਆਂ ਦਾ, ਜੋ ਆਪ ਜੀ ਮਿਸ਼ਨ ਨੂੰ ਲੈ ਕੇ ਤੁਰੇ ਹੋ। ਗੁਰੂ ਸਾਹਿਬ ਕਿਰਪਾ ਕਰਨ ਉਹ ਪੂਰਾ ਹੋਵੇ। ਹੁਣ ਮੈਂ ਬੇਨਤੀ ਕਰੂੰਗਾ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਠਾਣਾ, ਉਹ ਆਪ ਜੀਆਂ ਨੂੰ 5 ਮਿੰਟ ਵਾਸਤੇ ਜੋ ਆਪਣੀਆਂ ਵਿਚਾਰਾਂ ਹਨ ਆਪ ਸੰਗਤਾਂ ਦੇ ਨਾਲ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਡਾਕਟਰ ਇਖਤਿਆਰ ਚੀਮਾ, ਜੋ ਆਪਾਂ ਸਾਰੇ ਜਾਣਦੇ ਹਾਂ ਕਿ ਪਰਮਾਨੈਂਟ ਜੋ ਅੰਬੈਸਡਰ ਹਨ UN ਦੇ ਵਿੱਚ ਤੇ PhD ਦੀ ਕੀਤੀ ਹੈ ਸਿੱਖ ਰਿਲੀਜਨ ਦੇ ਉੱਤੇ, ਉਹ ਆਪ ਸੰਗਤਾਂ ਦੇ ਰੂਬਰੂ ਹੋਣਗੇ। ਤੇ ਉਹਨਾਂ ਤੋਂ ਬਾਅਦ ਆਪਣੇ ਪਾਸ ਤਰਸੇਮ ਸਿੰਘ ਜੀ ਟਲੈਰੀ, ਪ੍ਰਧਾਨ ਅਕਾਲੀ ਦਲ, ਉਹ ਵੀ ਪਹੁੰਚੇ ਹੋਏ ਹਨ। ਉਹਨਾਂ ਨੂੰ ਵੀ ਬੇਨਤੀ ਹੈ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ।
ਤੇ ਨਾਲ ਹੀ ਆਪਣੇ ਪਾਸ ਭਾਈ ਨਰਿੰਦਰ ਸਿੰਘ ਜੀ ਜੋ ਸਿੱਖ ਯੂਥ ਦੇ ਸਾਬਕਾ ਪ੍ਰਧਾਨ ਹਨ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਆਓ 5 ਮਿੰਟ ਵਾਸਤੇ ਬੁਲਾਰਿਆਂ ਨੂੰ ਬੇਨਤੀ ਹੈ ਕਿ ਥੋੜ੍ਹਾ ਜਿਹਾ ਲਿਮਟਡ ਆਪਾਂ ਰੱਖੀਏ, ਕਿਉਂਕਿ ਸਵੇਰ ਦੇ ਦੀਵਾਨ ਵੀ ਸੱਜਣੇ ਹਨ। ਆਓ ਜੀ 5 ਮਿੰਟ ਵਾਸਤੇ ਸੁਖਵਿੰਦਰ ਸਿੰਘ ਜੀ ਠਾਣਾ। ਵਾਹ ਪ੍ਰਗਟਿਓ ਮਰਦਾ ਗੰਮੜਾ ਵਰਿਆ ਵਾਹ ਪ੍ਰਗਟਿਓ ਵਾਹ ਗੋਬਿੰਦ ਸਿੰਘ ਮਰਦਾ ਗੰਮੜਾ ਵਰਿਆ ਆਪੇ ਗੁਰਚੇਲਾ। ਖਾਲਸਾ ਪ੍ਰਗਟਿਓ ਪਰਮਾਤਮ ਕੀ ਮੌਜ। ਖਾਲਸਾ ਦੇ ਸਾਜਨਾ ਦਿਵਸ ਤੇ ਗੁਰਦੁਆਰਾ ਸਾਹਿਬ ਸਟਾਕਟਨ ਗਦਰੀ ਬਾਬਿਆਂ ਦੇ ਇਤਿਹਾਸਕ ਸਥਾਨ ਤੋਂ ਸਮੂਹ ਜਗਤ ਨੂੰ, ਸੋ ਸਿੱਖ ਜਗਤ ਨੂੰ ਵਧਾਈ ਦਿੰਦਾ ਹਾਂ। 2 ਮਿੰਟ ਲੈਣੇ ਆ, ਕਿਉਂਕਿ ਮੇਰੇ ਕੋਲ ਮੇਰੇ ਪਿੱਛੇ ਜਿਹੜੇ ਸਾਡੇ ਅਖਤਿਆਰ ਟੀਮਾਂ ਦੀ ਹੋਣੀ ਬਹੁਤ ਚਿਰ ਤੋਂ ਵੇਟ ਕਰ ਰਹੇ ਨੇ, ਤੇ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। ਸਿਰਫ ਜਿਹੜੀ ਗੱਲ ਭਾਈ ਪਿੰਦਰਪਾਲ ਜੀ ਹੋਣਾ ਨੇ ਐਂਡ ਤੇ ਕੀਤੀ ਕਿ ਨੰਦੇੜ ਸਾਹਿਬ ਤੋਂ ਜੰਗ ਚੱਲਦੀ ਤੇ ਅੱਜ ਵੀ ਜਾਰੀ ਹੈ, ਤੇ ਪਿਛਲੇ 7 ਦਹਾਕਿਆਂ ਤੋਂ ਜਿਹੜਾ ਇਸ ਦਿੱਲੀ ਨੇ ਕਹਿਰ ਗੁਜ਼ਾਰਿਆ ਉਹ ਸਾਰੇ ਤੁਸੀਂ ਜਾਣਦੇ ਹੋ। ਤੇ ਤਕਰੀਬਨ 18 ਕੁ ਸਾਲ ਤੋਂ ਲੈ ਕੇ ਜਿਹੜੀ ਇਹ ਕਲਮੀ ਜੰਗ ਤੁਰੀ ਸਿੱਖਸ ਫਾਰ ਜਸਟਿਸ ਵੱਲੋਂ ਆਪ ਸਾਰਿਆਂ ਨੇ ਤੋਰੀ, ਉਹਦੇ ਵਿੱਚ ਸਮੂਹ ਸੰਗਤਾਂ ਨੇ ਜਿਹੜਾ ਸਾਥ ਦਿੱਤਾ ਤੇ ਰਿਕਾਰਡ ਤੋੜ ਇਕੱਠ ਕੀਤੇ ਆ, ਉਹ ਸਮੂਹ ਸੰਗਤਾਂ ਦਾ ਧੰਨਵਾਦ। ਉਸ ਤੋਂ ਬਾਅਦ ਜਿਹੜੀ ਲਗਾਤਾਰ ਚੱਲਦੀ ਹੋਈ ਜੰਗ ਆ ਜਾਰੀ ਹੈ। ਵੋਟਾਂ ਪੈਣੀਆਂ ਕੈਲਗਰੀ ਵਿੱਚ ਜੁਲਾਈ ਵਿੱਚ, ਉੱਥੇ ਵੀ ਪਾਉਣੀਆਂ, ਪਰ ਬੇਨਤੀ ਮੈਂ ਆਪਦੇ ਸਮੂਹ ਚਰਨਾਂ 'ਚ ਕਰਨੀ ਆ। ਸਿਰਫ 2 ਬੇਨਤੀਆਂ ਹੁਣ ਕਰਕੇ ਤੇ ਸਮਾਪਤੀ ਕਰ ਦੇਣੀ ਹੈ। ਬੇਨਤੀਆਂ ਕੀ ਨੇ? ਪਹਿਲਾਂ ਵੀ ਲਗਾਤਾਰ ਸਤਿਗੁਰ ਦੇ ਚਰਨਾਂ 'ਚ, ਆਪ ਦੇ ਚਰਨਾਂ 'ਚ ਬੇਨਤੀ ਕਰਦੇ ਰਹੇ ਹਾਂ ਕਿ ਹਮੇਸ਼ਾ ਹੀ ਉਹੋ ਹੀ ਗੱਲ ਕੀਤੀ ਕਿ ਸਾਨੂੰ ਬੇਨਤੀ ਆ ਕਿ ਵੋਟਾਂ ਪਾਓ, ਬੇਨਤੀ ਆ ਕਿ ਸਾਥ ਦਿਓ। ਤੇ ਅੱਜ ਜਿਹੜੀ ਹਾਲਾਤ ਬਣ ਚੁੱਕੀ ਹੈ, ਉਹਦੇ ਵਾਸਤੇ ਤੁਸੀਂ ਸਮੂਹ ਸੰਗਤ ਨੂੰ ਬੇਨਤੀ ਕਰਨੀ ਕਿ ਆਪ ਤੁਸੀਂ ਸੰਭਾਲਣਾ ਸਭ ਕੁਝ। ਕੌਮ ਦੇ ਸਮੂਹ ਜਿਹੜੇ ਲੀਡਰ ਸਹਿਬਾਨ ਜ਼ਿੰਮੇਵਾਰ ਸਾਰੇ ਸਿੰਘ ਬੈਠੇ ਹੋਏ ਨੇ ਕਿ ਜਿਹੜਾ ਜੈਨੋਸਾਈਡ ਹੋਇਆ ਉਹ ਸਿੱਖ ਦਾ ਹੋਇਆ, ਭਾਵੇਂ ਉਹ ਭਗਤ ਕਬੀਰ ਦੇ ਰੂਪ ਦੇ ਵਿੱਚ ਹੋਇਆ, ਭਾਵੇਂ ਬਾਬੇ ਰਵਿਦਾਸ ਦੇ ਰੂਪ 'ਚ ਹੋਇਆ, ਭਾਵੇਂ ਕਿਸੇ ਰੂਪ 'ਚ ਹੋਇਆ, ਸਿੱਖ ਦਾ ਜੈਨੋਸਾਈਡ ਵਾ। ਤੇ ਸਿੱਖ ਨੇ ਹੀ ਵੋਟਾਂ ਪਾਈਆਂ ਤੇ ਸਿੱਖ ਨੇ ਹੀ ਇਹ ਕੀਤਾ। ਆਪਾਂ ਸਿੱਖ ਆ, ਕੋਈ ਜਾਤ ਧਰਮ ਹੈ ਨਹੀਂ। ਤੇ ਉਹਦੇ ਵਾਸਤੇ ਇਹ ਜਿਹੜੀਆਂ ਸਨ ਫਰਾਂਸਿਸਕੋ ਦੀ ਵੋਟਾਂ ਪਾਈਆਂ, ਉਹਦੇ ਵਾਸਤੇ ਮੈਂ ਇੱਕ ਗੱਲ ਕਰਨ ਲੱਗਾ। ਰਨ ਕਰੋਗੇ ਪਲੀਜ਼? Six for justice. We spoke to their president, Avtar Singh Panu. We believe in India. We believe balance. Not to Punjab, they will not be able to vote. Only the indigenous people will vote. Can I just clarify here? So you're saying that only indigenous people in Punjab will be allowed to vote? I think that's what I'm understanding, that I think the guidelines were given to us that when this voting happens, if everybody living in Punjab votes, then the demographic of Punjab has been changed deliberately to harm the referendum process. And I would then, the outcome. Yes, and I would then have to say, as a neutral observer, that if you do not allow everyone living in Punjab to vote, it wouldn't pass muster as a fair referendum. Everybody who lives in Punjab, like everybody who lives in Scotland, whether they're English or Welsh or Sikh or whatever, will vote. I know that if you had the referendum in New Caledonia and France, it was a problem that there is a majority of French, and the French might have shifted the demographics. But that referendum was, and they voted 3 times against independence, probably because the population that are French voted. If you only have people who are indigenous to Punjab voting in that. ਸੋ ਇਹ 2 ਤੁਸੀਂ ਵੀਡੀਓ ਸੁਣੀਆਂ।
ਮੈਂ ਭਾਵੇਂ ਸਿੱਖ ਪਰ ਜਸਟਿਸ ਦਾ ਫਾਊਂਡਰ ਮੈਂਬਰ ਹਾਂ, ਤੁਹਾਡੇ ਚਰਨਾਂ 'ਚ ਖੜਾ, ਕੋਈ ਫਰਕ ਨਹੀਂ ਪੈਣਾ ਇਹਦੇ ਵਿੱਚ। ਜਾਣ ਜਾਣੀਆਂ ਇੱਕ ਬਾਬਾ ਗੁਰੂ ਗ੍ਰੰਥ ਸਾਹਿਬ ਜੀ ਦੇ ਬੋਲ ਇੱਥੇ ਭਾਈ ਪਿੰਦਰਪਾਲ ਸਿੰਘ ਦੱਸ ਰਹੇ ਸੀਗੇ, कबीर मोहे मरने का चाहो है, मरु तो हर के द्वार, मत हर पूछे कौन है पर हमारे बार। बचन करे और खिसक जाए सोई नर कच्चा। जनोसाइड सिख दा होवे, गुरुद्वारे सिख दे ढाए जान, दरबार साहब गुरसिख सिखां दा केंद्र उत्थे हमला होवे ते वोटां उत्थे सारियां नूं पाउण दी इजाजत, आपां किसे नूं इजाजत नहीं दे सकदे। ਅਸੀਂ ਦੇਵਾਂਗੇ ਇਜਾਜ਼ਤ ਉਹਨਾਂ ਦੀ ਵੀ ਜਿਨ੍ਹਾਂ ਦਾ ਜੈਨੋਸਾਈਡ ਹੋਇਆ ਹੈ। ਅਸੀਂ ਇਸ ਗੱਲ ਨਾਲ ਕਦਾਚਿਤ ਮੈਂ ਸਹਿਮਤ ਨਹੀਂ ਹੈਗਾ। ਮੈਂ ਆਪਣੇ ਤੌਰ ਤੇ ਇਹ ਐਲਾਨ ਕਰਦਾ ਇੱਥੇ। ਨੰਬਰ 2 ਦੇ ਉੱਤੇ ਜਿਹੜੀ ਆ ਪਹਿਲਾਂ ਤੁਸੀਂ ਸੁਣੀ ਹੈ ਕਿ ਜੇ ਅਸੀਂ ਆਪਣੀਆਂ ਬੀਬੀਆਂ ਦੀ ਬੇਇੱਜ਼ਤੀ ਕਰਵਾ ਕੇ, ਥਾਣਿਆਂ ਵਿੱਚ ਆਪਣੀਆਂ ਇੰਟਰੋਗੇਸ਼ਨਾਂ ਕਰਵਾ ਕੇ, ਪਿਓ ਧੀ ਦਾ ਰਿਸ਼ਤਾ ਖਤਮ ਕਰਵਾ ਕੇ, 17 ਸਟੇਟਾਂ ਵਿੱਚ ਆਪਣੇ ਬਲਾਤਕਾਰ ਕਰਵਾ ਕੇ ਬੀਬੀਆਂ ਦੇ ਆਪਣੀਆਂ ਪ੍ਰਾਪਰਟੀਆਂ ਨਸ਼ਟ ਕਰਵਾ ਕੇ, ਤੇ ਜੇ ਇੱਥੇ ਝੰਡੇ ਸਾੜ ਕੇ ਇੰਡੀਆ ਦੇ, ਜੇ ਸੰਵਿਧਾਨ ਸਾੜ ਕੇ ਇੰਡੀਆ ਦੇ, ਜੇ ਸਾਰਾ ਕੁਝ ਬਰਬਾਦ ਇੰਡੀਆ ਨੂੰ ਤਲਾਂਜਲੀ ਦੇ ਕੇ 84 ਤੋਂ ਜੰਗ ਚੱਲਦੀ ਆ, ਤੇ ਫਿਰ ਅੱਜ ਅਸੀਂ ਬਲੀਵ ਇਨ ਇੰਡੀਆ ਨਹੀਂ ਕਰ ਸਕਦੇ। ਜਿਹੜਾ ਬਲੀਵ ਕਰਦਾ ਹੋਊ ਕਰੇ, ਜਿਹੜਾ ਬਲੀਵ ਕਰਦਾ ਹੋਊ ਕਰੇ, ਉਹਨੂੰ ਬਾਹਾ। ਪਰ ਜੇ ਕੋਈ ਆਖੇ कि सिक्स पावर फाउंडर दे हुंदे प्रेजिडेंट दे कह के अपने आप नूं ये आखे कि वी बिलीव इन इंडिया, वी नॉट एक्सेप्ट इट। ਉਹ ਕਰਦਾ ਕੋਈ करे, ਜਿਹੜਾ मर्जी करे, कोई डिग सकता, मैनू ये कोई इतराज नहीं। कोई जिन्ना कि चले चले, जिन्ना को उतर सकता उतरे, कोई शक नहीं। पर कौम नूं डिच नहीं सुट सकता। ये याद रखना पैना। मैं बेनती आपके चरणों धन गुरु श्री गुरु ग्रंथ साहब के चरणों च बेनती है तुहाडे सामने कर रहे हैं कि मेरी बेनती है, जे आप संभल जाओगे आप कर लो। संगत जी गुरु 20 विश्वे, संगत 21 विश्वे है। जे संगत संभल जाओगी तो अजे भी ठीक कर सकती है। रेफरेंडम सिख दा होगा, राज खालसा राज होना, वो सिख दा राज रहणगे सारे उत्ते, हक बराबर होणगे। इन्नियां को बेनतियां प्रवान करो। जे कोई 19 की गल मूंह चों निकल गई होवे, क्षमा की याचना करदा होए। वाहिगुरू जी का खालसा, वाहिगुरू जी की फतेह। बहुत बहुत धन्यवाद है जी सुखविंदर सिंह हुणां दा। आओ हुण डॉक्टर अख्तियार सिंह जी अख्तियार चीमा जो PhD हैं सिख रिलीजन के उत्ते ते परमानेंट अंबैसडर हैं UNO दे विच। आप हर जगह जिथे भी नगर कीर्तन होंदा, चाहे सान फ्रांसिस्को होवे, आप इन्हों बोलते हैं सुनते हैं। तो बड़ी इन्हों की रिसर्च है तो सिख कौम नूं काफ़ी वड्डी देन है जो डॉक्टर प्रितपाल सिंह हुणां दे नाल रल के सारे सिंह लगातार कंटीन्यू अपना काम करी जा रहे हैं। तो अरदास करदा हाँ कि गुरु पातशाह इन्हां तो इदां सवावां लैंदे रहन। आओ जी डॉक्टर अख्तियार चीमा। राज बिना ना धर्म चले हैं, धर्म बिना सब दले मले हैं। खालसा जी फतेह प्रवान होवे। वाहिगुरू जी का खालसा, वाहिगुरू जी की फतेह। ये गदरी बाबियां दी धरती आ, ये वो धरती है जिथे बाहर खालिस्तान का झंडा झूल रहा, तो उत्थे फतेह दी इन्नी ठंडी गूंज आई आ। खास तौर पर मेरिया भैणां वल्लों असी जदों घर अपने बालां दा बर्थडे मनाने आ तो बड़े बड़े जोर नाल कई उत्थे बलून लाने आ, बड़े पटाके वजाने आ, हैप्पी बर्थडे बड़ा उच्चा उच्चा कहने। तो तुहाडी खालसा साजणा दिवस मना रहे हैं, इस वास्ते वाहिगुरू जी का खालसा, वाहिगुरू जी की फतेह। मैनूं बड़ी हैरानी हुंदी आ, असी अपने बच्चों का जन्म बहुत शौक नाल मनाने आ, अपने भी बुढ़े होए भी बर्थडे पार्टियां करने आ, पर जदों खालसा साजणा की गल आउंदी आ तो असी उहदा मकसद ही भुल जाने आ। सारी उम्र असी कोशिशां करते रहने आ भी साडे घर दी मॉर्गेज हो जाए। इत्थे आके सब तो पहला ये फिक्र हुंदा मॉर्गेज कराइए, सिर ते अपना छत बनाइए, पर जदों कौमी घर की गल आउंदी आ ते साडा उधर ध्यान नहीं जाता। ये साडे घर इत्थे ही रह जाने आ जे तुहाडा कौमी घर ना होया तो खालसा साजणा दिवस मनाउण दा कोई फायदा नहीं। खालसा साजणा दा इक्को ही मकसद है, खालसा दा राज ते साडा इक्को कौमी घर खालिस्तान। जे वो मन च नहींगा तो फिर ये जिहड़े असीं नगर कीर्तन कढने आ, ये जिहड़े असीं खालसा दे जाहो जलाल दिखाने आ, जाहो जलाल किहदा हुंदा? जाहो जलाल बादशाहां दा हुंदा। कदे उन्हां लोकां दा जिहड़े मार खांदे होण, जिहड़े कट्टे फट्टे होण, उन्हां दे जाहो जलाल नहीं हुंदे।
ਭਾਈ ਪਾਲ ਬਹੁਤ ਵਧੀਆ ਗੱਲ ਕਰ ਰਹੇ ਸੀ। ਜਲੂਸ ਦਾ ਸ਼ਬਦ ਉਹ ਵਰਤ ਰਹੇ ਸੀਗੇ। ਜਲੂਸ ਕਿਹਦਾ ਹੁੰਦਾ? ਜਲੂਸ ਬਾਦਸ਼ਾਹ ਦਾ ਹੁੰਦਾ। ਜੇ ਤੁਸੀਂ ਪੁਰਾਤਨ ਇਤਿਹਾਸ ਪੜ੍ਹੋ ਪਰਸ਼ੀਅਨ ਦੇ ਵਿੱਚ, ਤੇ ਬਾਦਸ਼ਾਹ ਦਾ ਜਦੋਂ ਰਾਜ ਸ਼ੁਰੂ ਹੁੰਦਾ ਸੀ ਤੇ ਉਹਦਾ ਜਲੂਸ ਆਉਂਦਾ ਸੀ, ਜਿਸ 'ਚ ਬਾਦਸ਼ਾਹ ਹਾਥੀ 'ਤੇ ਚੜ੍ਹ ਕੇ ਆਉਂਦਾ ਸੀ, ਪੂਰੀ ਸੰਗਤ ਉਹਦੇ ਨਾਲ ਉਹਦੀ ਚੱਲਦੀ ਸੀਗੀ। ਤੇ ਹਰ ਉਸ ਹਿਸਟਰੀ ਦੀ ਹਰ ਕਿਤਾਬ 'ਚ ਲਿਖਿਆ ਕਿ ਜਲੂਸ ਸਨ ਫਲਾਣਾ ਫਲਾਣਾ, ਕਿ ਬਾਦਸ਼ਾਹ ਦਾ ਜਦੋਂ ਉਹਦੀ ਤਖਤ ਨਸ਼ੀਨੀ ਹੋਈ ਆ ਤੇ ਉਹਦੇ ਇੰਨੇ ਸਾਲਾਂ ਬਾਅਦ। ਸੋ ਜਿਹੜੇ ਆਪਾਂ ਨਗਰ ਕੀਰਤਨ ਕੱਢਨੇ ਆ, ਇਹ ਜਲੂਸ ਨੇ, ਇਹ ਖਾਲਸਾ ਦੀ ਬਾਦਸ਼ਾਹੀ ਦਾ ਐਲਾਨ ਹੈ। ਔਰ ਇਹ ਬਾਦਸ਼ਾਹੀ ਕੋਈ ਹੋਰ ਨਹੀਂ ਤੁਹਾਨੂੰ ਦੇ ਕੇ ਗਿਆ, ਹਮ ਪਾਤਸ਼ਾਹੀ ਸਤਿਗੁਰ ਦਈ। ਔਰ ਇਸ ਪਾਤਸ਼ਾਹੀ ਦੀ ਬੁਨਿਆਦ ਗੁਰੂ ਨਾਨਕ ਆਪ ਹੀ ਰੱਖ ਕੇ ਗਏ ਨੇ। ਕਿਸੇ 'ਚ ਇੰਨੀ ਜ਼ਰੂਰਤ ਨਹੀਂ ਸੀ ਕਿ ਗੁਰੂ ਨਾਨਕ ਜਦੋਂ ਅਜੇ ਖਾਲਸੇ ਦਾ ਜਨਮ ਨਹੀਂ ਸੀ ਹੋਇਆ, ਉਦੋਂ ਉਹਨਾਂ ਨੇ ਬਾਬਰ ਨੂੰ ਜਾਬਰ ਕਿਹਾ, ਉਹਦੇ ਲਸ਼ਕਰ ਨੂੰ ਪਾਪ ਦੀ ਜੰਜ ਕਿਹਾ। ਕਿਸੇ ਦੇ ਵਿੱਚ ਇੰਨੀ ਜ਼ਰੂਰਤ ਨਹੀਂ ਸੀ, ਉਹ ਮਨੁੱਖਤਾ ਵਾਸਤੇ ਕਿਹਾ। ਉਸ ਵੇਲੇ ਕਿਹੜੇ ਉੱਥੇ ਸਿੱਖ ਸੀਗੇ? ਮਨੁੱਖਤਾ ਦਾ ਜਿਹੜਾ ਕਾਂਡ ਹੋਇਆ ਉੱਤੇ ਜੇ ਸਭ ਤੋਂ ਪਹਿਲਾਂ ਹਾਂ ਦਾ ਕਿਸੇ ਨੇ ਨਾਅਰਾ ਮਾਰਿਆ ਇਤਿਹਾਸ ਦੇ ਵਿੱਚ, ਤੇ ਗੁਰੂ ਨਾਨਕ ਪਾਤਸ਼ਾਹ ਨੇ। ਔਰ ਗੁਰੂ ਨਾਨਕ ਨੇ ਜਨੇਊ ਨਾ ਪਾ ਕੇ ਜਿਹੜੀ ਵੱਖਰੀ ਹੋਂਦ ਦੀ ਬੁਨਿਆਦ ਰੱਖੀ, ਉਹੀ ਖਾਲਸਾ ਰਾਜ ਦਾ ਮੁੱਢ ਉੱਥੋਂ ਹੀ ਵੱਜਾ। ਜੇ ਅੰਮ੍ਰਿਤਸਰ ਦਾ ਵਸਾਣਾ ਹੋਵੇ, ਮੰਜੀਆਂ ਦੀ ਗੱਲ ਹੋਵੇ, ਸੰਗਤ ਦੀ ਗੱਲ ਹੋਵੇ, ਲੰਗਰ ਦੀ ਗੱਲ ਹੋਵੇ, ਇਹ ਸਾਰੀਆਂ ਸ਼ੈਵਾਂ ਤੁਹਾਡੀ ਵੱਖਰੀ ਹੋਂਦ, ਤੁਹਾਡੇ ਰਾਜ ਦੀਆਂ ਗੱਲਾਂ ਨੇ। ਪੰਜਵੇਂ ਪਾਤਸ਼ਾਹ ਦੀ ਸ਼ਹੀਦੀ, ਉਹ ਕਈ ਉਹਨੂੰ ਛੋਟਾ ਕਰ ਦਿੰਦੇ ਆ ਕਹਿ ਕੇ ਕਿ ਬਾਦਸ਼ਾਹ ਨੇ ਉਹ ਕੋਈ ਉੱਥੇ ਕੋਈ ਰਿਸ਼ਤੇ ਦੀ ਗੱਲ ਸੀਗੀ, ਮੁੰਡੇ ਦੇ ਵਿਆਹ ਦੀ ਗੱਲ ਸੀ। ਇੱਦਾਂ ਦੀ ਗੱਲ ਕੋਈ ਨਹੀਂ। ਜੇ ਤੁਸੀਂ ਔਰੰਗਜ਼ੇਬ ਬਾਦਸ਼ਾਹ ਨੂੰ ਉਹਦੀ ਆਪਣੀ ਜਿਹੜੀ ਉਹਦੀ ਲਿਖਤ ਹੈ ਤੁਜ਼ਕੇ ਜਹਾਂਗੀਰੀ, ਜਿਹੜੀ ਬਾਦਸ਼ਾਹ ਦੀ ਆਟੋਬਾਇਓਗ੍ਰਾਫੀ ਹੈ, ਤੇ ਉਹਨੂੰ ਪੀੜ ਇਸੇ ਗੱਲ ਦੀ ਆ ਕਿ ਇੱਕ ਵੱਖਰੀ ਹੋਂਦ ਦੀ ਬੁਨਿਆਦ ਰੱਖ ਰਿਹਾ। ਔਰ ਜਿਸ ਹੋਂਦ ਦੀ ਬੁਨਿਆਦ ਗੁਰੂ ਅਰਜਨ ਰੱਖ ਰਿਹਾ, ਕਈ ਮੁਸਲਮਾਨ ਵੀ ਉਹਦੇ ਨਾਲ ਜੁੜ ਗਏ ਆ। ਸੋ ਉਹਨਾਂ ਦੀ ਸ਼ਹੀਦੀ ਵੀ ਖਾਲਸਾ ਰਾਜ ਦੀ ਤੁਹਾਡੀ ਹੋਂਦ ਤੇ ਹੋਈ ਆ। ਇਹਨੂੰ ਜਿਹੜੀ ਆਪਾਂ ਕਿਸੇ ਕਹਾਣੀਆਂ ਬਣਾ ਕੇ ਸੁਣਾ ਦਿੰਦੇ ਆ ਨਾ, ਉਸ ਤੋਂ ਬਾਹਰ ਕੱਢੋ। ਇਹ ਤੁਹਾਡੀ ਹੋਂਦ ਦੀ ਗੱਲ ਸੀਗੀ। ਨਹੀਂ ਤਾਂ ਗੁਰੂ ਸਾਹਿਬ ਵੀ ਅਸੀਂ ਜਿਹੜੇ ਸਾਡੇ ਕਥਾਕਾਰ ਵੀ ਆ, ਉਹ ਇਦਾਂ ਦੀ ਹਿਸਟਰੀ ਸੁਣਾ ਦਿੰਦੇ ਆ ਜਿਹਦਾ ਕੋਈ ਸਿਰ ਪੈਰ ਨਹੀਂ ਹੁੰਦਾ। ਐਨਾਲਾਈਜ਼ ਨਹੀਂ ਬਹੁਤ ਸਾਰੇ ਲੋਕ ਕਰਦੇ। ਉਹ ਕਹਿੰਦੇ ਜੀ ਉਹ ਕਨਵਰਟ ਕਰਨਾ ਚਾਹੁੰਦੇ ਸੀ। ਮੁਸਲਮਾਨਾਂ ਨੇ, ਬਾਬਰ ਨੇ ਰਾਜ ਮੁਸਲਮਾਨਾਂ ਕੋਲ ਖੋਇਆ ਸੀ, ਲੋਧੀ ਬਾਦਸ਼ਾਹਾਂ ਕੋਲੋਂ। ਉਸ ਰਾਜ ਦੇ ਹੇਠ ਜਿਹੜੀ ਮੈਜੋਰਟੀ ਪਾਪੂਲੇਸ਼ਨ ਸੀ, ਉਹ ਸਿੱਖਾਂ ਦੀ ਨਹੀਂ ਸੀਗੀ, ਹਿੰਦੂਆਂ ਦੀ ਸੀ। ਉਹਨਾਂ ਨੂੰ ਤਾਂ ਕਿਸੇ ਨੇ ਕਨਵਰਟ ਨਹੀਂ ਕੀਤਾ, ਕਿਉਂਕਿ ਉਹਨਾਂ ਤੇ ਆਪਣੀ ਕੁੜੀਆਂ ਦੇ ਰਿਸ਼ਤੇ ਦੇ ਕੇ ਬਾਦਸ਼ਾਹਾਂ ਦੇ ਘਰ ਪਹੁੰਚ ਗਏ। ਉਹਨਾਂ ਤੇ ਗੱਦੀਆਂ ਲੈ ਲਈਆਂ, ਕਿਉਂਕਿ ਉਹਨਾਂ ਆਪਣੀ ਹੋਂਦ ਤੇ ਕੰਪਰੋਮਾਈਜ਼ ਕਰ ਲਿਆ। ਜੇ ਗੁਰੂ ਪਾਤਸ਼ਾਹ ਵੀ ਪਾਤਸ਼ਾਹੀ ਦਾਵਾ ਨਾ ਕਰਦੇ, ਪਾਤਸ਼ਾਹੀ ਦਾਅਵੇ ਤੇ ਕੰਪਰੋਮਾਈਜ਼ ਕਰ ਲੈਂਦੇ, ਵੱਖਰੀ ਹੋਣ ਦੀ ਗੱਲ ਨਾ ਕਰਦੇ, ਤੇ ਉਹ ਵੀ ਮੁਗਲ ਰਾਜ ਦੇ ਵਿੱਚ ਕੋਈ ਰਾਜ ਗੱਦੀ ਲੈ ਕੇ ਬਹਿ ਜਾਂਦੇ, ਜਿਸ ਤਰ੍ਹਾਂ ਹੋਰ ਬਹੁਤ ਸਾਰੇ ਧਰਮ ਵਾਲੇ ਬੈਠੇ ਰਹੇ। ਪਰ ਉਹਨਾਂ ਨੇ ਇਸ ਚੀਜ਼ ਤੇ ਕੰਪਰੋਮਾਈਜ਼ ਨਹੀਂ ਕੀਤਾ। ਇਸੇ ਵਾਸਤੇ ਹੀ 6ਵੇਂ ਪਾਤਸ਼ਾਹ ਨੇ ਮੀਰੀ ਤੇ ਪੀਰੀ ਦੀਆਂ 2 ਤਲਵਾਰਾਂ ਪਾਈਆਂ, ਮੀਰੀ ਤੇ ਪੀਰੀ ਦੇ 2 ਝੰਡੇ ਚੁਲਾਏ, ਕਿਉਂਕਿ ਇੱਕ ਬਹੁਤ ਵਧੀਆ ਅਖਾਣ ਹੈ ਕਿ ਆਲ ਦਾ ਵਰਲਡ ਰਿਲੀਜਨਸ ਸਲੂਟਸ ਦਾ ਫਲੈਗ। ਇਹਦਾ ਮਤਲਬ ਇਹ ਆ ਵੀ ਦੁਨੀਆ ਜਿੰਨੇ ਧਰਮ ਹੈ ਉਹ ਝੰਡੇ ਨੂੰ ਸਲਾਮੀ ਦਿੰਦੇ ਆ। ਜਿਨ੍ਹਾਂ ਕੌਮਾਂ ਦੇ ਕੋਲ ਆਪਣਾ ਕੌਮੀ ਕਾਰ ਨਾ ਹੋਵੇ, ਜਿਸ ਕੌਮ ਕੋਲ ਰਾਜ ਨਾ ਹੋਵੇ, ਉਹਨਾਂ ਦੇ ਧਰਮ ਨਹੀਂ ਚੱਲਦੇ। ਹਿੰਦੁਸਤਾਨ ਦੀ ਮਿਸਾਲ ਹੀ ਲੈ ਲਓ। ਬੋਧੀ ਧਰਮ ਬਹੁਤ ਪਹਿਲਾਂ ਆਇਆ, ਰਾਜ ਨਹੀਂ ਸੀ, ਅਗਲਿਆਂ ਨੇ ਚੁੱਕ ਕੇ ਬਾਹਰ ਮਾਰਿਆ। ਅੱਜ ਉਹੀ ਬੋਧੀ ਧਰਮ ਤੁਹਾਨੂੰ ਹੋਰ ਮੁਲਕਾਂ 'ਚ ਮਿਲ ਜਾਂਦਾ। ਉਹ ਤੁਹਾਨੂੰ ਸ੍ਰੀਲੰਕਾ 'ਚ ਮਿਲ ਜਾਏਗਾ। ਉਹ ਬੋਧੀ ਧਰਮ ਤੁਹਾਨੂੰ ਅੱਜ ਜਿਹੜਾ ਵਾ ਉਹ ਥਾਈਲੈਂਡ 'ਚ ਮਿਲ ਜਾਏਗਾ। ਪਰ ਜਿੱਥੇ ਉਹਦਾ ਜਨਮ ਹੋਇਆ ਉੱਥੋਂ ਉਹਨੂੰ ਵਾਂਝ ਦਿੱਤਾ ਗਿਆ, ਕਿਉਂਕਿ ਉਹਦੇ ਕੋਲ ਰਾਜ ਦੀ ਤਾਕਤ ਨਹੀਂ ਸੀ। ਉੱਥੇ ਜੈਨ ਮਤ ਨੇ ਜਨਮ ਲਿਆ, ਪਰ ਅੱਜ ਜੈਨ ਮਤ ਨਜ਼ਰ ਨਹੀਂ ਆਉਂਦਾ ਕਿਤੇ। ਸੋ ਇਸ ਵਾਸਤੇ ਗੱਲ ਸਮਝਣ ਦੀ ਲੋੜ ਹੈ ਕਿ ਖਾਲਸਾ ਸਾਜਣਾ ਦਿਵਸ ਦਾ ਇੱਕੋ ਇੱਕ ਮਕਸਦ ਸੀ, ਉਹ ਸੀ ਖਾਲਸਾ ਰਾਜ ਦੀ ਪ੍ਰਾਪਤੀ। ਕਿਉਂਕਿ ਗੁਰੂ ਨਾਨਕ ਮਹਾਰਾਜ ਨੇ ਜਿਹੜਾ ਇੱਕ ਤੀਸਰ ਪੰਥ ਚਲਾਇਆ, ਉਹਦੀ ਹੋਂਦ ਰਹਿ ਸਕੇ ਤੇ ਉਹਦੇ ਵਿੱਚ ਸਰਬੱਤ ਦਾ ਭਲਾ ਹੋਵੇ। ਜਿਹੜਾ ਖਾਲਸਾ ਰਾਜ ਆ, ਉਹ ਸਿਰਫ ਰਾਜ ਦੀ ਇੱਕ ਭਾਵਨਾ ਨਹੀਂ ਹੈਗੀ ਵੀ ਅਸਾਂ ਰਾਜ ਲੈਣਾ ਜਾਂ ਤਾਕਤ ਲੈਣੀ ਆ, ਉਹ ਸਰਬੱਤ ਦੇ ਭਲੇ ਦੀ ਗੱਲ ਹੈ। ਕਿਉਂ? ਜੇ ਬੰਦਾ ਸਿੰਘ ਬਹਾਦਰ ਦਾ ਰਾਜ ਆਉਂਦਾ ਤੇ ਉਸ ਰਾਜ ਦਾ ਵਿੱਚ ਮੁਸਲਮਾਨ ਗਰੀਬ ਕਿਸਾਨਾਂ ਨੂੰ ਜ਼ਮੀਨਾਂ ਦਿੱਤੀਆਂ ਜਾਂਦੀਆਂ, ਉਹਦੇ ਵਿੱਚ ਕਿਸੇ ਦੀ ਬੇਪੱਤੀ ਨਹੀਂ ਹੁੰਦੀ। ਜੇ ਮਿਸਲਾਂ ਦਾ ਰਾਜ ਆਉਂਦਾ ਤੇ ਮੁਸਲਮਾਨਾਂ ਦੀਆਂ ਧੀਆਂ ਜਿਨ੍ਹਾਂ ਨੂੰ ਚੁੱਕ ਕੇ ਤੜਵਾਈ ਲੈ ਕੇ ਜਾਂਦੇ ਸੀ, ਉਹਨਾਂ ਨੂੰ ਵਾਪਸ ਲਿਆ ਕੇ ਖਾਲਸਾ ਰਾਜ ਉਹਨਾਂ ਦੇ ਵਾਲਦੈਨ ਨੂੰ ਮੋੜਦਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਉਂਦਾ ਤੇ ਪੰਜਾਬ ਦੀ ਲਹੂ ਲਿਬੜੀ ਧਰਤੀ ਨੂੰ ਸਕੂਨ, ਅਮਨ ਤੇ ਸ਼ਾਂਤੀ ਮਿਲਦੀ ਆ। ਇਹ ਉਹ ਰਾਜ ਆ ਜਿਹਦੇ ਵਿੱਚ ਕਿਸੇ ਨੂੰ ਫਾਇ ਨਹੀਂ ਲਾਇਆ ਜਾਂਦਾ। ਇਹ ਉਹ ਰਾਜ ਆ ਜਿਹਦੇ ਵਿੱਚ ਮੁਸਲਮਾਨਾਂ ਦੇ ਬੱਚੇ ਵੀ ਆਪਣੇ ਧਰਮ ਦੀ ਸਿੱਖਿਆ ਹਾਸਲ ਕਰਦੇ ਨੇ ਸਰਕਾਰੀ ਸਕਾਲਰਸ਼ਿਪ ਤੇ, ਜਿਸ ਕੁਰਾਨ 1 ਲੱਖ ਰੁਪਈਏ 'ਚ ਖਰੀਦਿਆ ਜਾਂਦਾ। ਇਹ ਆ ਉਹ ਖਾਲਸਾ ਰਾਜ ਜਿੱਦੀ ਅਸੀਂ ਮੰਗ ਕਰਨੇ ਆ। ਕਿਉਂਕਿ ਆਪਾਂ ਗੱਲ ਤਾਂ ਕਰਦੇ ਹੀ ਹੈ ਖਾਲਸਾ ਰਾਜ ਦੀ, ਪਰ ਅਸੀਂ ਕਦੇ ਉਹਨੂੰ ਐਕਸਪਲੇਨ ਨਹੀਂ ਕਰਦੇ ਵੀ ਖਾਲਸਾ ਸਾਜਣਾ ਦਾ ਮਕਸਦ ਕੀ ਆ। ਅਸੀਂ ਜਿੰਨੀ ਮਰਜ਼ੀ ਵਿਆਖਿਆ ਕਰੀ ਜਾਈਏ ਵੀ ਆਹ ਫਲਾਣੇ ਸ਼ਬਦ ਦਾ ਆਹ ਮਤਲਬ ਆ, ਅੰਦਰ ਪਤਾ ਨਹੀਂ ਲਹੂ ਲਾਇਆ ਗੁਰੂ ਸਾਹਿਬ ਨੇ, ਪਰ ਉਹਦਾ ਮਕਸਦ ਕੀ ਆ। ਜੇ ਅਸੀਂ ਉਸ ਮਕਸਦ ਨੂੰ ਭੁੱਲ ਗਏ,
ਜਿਸ ਵਾਸਤੇ ਗੁਰੂ ਸਾਹਿਬ ਨੇ ਖਾਲਸਾ ਨੂੰ ਸਾਜਿਆ ਸੀਗਾ, ਜਿਸ ਵਾਸਤੇ ਗੁਰੂ ਸਾਹਿਬ ਨੇ ਆਮ ਸਧਾਰਨ ਬੰਦੇ ਜਿਨ੍ਹਾਂ ਨੂੰ ਲੋਕ ਛੂਤ ਕਹਿੰਦੇ ਸੀ ਉਹਨਾਂ ਨੂੰ ਸਿੰਘ ਬਣਾਇਆ ਸੀ, ਤੇ ਉਹ ਬੀਬੀਆਂ ਜਿਨ੍ਹਾਂ ਨੂੰ ਹਿੰਦੂ ਧਰਮ ਦੇ ਵਿੱਚ ਥੱਲੇ ਤੋਂ ਥੱਲੇ ਦਾ ਦਰਜਾ ਦਿੱਤਾ ਜਾਂਦਾ ਸੀਗਾ, ਜਿਨ੍ਹਾਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਉਹਨਾਂ ਨੂੰ ਕੌਰਾਂ ਬਣਾਇਆ। ਤੇ ਐਵਾਂ ਤੇ ਨਹੀਂ ਬਣਾ ਦਿੱਤਾ, ਉਹਨਾਂ ਨੂੰ ਕੌਰ ਦਾ ਸ਼ਬਦ, ਸ਼ਹਿਜ਼ਾਦੀ ਦਾ ਸ਼ਬਦ ਇਸ ਵਾਸਤੇ ਵਰਤਿਆ ਤਾਂ ਕਿ ਉਹਨਾਂ ਦੇ ਵਿੱਚ ਇੱਕ ਅਣਖ ਮਾਣ ਪੈਦਾ ਹੋਵੇ, ਤੇ ਉਸ ਮਾਣਤਾਣ ਨੂੰ ਸਾਬਤ ਕਰਨ ਦਾ ਔਰ ਕਾਇਮ ਰੱਖਣ ਦਾ ਇੱਕੋ ਇੱਕ ਤਰੀਕਾ ਹੈ, ਉਹ ਹੈ ਖਾਲਸਾ ਰਾਜ ਦੀ ਪ੍ਰਾਪਤੀ। ਅੱਜ ਇਹ ਗੁਰੂ ਸਾਹਿਬ ਦੀ ਕਲਾ ਹੀ ਆ ਕਿ ਜਿਹੜੇ ਚਾਹੁੰਦੇ ਸੀ ਕਿ ਅਸੀਂ ਖਾਲਸਾ ਦਾ ਨਾਮ ਮਿਟਾ ਦੇਣਾ, ਜਿਨ੍ਹਾਂ ਨੇ ਕਦੇ ਮੁਗਲਾਂ ਨੇ ਜਦੋਂ ਬੰਦ ਚਰਾਏ, ਤੱਤੀਆਂ ਤਵੀਆਂ ਤੇ ਭਾਇਆ, ਉਹ ਨਾ ਮਿਟਾ ਸਕੇ। ਜੇ ਬ੍ਰਿਟਿਸ਼ ਰਾਜ ਆਇਆ, ਉਹਨਾਂ ਨੇ ਰਾਜ ਕਰਨ ਵਾਲਿਆਂ ਦੇ ਬੱਚੇ ਚੁੱਕੇ ਤੇ ਉਹਨਾਂ ਦਾ ਧਰਮ ਪਰਿਵਰਤਨ ਕਰ ਦਿੱਤਾ, ਉਹਦੇ ਨਾਲ ਖਾਲਸਾ ਰਾਜ ਨਹੀਂ ਮੁੱਕਿਆ, ਨਾ ਹੀ ਖਾਲਸਾ ਮੁੱਕਾ। ਉਸ ਅੰਗਰੇਜ਼ ਰਾਜ ਨੇ ਦਰਬਾਰ ਸਾਹਿਬ ਦੇ ਵਿੱਚ ਮੂਰਤੀ ਪੂਜਾ ਸ਼ੁਰੂ ਕਰਾ ਲਈ, ਪਰ ਗੁਰੂ ਦੇ ਖਾਲਸਿਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ, ਆਪਣੀਆਂ ਜਾਨਾਂ ਦੇ ਕੇ ਆਪਣੇ ਗੁਰਦੁਆਰੇ ਆਜ਼ਾਦ ਕਰਵਾਏ। ਤੇ ਜੇ ਬਾਅਦ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਨੇ ਇਹ ਸਮਝਿਆ ਵੀ ਅਸੀਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਕੇ ਤੇ ਇਹਨਾਂ ਦੇ ਨਾਂ ਨਾਲ ਅੱਤਵਾਦੀ ਵੱਖਵਾਦੀ ਲਾ ਕੇ ਇਹਨਾਂ ਦੇ ਮਨ ਦੇ ਵਿੱਚੋਂ ਖਾਲਸਾ ਰਾਜ ਦੀ ਜਿਹੜੀ ਭਾਵਨਾ ਉਹ ਖਤਮ ਕਰਦੇ ਆ, ਉਹ ਖਤਮ ਨਹੀਂ ਹੋਈ, ਇੰਨਿਆਂ ਸਾਲਾਂ ਬਾਅਦ ਵੀ ਨਹੀਂ ਹੋਈ। ਜੇ ਅੱਜ ਸਾਡੇ ਕੌਮੀ ਘਰ ਦੀ ਗੱਲ ਰੈਫਰੈਂਡਮ ਰਾਹੀਂ ਚੱਲਦੀ ਆ ਤੇ ਕੌਮ ਉਹਨੂੰ ਪੂਰੀ ਮਾਨਤਾ ਦਿੰਦੀ ਆ। ਕੌਮ ਲਈ ਜਿੰਨੇ ਵੀ ਹਾਂ ਦਾ ਨਾਰਾ ਲਾਇਆ ਹੈ, ਕੌਮ ਉਹਦੇ ਨਾਲ ਖੜੀ ਹੈ, ਔਰ ਇਸੇ ਖਾਲਸਾ ਰਾਜ ਦੀ ਪ੍ਰਾਪਤੀ ਹੈ। ਔਰ ਇਸੇ ਖਾਲਸਾ ਰਾਜ ਦੇ ਤੁਸੀਂ ਦੇਖੋ ਕਿ ਅੱਜ ਅਮਰੀਕਾ ਦੇ ਪਾਰਲੀਮੈਂਟ ਦੇ ਵਿੱਚ ਖਾਲਸੇ ਨੂੰ ਖਾਲਸਾ ਸਾਜਣਾ ਦਿਵਸ ਦੀ ਵਧਾਈ ਦਿੱਤੀ ਜਾਂਦੀ ਹੈ। ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਹੋਵੇ, ਭਾਵੇਂ ਨਿਊਜ਼ੀਲੈਂਡ ਦੀ ਪ੍ਰਾਈਮ ਮਿਨਿਸਟਰ ਹੋਵੇ, ਉਹ ਖਾਲਸਾ ਸਾਜਣਾ ਦਿਵਸ ਦੀ ਵਧਾਈ ਦਿੰਦੇ ਨੇ। ਇੱਕ ਦੇਸ਼ ਨਾ ਹੋਣੀ ਕੌਮ, ਉਹਦੇ ਸਾਜਣਾ ਦੇ ਉੱਤੇ ਏਡੇ ਏਡੇ ਵੱਡੇ ਸਨੇਹ ਆਉਣੇ, ਇਹ ਗੁਰੂ ਸਾਹਿਬ ਦੀ ਕਲਾ ਹੀ ਆ, ਜਿਹਨੂੰ ਅਸੀਂ ਆਮ ਤੌਰ ਤੇ ਸਮਝਦੇ ਵੀ ਇਹਨਾਂ ਚੀਜ਼ਾਂ ਦਾ ਕੀ ਫਰਕ ਪੈਂਦਾ। ਕਈ ਕਹਿੰਦੇ ਜੀ ਇਹ ਤਾਂ ਸਿੰਬੋਲਿਕ ਆ, ਕਿਸੇ ਹੋਰ ਦੀ ਤਾਂ ਨਹੀਂ ਕੋਈ ਕਿਸੇ ਨੇ ਅੱਜ ਤੱਕ ਵਧਾਈ ਦਿੱਤੀ। ਕਦੇ ਕਿਸੇ ਨੇ ਨਹੀਂ ਕਿਹਾ ਵੀ ਆ ਕ੍ਰਿਸਚਨ ਦਾ ਸਪੈਸ਼ਲ ਡੇ ਹੈ ਤੇ ਅਸੀਂ ਵਧਾਈ ਦਿੰਦੇ ਹਾਂ ਤੁਹਾਡੀ ਸਾਜਣਾ ਦੇ ਉੱਤੇ। ਸੋ ਇਹ ਗੁਰੂ ਸਾਹਿਬ ਦੀ ਕਲਾ ਹੀ ਹੈ। ਮੇਰੇ ਕੋਲ ਇੱਥੇ UN ਦੇ ਲੈਟਰ ਹੈਡ ਦੇ ਉੱਤੇ UN ਦੇ ਅੰਡਰ ਸੈਕਟਰੀ ਜਨਰਲ ਦਾ ਉਹ ਸੁਨੇਹਾ ਜਿਹੜਾ ਉਹਨੇ ਆਪਣੇ ਮੂੰਹ ਪੜ੍ਹ ਕੇ, ਤੁਸੀਂ ਜੇ ਸਰਚ ਕਰੋ ਕਿ UN ਅੰਡਰ ਸੈਕਟਰੀ ਜਨਰਲ ਖਾਲਸਾ ਸਾਜਣਾ ਦਿਵਸ ਦੀ ਜਿਹੜੀ ਵਧਾਈ ਆ, ਉਹਦੇ 'ਚ ਇਹਨੇ ਬਹੁਤ ਹਿਸਟੋਰਿਕ ਸ਼ਬਦ ਵਰਤਿਆ ਵਾ। ਖਾਲਸਾ ਕਮਿਟਮੈਂਟ ਟੂ ਜਸਟਿਸ ਐਂਡ ਇਕੁਐਲਿਟੀ ਆਰ ਵੈਲਿਊਜ਼ ਚੈਰਿਸ਼ ਬਾਈ ਦ ਯੂਨਾਈਟਿਡ ਨੇਸ਼ਨ। ਉਹ ਕਹਿੰਦਾ ਵੀ ਖਾਲਸਾ ਦੀ ਜਿਹੜੀ ਕਮਿਟਮੈਂਟ ਆ, ਹੱਕ, ਸੱਚ, ਇਨਸਾਫ ਤੇ ਲੋਕਾਂ ਦੀ ਬਰਾਬਰੀ ਦੀ, ਇਹੀ ਕੁਛ UN ਦੇ ਵਿੱਚ ਹੈ, ਚਾਰਟਰ ਦੇ ਵਿੱਚ। ਇਹ ਬਹੁਤ ਇਤਿਹਾਸਕ ਸ਼ਬਦ ਨੇ। ਅਸੀਂ ਕਥਾ ਕਹਾਣੀਆਂ ਦੇ ਬਹੁਤ ਸਾਰੀਆਂ ਚੀਜ਼ਾਂ ਸੁਣਨੇ ਆ, ਪਰ ਇਹ ਉਹ ਚੀਜ਼ ਹੈ ਜਿਹੜੀ 194 ਦੇਸ਼ਾਂ 'ਚ ਗਈ ਆ, UN ਦੇ ਮੈਂਬਰ ਸਟੇਟਸ 'ਚ ਗਈ ਆ, ਉਹਨਾਂ ਨੂੰ ਪਤਾ ਚੱਲਿਆ ਕਿ ਖਾਲਸਾ ਸਾਜਣਾ ਦਾ ਮਤਲਬ ਕੀ ਆ। ਸੋ ਇਸ ਸ਼ੈ ਨੂੰ ਆਪਾਂ ਸਮਝੀਏ। ਮੈਂ ਕੁਛ ਗੱਲਾਂ ਅਜਿਹੀਆਂ ਕਰਾਂ ਜਿਹੜੀਆਂ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਪਸੰਦ ਨਾ ਆਉਣ, ਕਿਉਂਕਿ ਮਿੱਠੀਆਂ ਠੰਡੀਆਂ ਗੱਲਾਂ ਕਰਕੇ ਹਰ ਬੰਦਾ ਹੀ ਟੁਰ ਜਾਂਦਾ, ਕਿਉਂਕਿ ਕੋਈ ਬੰਦਾ ਵੀ ਅਜਿਹੀ ਗੱਲ ਨਹੀਂ ਕਰਨਾ ਚਾਹੁੰਦਾ ਜਿਹਦੇ ਨਾਲ ਕੋਈ ਕੰਟਰੋਵਰਸੀ ਖੜੀ ਹੋਵੇ। ਪਰ ਜੇ ਅਸੀਂ ਇੱਥੇ ਇਕੱਠੇ ਹੋਏ ਹਾਂ, ਇੰਨੇ ਘੰਟੇ ਦੇ ਬੈਠੇ ਹਾਂ, ਤੇ ਅਸੀਂ ਇੱਥੇ ਕੁਝ ਵਿਚਾਰ ਕੇ ਜਾਈਏ, ਕੁਝ ਸਮਝ ਕੇ ਜਾਈਏ। ਦੇਖੋ ਖਾਲਸਾ ਜੀ, ਗੱਲ ਇਹ ਹੈ ਕਿ ਜਦੋਂ ਅਸੀਂ ਆਪਣੇ ਰਾਜ ਦੀ ਗੱਲ ਕਰਦੇ ਹਾਂ ਤੇ ਬਹੁਤ ਸਾਰੇ ਲੋਕਾਂ ਦੀਆਂ ਲੱਤਾਂ ਕੰਬੀ ਜਾਂਦੀਆਂ। ਕਈ ਕਹਿੰਦੇ ਆ ਵੀ ਸਾਨੂੰ ਰਾਜ ਦੀ ਕਿਹੜੀ ਲੋੜ ਆ, ਕੋਈ ਕਹਿੰਦਾ ਕਿ ਅਸੀਂ ਕਵਾਂਗੇ ਤੇ ਸਾਨੂੰ ਕੋਈ ਟੈਰਰਿਸਟ ਕਹਿ ਦੇਗਾ, ਕੋਈ ਕਹਿੰਦਾ ਵੀ ਸਾਡੀ ਮਿਲੀਟੈਂਸੀ ਦੀ ਗੱਲ ਹੋਏਗੀ। ਦੇਖੋ, ਦੁਨੀਆ ਦੀ ਹਰ ਕੌਮ ਨੇ ਆਪਣੇ ਰਾਜ ਦੀ ਗੱਲ ਕੀਤੀ, ਔਰ UN ਦੇ ਚਾਰਟਰ ਦੇ ਹੇਠ ਹਰ ਕੌਮ ਨੂੰ ਆਪਣੇ ਕੌਮੀ ਘਰ ਮੰਗਣ ਦੀ ਇਜਾਜ਼ਤ ਹੈ। UN ਚਾਰਟਰ ਔਰ UN ਦੇ ਹੋਣ ਤੋਂ ਆਉਣ ਤੋਂ ਪਹਿਲਾਂ ਇੱਕ ਡਮਬਾਰਟਨ ਓਕ ਪ੍ਰਪੋਜ਼ਲ ਬਣਿਆ ਸੀ, ਜਿਹਦੀ ਬੁਨਿਆਦ ਹੀ ਇਸ ਸ਼ੈ ਤੇ ਕਿ ਹਰ ਕੌਮ ਨੂੰ ਆਪਣੇ ਕੌਮੀ ਘਰ ਦੀ, ਆਪਣੀ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਇਜਾਜ਼ਤ ਹੈ। ਦੁਨੀਆ ਦੇ ਵਿੱਚ 1943 ਦੇ ਵਿੱਚ ਸਿਰਫ 73 ਮੁਲਕ ਸੀਗੇ। 1973 ਦੇ ਵਿੱਚ ਸਿਰਫ 30-35 ਸਾਲ ਬਾਅਦ ਦੁਨੀਆ 'ਚ 177 ਮੁਲਕ ਬਣ ਚੁੱਕੇ ਸੀ। ਦੁਨੀਆ ਦੇ 100 ਨਵੇਂ ਦੇਸ਼, 100 ਤੋਂ ਜ਼ਿਆਦਾ ਨਵੇਂ ਦੇਸ਼ ਇਸੇ ਹੀ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਨੂੰ ਯੂਜ਼ ਕਰਕੇ ਬਣੇ ਆ। ਤੇ ਜੇ ਸਿੱਖ ਕੌਮ ਆਪਣੇ ਕੌਮੀ ਘਰ ਦੀ ਗੱਲ ਕਰਦੀ ਤਾਂ ਕਿਸੇ ਨੂੰ ਪੀੜ ਨਹੀਂ ਹੋਣੀ ਚਾਹੀਦੀ। ਖਾਲਿਸਤਾਨ ਇੱਕ ਰਿਐਲਿਟੀ ਹੈ, ਅੱਜ ਬਣੇ, ਕੱਲ ਬਣੇ, ਬਣੇਗਾ ਜ਼ਰੂਰ। ਦੁਨੀਆ ਦੇ ਹਾਲਾਤ ਬਦਲ ਗਏ ਨੇ, ਪਰ ਸਾਨੂੰ ਨਹੀਂ ਲੱਗਦਾ। ਕਈ ਕਹਿੰਦੇ ਜੀ ਇਹ ਕਿੱਦਾਂ ਹੋ ਜਾਊਗਾ, ਕਿਸ ਤਰ੍ਹਾਂ ਬਣ ਜਾਊਗਾ, ਐਡਾ ਸੌਖਾ। ਰਸ਼ੀਆ ਤੋਂ ਵੱਡੀ ਇੰਡੀਅਨ ਐਮਪਾਇਰ ਨਹੀਂ ਹੈਗੀ ਹਿੰਦੂਤਵਾਦੀ। ਜੇ ਰਸ਼ੀਆ ਖਿਲਰ ਗਿਆ ਨਾ ਖੱਖੜੀ ਵਾਂਗੂ, ਤੇ ਭਾਰਤ ਦੇ ਟੁੱਟਣ 'ਚ ਵੀ ਦੇਰ ਨਹੀਂ ਲੱਗਣੀ।
ਔਰ ਮੈਂ ਸਿਰਫ ਜਜ਼ਬਾਤੀ ਗੱਲ ਨਹੀਂ ਕਰ ਰਿਹਾ, ਮੈਂ ਇੱਥੇ ਮੇਰੀ PhD ਇੰਟਰਨੈਸ਼ਨਲ ਪੋਲਿਟਿਕਸ ਤੇ ਆ। ਦੁਨੀਆ ਦੀ ਪੋਲਿਟਿਕਸ ਤੇ ਜਿਹੜੇ ਹਾਲਾਤ ਬਣ ਰਹੇ ਆ ਉਹ 'ਚ ਭਾਰਤ ਦਾ ਟੁੱਟਣਾ ਹਰ ਸੂਰਤ 'ਚ ਲਿਖਿਆ ਗਿਆ, ਕਿਉਂਕਿ ਨਰਿੰਦਰ ਮੋਦੀ ਨੇ ਜਿਹੜਾ ਦੋਵਾਂ ਥਾਲੀਆਂ 'ਚੋਂ ਖਾਧਾ ਨਾ, ਕਿ ਇੱਕ ਪਾਸੇ ਅਮਰੀਕਾ ਨਾਲ ਯਾਰੀਆਂ ਲਾਈਆਂ, ਇੱਥੇ ਹਾਊਡੀ ਮੋਡੀ ਕਰਾਂਦਾ ਰਿਹਾ, ਹੁਣ ਅਮਰੀਕਾ ਪੁੱਛੇਗਾ ਹਾਊਡੀ ਮੋਡੀ। ਪਹਿਲਾਂ ਤਾਂ ਇੱਥੇ ਖੁਸ਼ ਹੁੰਦਾ ਸੀ ਨਾ ਵੀ ਬਹੁਤ ਮੇਰਾ ਇੱਥੇ ਸਤਿਕਾਰ ਹੁੰਦਾ, ਹਿੰਦੂਤਵਾ ਵਾਲੇ ਬੈਨਰ ਲਾਉਂਦੇ, ਇੱਥੇ ਮੈਂ ਰੈਲੀਆਂ ਕਰਨਾ। ਉਹ ਰੈਲੀਆਂ ਦਾ ਹੁਣ ਪਤਾ ਲੱਗੂ, ਕਿਉਂਕਿ 20-22 ਸਾਲ ਅਮਰੀਕਾ ਨੇ ਇੰਡੀਆ ਨੂੰ ਇੱਕ ਕਲੀਨ ਚਿੱਟ ਦਿੱਤੀ ਰੱਖੀ। ਸਾਨੂੰ ਪਤਾ ਜਿਹੜੇ ਕਾਂਗਰਸ ਦੇ ਗਲਿਆਰਿਆਂ 'ਚ ਅਮਰੀਕਨ ਸਿੱਖ ਕਾਕਸ ਜਦੋਂ ਬਣਿਆ ਤੇ ਉਹਦੀ ਕਿੰਨੀ ਵਿਰੋਧਤਾ ਕੀਤੀ ਭਾਰਤ ਸਰਕਾਰ ਨੇ, ਔਰ ਸਾਡੇ ਲਈ ਹਿਊਮਨ ਰਾਈਟਸ ਦੀ ਗੱਲ ਕਰਨਾ, ਰਿਲੀਜੀਅਸ ਫਰੀਡਮ ਦੀ ਗੱਲ ਕਰਨਾ ਕਿੱਡੀ ਔਖੀ ਸੀ, ਕਿਉਂਕਿ ਉਸ ਵੇਲੇ ਇਹ ਸੀ ਕਿ ਅਸੀਂ ਭਾਰਤ ਨੂੰ ਚੀਨ ਦੇ ਮੁਕਾਬਲੇ 'ਚ ਖੜਾ ਕਰਨਾ। ਅਮਰੀਕਾ ਨੇ ਬਹੁਤ ਇਨਵੈਸਟਮੈਂਟ ਕੀਤੀ ਕਿ ਚੀਨ ਦੇ ਬਰਾਬਰ ਇਹਨਾਂ ਨੂੰ ਲਿਆ ਕੇ ਖੜਾ ਕਰੀਏ, ਪਰ ਜਦੋਂ ਦਾ ਗਲਵਾਨ ਰੀਜਨ ਤੇ ਚੀਨ ਦੱਬ ਕੇ ਬਹਿ ਗਿਆ ਨਾ, ਤੇ ਚੀਨੀ ਫੌਜੀਆਂ ਨੇ ਇਹਨਾਂ ਮਹਾਸ਼ੇ ਨੂੰ ਹੱਥੋਂ ਹੱਥੀ ਮਾਰ ਦਿੱਤਾ, ਬੰਦੂਕ ਵੀ ਨਹੀਂ ਚਲਾਈ, ਭਾਰਤੀ ਫੌਜੀ ਹੱਥਾਂ ਨਾਲ ਹੀ ਮਾਰ ਦਿੱਤੇ। ਉਦੋਂ ਦਾ ਚੀਨ ਨੂੰ ਵੀ ਪਤਾ ਲੱਗ ਗਿਆ, ਅਮਰੀਕਾ ਨੂੰ ਪਤਾ ਲੱਗ ਗਿਆ ਵੀ ਇਹਨਾਂ 'ਚ ਸਾਹ ਸੱਤ ਹੈ ਨਹੀਂ। ਇਹ ਜਿਹੜੀ 52 ਇੰਚ ਦੀ ਛਾਤੀ ਹੈ ਉੱਥੇ ਚੂਹਾ ਬਣ ਜਾਂਦਾ, ਉੱਥੇ ਚੁੱਪ ਕਰਕੇ ਬੈਠਾ ਰਹਿੰਦਾ। ਇਹ ਸਿਰਫ ਘੱਟ ਗਿਣਤੀਆਂ ਦਾ ਘਾਣ ਹੀ ਕਰ ਸਕਦਾ। ਘੱਟ ਗਿਣਤੀਆਂ 'ਚ ਵੀ ਮੁਸਲਮਾਨਾਂ ਦਾ, ਦੂਸਰੇ ਦੇ ਸਿੱਖਾਂ ਨੇ ਤਾਂ ਆਪਣਾ ਘਾਣ ਨਹੀਂ ਹੋਣ ਦਿੱਤਾ, ਕਿਉਂਕਿ ਖਾਲਸਾ ਜਾਂ ਬਾਗੀ ਹੁੰਦਾ ਜਾਂ ਬਾਦਸ਼ਾਹ ਹੁੰਦਾ, ਇਹ ਕਿਸੇ ਕੋਲ ਮਾਰ ਨਹੀਂ ਖਾਂਦਾ। ਇਹ ਚੜ੍ਹਦੀ ਕਲਾ ਵਾਲੀ ਕੌਮ ਹੈ। ਇੱਥੇ ਇਸ ਖਾਲਸਾ ਪੰਥ ਦੀ ਤੁਸੀਂ ਦੇਖੋ, ਅੱਜ ਇਸਰਾਈਲ ਮੁਸਲਮਾਨਾਂ ਨੂੰ ਮਾਰ ਰਿਹਾ, ਆਲੇ ਦੁਆਲੇ ਮੁਸਲਮਾਨ ਰਾਜ ਕਰਨ ਵਾਲੇ ਮੁਲਕ ਬੈਠੇ, ਕੋਈ ਕੁਛ ਨਹੀਂ ਕਰ ਰਿਹਾ, ਪਰ ਜੇ ਇੱਕ ਵੀ ਸਿੱਖ ਨੂੰ ਕਿਤੇ ਹੱਥ ਲੱਗਦਾ ਤੇ ਪੂਰੀ ਦੁਨੀਆ 'ਚ ਗੂੰਜ ਪੈਂਦੀ ਹੈ। ਇਹ ਸਿਰਫ ਖਾਲਸਾ ਪੰਥ ਦੀ ਸਾਜਣਾ ਦੀ ਵਜ੍ਹਾ ਤੋਂ ਹੀ ਆ, ਨਹੀਂ ਤਾਂ ਤੁਸੀਂ ਵੀ ਚੁੱਪ ਕਰਕੇ ਬੈਠੇ ਹੋ। ਸੋ ਇੱਕ ਪਾਸੇ ਅਮਰੀਕਾ ਕੋਲੋਂ ਕਲੀਨ ਚਿੱਟ ਲਈ, ਅਮਰੀਕਾ ਕੋਲੋਂ ਹਰ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਇਨਵੈਸਟਮੈਂਟਸ ਕਰਾਈਆਂ, ਦੂਸਰੇ ਪਾਸੇ ਅੱਜ ਰਸ਼ੀਆ ਦੇ ਨਾਲ ਪੀਂਘਾਂ ਪਾ ਕੇ ਬੈਠੇ ਨੇ। ਅੱਜ ਬ੍ਰਿਕਸ ਬਣਾਉਣ ਦੀ ਗੱਲ ਕਰ ਰਹੇ ਨੇ ਕਿ ਅਸੀਂ ਅਮਰੀਕਾ ਦੇ ਬਰਾਬਰ ਦੇ ਉੱਤੇ, ਉਹੀ ਪੁਰਾਣੀ ਕੂਟਨੀਤੀ, ਉਹੀ ਕੁਤਲੀਆ ਚਨਕਿਆ ਨੇ ਜੋ ਕੁਛ ਅਰਥ ਸ਼ਾਸਤਰ 'ਚ ਲਿਖਿਆ, ਉਹੋ ਹੀ ਹਿੰਦੂਤਵਾ ਵਰਤ ਰਹੀ ਆ ਵੀ ਹਰ ਪਾਸਿਓਂ ਹੀ ਲੈ ਕੇ ਖਾਓ, ਹਰ ਇੱਕ ਨੂੰ ਹੀ ਹੱਥ ਫੇਰੀ ਜਾਓ। ਪਰ ਅੱਜ ਦੀ ਦੁਨੀਆ 'ਚ ਇੱਦਾਂ ਹੁੰਦਾ ਨਹੀਂ। ਇੱਕ ਪਾਸੇ ਤੁਸੀਂ ਅਮਰੀਕਾ ਨਾਲ ਯਾਰੀਆਂ ਲਾਈਆਂ, ਦੂਸਰੇ ਪਾਸੇ ਤੁਸੀਂ ਕਹਿੰਦੇ ਹੋ ਵੀ ਅਸੀਂ ਇੱਕ ਆਲਟਰਨੇਟਿਵ ਬਲੌਕ ਬਣਾਉਣਾ ਵਾ, ਅਸੀਂ ਇੱਕ ਆਲਟਰਨੇਟਿਵ ਕਰੰਸੀ ਖੜੀ ਕਰਨੀ ਆ ਜਿਹੜੀ ਡਾਲਰ ਦਾ ਮੁਕਾਬਲਾ ਕਰੇਗੀ। ਅਮਰੀਕਾ ਕਦੇ ਹੋਣ ਦੇਣ ਨਹੀਂ ਲਗਾ। ਔਰ ਦੂਸਰੇ ਪਾਸੇ ਚੀਨ ਨੇ ਚਫੇਰਿਓਂ ਘੇਰਾ ਪਾ ਲਿਆ ਭਾਰਤ ਨੂੰ। ਇਹ ਹੁਣ ਕੀ ਹੋਇਆ, ਅਸੀਂ ਇੰਟਰਨੈਸ਼ਨਲ ਪੋਲਿਟਿਕਸ 'ਤੇ ਸਾਡੀ ਨਜ਼ਰ ਨਹੀਂ ਹੈਗੀ। ਹੁਣ ਕੀ ਹੋਇਆ ਵਾ, ਮਾਲਦੀਵ ਵਰਗਾ ਇੱਕ ਛੋਟਾ ਜਿਹਾ ਟਾਪੂ ਜਿਹੜਾ ਇੰਡੀਆ ਦੀ ਇੱਕ ਸੈਟੇਲਾਈਟ ਸਟੇਟ ਸੀਗੀ, ਜਿੱਥੇ ਇੰਡੀਅਨ ਆਰਮੀ ਬੈਠੀ ਸੀ, ਉਹਦਾ ਜਿਹੜਾ ਨਵਾਂ ਪ੍ਰੈਜ਼ੀਡੈਂਟ ਆਇਆ ਉਹਨੇ ਕਿਹਾ ਵੀ ਤੁਹਾਡੇ ਕੋਲ 24 ਘੰਟੇ ਆ, ਇੱਥੋਂ ਭਾਰਤ ਦੀ ਸਾਰੀ ਫੌਜ ਚੱਕੋ ਤੇ ਚੱਕ ਕੇ ਲੈ ਜਾਓ। ਔਰ ਉਹਨੇ ਇੱਦਾਂ ਉਹਨੇ ਸਹੁੰ ਬਾਅਦ ਚੁੱਕੀ ਆ, ਪਹਿਲਾਂ ਭਾਰਤੀ ਫੌਜੀਆਂ ਨੂੰ ਮਾਲਦੀਵ 'ਚੋਂ ਕੱਢਿਆ। ਨੇਪਾਲ ਵਰਗਾ ਦੇਸ਼ ਜਿਹੜਾ ਇੱਕੋ ਹੀ ਦੁਨੀਆ ਤੇ ਹਿੰਦੂ ਰਾਸ਼ਟਰ ਸੀਗਾ, ਭਾਰਤ ਤੇ ਹੁਣ ਬਣਨ ਦੀ ਕੋਸ਼ਿਸ਼ ਕਰ ਰਿਹਾ ਨਾ, ਦੁਨੀਆ ਦੇ ਉੱਤੇ ਇੱਕੋ ਡਿਕਲੇਅਰਡ ਹਿੰਦੂ ਰਾਸ਼ਟਰ ਸੀਗਾ ਨੇਪਾਲ, ਉੱਥੋਂ ਭਾਰਤ ਨੂੰ ਅਗਲਿਆਂ ਨੇ ਚੁੱਕ ਦਿੱਤਾ। ਸ੍ਰੀਲੰਕਾ 'ਚ ਕੀ ਹੋ ਰਿਹਾ, ਅਫਗਾਨਿਸਤਾਨ 'ਚ ਕੀ ਹੋ ਰਿਹਾ। ਸੋ ਭਾਰਤ ਨੂੰ ਚਫੇਰਿਓਂ ਘੇਰਾ ਪੈ ਰਿਹਾ, ਪਰ ਸਾਡੇ ਕੋਲ ਮੌਕਾ ਆ ਕਿ ਅਸੀਂ ਦੁਨੀਆ ਨੂੰ ਇਹ ਪ੍ਰਚਾਰੀਏ। ਅਸੀਂ ਮੇਰੀ ਜਦੋਂ ਵੀ ਇੱਥੇ ਕਿਸੇ ਕਾਂਗਰਸ 'ਚ ਗੱਲ ਹੋਵੇ ਜਾਂ ਸਟੇਟ ਡਿਪਾਰਟਮੈਂਟ, ਤੇ ਉਹਨਾਂ ਨੂੰ ਇੱਕੋ ਗੱਲ ਦੀ ਮੈਂ ਸਮਝਾਉਣ ਦੀ ਕੋਸ਼ਿਸ਼ ਕਰਨਾ ਕਿ ਤੁਹਾਨੂੰ ਦੁਨੀਆ ਦਾ ਅਮਨ ਸ਼ਾਂਤੀ ਕਾਇਮ ਕਰਨ ਲਈ ਇੱਕ ਬਫਰ ਸਟੇਟ ਦੀ ਲੋੜ ਹੈ। ਤੁਹਾਡੇ ਜਿਹੜੇ ਦੋ ਕਨਵੈਨਸ਼ਨਲ ਪਾਰਟਨਰ ਸੀ ਨਾ ਉਸ ਰੀਜਨ 'ਚ, ਇੱਕ ਪਾਕਿਸਤਾਨ ਜਿਹਨੂੰ ਤੁਸੀਂ ਵਰਤ ਕੇ ਰਸ਼ੀਆ ਤੋੜਿਆ, ਤੇ ਦੂਸਰਾ ਭਾਰਤ, ਇਹ ਹੁਣ ਤੁਹਾਡੇ ਪਾਰਟਨਰ ਨਹੀਂ ਰਹੇ, ਹੁਣ ਨਵੇਂ ਪਾਰਟਨਰ ਲੱਭੋ। ਔਰ ਸਿੱਖਾਂ ਤੋਂ ਜ਼ਿਆਦਾ ਲਾਇਲ ਪਾਰਟਨਰ ਕੌਣ ਆ? ਸਿੱਖ ਜਿਹਦੇ ਨਾਲ ਵੀ ਖਲੋਤੇ ਆ ਉਹਦੇ ਨਾਲ ਅਖੀਰਲੇ ਸਮੇਂ ਤੱਕ ਖਲੋਤੇ ਰਹੇ ਆ, ਹਿੱਲੇ ਨਹੀਂ। ਸੋ ਸਾਨੂੰ ਇਸ ਵੇਲੇ ਜ਼ਰੂਰਤ ਹੈ ਵੀ ਆਪਾਂ ਵੱਧ ਤੋਂ ਵੱਧ ਲੌਬਿੰਗ ਕਰੀਏ, ਪਰ ਆਪਣੇ ਲੀਡਰ ਜੇ ਉਹ ਕੁਛ ਹੀ ਕਰਦੇ ਰਹੇ 1947 ਵਰਗੇ ਬੜਕਾਂ ਮਾਰਨ ਵਾਲੀ ਪੋਲੀਟਿਕਸ, ਮੈਨੂੰ ਮਾਫ ਕਰਿਓ, ਮੈਂ ਸਾਰੇ ਜਿੰਨੇ ਕੌਮੀ ਉਪਰਾਲੇ ਉਹਨਾਂ ਸਾਰਿਆਂ ਦੇ ਨਾਲ ਆ, ਪਰ ਕਈ ਮੇਰੇ ਸਿੱਖ ਲੀਡਰ ਇੱਦਾਂ ਦੇ ਆ, ਅੱਜ ਕੱਲ੍ਹ ਮੈਂ ਜਦੋਂ ਉਹਨਾਂ ਦੀ ਸਪੀਚਿਸ ਸੁਣਨਾ ਤਾਂ ਇੱਦਾਂ ਲੱਗਦਾ ਵੀ ਕੋਈ ਮੈਂ 1974 60s ਦੀ ਕੋਈ ਮੂਵੀ ਦੇਖ ਰਿਹਾ ਹੋਵਾਂ, ਜਿਹਦੇ 'ਚ ਜੱਟ ਦਾ ਵੈਰ, ਦੁੱਲਾ ਬੈਲੀ, ਇੰਜ ਬੰਦੇ ਆ ਕੇ ਬੜਕਾ ਮਾਰਦੇ, ਓਏ ਮੈਂ ਕਰ ਦਿਆਂਗਾ ਓਏ। ਇਹ ਓਏ ਤੋਏ ਕਰਨ ਨਾਲ ਕਦੇ ਦੇਸ਼ ਨਹੀਂ ਬਣੇ। ਜਿਨ੍ਹਾਂ ਨੇ ਦੇਸ਼ ਬਣਾਉਣੇ ਹੁੰਦੇ ਆ ਨਾ, ਉਹ ਤਾਂ ਸਾਹਮਣੇ ਨਹੀਂ ਆਉਂਦੇ ਕਦੇ ਸੰਗਤ ਦੇ ਵੀ ਅਸੀਂ ਦੇਸ਼ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਨ੍ਹਾਂ ਨੇ ਕਦੇ ਨਹੀਂ ਸੀ ਆ ਕੇ ਲਾਲਾ ਲਾਲਾ ਕੀਤੀ, ਮੈਂ ਆਹ ਕਰ ਦਿਆਂਗਾ, ਮੈਂ ਤੇਰੀ ਲੱਤਾਂ ਤੋੜ ਦਿਆਂਗਾ, ਫਲਾਣੀ ਸ਼ਹਿਰ ਦਾ ਜਵਾਬ ਫਲਾਣੀ ਸ਼ਹਿਰ ਨਾਲ ਦਿਆਂਗਾ,
ਉਹ ਬਹਿ ਕੇ ਰਾਊਂਡ ਟੇਬਲ ਕਾਨਫਰੰਸ 'ਚ ਗੋਰਿਆਂ ਦੇ ਨਾਲ ਬਹਿ ਕੇ ਆਪਣੇ ਕੌਮੀ ਘਰ ਦੀ ਮੰਗ ਕਰ ਰਿਹਾ ਸੀ। ਜੇ ਉਹਨੇ ਵੀ ਜਿਹੜਾ ਵਾ ਮਾਸਟਰ ਤਾਰਾ ਸਿੰਘ ਦੀ ਤਰ੍ਹਾਂ ਪੰਜਾਬ ਅਸੈਂਬਲੀ ਦੇ ਬਾਹਰ ਕਿਰਪਾਨ ਕੱਢ ਕੇ ਲਾਲਾ ਲਾਲਾ ਕੀਤੀ ਹੁੰਦੀ, ਤੇ ਮੁਸਲਮਾਨਾਂ ਦਾ ਵੀ ਅੱਜ ਉਹੀ ਹਾਲ ਹੁੰਦਾ ਜੋ ਸਿੱਖਾਂ ਦਾ ਹੋਇਆ। ਸੋ ਇੱਕ ਗੱਲ ਸਿੱਖੋ, ਆਪਣੀ ਲੀਡਰਸ਼ਿਪ ਨੂੰ ਸਵਾਲ ਕਰਨਾ। ਜੇ ਖਾਲਸਾ ਨੇ ਰਾਜ ਲੈਣਾ ਤਾਂ ਪਹਿਲਾਂ ਸਵਾਲ ਕਰਨਾ ਸਿੱਖੋ। ਭੇਡ ਚਾਲ ਤੋਂ ਬਚੋ, ਵੀ ਇੱਕ ਭੇਡ ਬਾ ਕਰੇ ਦੂਸਰੀ ਮਗਰ ਟੁਰ ਪਏ। ਅੱਜ ਤੱਕ ਮੈਂ ਕਿਉਂਕਿ ਬਹੁਤ ਸਮੇਂ ਤੋਂ ਖਾਲਸਾ ਰਾਜ ਵਾਸਤੇ ਵੀ ਕੋਸ਼ਿਸ਼ਾਂ ਕਰਨਾ ਤੇ ਨਾਲ ਹੀ ਨਾਲ ਖਾਲਸਾ ਪੋਲੀਟਿਕਸ ਤੇ ਵੀ ਨਜ਼ਰ ਰੱਖਣਾ। ਜਦੋਂ ਵੀ ਕਿਸੇ ਨੇ ਕੌਮ ਦੀ ਹਾਂ ਦਾ ਨਾਰਾ ਮਾਰਿਆ ਵਾ, ਕੌਮ ਉਹਦੇ ਨਾਲ ਖਲੋਤੀ ਆ। ਜੇ ਬਾਪੂ ਸੂਰਤ ਸਿੰਘ ਨੇ ਕੌਮ ਦੀ ਹਾਂ ਦਾ ਨਾਰਾ ਮਾਰਿਆ, ਕੌਮ ਉਹਦੇ ਨਾਲ ਖਲੋਤੀ। ਉਸ ਤੋਂ ਪਹਿਲਾਂ ਜਿਹਨੇ ਮਾਰਿਆ ਉਹਦੇ ਨਾਲ ਖਲੋਤੀ। ਬਾਅਦ ਚੋਂ ਲੀਡਰ ਹੀ ਨਜ਼ਰ ਨਹੀਂ ਆਉਂਦੇ। ਸੋ ਜਿਹੜੇ ਲੀਡਰ ਤੁਹਾਡੇ ਕੋਲ ਆ ਕੇ ਸਮਾਂ ਚੁਕਾਉਣ, ਤੁਹਾਡੇ ਕੋਲ ਵਾਅਦੇ ਲੈਣ, ਉਸੇ ਸੰਗਤ 'ਚ ਖੜੇ ਹੋ ਕੇ ਉਹਨਾਂ ਕੋਲ ਵਾਅਦਾ ਲਵੋ ਕਿ ਗੁਰੂ ਸਾਹਿਬ ਦੀ ਹਜ਼ੂਰੀ 'ਚ ਜਦੋਂ ਤੁਸੀਂ ਸੰਗਤ ਕੋਲੋਂ ਕਹਿੰਦੇ ਹੋ ਵੀ ਤੁਸੀਂ ਇੱਦਾਂ ਕਰਿਓ, ਲੀਡਰਾਂ ਕੋਲੋਂ ਵੀ ਕਹੋ ਵੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹੋ ਖੜੇ ਹੋ ਕੇ ਵੀ ਤੁਸੀਂ ਕੌਮ ਨੂੰ ਕਿਸੇ ਪਾਸੇ ਲਾਓਗੇ। ਜੇ ਤੁਸੀਂ ਕੌਮ ਨੂੰ ਕਿਸੇ ਪਾਸੇ ਨਾ ਲਾਇਆ ਤੇ ਨਾਰੇ ਹੀ ਰਹਿ ਜਾਣਗੇ। ਕੱਲ੍ਹ ਨੂੰ ਆਉਣ ਵਾਲੀ ਜਿਹੜੀ ਨਸਲ ਆ, ਉਹ ਫਿਰ ਜਦੋਂ ਉਹਨਾਂ ਦੇ ਸਾਹਮਣੇ ਨਾਰੇ ਲੈ ਕੇ ਜਾਵੋਗੇ ਤੇ ਸਾਡੇ ਮੂੰਹ 'ਤੇ ਉਹ ਨਾਰੇ ਮਾਰੇਗੀ ਕਿ ਤੁਸੀਂ ਪਹਿਲਾਂ ਕਿਹੜੀ ਪ੍ਰਾਪਤੀਆਂ ਕੀਤੀਆਂ ਜਿਹੜੀਆਂ ਹੁਣ ਸਾਡੇ ਕੋਲ ਫੇਰ ਆਏ ਹੋ। ਸੋ ਇਸ ਵਾਸਤੇ ਲੀਡਰਸ਼ਿਪ ਨੂੰ ਰਿਸਪੌਂਸੀਬਲ ਲੀਡਰਸ਼ਿਪ ਬਣਾਓ। ਜਿੰਨੀ ਦੇਰ ਇਹ ਕੰਮ ਨਹੀਂ ਕਰਦੇ ਉਨੀ ਦੇਰ ਕਿਸੇ ਪਾਸੇ ਗੱਲ ਨਹੀਂ ਲੱਗਣੀ। ਇੱਕ ਹੋਰ ਬੇਨਤੀ ਆ ਕਿ ਜਿਹੜਾ ਅੱਜ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਚੱਲ ਰਹੀ ਆ, ਭਾਰਤ ਸਰਕਾਰ ਸਮਝਦੀ ਆ, ਉਹ ਕਹਿੰਦੇ ਆ ਨਾ ਵੀ ਜਦੋਂ ਨਵਾਂ ਕੋਲ ਕੋਈ 4 ਪੈਸੇ ਆ ਜਾਣ, ਕੋਈ ਥੋੜ੍ਹੀ ਤਾਕਤ ਆ ਜੇ, ਤੇ ਬੰਦਾ ਕਹਿੰਦਾ ਵੀ ਮੈਂ ਇੱਦਾਂ ਦਾ ਕੰਮ ਕਰਾਂ ਵੀ ਮੈਨੂੰ ਲੱਗੇ ਪਤਾ ਵੀ ਮੈਂ ਵੀ ਕੋਈ ਸ਼ੈ ਹੈਗੀ। ਉਹ ਪਿੱਛੇ ਜਿਹੀ ਰਿਪੋਰਟ ਆਈ ਸੀ ਕਿ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਆ, ਯਾਨੀ ਜਿਹੜੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਬਾਹਰ ਅਸੈਸੀਨੇਟ ਕਰਵਾਉਣਾ, ਉਹਨਾਂ ਦੀ ਟ੍ਰੋਲਿੰਗ ਕਰਨਾ, ਹੈਕਿੰਗ ਕਰਨਾ, ਉਹਨਾਂ ਦੇ ਪਰਿਵਾਰਾਂ 'ਤੇ ਪਾਬੰਦੀ ਲਾਉਣਾ। ਪਿਛਲੇ ਦਿਨਾਂ ਮੈਂ ਕਾਂਗਰਸ ਦੇ ਵਿੱਚ ਤੇ ਕਾਂਗਰੈਸ਼ਨਲ ਬਰੀਫਿੰਗ ਵੀ ਅਮਰੀਕਨ ਸਿੱਖ ਕਾਕਸ ਨਾਲ ਦਿੱਤੀ ਸੀਗੀ। ਭਾਰਤ ਨੇ ਸਮਝਿਆ ਵੀ ਅਸੀਂ ਇਹ ਕੰਮ ਕਰਾਂਗੇ। ਜਿਸ ਤਰ੍ਹਾਂ ਭਾਈ ਨਿੱਜਰ ਹੋਰਾਂ ਦੀ ਸ਼ਹੀਦੀ ਹੋਈ ਆ, ਭਾਈ ਖੰਡੇ ਦੀ ਸ਼ਹੀਦੀ ਹੋਈ ਆ, ਆਪਣੇ ਭਾਈ ਪਰਮਜੀਤ ਸਿੰਘ ਜੀ ਪੰਜਵੜ ਦੀ ਸ਼ਹੀਦੀ ਪਾਕਿਸਤਾਨ 'ਚ ਹੋਈ ਆ। ਸੋ ਭਾਰਤ ਸਰਕਾਰ ਇਹ ਨਹੀਂ ਸੋਚ ਰਹੀ ਵੀ ਸਾਡੇ ਤੋਂ ਪਹਿਲਾਂ ਵੀ ਬਹੁਤ ਵੱਡੇ ਆਏ ਸੀ, ਕਈ ਅਬਦਾਲੀ, ਕਈ ਲਾਰਡ ਡਿਲਹੌਜ਼ੀ, ਕਈ ਇੰਦਰਾ ਗਾਂਧੀਆਂ ਆਈਆਂ, ਪਰ ਖਾਲਸਾ ਪੰਥ ਨੂੰ ਮਿਟਾ ਨਹੀਂ ਸਕੀਆਂ। ਤੁਹਾਡੇ ਤੋਂ ਵੱਡੇ ਡਿਕਟੇਟਰ ਆਏ ਆ। ਇਸ ਪੰਥ ਨੂੰ ਸਾਜਣ ਤੋਂ ਪਹਿਲਾਂ ਗੁਰੂ ਸਾਹਿਬ ਦੇ ਲਾਲਾਂ ਨੇ ਸ਼ਹੀਦੀ ਦਿੱਤੀ ਹੋਈ ਆ। ਮਾਤਾ ਗੁਜਰੀ ਦੇ ਲਾਲਾਂ ਦੀ ਸ਼ਹੀਦੀ ਹੋਈ ਆ ਤੇ ਖਾਲਸਾ ਪੰਥ ਹੋਣ ਚਾਹਿਆ। ਇੱਦਾਂ ਨਹੀਂ ਮੁੱਕਣਾ ਕਿਸੇ ਕੋਲੋਂ। ਲੋਕਾਂ ਦੇ ਬੱਚੇ ਸ਼ਹੀਦ ਕਰਾ ਦਿੰਦੇ ਆ। ਇਸ ਪੰਥ ਦੇ ਗੁਰੂ ਨੇ ਆਪਣੇ ਬੱਚੇ ਸ਼ਹੀਦ ਕਰਾ ਕੇ ਤੇ ਉਸ ਗੁਰੂ ਦੇ ਪਿਤਾ ਨੇ ਆਪਣੇ ਸਿਰ ਦੀ ਕੁਰਬਾਨੀ ਦੇ ਕੇ ਇਸ ਖਾਲਸਾ ਪੰਥ ਨੂੰ ਸਾਰਿਆ। ਇਹ ਇੱਦਾਂ ਕਿਸੇ ਕੋਲ ਨਹੀਂ ਮੁੱਕਣਾ। ਪਰ ਸਾਨੂੰ ਇਸ ਵਕਤ ਬਹੁਤ ਸੁਚੇਤ ਹੋਣ ਦੀ ਲੋੜ ਆ। ਹੁਣ ਜਿਹੜਾ ਵਰਲਡ ਪੋਲੀਟਿਕਸ ਦਾ ਮਜ਼ਾਜ ਬਦਲਿਆ, ਆਪਾਂ ਨੂੰ ਕਈ ਬੰਦਿਆਂ ਨੂੰ ਬਹੁਤ ਫੂਕ ਚੜ੍ਹੀ ਆ ਕਿ ਦੇਖੋ ਜੀ ਕਈ ਕਹਿੰਦੇ ਜੀ ਜਸਟਿਨ ਟਰੂਡੋ ਵਾਸਤੇ ਅਰਦਾਸ ਕਰੋ ਦੇ ਪਰਿਵਾਰ ਲਈ ਉਹਨੇ ਸਾਡੀ ਹਾਂ ਦਾ ਨਾਰਾ ਮਾਰਿਆ। ਜਸਟਿਨ ਟਰੂਡੋ ਸਾਡੀ ਮਾਸੀ ਦਾ ਪੁੱਤਰ ਨਹੀਂ ਹੈਗਾ ਵੀ ਸਾਡੇ ਲਈ ਹਾਂ ਦਾ ਨਾਰਾ ਮਾਰਿਆ। ਜਾਂ ਜੇ ਅੱਜ ਇੱਥੇ ਪ੍ਰੈਜ਼ੀਡੈਂਟ ਬਾਈਡਨ ਜਿਹੜਾ ਉਹ ਭਾਰਤ ਦੀ ਰਿਪਬਲਿਕ ਡੇ 'ਤੇ ਨਹੀਂ ਜਾਂਦਾ, ਐਡਾ ਸੌਖਾ ਨਹੀਂ ਹੈਗਾ। ਬਹੁਤ ਸਾਰੇ ਲੋਕਾਂ ਨੂੰ ਬਹੁਤ ਸਾਰੀ ਮਿਹਨਤ ਕਰਨੀ ਪੈਂਦੀ ਇਹਨਾਂ ਕੰਮਾਂ ਲਈ, ਜਿਹੜੇ ਕਦੇ ਆ ਕੇ ਪਬਲਿਕ 'ਚ ਦੱਸਦੇ ਵੀ ਨਹੀਂ ਹੈਗੇ। ਕਈ ਰਾਤਾਂ ਜਾ ਕੇ ਕਈ ਕੁਛ ਲਿਖਣਾ ਪੈਂਦਾ, ਕਈ ਕੁਛ ਬਰੀਫ ਕਰਨਾ ਪੈਂਦਾ, ਜਿਹੜਾ ਤੁਸੀਂ ਪਬਲਿਕ 'ਚ ਕਹਿ ਨਹੀਂ ਸਕਦੇ, ਕਿਉਂ ਜੇ ਪਬਲਿਕ 'ਚ ਕਹੋਗੇ ਅਗਲੀ ਵਾਰੀ ਤੁਹਾਨੂੰ ਕੋਈ ਪੁੱਛਦਾ ਨਹੀਂ ਹੈਗਾ। ਸੋ ਇਸ ਵਾਸਤੇ ਫੂਕ 'ਚ ਨਾ ਰਹੀਏ, ਕੰਮ ਕਰੀਏ। ਨਾਰੇ ਲਾਣੇ ਬੜੇ ਸੌਖੇ ਆ, ਸਰੋਪੇ ਲੈਣੇ ਬਹੁਤ ਸੌਖੇ ਆ, ਜਕਾਰੇ ਛੱਡਣੇ ਤੇ ਜਕਾਰੇ ਸੁਣ ਕੇ ਖੁਸ਼ ਹੋਣਾ, ਲੀਡਰ ਬਣਨਾ ਬਹੁਤ ਸੌਖਾ। ਲੀਡਰ ਉਹ ਨਹੀਂ ਹੁੰਦਾ। ਕਿਸੇ ਨੇ ਇੱਕ ਲੀਡਰ ਨੂੰ ਪੁੱਛਿਆ ਸੀ ਵੀ ਤੇਰਾ ਤਾਂ ਕਿਤੇ ਨਾਂ ਹੀ ਨਹੀਂ ਹੈਗਾ। ਪਾਕਿਸਤਾਨ ਜਦੋਂ ਬਣਿਆ ਤਾਂ ਉਹਦਾ ਪੰਜਾਬ ਜਿਹੜਾ ਪਹਿਲਾ ਗਵਰਨਰ ਸੀ ਸਰਦਾਰ ਅਬਦੁਲ ਰੱਬ ਨਿਸ਼ਤਰ, ਉਹਨੇ ਕਿਹਾ ਵੀ ਤੈਨੂੰ ਤਾਂ ਕੋਈ ਲੀਡਰ ਮੰਨਦਾ ਹੀ ਨਹੀਂ। ਉਹਨੇ ਕਿਹਾ ਲੀਡਰ ਉਹ ਨਹੀਂ ਹੁੰਦਾ ਜਿਹੜਾ ਅੱਗੇ ਆ ਕੇ ਖੜਾ ਹੋਵੇ, ਲੀਡਰ ਉਹ ਖਾਦ ਹੁੰਦਾ ਜਿਹੜਾ ਮਿੱਟੀ 'ਚ ਮਿਲ ਜਾਂਦਾ ਤੇ ਉਹਦੇ ਨਾਲ ਫਿਰ ਪਨੀਰੀ ਉੱਗਦੀ ਹੈ, ਲੀਡਰ ਉਹਨੂੰ ਕਹਿੰਦੇ ਆ। ਸਾਨੂੰ ਉਹ ਲੀਡਰਸ਼ਿਪ ਮਾਡਲ ਜਿਹੜਾ ਉਹ ਫੋਲੋ ਕਰਨਾ ਪੈਣਾ, ਤਾਂ ਜਾ ਕੇ ਸਾਡੇ ਕੌਮੀ ਕਾਰ ਦੀ ਗੱਲ ਕਿਸੇ ਪਾਸੇ ਲੱਗਣੀ ਆ। ਕਿਉਂਕਿ ਹੁਣ ਦੁਨੀਆ ਜਿਹੜੀ ਆ ਇਸ ਪਾਸੇ ਸੋਚ ਰਹੀ ਆ ਕਿ ਅਸਾਂ ਕੁਛ ਨਾ ਕੁਛ ਕਰਨਾ, ਭਾਰਤ ਨੂੰ ਸਬਕ ਸਿਖਾਉਣਾ, ਕਿਉਂਕਿ ਉਹਨਾਂ ਦੋਵਾਂ ਥਾਲੀਆਂ 'ਚੋਂ ਖਾਧਾ। ਇਹ ਨਾ ਹੋਵੇ ਵੀ ਅਸੀਂ ਨਾਰੇ ਜਕਾਰੇ ਛੱਡਦੇ ਰਹਿ ਜਾਈਏ, ਲਾਲਾ ਲਾਲਾ ਕਰਦੇ ਰਹਿ ਜਾਈਏ ਤੇ ਖਾਲਿਸਤਾਨ ਬਣਨ ਦੀ ਬਜਾਏ ਉਧਰ ਸਿੱਕਮ ਆਜ਼ਾਦ ਹੋ ਜਾਏ, ਉਧਰ ਮਨੀਪੁਰ ਦਾ ਦੇਸ਼ ਬਣ ਜਾਏ, ਉਧਰ ਤਾਮਿਲ ਆਪਣਾ ਕੋਈ ਦੇਸ਼ ਲੈ ਜਾਣ। ਕਿਉਂਕਿ ਜੇ ਤੁਹਾਡੇ 'ਚ ਪੋਟੈਂਸ਼ੀਅਲ ਨਾ ਹੋਇਆ
ਤੇ ਜਿਨ੍ਹਾਂ ਨੇ ਭਾਰਤ ਦੇ ਟੋਟੇ ਕਰਨੇ ਕਿਸੇ ਹੋਰ ਪਾਸੇ ਟੋਟੇ ਕਰ ਦੇਣਗੇ, ਤੁਸੀਂ ਫੇਰ ਬੈਠੇ ਰਹਿ ਜਾਇਓ। ਸੋ ਇਹ ਸਮਾਂ ਵਾ ਵਿਚਾਰਨ ਦਾ, ਇਹ ਸਮਾਂ ਵਾ ਵੀ ਅਸੀਂ ਜਿਹੜੀ ਵੀ ਸ਼ਬਦ ਬੋਲੀਏ, ਜਿਹੜੀ ਵੀ ਗੱਲ ਕਰੀਏ, ਇੱਕ ਇੱਕ ਸ਼ਬਦ ਸੁਣ ਕੇ ਸੋਚ ਕੇ ਬੋਲੀਏ, ਐਵੇਂ ਹੀ ਗੱਲਾਂ ਨਾ ਮਾਰੀ ਜਾਈਏ। ਕੁਛ ਚੀਜ਼ਾਂ ਮੈਂ ਬੈਠਿਆਂ ਨੋਟ ਕੀਤੀਆਂ, ਮੈਨੂੰ ਪਤਾ ਟਾਈਮ ਬਹੁਤ ਜ਼ਿਆਦਾ ਹੋ ਗਿਆ, ਮੈਂ ਉੱਤੇ ਜ਼ਰੂਰ ਗੱਲ ਕਰਨਾ ਚਾਹਾਂਗਾ ਕਿ ਕੁਛ ਚੀਜ਼ਾਂ ਜਿਹੜੀਆਂ ਮੈਂ ਅੱਜ ਇੱਥੇ ਲੈਕਚਰ ਜਿਹੜੇ ਸਾਡੇ ਮਿੱਤਰ ਬੋਲ ਰਹੇ ਸੀ ਉਹਨਾਂ ਤੋਂ ਰਿਸਪੌਂਡ ਕਰਨਾ ਚਾਹਾਂਗਾ। ਮੇਰੇ 'ਚ ਇੱਕ ਬਹੁਤ ਭੈੜ ਆ, ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ ਕਿ ਮੈਨੂੰ ਥੋੜ੍ਹਾ ਜਿਹਾ ਇਤਿਹਾਸ ਦਾ ਪਤਾ, ਤੇ ਕਈ ਵਾਰੀ ਬਹੁਤ ਸਾਰੀਆਂ ਗੱਲਾਂ ਕਹਿਣੀਆਂ ਪੈ ਜਾਂਦੀਆਂ ਜਿਹੜੀਆਂ ਦਿਲ ਤਾਂ ਨਹੀਂ ਕਰਦਾ ਕਹਿਣ ਨੂੰ, ਉਹਦੇ ਵਿੱਚ ਕਿਸੇ ਦੀ ਨਿਖੇਧੀ ਕਰਨ ਦਾ ਮਕਸਦ ਨਹੀਂ ਹੁੰਦਾ, ਪਰ ਗੱਲਾਂ ਕਹਿਣੀਆਂ ਪੈਂਦੀਆਂ। ਇੱਕ ਤਾਂ ਮੈਂ ਬਹੁਤ ਵਧਾਈ ਦੇਣਾ ਚਾਹੁੰਦਾ ਵਾਂ ਆਪਣੇ ਸਾਡੇ ਜਿਹੜਾ ਮਿਸ਼ਨ ਦੀ ਗੱਲ ਹੋ ਰਹੀ ਸੀ, ਗੁਰੂ ਨਾਨਕ ਮਿਸ਼ਨ ਦੀ, ਇਹ ਬਹੁਤ ਸੋਹਣਾ ਉਪਰਾਲਾ ਵਾ, ਇਹਨੂੰ ਅੱਗੇ ਚੱਲਣਾ ਚਾਹੀਦਾ। ਪਰ ਉਹਦੇ 'ਚ ਜਿਹੜਾ ਬਾਰ-ਬਾਰ ਇੱਕ ਸ਼ਬਦ ਬੋਲਿਆ ਗਿਆ ਵੀ ਪੀਰ ਦਸਤਗੀਰ ਨਾਲ ਗੁਰੂ ਸਾਹਿਬ ਨੇ ਉੱਥੇ ਜਾ ਕੇ ਇੱਕ ਉਹਦੇ 'ਤੇ ਬਹਿ ਕੇ ਅਸੀਂ ਨਾ ਕਹਾਣੀ ਜੀ ਬਣਾ ਦਿੰਦੇ ਹਾਂ ਵੀ ਉੱਥੇ ਮੁਕਾਲਮਾ ਕੀਤਾ। ਪੀਰ ਦਸਤਗੀਰ ਗੌਸੁਲ ਆਜ਼ਮ ਜਿਲਾਨੀ, ਇਹ ਉਹਨਾਂ ਦਾ ਪੂਰਾ ਨਾਂ ਆ। 1062 'ਚ ਉਹਨਾਂ ਦਾ ਜਨਮ ਆ ਤੇ 1100 ਕੁਛ ਦੀ ਉਹਨਾਂ ਦੀ ਡੈਥ ਆ। ਸੋ ਗੁਰੂ ਸਾਹਿਬ ਦਾ ਜਦੋਂ ਜਨਮ ਹੋਇਆ ਉਹਨਾਂ ਨੂੰ ਉਦੋਂ ਅਕਾਲ ਚਲਾਣਾ ਕੀਤਿਆਂ 400 ਸਾਲ ਹੋ ਚੁੱਕੇ ਸੀ। ਸੋ ਆਪਣਾ ਥੋੜ੍ਹੇ ਜਿਹੇ ਜਿਹੜੇ ਆ ਨਾ ਫੈਕਟਸ ਕਰੈਕਟ ਕਰ ਲਈਏ, ਕਿਉਂਕਿ ਜਦੋਂ ਅਸੀਂ ਇੱਦਾਂ ਦੀਆਂ ਚੀਜ਼ਾਂ ਲੈ ਕੇ ਪਬਲਿਕ ਤਾਂ ਸੁਣ ਲੇਗੀ, ਜਕਾਰੇ ਵੀ ਛੱਡ ਦੇਗੀ, ਜਦੋਂ ਤੁਸੀਂ ਕਿਸੇ ਹੋਰ ਕਮਿਊਨਿਟੀ 'ਚ ਵਿਚਰੋਗੇ, ਇੱਦਾਂ ਦੀਆਂ ਗੱਲਾਂ ਕਰੋਗੇ ਤੇ ਫਿਰ ਆਪਣਾ ਹਾਸਾ ਬਣਵਾਓਗੇ। ਇੱਦਾਂ ਇੱਕ ਵਾਰੀ ਹੋਇਆ ਸੀ ਮੇਰੇ ਨਾਲ, ਪਹਿਲਾਂ ਮੈਂ ਆਪਣਾ ਹਾਸਾ ਬਣਵਾਇਆ ਸੀਗਾ। ਮੈਂ ਟਰਕੀ ਗਿਆ ਤੇ ਕਿਸੇ ਨੇ ਕਿਹਾ ਵੀ ਇੱਥੇ ਗੁਰੂ ਸਾਹਿਬ ਦਾ ਇੱਕ ਸਥਾਨ ਆ ਤੇ ਉਹਦੇ ਉੱਤੇ ਉਸ ਵਕਤ ਦੇ ਖਲੀਫਾ ਨੇ ਅਬਦੁਲ ਹਮੀਦ ਨੇ ਉਸ ਜ਼ਮਾਨੇ 'ਚ ਇੱਕ ਪੱਥਰ, ਇੱਕ ਪਿਲਰ ਖੜਾ ਕੀਤਾ। ਮੈਨੂੰ ਡਾਕਟਰ ਪ੍ਰੀਤਪਾਲ ਕਹਿਣ ਲੱਗੇ ਵੀ ਡਾਕਟਰ ਸਾਹਿਬ ਥੋੜ੍ਹਾ ਜਿਹਾ ਦੇਖਿਓ ਵੀ ਉੱਥੇ ਕੀ ਹੋਇਆ। ਇੱਥੇ ਕੈਨੇਡਾ 'ਚ ਇੱਕ ਭਾਈ ਸਾਹਿਬ ਸੀ, ਨਾਂ ਨਹੀਂ ਮੈਂ ਲੈਂਦਾ, ਉਹਨਾਂ ਨੇ ਕੁਛ ਲੱਖ ਰੇਜ਼ ਵੀ ਕੀਤਾ ਸੀਗਾ ਵੀ ਅਸੀਂ ਟਰਕੀ 'ਚ ਇੱਕ ਗੁਰੂ ਸਾਹਿਬ ਦੇ ਨਾਂ ਦਾ ਮਿਸ਼ਨ ਬਣਾਉਣਾ ਇਸਤੰਬੂਲ 'ਚ। ਮੈਂ ਸਵੇਰੇ ਜਾ ਕੇ ਉਹਨਾਂ ਦੇ ਕੰਨ ਖਾਧੇ। ਮੈਂ UN ਦੀ ਕਾਨਫਰੰਸ ਲਈ ਉੱਥੇ ਗਿਆ ਸੀ ਕਿ ਭਾਈ ਇੱਥੇ ਜਿਹੜਾ ਵਾ ਉਹ ਗੁਰੂ ਸਾਹਿਬ ਦਾ ਥਾਂ ਹੈ। ਉਹ ਕਹਿੰਦੇ ਵੀ ਇੱਥੇ ਨਹੀਂ ਹੈਗਾ, ਕਈ ਬੰਦੇ ਪੁਰਾਣੇ ਲੱਭ ਕੇ ਆਉਂਦੇ। ਉਹ ਮੈਂ ਉਹਨੂੰ ਫੋਟੋ ਦਿਖਾਈ ਵੀ ਆਹ ਫੋਟੋ ਆ। ਉਹ ਕਹਿੰਦਾ ਵੀ ਹਾਂ ਦਰਿਆ ਦੇ ਕੰਢੇ ਜਿੱਥੇ ਏਸ਼ੀਆ ਤੇ ਯੂਰਪ ਵੱਖਰਾ ਹੁੰਦਾ ਉੱਥੇ ਇੱਕ ਥਾਂ ਹੈਗਾ, ਉੱਥੇ ਇੱਦਾਂ ਦੀ ਹੈਗਾ ਪਿਲਰ ਇੱਕ। ਉੱਥੇ ਲੈ ਕੇ ਗਿਆ ਮੈਨੂੰ, ਉੱਥੇ ਕੰਸਟਰਕਸ਼ਨ ਹੋ ਰਹੀ ਸੀ, ਬੜੀ ਮੁਸ਼ਕਿਲ ਐਕਸੈਸ ਮਿਲੀ। ਉੱਤੇ ਲਿਖਿਆ ਸੀ ਅਬਦੁਲ ਹਮੀਦ ਖਾਨਕ, ਖਾਨਕ ਨਾਨਕ ਨਹੀਂ ਖਾਨਕ। ਜਿਹੜੇ ਸਾਡੇ ਮਿੱਤਰ ਇੱਥੋਂ ਗਏ ਉਹਨਾਂ ਨੇ ਚੇਂਜ ਕਰਕੇ ਉਹਨੂੰ ਖਾਨਕ ਦੀ ਬਜਾਏ ਨਾਨਕ ਬਣਾ ਦਿੱਤਾ। ਸੋ ਮੈਂ ਆਪਣਾ ਹਾਸਾ ਬਣਵਾ ਲਿਆ। ਸੋ ਆਪਾਂ ਜਿਹੜੀਆਂ ਵੀ ਗੱਲਾਂ ਕਰੀਏ, ਗੁਰੂ ਨੂੰ ਕਿਸੇ ਦੀ ਵਡਿਆਈ ਦੀ ਲੋੜ ਨਹੀਂ ਹੈਗੀ, ਗੁਰੂ ਤੋਂ ਵੱਡਾ ਕੋਈ ਨਹੀਂ ਆਇਆ, ਇਸ ਗੱਲ ਨੂੰ ਮਨ 'ਚ ਰੱਖ ਲਓ। ਆਪਾਂ ਜਿਹੜੀਆਂ ਵੀ ਗੱਲਾਂ ਕਰੀਏ ਉਹ ਫੈਕਟਸ 'ਤੇ ਬੇਸਡ ਹੋਣ, ਕਿਉਂਕਿ ਅਸੀਂ ਕੁਛ ਕੰਮ ਅਜਿਹੇ ਕਰ ਲੈਂਦੇ ਹਾਂ ਜਿਹੜੇ ਕਈ ਵਾਰੀ ਗਲ 'ਚ ਪੈ ਜਾਂਦੇ ਆ। ਸੋ ਇੱਕ ਚੀਜ਼ ਤਾਂ ਇਹ ਆ। ਦੂਜੀ ਜਿਹੜੀ ਮੈਂ ਇੱਕ ਸ਼ਾਰਟ ਵੀਡੀਓ ਦੇਖੀ ਆ, ਉਹ ਬਹੁਤ ਇਨਫੋਰਮੇਟਿਵ ਸੀਗੀ ਭਾਈ ਥਾਣਾ ਸਾਹਿਬ, ਜਿਹ 'ਚ ਇੱਕ ਬੰਦਾ ਤੁਹਾਨੂੰ ਇਹ ਸਵਾਲ ਕਰ ਰਿਹਾ ਕਿ ਪੰਜਾਬ 'ਚ ਸਿਰਫ ਵੋਟ ਪਾਉਣ ਦਾ ਅਧਿਕਾਰ ਪੰਜਾਬੀਆਂ ਨੂੰ ਹੀ ਹੋਣਾ ਚਾਹੀਦਾ। ਮੈਂ ਇਹਦੇ ਨਾਲ ਬਿਲਕੁਲ ਸਹਿਮਤ ਹਾਂ। ਉਹ ਜੋ ਬੰਦਾ ਕਹਿ ਰਿਹਾ ਉਹ ਬਿਲਕੁਲ ਗਲਤ ਕਹਿ ਰਿਹਾ ਕਿ ਉੱਥੇ ਹਰ ਇੱਕ ਨੂੰ ਵੋਟ ਦਾ ਅਧਿਕਾਰ ਹੋਣਾ ਚਾਹੀਦਾ। ਸਾਡੇ ਕੋਲ ਤੁਸੀਂ ਇਹ ਨੋਟ ਕਰ ਲਓ, ਆਉਣ ਵਾਲੇ ਸਮੇਂ ਸ਼ਾਇਦ ਇਹ ਇਨਫੋਰਮੇਸ਼ਨ ਤੁਹਾਡੇ ਕੰਮ ਆ ਜਾਏ। ਇੱਕ ਸਾਡੇ ਕੋਲ ਪੈਰਲਲ ਐਗਜ਼ਾਮਪਲ ਹੈਗੀ ਆ ਮੋਰੋਕੋ ਦੀ, ਜਿਹਦੇ ਵਿੱਚ ਮੋਰੋਕੋ ਨੇ ਜਿਹੜਾ ਵੈਸਟਰਨ ਸਹਾਰਾ ਵਾ ਬਹੁਤ ਵੱਡਾ ਥਾਂ ਵਾ। ਅੱਜ ਦੇ ਮੋਰੋਕੋ ਤੋਂ ਅੱਧੇ ਤੋਂ ਵੀ ਜ਼ਿਆਦਾ ਥਾਂ ਜਿਹੜਾ ਵਾ ਉਹਦੇ ਉੱਤੇ ਜਿਹੜੀ ਸਟੇਟ ਆਫ ਮੋਰੋਕੋ ਉਹਨੇ ਕਬਜ਼ਾ ਕੀਤਾ ਹੋਇਆ। ਔਰ UN ਦੇ ਜਿੱਥੇ ਕਸ਼ਮੀਰ ਦਾ ਮਸਲਾ, ਉੱਥੇ ਮੋਰੋਕੋ ਦਾ ਵੈਸਟਰਨ ਸਹਾਰਾ ਦਾ ਬਹੁਤ ਪੁਰਾਣਾ ਮਸਲਾ ਵਾ। ਉਹਨਾਂ ਵੀ ਇੱਦਾਂ ਕੀਤਾ, ਹਾਲਾਂਕਿ ਦੋਵੇਂ ਪਾਸੇ ਮੁਸਲਮਾਨ ਹੀ ਨੇ, ਮੁਸਲਮਾਨ ਹੀ ਵੱਸਦੇ ਨੇ, ਪਰ ਮੋਰੋਕੋ ਦੀ ਸਰਕਾਰ ਨੇ ਉੱਥੇ ਬਹੁਤ ਸਾਰੇ ਮੋਰੋਕੋ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਸਹਾਰਾ 'ਚ ਜਾ ਕੇ ਆਬਾਦ ਕੀਤਾ। ਕੱਲ੍ਹ ਨੂੰ ਜਾ ਕੇ ਰੈਫਰੈਂਡਮ ਹੋਵੇ ਤੇ ਲੋਕ ਵੋਟ ਪਾਉਣ ਕਿ ਅਸੀਂ ਮੋਰੋਕੋ ਦਾ ਹਿੱਸਾ ਹੀ ਰਹਿਣਾ। ਉਹ 'ਚ ਮੈਂ ਖਾਸ ਤੌਰ 'ਤੇ ਕੋਸ਼ਿਸ਼ ਕੀਤੀ ਕਿ ਅਸੀਂ UN ਤੋਂ ਇਹ ਪਾਸ ਕਰਾਇਆ ਵਾ ਕਿ ਜਦ ਰੈਫਰੈਂਡਮ ਹੋਏਗਾ ਸਹਾਰਾ 'ਚ, ਤੇ ਜਿਹੜੇ ਉੱਥੇ ਦੇ ਲੋਕਲ ਟਰਾਈਬ ਨੇ, ਜਿਹੜੇ ਉੱਥੇ ਦੇ ਲੋਕਲ ਵਸਨੀਕ ਨੇ, ਜਿਹੜੇ ਉੱਥੇ ਰੂਟਸ ਰੱਖਦੇ ਨੇ, ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੋਏਗਾ। ਕਿਉਂਕਿ ਜੇ ਤੁਸੀਂ ਬਾਹਰੋਂ ਲਿਆ ਕੇ ਲੋਕਾਂ ਨੂੰ ਵਸਾਓਗੇ ਤਾਂ ਤੁਸੀਂ ਡੈਮੋਗ੍ਰਾਫੀ ਚੇਂਜ ਕਰਾ ਕੇ ਉਹ ਪੂਰੇ ਦਾ ਪੂਰਾ ਨਤੀਜਾ ਬਦਲ ਦਿਓਗੇ। ਸੋ ਸਾਨੂੰ ਇਸ ਗੱਲ 'ਤੇ ਪੂਰਾ ਪਹਿਰਾ ਦੇਣਾ ਚਾਹੀਦਾ ਕਿ ਜਦੋਂ ਵੀ ਪੰਜਾਬ ਦਾ ਰੈਫਰੈਂਡਮ ਹੋਵੇ, ਜਦੋਂ ਵੀ ਸਾਡੇ ਕੌਮੀ ਕਾਰ ਦੀ ਗੱਲ ਚੱਲੇ, ਤੇ ਉਹਦੇ ਉੱਤੇ ਉਹਨਾਂ ਲੋਕਾਂ ਨੂੰ ਵੋਟ ਦਾ ਅਧਿਕਾਰ ਹੋਣਾ ਚਾਹੀਦਾ ਜਿਹੜੇ ਪੰਜਾਬ ਦੇ ਇੰਡੀਜਨਸ ਲੋਕ ਨੇ। ਕਿਉਂਕਿ ਪੰਜਾਬ ਦੀ ਡੈਮੋਗ੍ਰਾਫੀ ਭਾਰਤ ਸਰਕਾਰ ਜਿਹੜੀ ਆ ਦਿਨ ਬ ਦਿਨ ਚੇਂਜ ਕਰ ਰਹੀ ਆ। ਬਹੁਤੀਆਂ ਗੱਲਾਂ ਨਾ ਕਰਾਂ, ਅੱਜ ਕੱਲ੍ਹ ਇਸਰਾਈਲ ਤੇ ਫਲਸਤੀਨ ਦਾ ਕ੍ਰਾਈਸਿਸ ਚੱਲ ਰਿਹਾ।
ਅਸੀਂ ਦੇਖ ਹੀ ਰਹੇ ਹਾਂ ਜੋ ਕੁਝ ਹੋ ਰਿਹਾ। ਦੋਵਾਂ ਕੌਮਾਂ 'ਚ ਸਿੱਖਾਂ ਵਾਸਤੇ ਸਿੱਖਣ ਲਈ ਬਹੁਤ ਕੁਛ ਹੈ। ਜੇ ਤੁਸੀਂ ਇਸਰਾਈਲੀਆਂ ਵਾਲੇ ਪਾਸੇ ਦੇਖੋ, ਮੈਂ ਇਸ ਵਾਸਤੇ ਕਹਿ ਰਿਹਾ ਯੂਥ ਇੱਥੇ ਬੈਠੀ ਆ, ਇੱਥੇ ਹੁਣ ਸਾਡੇ ਕਾਰੋਬਾਰ ਚੰਗੇ ਹੋ ਗਏ, ਅਸੀਂ ਚੰਗਾ ਖਾਣ ਲੱਗ ਗਏ। ਹੁਣ ਕਈ ਬੰਦੇ ਕਹਿੰਦੇ ਆ ਜੀ ਖਾਲਿਸਤਾਨ ਤਾਂ ਬਣਿਆ ਹੀ ਪਿਆ, ਖਾਲਸਾ ਪੰਥ ਪੂਰੀ ਦੁਨੀਆ 'ਚ ਵੱਸਦਾ, ਸਾਡੇ ਚੰਗੇ ਕਾਰੋਬਾਰ ਆ, ਸਾਡੇ ਇੰਨੇ ਏਕੜ ਕੈਲੀਫੋਰਨੀਆ 'ਚ ਬਦਾਮਾਂ ਦੇ ਬਾਗ ਆ, ਸਾਡਾ ਐਡਾ ਵੱਡਾ ਘਰ ਆ, ਉਹਦੇ 'ਚ 13 ਬੈੱਡਰੂਮ ਆ, ਇੱਕ ਜਿਹੜਾ ਸਵਿਮਿੰਗ ਪੂਲ ਆ, ਸਾਡੇ ਇੰਨੇ $1 ਮਿਲੀਅਨ ਦੀ ਫਲਾਣ ਆ। ਤੁਸੀਂ ਯਹੂਦੀ ਕੌਮ ਤੋਂ ਜ਼ਿਆਦਾ ਤਗੜੇ ਨਹੀਂ ਹੈਗੇ। ਨਾ ਤੁਹਾਡੇ ਫਾਰਮ ਉਹਨਾਂ ਤੋਂ ਵੱਡੇ ਆ, ਨਾ ਤੁਹਾਡੇ ਕਾਰੋਬਾਰ ਉਹਨਾਂ ਤੋਂ ਤਗੜੇ ਆ, ਨਾ ਵਰਲਡ ਪੋਲੀਟਿਕਸ 'ਚ ਤੁਹਾਡਾ ਉਹਨਾਂ ਇਨਫਲੂਐਂਸ ਹੈ ਜਿੰਨਾ ਯਹੂਦੀ ਕੌਮ ਦਾ ਸੀ। ਤੁਹਾਨੂੰ ਤਾਂ ਪੰਜਾਬ ਤੋਂ ਹਜੇ 100 ਸਾਲ ਨਹੀਂ ਨਾ ਹੋਏ, ਅਗਲਿਆਂ ਨੇ ਵਾਂਝਿਆ ਉੱਥੇ ਮਾਰ ਕੁੱਟ ਕੇ ਕੱਢਿਆ। ਯਹੂਦੀਆਂ ਨੂੰ ਕਿੰਨੇ ਸਾਲ 3000 ਸਾਲ ਪਹਿਲਾਂ ਅਗਲਿਆਂ ਕੁੱਟਿਆ ਸੀਗਾ, 3000 ਸਾਲ। ਇੱਥੇ ਤਾਂ 100 ਸਾਲ ਨਹੀਂ ਹੋਇਆ ਤੇ ਅਸੀਂ ਆਪਣੇ ਕੌਮੀ ਘਰ ਤੋਂ ਇੱਧਰ ਉੱਧਰ ਆਨਾਕਾਨੀ ਕਰਨੇ, ਕਦੇ ਇੱਧਰ ਦੇਖਦੇ ਹਾਂ, ਕਦੇ ਇੱਧਰ ਝਾਂਕਦੇ ਹਾਂ। 3000 ਸਾਲ ਪਹਿਲਾਂ ਰੋਮਨ ਐਮਪਾਇਰ ਨੇ ਉਹਨਾਂ ਨੂੰ ਉੱਥੋਂ ਕੱਢਿਆ ਸੀ ਤੇ ਉਹਨਾਂ ਨੂੰ ਆਪਣਾ ਟੈਂਪਲ ਤੋੜਨ ਤੇ ਮਜਬੂਰ ਕੀਤਾ ਸੀ। ਉਹ 3000 ਸਾਲ ਇਸ ਗੱਲ ਨੂੰ ਨਹੀਂ ਭੁੱਲੇ। ਉਹ ਯੂਰਪ 'ਚ ਵੱਸਦੇ ਸੀ, ਅਮਰੀਕਾ 'ਚ ਵੱਸਦੇ ਸੀ, ਦੁਨੀਆ ਤੋਂ ਸਭ ਤੋਂ ਤਗੜੇ ਘਰ ਸੀ, ਦੁਨੀਆ ਸਭ ਤੋਂ ਤਗੜੇ ਬਿਜ਼ਨਸ ਉਹਨਾਂ ਦੇ ਸੀ, ਚੰਗਾ ਖਾਂਦੇ ਸੀ। ਪਰ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਉਹ ਜਾ ਕੇ ਮਿਡਲ ਈਸਟ 'ਚ ਵੱਸੇ। ਉੱਥੇ ਕੋਈ ਦੁੱਧ ਸ਼ਹਿਦ ਦੀਆਂ ਨਹਿਰਾਂ ਨਹੀਂ ਵਗ ਰਹੀਆਂ, ਉਹਨਾਂ ਦੇ ਆਲੇ ਦੁਆਲੇ ਹੌਸਟਾਈਲ ਮੁਸਲਿਮ ਨੇਸ਼ਨਜ਼ ਆ, ਚਫੇਰੇ ਉਹਨਾਂ ਦੇ ਦੁਸ਼ਮਣ ਹੀ ਆ ਨਾ ਮੁਸਲਮਾਨ, ਉਹਨਾਂ ਦੇ ਚਫੇਰੇ ਉਹਨਾਂ ਦੇ ਦੁਸ਼ਮਣਾਂ ਦੇ ਮੁਲਕ ਸੀ ਬਹੁਤ ਤਗੜੇ। ਉਹਨਾਂ ਫੇਰ ਵੀ ਜਾ ਕੇ ਆਪਣਾ ਕੌਮੀ ਘਰ ਉੱਥੇ ਬਣਾਇਆ। ਉਹਨਾਂ ਦੀ ਜਿਹੜੀ ਕੌਮੀ ਜ਼ੁਬਾਨ ਸੀ ਹੀਬਰੂ, ਉਹ ਮੁੱਕ ਚੁੱਕੀ ਸੀਗੀ, ਹੀਬਰੂ ਬੋਲਣ ਵਾਲਾ ਕੋਈ ਨਹੀਂ ਸੀ। ਉਹਨਾਂ ਨੇ ਆਪਣੀ ਜ਼ੁਬਾਨ ਨੂੰ ਰਿਵਾਈਵ ਕੀਤਾ। 3000 ਸਾਲ ਬਾਅਦ ਹੀਬਰੂ ਲੈਂਗੁਏਜ ਨੂੰ ਰਿਵਾਈਵ ਕੀਤਾ ਤਾਂ ਕਿ ਉਹਨਾਂ ਦੀ ਹੋਂਦ ਬਚੀ ਰਹਿ ਸਕੇ। ਅੱਜ ਅਸੀਂ ਜਿਹੜੀਆਂ ਮਾਵਾਂ ਉਹ ਪੰਜਾਬੀ ਬੋਲ ਕੇ ਰਾਜ਼ੀ ਨਹੀਂ ਹੈਗੀਆਂ। ਸ਼ਹੀਦਾਂ ਦੀਆਂ ਫੋਟੋ ਜਿਹੜੀਆਂ ਗੁਰਦੁਆਰਿਆਂ 'ਚ ਜਿਹੜੇ ਹੁਣ ਸ਼ਹੀਦ ਹੈ ਉਹਨਾਂ ਨੂੰ ਛੱਡੋ, ਜਿਹੜੀਆਂ ਪੁਰਾਣੀਆਂ ਵਾ ਪੁਰਾਤਨ ਸ਼ਹੀਦਾਂ ਦੀਆਂ ਫੋਟੋ ਕਹਿੰਦੀਆਂ ਹਾਂ ਬੱਚਿਆਂ ਨੂੰ ਨਹੀਂ ਦਿਖਾਣੀਆਂ, ਗ੍ਰੋਸ ਵਾਇਲੈਂਸ। ਇਹ ਗ੍ਰੋਸ ਵਾਇਲੈਂਸ ਨਹੀਂ। ਜੇ ਉਹਨਾਂ ਸ਼ਹੀਦਾਂ ਨੇ ਸ਼ਹੀਦੀ ਨਾ ਦਿੱਤੀ ਹੁੰਦੀਆਂ, ਤੁਸੀਂ ਅੱਜ ਕੌਰਾਂ ਨਾ ਹੁੰਦੇ, ਸਿੰਘ ਨਾ ਹੁੰਦੇ। ਜੇ ਉਹਨਾਂ ਬੰਦ ਨਾ ਕਟਾਏ ਹੁੰਦੇ, ਤੁਹਾਡੀ ਕੋਈ ਹੋਂਦ ਨਾ ਹੁੰਦੀ, ਅੱਜ ਤੁਸੀਂ ਵੀ ਅਛੂਤ ਹੁੰਦੇ, ਤੁਹਾਨੂੰ ਵੀ ਅੱਜ ਲੋਕ ਪੈਰਾਂ ਦੀ ਜੁੱਤੀ ਸਮਝਦੇ। ਸੋ ਦੂਸਰੀਆਂ ਕੌਮਾਂ ਤੋਂ ਸਬਕ ਲਵੋ ਕਿ ਨੈਵਰ ਅਗੇਨ ਅਡਾਪਟ ਕਰਨਾ ਪੈਣਾ। ਦੂਸਰੇ ਪਾਸੇ ਫਲਸਤੀਨੀਆਂ ਦਾ ਦੇਖ ਲਓ, ਫਲਸਤੀਨੀ ਉਹਨਾਂ ਦੇ ਪੂਰੇ ਇਲਾਕੇ 'ਤੇ ਕਬਜ਼ਾ ਹੋਇਆ, ਛੋਟੀ ਜਿਹੀ ਸਟ੍ਰਿਪ ਉਹਨਾਂ ਦੇ ਕੋਲ ਰਹਿ ਗਈ ਆ। ਸਟੇਟ ਆਫ ਇਜ਼ਰਾਈਲ ਉਹਨਾਂ ਦੇ ਤਰਲੇ ਕਰਦੀ ਆ ਵੀ ਇਹ ਜਿੰਨਾ ਕੋਈ ਆ ਥਾਂ ਹੈ ਨਾ, ਇੰਨਾ ਥਾਂ ਵੀ ਆ ਨਾ ਕਿਸੇ ਦਾ, ਵੀ ਤੁਹਾਨੂੰ ਅਸੀਂ ਇੰਨੇ ਲੱਖ ਡਾਲਰ ਦਿੰਦੇ ਹਾਂ, ਤੁਸੀਂ ਸਾਨੂੰ ਵੇਚ ਦਿਓ ਤਾਂ ਕਿ ਦੁਨੀਆ ਸਾਨੂੰ ਜ਼ਾਲਮ ਨਾ ਕਵੇ। ਤੁਸੀਂ ਵੇਚ ਕੇ ਨਿਕਲ ਜਾਓ, ਲੀਗਲ ਤਰੀਕੇ ਨਾਲ ਸਾਡੇ ਕੋਲ ਤੁਹਾਡੀ ਜ਼ਮੀਨ ਆ ਜਾਏਗੀ। ਜੇ ਇਹ ਨਹੀਂ ਕਰਨਾ, ਤੁਸੀਂ ਇੱਥੇ ਰੋਜ਼ ਕੁੱਟ ਖਾਂਦੇ ਹੋ, ਮਾਰ ਖਾਂਦੇ ਹੋ, ਤੁਹਾਨੂੰ ਬਾਹਰ ਸੈਟਲ ਕਰਾ ਦਿੰਦੇ ਆ, ਤੁਹਾਡੀ ਇਮੀਗ੍ਰੇਸ਼ਨ ਕਰ ਦਿੰਦੇ ਆ, ਕਿਉਂਕਿ ਤੁਹਾਨੂੰ ਅਸਾਂ ਚਫੇਰਿਓਂ ਘੇਰਾ ਪਾਇਆ। ਪਰ ਅੱਜ ਤੱਕ ਇੱਕ ਵੀ ਅਣਖੀ ਫਲਸਤੀਨੀ ਨੇ ਆਪਣੀ ਜ਼ਮੀਨ ਦਾ ਇੰਚ ਨਹੀਂ ਦਿੱਤਾ ਕਿਸੇ ਇਸਰਾਈਲੀ ਨੂੰ, ਵੇਚਿਆ ਨਹੀਂ। ਉਹਨਾਂ ਕਿਹਾ ਮਾਰ ਕੇ ਲੈਣਾ, ਉੱਦਾਂ ਨਹੀਂ ਛੱਡਣਾ। ਅੱਜ ਤੱਕ ਕਿਸੇ ਫਲਸਤੀਨੀ ਨੇ ਬਾਹਰ ਦੀ ਇਮੀਗ੍ਰੇਸ਼ਨ ਅਪਲਾਈ ਨਹੀਂ ਕੀਤੀ। ਉਹ ਕਹਿੰਦੇ ਜੇ ਅਸੀਂ ਇੱਥੋਂ ਟੁਰ ਗਏ ਤਾਂ ਸਾਡੀ ਐਗਜ਼ਿਸਟੈਂਸ ਖਤਮ ਹੋ ਜਾਏਗੀ। ਉਹਨਾਂ ਦਾ ਤਾਂ ਰੌਲਾ ਹੀ ਬਹੁਤ ਛੋਟਾ ਨਾ। ਜੇ ਫਲਸਤੀਨ ਮੁੱਕ ਵੀ ਜਾਏ, ਉੱਥੋਂ ਮੁਸਲਮਾਨਾਂ ਦੀ ਹੋਂਦ ਮੁੱਕ ਜੇ, ਮੁਸਲਮਾਨ ਕੱਢ ਵੀ ਦਿੱਤੇ ਜਾਣ, ਤੇ ਮਿਡਲ ਈਸਟ ਤੇ ਇਸਲਾਮ ਬਥੇਰਾ ਆ, ਆਲੇ ਦੁਆਲੇ ਬਥੇਰਾ ਵੱਸਦਾ ਵਾ, ਮੁਸਲਮਾਨਾਂ ਨੂੰ ਕੋਈ ਫਰਕ ਨਹੀਂ ਪੈਣਾ। ਪਰ ਉਹ ਫੇਰ ਵੀ ਕਹਿੰਦੇ ਇੱਥੋਂ ਆਪਣਾ ਧਰਮ ਨਹੀਂ ਮੁਕਾਉਣ ਦੇਣਾ। ਜੇ ਹੁੰਦਾ ਪੰਜਾਬ ਤੇ ਕਹਿੰਦੇ ਵੀ ਆ ਨਾਲ ਦੇ ਖੇਤ ਦਾ ਸੌਦਾ ਵੀ ਕਰਾਉਂਦੇ ਆ, ਦੱਸੋ ਕਿੰਨੇ ਦਾ ਲੈਣਾ, ਆਪਾਂ ਬਾਹਰ ਚੱਲੀਏ। ਤੁਹਾਡੀ ਹੋਂਦ ਬਦਲਦੀ ਜਾ ਰਹੀ ਆ। ਅੱਜ ਹਰੀ ਸਿੰਘ ਨਲਵਾ ਤੁਹਾਡਾ ਨਹੀਂ ਹੈਗਾ ਲੀਡਰ। ਅੱਜ ਨੱਚਣ ਗਾਉਣ ਵਾਲੇ, ਹੱਸਣ ਹਸਾਉਣ ਵਾਲੇ, ਜੋਕ ਕਰਨ ਵਾਲੇ ਤੁਹਾਡੇ ਲੀਡਰ ਨੇ। ਅਨਫੋਰਚੂਨੇਟਲੀ ਜਿਹੜੇ ਕਾਮੇਡੀਅਨ ਨੇ ਉਹ ਤੁਹਾਡੇ ਅੱਜ ਪੰਜਾਬ ਨੂੰ ਚਲਾਉਂਦੇ ਆ। ਤੁਸੀਂ ਅੱਜ ਨਗਰ ਕੀਰਤਨਾਂ 'ਚ ਆਉਣ ਦੀ ਬਜਾਏ ਨੱਚ ਕੇ ਟਿਕਟੌਕ ਬਣਾਉਂਦੇ ਹੋ। ਕੌਮੀ ਘਰ ਦੀ ਗੱਲ ਕਰਿਆ ਕਰੋ। ਯੂਥ ਨੂੰ ਕਹਿ ਰਿਹਾ, ਇਹ ਨੱਚਣਾ ਗਾਉਣਾ ਭੰਗੜੇ ਪਾਉਣੇ ਇਹ ਪੰਜਾਬ ਦਾ ਕਲਚਰ ਨਹੀਂ ਹੈਗਾ, ਇਹ ਕਿਸੇ ਹੋਰ ਦਾ ਕਲਚਰ ਆ। ਉਹਨੂੰ ਅਡਾਪਟ ਨਾ ਕਰੋ। ਜਿਨ੍ਹਾਂ ਕੌਮਾਂ ਦਾ ਆਪਣਾ ਕੋਈ ਬੇਸ ਨਾ ਹੋਵੇ ਨਾ, ਉਹਨਾਂ ਦੀ ਕੋਈ ਹੋਂਦ ਨਹੀਂ ਹੁੰਦੀ ਦੁਨੀਆ 'ਚ, ਉਹਨਾਂ ਦਾ ਕੋਈ ਵਕਾਰ ਨਹੀਂ ਹੁੰਦਾ। ਦੇਸ਼, ਮੁਲਕ, ਘਰ ਇਹ ਜ਼ਮੀਨ ਦੇ ਟੋਟੇ ਨਹੀਂ ਹੁੰਦੇ। ਇਹ ਕੌਮ ਦੀ ਅਣਖ ਤੇ ਮਾਣ ਦੀ ਅਲਾਮਤ ਹੁੰਦੇ ਆ, ਉਹਦੀ ਨਿਸ਼ਾਨੀ ਹੁੰਦੇ ਆ। ਜਿਨ੍ਹਾਂ ਨੂੰ ਕਿਸੇ ਨੇ ਕਿਹਾ ਸੀ ਵੀ ਤੈਨੂੰ ਤਾਂ ਬਹੁਤ ਛੋਟਾ ਜਿਹਾ ਪਾਕਿਸਤਾਨ ਮਿਲਣਾ, ਉਹਨੇ ਕਿਹਾ ਆਹ ਰੁਮਾਲ ਕੱਢ ਕੇ ਦਿਖਾਇਆ,
ਐਡਾ ਕੋਈ ਮਿਲੇਗਾ ਤੇ ਲੈ ਲਾਂਗਾ, ਕਿਉਂਕਿ ਇਹ ਅਣਖ ਤੇ ਮਾਣ ਦੀ ਗੱਲ ਹੈ। ਸੋ ਇਹ ਚੀਜ਼ਾਂ ਜਿਹੜੀਆਂ ਵਾ ਇਹਨਾਂ ਦੇ ਬਾਰੇ ਸੋਚਿਆ ਕਰੋ, ਆਪਣੇ ਕੌਮੀ ਕਾਰ ਦੇ ਬਾਰੇ ਸੋਚਿਆ ਕਰੋ, ਕਿਉਂਕਿ ਗੁਰੂ ਸਾਹਿਬ ਨੇ ਜਿਹੜੀ ਖਾਲਸਾ ਸਾਜਣਾ ਦੀ ਜਿਹੜਾ ਕਾਰਨ ਆ, ਖਾਲਸਾ ਸਾਜਣਾ ਦਾ ਮਕਸਦ ਆ, ਜੇ ਉਹ ਮਕਸਦ ਪੂਰਾ ਨਹੀਂ ਹੁੰਦਾ ਤੇ ਇਹ ਰਜਦਿਆਂ ਨੂੰ ਰਜਾਉਣ ਲਈ ਨਗਰ ਕੀ, ਮੈਂ ਤੁਹਾਡੀ ਨਿੰਦਾ ਨਹੀਂ ਕਰ ਰਿਹਾ, ਨਾ ਹੀ ਕਿਸੇ ਗੁਰੂ ਘਰ ਦੀ, ਰਜਦਿਆਂ ਨੂੰ ਰਜਾਉਣ ਲਈ ਨਗਰ ਕੀਰਤਨ ਕੱਢਣ ਵਾਸਤੇ ਨਹੀਂ ਸੀ ਕਿਹਾ। ਖਾਲਸੇ ਨੇ ਤੇ ਲੋਕਾਂ ਦੀ ਸੇਵਾ ਕਰਨੀ ਸੀ। ਇਹਨੇ ਤਾਂ ਜਿਨ੍ਹਾਂ ਦੇ ਕੋਈ ਆਸ ਨਹੀਂ ਉਹਨਾਂ ਦੀ ਆਸ ਬਣਨਾ ਸੀ। ਸੋ ਜਦੋਂ ਆਪਾਂ ਖਾਲਸਾ ਸਾਜਣਾ ਦਿਵਸ ਮਨਾਈ ਤੇ ਜਿਹੜੇ ਆ ਬਾਹਰ ਹੋਮਲੈਸ ਆ ਨਾ, ਉਹਨਾਂ ਨੂੰ ਜਾ ਕੇ ਜਿੱਥੇ ਆਪਾਂ ਲੰਗਰ ਆਪਣੀ ਸੰਗਤ ਨੂੰ ਵਰਤਾਉਂਦੇ ਆ, ਉਹਨਾਂ ਨੂੰ ਵਰਤਾਓ, ਉਹਨਾਂ ਨੂੰ ਪਤਾ ਲੱਗੇ ਕਿ ਇਹ ਕੌਮ ਆਪਣਾ ਅੱਜ ਜਨਮ ਦਿਨ ਮਨਾ ਰਹੀ ਆ। ਤੇ ਜਿਹੜੀਆਂ ਮੇਰੀਆਂ ਭੈਣਾਂ ਵਾ, ਖਾਲਸਾ ਸਾਜਣਾ ਇਕੁਐਲਿਟੀ ਦੀ ਗੱਲ ਆ। ਸਪਿਰਿਟ ਕੀ ਹੈ ਖਾਲਸਾ ਸਾਜਣਾ ਦੀ? ਇਕੁਐਲਿਟੀ। ਉਹਦੇ ਵਿੱਚ ਸਭ ਤੋਂ ਪਹਿਲਾਂ ਉਹ ਬੀਬੀਆਂ ਦੀ ਗੱਲ ਆਉਂਦੀ ਆ। ਮੈਂ UN ਦੇ ਚਾਰਟਰ 'ਚ ਜਿਹੜੀਆਂ 3 ਤੁਕਾਂ ਦਰਜ ਕਰਾਈਆਂ, ਉਹਦੇ 'ਚ ਵੂਮਨ ਰਾਈਟਸ ਦੀ ਗੱਲ ਵੀ ਆ। ਅੱਜ ਪੰਜਾਬ ਦੇ ਵਿੱਚ ਭਰੂਣ ਹੱਤਿਆ ਹੋ ਰਹੀ ਆ। ਲੋਕ ਪਹਿਲਾਂ ਹੀ ਦੇਖਦੇ ਆ ਵੀ ਸਾਡਾ ਜੇ ਜੰਮਣ ਤੋਂ ਪਹਿਲਾਂ ਹੀ ਜੈਂਡਰ ਕੁਛ ਹੋ ਰਿਹਾ, ਜੇ ਧੀ ਆ ਤੇ ਲੋਕ ਉਹਨੂੰ ਜੰਮਣ ਤੋਂ ਪਹਿਲਾਂ ਕੁੱਖ 'ਚ ਹੀ ਮਾਰ ਦਿੰਦੇ ਆ। ਜ਼ਾਤ ਪਾਤ ਮਕਾਈ ਸੀ ਇਸ ਖਾਲਸਾ ਸਾਜਣਾ ਨੇ। ਅੱਜ ਗੁਰਦੁਆਰਿਆਂ ਦੇ ਨਾਂ, ਫਲਾਣੇ ਦਾ ਗੁਰਦੁਆਰਾ, ਇਹ ਛਿੰਬੇ ਦਾ ਗੁਰਦੁਆਰਾ, ਇਹ ਉਹਦਾ, ਇਹ ਫਲਾਣੇ ਦਾ। ਗੁਰਦੁਆਰੇ ਗੁਰੂ ਦੇ ਆ, ਇਹ ਗੁਰੂ ਦੇ ਘਰ ਨੇ, ਇਹਨਾਂ ਨੂੰ ਗੁਰੂ ਦੇ ਘਰ ਹੀ ਰਹਿਣ ਦਿਓ। ਬਸ ਇੰਨੀਆਂ ਕੋਈ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਦੀ ਸ਼ੀਲਡ ਆ। ਵੈਸੇ ਡਾਕਟਰ ਸਾਹਿਬ ਪੰਜਾਬੀ ਦੀ ਇੱਕ ਕਹਾਵਤ ਆ ਵੀ ਇੰਨਾ ਕੁ ਸੱਚ ਨਾ ਬੋਲ, 4 ਕੁ ਬੰਦੇ ਰੱਖ ਲਾ ਮੋਢੇ ਦੇਣ ਲਈ। ਬੋਲੇ ਸੋ ਨਿਹਾਲ। ਜਿਹੜੀਆਂ ਗੱਲਾਂ ਤੁਸੀਂ ਕੀਤੀਆਂ ਨਾ, ਜੇ ਵਾਕਿਆ ਹੀ ਕਿਤੇ ਲੀਡਰ ਦੇ ਅੰਦਰ ਇਹ ਗੁਣ ਹੋਣ, ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਨ ਲੱਗਾ ਸੀ ਨਾ ਚੀਮਾ ਸਾਹਿਬ, ਜੇ ਵਾਕਿਆ ਹੀ ਕਿਤੇ ਲੀਡਰ ਦੇ ਅੰਦਰ ਇਹ ਗੁਣ ਆ ਜਾਣ ਤੇ ਵਾਕਿਆ ਹੀ ਸਾਨੂੰ ਕੋਈ ਆਪਣੇ ਘਰ ਦੀ ਪ੍ਰਾਪਤੀ ਤੋਂ ਰੋਕ ਨਹੀਂ ਸਕਦਾ। ਜਦੋਂ ਗੁਰੂ ਸਾਹਿਬ ਦੇ ਸਿੱਖ ਤੁਰੇ ਸੀ ਨਾ, ਉਹਨਾਂ ਨੂੰ ਕੋਈ ਰੋਕ ਨਹੀਂ ਸਕਿਆ। ਜਿਹੜੀਆਂ ਐਗਜ਼ਾਮਪਲਾਂ ਤੁਸੀਂ ਦਿੱਤੀਆਂ ਨਾ, ਸਾਡੇ ਬੀਜੇ ਹੋਏ ਕੰਡੇ ਅੱਜ ਸਾਡੇ ਮੂਹਰੇ ਆ ਕੇ ਖੜ ਗਏ। ਅਸੀਂ ਉਹਨਾਂ ਨਚਾਰਾਂ ਨੂੰ, ਅਸੀਂ ਉਹਨਾਂ ਕਮੇਡੀਅਨ ਨੂੰ ਇੰਨੀ ਕੁ ਥਾਂ ਦੇ ਦਿੱਤੀ ਪੰਜਾਬ ਦੇ ਅੰਦਰ ਕਿ ਅੱਜ ਉਹ ਸਾਡੇ ਸਿਰ ਤੇ ਲਿਆ ਕੇ BJP ਨੇ ਬਿਠਾਤੇ। ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਆ, ਲੀਡਰ ਬਣਨਾ ਇੰਨਾ ਸੌਖਾ ਨਹੀਂ। ਜੇ ਵਾਕਿਆ ਯਾਰ, ਮੈਂ ਤਾਂ ਸਿੱਧੀ ਗੱਲ ਕਰੂੰਗਾ ਤੁਹਾਡੇ ਸਾਰਿਆਂ ਨਾਲ, ਜੇ ਵਾਕਿਆ ਤੁਸੀਂ ਚਾਹੁੰਦੇ ਆ ਨਾ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਕਿੰਨਾ ਕੁ ਚੱਕਰ ਡਾਕਟਰ ਸਾਹਿਬ ਦੇ ਕਹਿਣਾ ਕੋ ਇੱਥੇ ਖੜ ਕੇ ਕਲਪੀ ਜਾਵਾਂਗੇ ਇੱਕ ਦੂਜੇ ਦੇ ਨਾਲ। ਉਹ ਗੁਣ ਕਿਉਂ ਨਹੀਂ ਧਾਰਨ ਕਰਦੇ? ਕਿਉਂ ਨਹੀਂ ਅਸੀਂ ਗੁਰੂ ਸਾਹਿਬ ਦੀ ਗੱਲ ਮੰਨਦੇ? ਕਿੱਡੀ ਕੁ ਔਖੀ ਆ ਆਪਣਾ ਆਪ ਛੱਡਣਾ, ਗੁਰੂ ਸਾਹਿਬ ਦੀ ਗੱਲ ਮੰਨਣੀ ਆ। ਜੋ ਮਰਜ਼ੀ ਤੁਸੀਂ ਆ ਵੀਡੀਓ ਵੀ ਦੇਖੀ ਆ, ਜੋ ਮੂੰਹ ਆਇਆ ਬੋਲੀ ਜਾਂਦੇ ਆ ਸਾਰੇ ਜਦ, ਪਰ ਆ ਗੁਣ ਧਾਰਨ ਕਰੋ। ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ ਕਿ ਆ ਜਾਓ, ਰਹਿਤ ਮਰਿਆਦਾ ਦੇ ਅੰਦਰ ਰੱਖੋ ਰਹਿਤ ਸਾਰੇ ਜਾਣੇ। ਗੁਰੂ ਦੀ ਗੱਲ ਕਰਨੀ ਇੰਨੀ ਸੌਖੀ ਵੀ ਨਹੀਂ, ਬਹੁਤ ਔਖੀ ਆ, ਪਰ ਮੰਨਣੀ। ਆਖਣ ਔਖਾ, ਸੱਚਾ ਨਾਮ। ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜੇ ਵਾਕਈ ਅਸੀਂ ਇੰਨਾ ਕੁਝ ਸਾਡੇ ਨਾਲ ਹੋਇਆ, ਜੇ ਅਸੀਂ ਆਪਣੇ ਘਰ ਦੀ ਪ੍ਰਾਪਤੀ ਚਾਹੁੰਦੇ ਹਾਂ ਤੇ ਉਹ ਗੁਣ ਆਪਣੇ ਅੰਦਰ ਲੈ ਕੇ ਆਈਏ। ਡਾਕਟਰ ਸਾਹਿਬ ਨੇ ਆਪਣੀ ਘਰ ਦੀ ਮੌਰਗੇਜ ਤੋਂ ਗੱਲ ਸ਼ੁਰੂ ਕੀਤੀ ਸੀ ਤੇ ਕਿੱਥੇ ਲਿਆ ਕੇ ਛੱਡੀ ਆ। ਧੰਨਵਾਦ ਕਰਦਾ ਮੈਂ। ਸਵੇਰ ਨੂੰ ਵੀ ਆਪਾਂ ਇਹਨਾਂ ਦੇ ਦਰਸ਼ਨ ਕਰਾਂਗੇ, ਵਿਚਾਰ ਸਰਵਣ ਕਰਾਂਗੇ। ਆਓ ਜੀ, ਹੁਣ ਮੈਂ ਬੇਨਤੀ ਕਰੂੰਗਾ ਆਪਣੇ ਨਰਿੰਦਰ ਸਿੰਘ ਜੀ, ਸਿੱਖ ਯੂਥ ਦੇ ਸਾਬਕਾ ਪ੍ਰਧਾਨ, ਜੋ ਆਪਣੇ ਵਿੱਚ ਬੈਠੇ ਹਨ, ਆਪ ਸੰਗਤਾਂ ਦੇ ਰੂਬਰੂ ਆਉਣਗੇ। ਆ ਜਾਓ। ਤੇ ਇਹ ਮੈਨੂੰ ਵੀਰ ਜੀ ਦੱਸ ਰਹੇ ਸਨ ਕਿ ਪਹਿਲਾਂ ਇਹ ਜਦੋਂ ਜਵਾਨੀ ਵਿੱਚ ਪੰਜਾਬ ਪੁਲਿਸ ਦੀ ਜੌਬ ਕਰਦੇ ਸੀ ਤੇ ਉੱਥੋਂ ਜਦੋਂ ਸਿੱਖ ਸੰਘਰਸ਼ ਚੱਲਿਆ ਤੇ ਸਾਰੇ ਥਾਣੇ ਦੇ ਹਥਿਆਰ ਚੱਕ ਕੇ ਲੈ ਆਏ। ਕਹਿੰਦੇ ਆ ਜਾਓ ਹੁਣ ਇਹਨਾਂ ਨਾਲ ਹੀ ਤੁਹਾਨੂੰ ਦੇਖਦੇ ਆ, ਇਹੋ ਜਿਹੇ ਯੋਧੇ ਵੀ ਹੈਗੇ ਆ। ਆਓ ਜੀ। ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਤਲ ਤਲੀ ਗਲੀ ਮੇਰੇ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੇ।
ਸਟਾਕਟਨ ਗੁਰਦੁਆਰਾ ਸਾਹਿਬ ਜੋ ਕਿ ਇਤਿਹਾਸਕ ਗੁਰਦੁਆਰਾ ਹੈ ਗਦਰੀ ਬਾਬਿਆਂ ਦਾ, ਉਸ ਅੰਦਰ 325 ਖਾਲਸਾ ਸਾਜਣਾ ਦਿਵਸ ਮਨਾ ਰਹੇ ਪ੍ਰਬੰਧਕ ਸੱਜਣ ਔਰ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਪਰ ਮੈਂ ਜਦੋਂ ਦਾ ਆਇਆ ਹਾਂ ਵੇਖ ਰਿਹਾ ਹਾਂ ਸਾਡਾ 6 ਪਿਛਲੀ ਅਪ੍ਰੈਲ ਨੂੰ ਛੋਟਾ ਜਿਹਾ ਪ੍ਰੋਗਰਾਮ, ਛੋਟਾ ਤੇ ਨਹੀਂ ਸੀ, ਉਹ ਇੱਕ ਇਤਿਹਾਸਕ ਹੋ ਨਿਬੜਿਆ ਵਾਸ਼ਿੰਗਟਨ DC ਵਿੱਚ। ਔਰ ਅਸਾਂ ਸਾਰੇ ਬੁਲਾਰੇ, ਕਿਉਂਕਿ ਫੋਕਸ ਖਾਲਸਾ ਜਿਹੜਾ ਮੈਂ ਸ਼ਬਦ ਬੋਲਿਆ ਹੈ ਇਹ 12 ਤੋਂ ਵਧੇਕ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ। ਉਸ ਮੈਂ ਸੋਚ ਰਿਹਾ ਸੀ ਅੱਜ ਸਵੇਰ ਦਾ ਬੈਠਾ, ਲੰਮਾ ਸਮਾਂ ਬੈਠਾ ਦੀਵਾਨ 'ਚ, ਉਹਦੀ ਪੂਰਨਤਾ 10ਵੇਂ ਪਾਤਸ਼ਾਹ ਨੇ ਅੱਜ ਦੇ ਦਿਹਾੜੇ ਤੇ 325 ਸਾਲ ਪਹਿਲਾਂ ਕੀਤੀ। ਜਿਹੜਾ ਸਿਰ ਗੁਰੂ ਨਾਨਕ ਨੇ ਮੰਗਿਆ ਸੀ ਉਹ ਸਹੀ ਮਾਇਨੇ 'ਚ ਮੰਗ ਕੇ ਇਕੁਐਲਿਟੀ ਜਿਹੜੀ ਆ ਉਹ 10ਵੇਂ ਪਾਤਸ਼ਾਹ ਨੇ ਪੂਰੀ ਕੀਤੀ। ਪਰ ਅਸੀਂ ਕਿੱਥੇ ਤੁਰੇ ਫਿਰਦੇ ਹਾਂ? ਉਸ ਪੂਰੀ ਕਰਕੇ 10ਵੇਂ ਪਾਤਸ਼ਾਹ ਨੇ ਸਰਬੰਸ ਆਪ ਖਾਲਸੇ ਦੀ ਝੋਲੀ 'ਚ ਪਾਇਆ ਤੇ ਖਾਲਸੇ ਨੂੰ ਆਪਣੀ ਝੋਲੀ 'ਚ ਪਾਇਆ। ਤੇ ਫਿਰ ਉਦੋਂ ਬਾਅਦ ਕੀ ਤੋਰਿਆ ਉਹਨਾਂ ਨੇ? ਬੰਦਾ ਸਿੰਘ ਬਹਾਦਰ ਨੂੰ। ਤੇ ਬੰਦਾ ਸਿੰਘ ਬਹਾਦਰ ਨੇ ਅੰਮ੍ਰਿਤ ਛਕ ਕੇ ਗੁਰੂ ਦਾ ਸਿੱਖ ਬਣ ਕੇ, ਗੁਰੂ ਨਾਨਕ ਦਾ 10ਵੇਂ ਪਾਤਸ਼ਾਹ ਦਾ ਪੁੱਤਰ ਬਣ ਕੇ ਤੇ ਕੀ ਕੀਤਾ ਉਹ ਦੱਸੋ। ਇਹ ਬੜਾ ਕੁਝ ਸਾਡੇ ਕੋਲ ਸਿੱਖਣ ਨੂੰ, ਪੜ੍ਹਨ ਨੂੰ। ਸਾਰਾ ਗੁਰੂ ਗ੍ਰੰਥ ਸਾਹਿਬ ਆ। ਬੜਾ ਮੌਕਾ ਮਿਲਿਆ ਮੈਨੂੰ 2.5 ਸਾਲ ਸੰਗਰੂਰ ਦੀ ਜੇਲ੍ਹ 'ਚ, ਜਿਹੜਾ ਭਾਈ ਗੁਰਦੇਵ ਸਿੰਘ ਦਾ ਤੁਸੀਂ ਮਨਾ ਰਹੇ ਸੋ, ਲੰਮਾ ਸਮਾਂ ਉਹਨਾਂ ਦੇ ਨਾਲ ਮੈਂ ਲੈਣ ਦਾ ਮੌਕਾ ਮਿਲਿਆ। ਉਹ ਪੂਰੇ ਹਿੰਦੁਸਤਾਨ ਦੀ ਕਰੀਮ ਸੀ 1985, 86, 87 ਵਿੱਚ ਉਹਨਾਂ ਜੇਲ੍ਹਾਂ ਵਿੱਚ। ਔਰ ਸਾਨੂੰ 18 ਤੋਂ 20 ਘੰਟੇ 24 ਘੰਟਿਆਂ 'ਚ ਜਿਹੜੀ ਆ ਉਹ ਗੁਰਬਾਣੀ ਪੜ੍ਹਨ ਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਦਾ ਮੌਕਾ ਮਿਲਿਆ। ਔਰ ਉਸ ਚੀਜ਼ ਨੇ ਇੰਨੀ ਦ੍ਰਿੜਤਾ ਲਿਆ ਦਿੱਤੀ ਕਿ ਪਿੱਛੇ ਨੂੰ ਮੁੜਨ ਦਾ ਫਿਰ ਨਾ ਕੋਈ ਆਪਣਾ ਆਪ ਬਣਾਉਣ ਦਾ ਤੇ ਨਾ ਕੋਈ ਪਿੱਛੇ ਨੂੰ ਮੁੜਨ ਦਾ। ਜੋ ਕੁਝ ਹਾਲਾਤ 1984 ਤੋਂ ਪਹਿਲਾਂ ਵੀ, ਜਿਹੜਾ ਮੇਰਾ ਛੋਟੇ ਹੁੰਦਿਆਂ ਧਿਆਨ ਇੰਦਰਜੀਤ ਸਿੰਘ ਬੱਚਾ, ਜਿਹਨੂੰ ਕਿ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਤੋਂ ਜਿਹੜਾ ਹੈ ਉਹ ਤਿੱਬਤੀਅਨ, ਜੇ ਤੁਹਾਨੂੰ ਕੋਈ ਚੇਤਾ ਹੋਵੇ ਤਾਂ ਉਦੋਂ ਤਿੱਬਤੀਅਨ ਫੋਰਸਸ ਹੁੰਦੀਆਂ ਸੀ। ਤਿੱਬਤੀਅਨ ਫੋਰਸ ਨੇ ਮਾਰ ਕੇ ਉਹਨੂੰ ਕਰਨਾਲ ਖੂਹ ਦੇ ਵਿੱਚ ਸੁੱਟਿਆ ਸੀ। ਅਸੀਂ ਕਿੱਥੇ ਬੈਠੇ ਹਾਂ? ਮੈਂ ਖੁਸ਼ ਹਾਂ ਤੁਸੀਂ ਗੱਲ, ਸੈਕਟਰੀ ਸਾਹਿਬ ਨੇ ਗੱਲ ਕੀਤੀ ਅੱਧੇ ਮਿੰਟ 'ਚ, ਹਵਾਰੇ ਹੋਣਾ ਦੀ ਵੀ ਤੇ ਅੰਮ੍ਰਿਤਪਾਲ ਹੋਣਾ ਦੀ ਵੀ। ਉਹ ਭਾਈ ਮੇਰਾ ਜਿਹੜਾ ਦਿਲ ਹੈ ਅਜੇ ਇੰਨਾ ਚਿਰ ਇੱਥੇ ਹੋ ਗਿਆ ਆਇਆਂ ਨੂੰ, ਪਰ ਅਫਸੋਸ ਦੀ ਗੱਲ ਕਿ ਅਸੀਂ ਭਾਈ ਗਜਿੰਦਰ ਸਿੰਘ ਵਾਂਗੂ ਉਸ ਜੇਲ੍ਹ 'ਚ ਪੈ ਗਿਆ ਕਿ ਮੇਰੇ ਕੋਲ 94-95 ਤੋਂ ਬਾਅਦ ਮੇਰੇ ਕੋਲ ਪੇਪਰ ਹੀ ਨਹੀਂ ਗਾ ਕਿ ਜਿਹੜਾ ਮੈਂ ਕਿਤੇ ਦੂਸਰੇ ਦੇਸ਼ ਵਿੱਚ ਜਾ ਸਕਾਂ। ਪਰ ਅਫਸੋਸ ਹੈ ਸਾਨੂੰ ਕਿ ਦਿਹਾੜੇ ਅਸੀਂ ਮਨਾਉਨੇ ਆ ਜੇ ਤੇ ਜਿਹੜਾ ਗੁਰੂ ਨੇ ਕਿਹਾ ਹੈ ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੇ, ਜਬ ਮੇਰੀ ਮੇਰੀ ਮਿਟ ਜਾਏ ਪ੍ਰਭ ਕਾਜ ਸਵਾਰੇ ਆਏ। ਉਹ ਰੱਬ ਦਾ ਵਾਸਤਾ ਹੈ ਕੌਮ ਦੇ ਅੱਗੇ। ਕੀ ਅੰਮ੍ਰਿਤਪਾਲ ਦੀ ਗਲਤੀ ਆ? ਕੀ ਜਗਤਾਰ ਸਿੰਘ ਹਵਾਰੇ ਦੀ ਗਲਤੀ ਆ? ਕੀ ਭਿਓਰੇ ਦੀ ਗਲਤੀ ਆ? ਕੀ ਤਾਰੇ ਦੀ ਗਲਤੀ ਆ? 30-30 40-40 ਸਾਲ ਜਿਹੜੇ ਜੇਲ੍ਹਾਂ 'ਚ ਬੈਠੇ ਆ। ਜਿੱਦਣ ਕੋਈ ਕੰਮ ਹੁੰਦਾ ਆ, ਜਿਸ ਦਿਨ ਬਰਗਾੜੀ ਮੋਰਚਾ ਲੱਗਦਾ ਹੈ, ਅਸੀਂ ਸਾਰੇ ਉੱਠ ਕੇ ਬਾਹਰ ਆ ਜੰਨੇ ਆ। ਭਾਈ ਰਾਜੋਂ ਵਾਲਾ ਕਾਲ ਦਿੰਦਾ ਏ 2012 'ਚ ਸਾਰੇ ਉੱਠ ਜਾਂਦੇ ਆ। ਸਾਡਾ ਉਹ ਬੱਚਾ ਇੱਕ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ, ਜਸਪਾਲ ਸਿੰਘ ਚੌੜ ਸਿੱਧਵਾਂ, ਨੌਜਵਾਨ ਆਂਦੇ ਨੇ ਨੌਜਵਾਨਾਂ ਨੂੰ ਅੱਗੇ ਨਹੀਂ ਲੱਗਣ ਦਿੰਦੇ। 2012 'ਚ ਨੌਜਵਾਨਾਂ ਨੇ ਬੜਾ ਵੱਡਾ, ਮੈਂ ਉਹਨਾਂ ਨੂੰ ਕਿਹਾ ਹੱਥ ਜੋੜ ਕੇ, ਡਾਕਟਰ ਅਮਰਜੀਤ ਅਸੀਂ ਤੁਹਾਡੇ ਨਾਲ ਆ, ਅੱਗੇ ਲੱਗੋ, ਇਹਨੂੰ ਛੱਡਿਓ ਨਾ। ਕੀ ਉਹਨਾਂ ਨੂੰ ਇਨਸਾਫ ਮਿਲਿਆ? ਕਿੱਥੇ ਬੈਠੀ ਆ ਕੌਮ? ਕੀ ਕਰਦੇ? ਕਿਹਨੂੰ ਉਡੀਕ ਰਹੇ ਆ? ਲੀਡਰ ਕੌਣ? ਹਰ ਸਿੱਖ ਲੀਡਰ ਆ, ਹਰ ਸਿੱਖ ਲੀਡਰ ਆ। ਅੰਮ੍ਰਿਤਪਾਲ ਨੇ ਕਿਤੇ ਮੰਗ ਕੇ ਲੀਡਰੀ ਲਈ ਹੈ? ਇੱਕ ਗੱਲ ਮੰਨ ਕੇ ਤੁਰਿਓ ਤੁਸੀਂ। ਗਲਤੀਆਂ ਅਸੀਂ 100 ਦੀਆਂ ਗਿਣਾ ਦਿੰਦੇ ਆ, ਪਰ ਜਿਹੜਾ ਤੁਸੀਂ ਘਰੋਂ ਬਾਹਰ ਤੇ ਨਿਕਲ ਕੇ ਵੇਖੋ, ਕੰਮ ਛੱਡ ਕੇ ਤੇ ਵੇਖੋ, ਕੋ ਕਰਕੇ ਤੇ ਵੇਖੋ, ਇਹਦਾ ਮਤਲਬ ਕੀ ਹੈ ਜਿਹੜਾ ਅੱਜ ਮਨਾ ਰਹੇ ਆ? 10ਵੇਂ ਪਾਤਸ਼ਾਹ ਨੇ ਸਰਬੰਸ ਤੁਹਾਡੀ ਝੋਲੀ 'ਚ ਪਾਇਆ ਇਹ ਲੈ ਕੇ। ਤੇ ਰੱਬ ਦਾ ਵਾਸਤਾ ਗੁਰੂ ਦਾ ਬਹੁਤ ਕੁਝ ਕਰਨ ਲਈ ਆ। ਭੰਡੀ ਪ੍ਰਚਾਰ ਕਰਨ ਨਾਲੋਂ
ਇੱਕ ਦੂਜੇ ਦੇ ਪੂਰਕ ਬਣੀਏ। ਅਸੀਂ ਵਾਸ਼ਿੰਗਟਨ DC ਦੇ ਲਾਗੇ ਰਹਿੰਦੇ ਹਾਂ ਔਰ ਜਿੰਨੇ ਕੁ ਕੰਮ ਜਿਸ ਤਰ੍ਹਾਂ ਦੱਸ ਰਹੇ ਸੀ ਸਾਡੇ ਚੀਮਾ ਸਾਹਿਬ ਵੀ ਜਿੰਨਾ ਕਿਸ ਤਰੀਕੇ ਨਾਲ ਸਿੱਖ ਆਕਸ ਹੋਣ ਚਾਹੀ, ਅਸੀਂ ਉਹਨਾਂ ਦੇ ਵੀ ਨਾਲ। ਅਸੀਂ ਜਿਹੜੇ ਸਟੇਜ ਤੋਂ ਅਜੇ ਥੋੜ੍ਹੇ ਦਿਨਾਂ ਦੀ ਗੱਲ ਆ, ਮੈਂ ਕਿਹਾ ਨਹੀਂ ਆਓ ਇਕੱਠੇ ਹੋ, ਜੇ ਕੋਈ ਜਥੇਬੰਦੀ ਜਾਂ ਦੂਜਾ ਵਿਤਕਰਾ ਕਰ ਰਿਹਾ ਉਹਨੂੰ ਦੱਸੋ ਵੀ ਅਸੀਂ ਨਹੀਂ ਵਿਤਕਰਾ ਕਰਦੇ ਤੁਹਾਡੇ ਨਾਲ, ਅਸੀਂ ਗੁਰੂ ਨਾਨਕ ਦੇ ਸਿੱਖ ਹਾਂ। ਅਸੀਂ ਦੱਸੋ, ਤੁਸੀਂ ਮੈਨੂੰ ਦੱਸੋ ਵੀ ਅਟੈਕ ਤੋਂ ਬਾਅਦ ਉਹਨਾਂ ਨੇ ਤੁਹਾਡੀ ਜਥੇਬੰਦੀ ਪੁੱਛੀ ਹੈ ਤੁਹਾਨੂੰ ਦਿੱਲੀ 'ਚ ਮਾਰਨ ਲੱਗਿਆ, ਉਹਨਾਂ ਕਾਨਪੁਰ ਮਾਰਨ ਲੱਗਿਆ ਤੁਹਾਨੂੰ ਜਥੇਬੰਦੀ ਪੁੱਛੀ ਆ, ਉਹਨਾਂ ਪੂਰੇ ਹਿੰਦੁਸਤਾਨ 'ਚ ਤੁਹਾਡੇ ਖੂਨ ਨਾਲ ਹੋਲੀ ਖੇਡੀ ਆ ਔਰ ਤੁਹਾਡੇ ਕਿੱਥੋਂ ਵੋਟਰ ਲਿਸਟਾਂ ਤੋਂ ਤੁਹਾਡੀਆਂ ਲਈਆਂ ਨੇ ਉਹਨਾਂ ਨੇ। ਅਸੀਂ ਤੁਰੇ ਫਿਰਦੇ ਹਾਂ, ਇਹ ਕੰਮ ਇਹ ਕਰਕੇ ਮੇਰੇ ਤੋਂ ਅੱਗੇ ਲੰਘ ਚੱਲਿਆ ਹੈ, ਮੈਂ ਇਹ ਤੋਂ ਅੱਗੇ ਜਾਣਾ ਹੈ। ਗੁਰੂ ਦਾ ਵਾਸਤਾ ਜੇ ਇਤਿਹਾਸ ਜਿਹੜਾ ਆ ਇਹ ਸਿਰਜਿਆ ਜਾ ਰਿਹਾ ਵਾ, ਲਿਖਿਆ ਜਾ ਰਿਹਾ ਵਾ, ਹੋ ਰਿਹਾ ਵਾ। ਆਓ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਧੀਨ ਜੋ ਮੂੰਹ ਨਾਲ ਕਹਿੰਦੇ ਹਾਂ, ਜੋ ਸਕੱਤਰ ਸਾਹਿਬ ਵੀ ਕਹਿ ਰਹੇ ਹਾਂ, ਕੋਈ ਵੀ ਲੀਡਰ ਬਣ ਸਕਦਾ ਹੈ ਕੌਮ ਦਾ, ਪਰ ਇੱਕੋ ਹੀ ਗੱਲ ਆ ਵੀ ਉਹ ਇਸ ਸਰੀਰ ਤੋਂ ਬਾਹਰ ਆ ਜਾਵੇ। ਜਿਹੜੇ ਸਰੀਰ 'ਚ ਅਸੀਂ ਘੁੱਟ ਕੇ ਬੈਠੇ ਹਾਂ ਨਾ, ਸਰੀਰ 'ਚ ਇੱਥੇ ਕੁਝ ਨਹੀਂ ਸਾਡਾ। ਅਗਲਾ ਪਲ ਗੁਰੂ ਨਾਨਕ ਸਾਹਿਬ ਨੇ ਕਿਹਾ ਆਦਮੀ ਹੈ ਇੱਕ ਦਮੀ, ਜੇ ਤਾਂ ਗੁਰੂ ਨੂੰ ਸਮਰਪਿਤ ਹਾਂ, 10ਵੇਂ ਪਾਤਸ਼ਾਹ ਦੇ ਸਿੱਖ ਹਾਂ। ਤੇ ਭਾਈ ਸਰਦਾਰ ਕਪੂਰ ਸਿੰਘ ਨੇ ਨਾ ਜਿਹੜਾ ਸਿੱਖ ਤੇ ਸਿੰਘ ਦਾ ਪਾਲੀ ਡਾਇਲੈਕਟ 'ਚ ਅਰਥ ਕੀਤੇ ਨੇ, ਉਹਨਾਂ ਨੇ ਕਿਹਾ ਵੀ ਸਿੱਖ ਤੁਰਿਆ ਹੋਇਆ ਤੇ ਸਿੰਘ ਪੁੱਗਿਆ ਹੋਇਆ। ਜਦੋਂ ਅਸੀਂ ਸਿੰਘ ਬਣ ਕੇ ਇੱਥੇ ਅੰਮ੍ਰਿਤ ਛਕ ਕੇ ਤੇ ਇੱਥੇ ਸਿਰ ਅਰਪਣ ਕਰ ਦਿੰਦੇ ਆ ਤੇ ਫਿਰ ਤੇਰ ਮੇਰ ਕਾਹਦੀ ਰਹਿ ਗਈ। ਅਸੀਂ ਲੰਮੇ ਸਮੇਂ ਤੋਂ 35-36 ਸਾਲ ਤੋਂ ਇੱਥੇ ਵੀਰ ਬੈਠੇ ਨੇ, ਵਿਚਰ ਰਹੇ ਹਾਂ, ਬਹੁਤ ਕੰਮ ਹੋਏ ਨੇ, ਪਰ ਮੈਂ ਸਮਝਦਾ ਬਹੁਤ ਹੋਣ ਵਾਲੇ ਨੇ। ਉਹ ਲੋਕ ਜਿਹੜੇ ਕੋਈ ਇਹ ਸਮਝਦੇ ਨੇ ਪੁਰਾਣਿਆਂ ਨੇ ਘੱਟ ਕੀਤਾ ਹੈ, ਤੇ ਅਸੀਂ ਤੇ ਭਾਈ ਉੱਥੇ ਵਾਸ਼ਿੰਗਟਨ ਦੇ ਆਲੇ ਦੁਆਲੇ ਸਾਡੇ ਸਿੱਖ ਆਕਸ ਜਿਨ੍ਹਾਂ ਦੀ ਡਾਕਟਰ ਪ੍ਰਤਪਾਲ ਸਿੰਘ ਹੋਣਾ, ਡਾਕਟਰ ਅਮਰਜੀਤ ਸਿੰਘ ਹੋਣਾ, ਇਹ ਚੀਮਾ ਸਾਹਿਬ ਦੀ ਬੜੀ ਦੇਣ ਆ। ਪਰ ਅਸੀਂ ਤੇ ਉੱਥੇ ਜਿਹੜਾ ਵੀ ਕੋਈ ਭੈਣ ਭਰਾ ਆਉਂਦਾ ਹੈ ਅਸੀਂ ਉਹਨਾਂ ਨੂੰ ਹੱਥਾਂ ਤੇ ਚੁੱਕਦੇ ਆਓ, ਇਹ ਕੌਮ ਦਾ ਕੰਮ ਆ। ਔਰ ਅਸੀਂ ਜਿਹੜੀ ਪਰੇਡ ਉੱਥੇ 7ਵੀਂ ਪਰੇਡ ਸੀਗੀ ਉਹ ਬਰਗਾੜੀ ਦੇ ਕਾਂਡ ਤੋਂ ਬਾਅਦ ਸ਼ੁਰੂ ਹੋਈ ਸੀ, ਔਰ ਉਹਦੇ 'ਚ ਪਹਿਲਾਂ ਦੇ 2 ਸਾਲ ਇਸ ਗੱਲ 'ਤੇ ਹੀ ਹੋਈ ਰਹੀ ਗੱਲ, ਜਿਹੜੀ ਕਿ ਬਹੁਤ ਛੇਤੀ ਮੇਰਾ ਖਿਆਲ ਆ ਖਾਲਸਾ ਨੈਸ਼ਨਲ ਡੇ ਪਰੇਡ ਜਿਹੜੀ ਆ ਉਹ 14 ਅਪ੍ਰੈਲ ਦੀ ਕਾਂਗਰਸ ਵਿੱਚ ਸਿੱਖ ਕਾਕਸ ਤੇ ਬਾਕੀ ਸਾਰਿਆਂ ਦੇ ਉਪਰਾਲੇ ਨਾਲ ਉਹ ਕਾਮਯਾਬ ਹੋ ਜਾਵੇਗੀ। ਤੇ ਉਹਦੇ 'ਚ ਇਹੀ ਬੇਨਤੀ ਆ ਵੀ ਵੇਖੋ ਅਸੀਂ ਜਥੇਬੰਦੀਆਂ ਤੋਂ ਵੀ ਉੱਪਰ ਉੱਠੀਏ। ਵਾਸ਼ਿੰਗਟਨ DC ਜਿਹੜੀ ਆ ਉਹ ਇਕੱਲੇ ਅਮਰੀਕਾ ਦੀ ਨਹੀਂ, ਉਹ ਦੁਨੀਆ ਦੀ ਕੈਪੀਟਲ ਆ, ਔਰ ਇੱਥੇ ਹਰ ਸਿੱਖ ਜਿਹੜਾ ਹੈ ਉਹਦੀ ਨੁਮਾਇੰਦਗੀ ਵਿੱਚ ਆਵੇ। ਤੇ ਅਸੀਂ ਇਹ ਸਮੂਹ ਸੰਗਤਾਂ ਨੂੰ ਮੇਰੀ ਤੇ ਇਹੀ ਬੇਨਤੀ ਆ ਵੀ ਭਾਈ ਆਓ ਰਲ ਕੇ ਉਹ ਜਿਹੜੇ ਬੰਦੀ ਸਿੰਘ ਸਾਡੇ ਲਈ ਬੰਦੀ ਹੋਏ ਨੇ, ਅਰਦਾਸਾਂ ਕੱਲੀਆਂ ਨਾਲ ਕੰਮ ਨਹੀਂ ਸਰਨਾ, ਇਹੋ ਜਿਹਾ ਮੋਰਚਾ ਆਰੰਭੀਏ। ਇੱਕ ਮੋਰਚਾ, ਦੁਸ਼ਮਣ ਬਹੁਤ ਸਿਆਣਾ ਜੇ, ਬੜਾ ਨੇੜਿਓਂ ਹੋ ਕੇ ਤਜਰਬਾ ਨੌਕਰੀ ਕਰਦਿਆਂ ਮੈਂ ਵੇਖਿਆ ਇਹ ਸਭ ਕੁਝ। ਅਸੀਂ ਜੋ ਕਰ ਰਹੇ ਉਹਨਾਂ ਨੇ ਕੀਤਾ ਹੈ, ਸਾਡੇ ਉਹਦੇ ਲਈ ਉਪਾਅ ਕਰ ਰਹੇ ਹਾਂ। ਉਹਨਾਂ ਤੁਹਾਨੂੰ ਅਗਲੇ ਖੂਹ 'ਚ ਸੁੱਟਣ ਦੀ ਹੋਰ ਤਿਆਰੀ ਕੀਤੀ ਹੋਈ ਆ। ਅੱਖਾਂ ਕੰਨ ਨੱਕ ਸਭ ਕੁਝ ਖੋਲ ਕੇ ਜਿਹੜੇ ਉਹ ਸਾਡੇ ਵਿੱਚ ਆਪਸੀ ਵੰਡ ਪਾ ਰਹੇ ਆ, ਉਹਨਾਂ ਤੋਂ ਉੱਪਰ ਉੱਠ ਕੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਕੇ ਜਦੋਂ ਅਸੀਂ ਇਹ ਸੋਚ ਲਾਂਗੇ ਨਾ ਵੀ ਰਾਜ ਕਰੇ ਹੈ ਇੱਕ ਲੜ ਮਰੇ ਹੈ, ਆਪਸ ਤੋਂ ਉੱਠ ਕੇ ਉਸ ਦਿੱਲੀ ਦਰਬਾਰ ਦੇ ਦਫ਼ਤਰਾਂ ਨਾਲ, ਔਰ ਦਿੱਲੀ ਦੇ ਦਫ਼ਤਰ ਉਹ ਜਿਹੜੇ ਨੇ ਉਹ ਡਰਦੇ ਨੇ ਤੁਹਾਡੇ ਕੋਲ। ਉਹਨਾਂ ਨੇ ਪਤਾ ਹੈ ਤੁਸੀਂ ਮੁਗਲਾਂ ਦੀਆਂ ਸਫਾਂ ਲਵੇਟੀਆਂ ਨੇ, ਉਹਨਾਂ ਨੇ ਪਤਾ ਹੈ ਤੁਸੀਂ ਬ੍ਰਿਟਿਸ਼ ਦੀਆਂ, ਇਹ ਜਿਹੜੇ ਮਰਾਠੇ ਜਾਂ ਸਾਰੇ ਸੀ, ਇਹ ਜੇ ਤੁਸੀਂ ਸ਼ਾਹ ਮੁਹੰਮਦ ਦਾ ਪੜ੍ਹੋ ਤੇ ਉਹਦੇ 'ਚ ਸਾਰੇ ਹੀ ਨੇ ਆਉਂਦੇ ਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਗਿਆ ਹੈ, ਉਹ ਜਦੋਂ ਆਉਂਦੇ ਨੇ ਸਿੰਘਾਂ ਨੇ ਮਾਰ ਕੇ ਕਟਕ ਮੁਕਾ ਦਿੱਤੇ ਸਾਰੇ ਹਿੰਦੁਸਤਾਨੀ ਤੇ ਪੂਰਬੀ ਦੱਖਣੀ ਜੀ। ਲੰਡਨ ਟਾਪੂਆਂ ਦੇ ਵਿੱਚ ਕੁਰਲਾਟ ਪਿਆ, ਕੁਰਸੀ ਹੋਈ ਹੈ 4000 ਸਖਣੀ ਜੀ। ਇਹ ਸਾਰੇ ਹੀ ਰਲ ਕੇ ਇਹਨਾਂ ਨੇ ਕੀਤੀ ਆ। ਤੇ 1984 ਦਾ ਅਟੈਕ ਜਿਹੜਾ ਹੈ ਉਹਦੇ 'ਚ UK ਵੀ ਇਨਵਾਲਵ ਆ, ਬ੍ਰਿਟਿਸ਼ ਦੇ ਜਿਹੜੇ ਨੇ ਔਰ ਰਸ਼ੀਆ ਵੀ ਇਨਵਾਲਵ ਆ। ਬਿਲਕੁਲ 5 6 7 ਕੰਟਰੀ ਉਹਦੇ 'ਚ ਇਨਵਾਲਵ ਸੀਗੇ ਜਦੋਂ ਉਹਨਾਂ ਨੇ ਇਹ ਕੀਤਾ ਹੈ। ਪਰ ਇਹ ਹਿੰਦੁਸਤਾਨ ਦੀ ਸਰਕਾਰ ਨੂੰ ਭਲੀ ਭਾਂਤ ਜਿਹੜੀ ਅੱਜ ਮੋਦੀ ਸਰਕਾਰ, ਕਦੀ ਕਾਂਗਰਸ,
ਕਦੀ ਕੇਜਰੀਵਾਲ ਦੀ। ਤੇ ਮੈਂ ਇੱਕੋ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਭਾਈ ਉਹਨਾਂ ਚੀਜ਼ਾਂ ਕਿਸੇ ਵੀ ਸਰਕਾਰ ਜਿਹੜੀ ਉੱਥੇ ਆਉਂਦੀ ਜੇ, ਤੁਹਾਨੂੰ ਪੰਜਾਬ ਨੂੰ ਤੇ ਸਿੱਖਾਂ ਨੂੰ ਉਹਦੇ 'ਚ ਕੋਈ ਫਾਇਦਾ ਨਹੀਂ ਹੋ ਸਕਦਾ। ਸਾਡਾ ਹੱਕ ਸੱਚ ਇਨਸਾਫ ਦਾ ਰਾਜ ਖਾਲਿਸਤਾਨ ਲੈਣ ਤੋਂ ਬਿਨਾਂ ਜਿਹੜਾ ਹੈ ਹੋਰ ਕੋਈ ਹੱਲ ਨਹੀਂ। ਮੈਂ ਉਹਦੇ ਲਈ ਡਾਕਟਰ ਅਮਰਜੀਤ ਸਿੰਘ ਹੋਣੀ ਜਿਹੜੇ ਕਿ ਉਹਨਾਂ ਨੇ 25ਵਾਂ ਤੁਹਾਡਾ ਜਲੂਸ ਨਗਰ ਕੀਰਤਨ ਜੋ ਵੀ ਹੈ ਵਾ ਉਹਨਾਂ ਸਾਰੇ ਅਟੈਂਡ ਕੀਤੇ ਨੇ। ਉਹਨਾਂ ਦਾ ਸਰੀਰ ਢਿੱਲਾ ਹੋਣ ਦਾ ਕਰਕੇ ਉਹ ਨਹੀਂ ਆ ਸਕੇ ਤੇ ਅਸਾਂ ਸਭ ਨੇ ਉਹਨਾਂ ਲਈ ਅਰਦਾਸ ਠੀਕ ਨੇ, ਵੈਸੇ ਮਹਾਰਾਜ ਦੀ ਕਿਰਪਾ ਹੈ, ਤੰਦਰੁਸਤ ਨੇ। ਉਹਨਾਂ ਦੀ ਸਰਜਰੀ ਹੋਈ ਥੋੜੀ, ਮੈਂ ਉਹਦੇ ਲਈ 5 ਜਕਾਰੇ ਲਾਵਾਂਗਾ। ਉਹ ਆਪ ਨੇ ਪਲੀਜ਼ ਜਿੰਨਾ ਵੀ ਜੋਸ਼ ਹੈ ਉਹਦੇ ਨਾਲ ਜ਼ਰੂਰ ਸਾਂਝ ਕਰਨੀ। ਅਕਾਲ ਤਖਤ ਤੋਂ ਆਈ ਆਵਾਜ਼, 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 ਅਕਾਲ ਤਖਤ ਤੋਂ ਆਈ ਆਵਾਜ਼। ਬੋਲੇ ਸੋ ਨਿਹਾਲ। ਕਿਸੇ ਵੀ ਭੁੱਲ ਚੁੱਕ ਲਈ ਖਿਮਾ ਦਾ ਜਾਚ ਖਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਭਾਈ ਨਰਿੰਦਰ ਸਿੰਘ ਜੀ ਹੁਣਾਂ ਦਾ। ਆਓ ਹੁਣ ਉਹਨਾਂ ਨੂੰ ਜੋ ਗੁਰੂ ਘਰ ਵੱਲੋਂ ਸਨਮਾਨਿਤ ਚਿੰਨ੍ਹ ਹੈ ਉਹ ਭਾਈ ਸਾਹਿਬ ਹੁਣੀ ਉਹਨਾਂ ਨੂੰ ਅਰਪਣ ਕਰਨਗੇ ਜੀ। ਤੇ ਨਾਲ ਹੀ ਜੋ ਸਿਰੋਂ ਪਾਓ ਦੀ ਦਾਤ ਹੈ ਗੁਰੂ ਘਰ ਵੱਲੋਂ ਉਹ ਦਿੱਤੀ ਜਾ ਰਹੀ ਹੈ। ਜਿਵੇਂ ਉਹਨਾਂ ਨੇ ਵੀ ਬੇਨਤੀਆਂ ਕੀਤੀਆਂ ਆ, ਬੋਲੇ ਸੋ ਨਿਹਾਲ। ਤੇ ਨਾਲ ਹੀ ਮੈਂ TV 84 ਦੇ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਲਾ ਮਾਚੋ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਆਉਣ, ਆਪਣਾ ਸਨਮਾਨਿਤ ਚਿੰਨ੍ਹ ਲੈ ਲੈਣ। ਤੇ ਹੁਣ ਮੈਂ ਅਗਲੇ ਬੁਲਾਰੇ ਹਨ ਭਾਈ ਸਾਹਿਬ ਭਾਈ ਤਰਸੇਮ ਸਿੰਘ ਜੀ ਟਲੈਰੀ, ਪ੍ਰਧਾਨ ਅਕਾਲੀ ਦਲ ਅੰਮ੍ਰਿਤਸਰ। ਉਹ ਆਪ ਸੰਗਤਾਂ ਨੂੰ ਸੰਬੋਧਨ ਹੋਣਗੇ। ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ। ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਆਓ ਜੀ ਭਾਈ ਤਰਸੇਮ ਸਿੰਘ ਜੀ ਟਲੈਰੀ। ਧੰਨ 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 ਸਾਹਿਬ ਸ੍ਰੀ ਗ੍ਰੰਥ ਸਾਹਿਬ ਜੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ। ਸਮਾਂ ਬਹੁਤ ਉੱਪਰ ਹੋ ਗਿਆ, ਹੁਣ ਆਪਾਂ ਬਾਹਲਾ ਗੱਲਾਂ ਬਾਤਾਂ ਤੇ ਜਾਣਾ ਨਹੀਂ। ਪਰ ਮੈਨੂੰ ਹੁਣੇ ਹੀ ਪਤਾ ਲੱਗਾ ਭਾਈ ਸਾਹਿਬ ਹੁਣਾਂ ਕੋਲ ਡਾਕਟਰ ਸਾਹਿਬ ਹੁਣਾਂ ਦੀ ਸਿਹਤ ਠੀਕ ਨਹੀਂ। ਮੈਂ ਅੱਜ ਵੇਟ ਹੀ ਕਰੀ ਜਾਂਦਾ ਸੀ ਤੇ ਸ਼ਾਮੇ ਦੇ ਜੋ ਆ ਕੇ ਬੈਠੇ ਵੀ ਡਾਕਟਰ ਸਾਹਿਬ ਦੇ ਦਰਸ਼ਨ ਨਹੀਂ ਹੋਏ, ਕਿਉਂਕਿ ਉਹਨਾਂ ਤੋਂ ਬਿਨਾਂ ਮੈਨੂੰ ਲੱਗਦਾ ਸਾਡਾ ਇੱਥੋਂ ਦਾ ਨਗਰ ਕੀਰਤਨ ਅਧੂਰਾ, ਜਿੰਨਾ ਚਿਰ ਡਾਕਟਰ ਅਮਰਜੀਤ ਸਿੰਘ ਜੀ ਸਾਡੇ ਵਿੱਚ ਇਸ ਨਗਰ ਕੀਰਤਨ ਦੇ ਵਿੱਚ ਵਿਰਾਜਮਾਨ ਨਹੀਂ ਹੁੰਦੇ। ਸੋ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਤੰਦਰੁਸਤੀ ਸਿਹਤ ਜਾਬਤੀ ਬਖਸ਼ਿਸ਼ ਕਰਨ। ਸੋ ਅੱਜ ਆਪਾਂ ਤਕਰੀਬਨ ਆਪਣੀ ਉਮਰ 325 ਸਾਲ ਹੋ ਗਈ ਸਤਿਗੁਰ ਦੇ ਰਹਿਮਤ ਦੇ ਨਾਲ। ਸਤਿਗੁਰ ਨੇ ਬਖਸ਼ਿਸ਼ ਕੀਤੀ ਸਾਨੂੰ ਖਾਲਸਾ ਸਾਜਨਾ ਦਿਵਸ ਮਨਾਉਣ ਦੀ। ਗਦਰੀ ਬਾਬਿਆਂ ਦੀ ਧਰਤੀ ਦੇ ਉੱਤੇ ਪ੍ਰੇਰਨਾ ਦਿੱਤੀ। ਆਪਾਂ ਸਮੂਹ ਸੰਗਤਾਂ ਇਕੱਤਰਿਤ ਹੋ ਕੇ ਅੱਜ ਆਪਾਂ ਉਹ ਆਪਣਾ ਸਾਜਨਾ ਦਿਵਸ ਮਨਾ ਰਹੇ ਹਾਂ। ਸੋ ਇਸ ਦਿਹਾੜੇ ਮਨਾਉਣੇ ਜਿਸ ਤਰ੍ਹਾਂ ਬਹੁਤ ਸਾਰੇ ਬੁਲਾਰੇ ਦੱਸ ਗਏ ਹਨ ਤਾਂ ਹੀ ਸਫਲ ਹਨ ਜੇ ਆਪਾਂ ਉਸ ਮਾਰਗ 'ਤੇ ਚੱਲ ਸਕੀਏ। ਜਿਸ ਤਰ੍ਹਾਂ ਹੁਣੇ ਹੀ ਭਾਈ ਸਾਹਿਬ ਦੱਸ ਕੇ ਗਏ ਹਨ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀਂ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਸੋ ਰਹਿ ਖੰਡੇ ਬਾਟੇ ਦੀ ਪੋਲ ਛੱਕ ਕੇ ਰਹਿਤ ਮਰਜ਼ਾਦਾ ਵਿੱਚ ਪ੍ਰਪੱਕ ਰਹਿ ਕੇ ਆਪਣੇ ਜੀਵਨ ਨੂੰ ਉੱਚਾ ਸੁੱਚਾ ਚੱਕ ਕੇ ਰੱਖ ਕੇ ਸਤਿਗੁਰ ਦੀ ਰਹਿਮਤ ਲੈ ਕੇ ਆਪਾਂ ਇਸ ਮਾਰਗ 'ਤੇ ਚੱਲਾਂਗੇ ਤਾਂ ਮੰਜ਼ਿਲ ਬਹੁਤ ਦੂਰ ਨਹੀਂ ਹੈਗੀ, ਲਾਗੇ ਹੀ ਪਈ ਆ। ਜਿਸ ਤਰ੍ਹਾਂ ਡਾਕਟਰ ਚੀਮਾ ਸਾਹਿਬ ਆਪਾਂ ਨੂੰ ਦੱਸ ਕੇ ਗਏ ਹਨ, ਹੁਣ ਕੋਈ ਬਹੁਤੀ ਦੂਰ ਦੀ ਗੱਲ ਨਹੀਂ ਹੈ। ਜਿਸ ਘਰ ਵਾਸਤੇ ਆਪਾਂ ਤੜਫਦੇ ਹਾਂ, ਰੋਜ਼ ਅਰਦਾਸਾਂ ਕਰਦੇ ਹਾਂ, ਆਪਾਂ ਨੂੰ ਇਸ ਸਤਿਗੁਰ ਦੀ ਰਹਿਮਤ ਹੋਣੀ ਆ, ਇੱਕ ਦਿਨ ਇਹ ਬਖਸ਼ਿਸ਼ ਹੋ ਜਾਣੀ ਆ। ਕਿਉਂਕਿ ਅਟਲ ਭਰੋਸਾ ਜਿੰਨਾ ਚਿਰ ਸਤਿਗੁਰ ਦੇ ਉੱਤੇ ਆਪਾਂ ਰੱਖਾਂਗੇ ਨਾ, ਸਿੱਖ ਦਾ ਵਿਸ਼ਵਾਸ ਹੋਣਾ ਚਾਹੀਦਾ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਅਟਲ। ਇੱਕ ਰਤੀ ਮਾਤਰ ਵੀ ਤੁਹਾਨੂੰ ਸ਼ੰਕਾ ਨਹੀਂ ਹੋਣਾ ਚਾਹੀਦਾ ਕਿ ਸਾਡੇ ਸਤਿਗੁਰ ਜਿਹੜੇ ਜਗਤ ਜੋਤ ਵਿਰਾਜਮਾਨ ਹਨ,
ਇਹ ਸਾਡੇ ਤੇ ਕੋਈ ਭਰੋਸਾ ਨਹੀਂ, ਆਪਣੀ ਰਹਿਮਤ ਨਹੀਂ ਕਰਨਗੇ। ਇਹ ਰਹਿਮਤਾਂ ਹੋਣੀਆਂ ਸਾਨੂੰ ਰਾਜ ਭਾਗ ਸਤਿਗੁਰ ਨੇ ਬਖਸ਼ਿਸ਼ ਕਰਨੇ ਹਨ, ਕਿਉਂਕਿ ਇਹਨਾਂ ਦੀ ਰਹਿਮਤ ਤੋਂ ਬਿਨਾਂ ਹੋਣਾ ਨਹੀਂ। ਸੋ ਮੈਂ ਸਮੁੱਚੀਆਂ ਸੰਗਤਾਂ ਨੂੰ ਜਿੱਥੇ ਆਪਣੇ ਵੱਲੋਂ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਸਿਮਰਜੀਤ ਸਿੰਘ ਮਾਨ ਵੱਲੋਂ ਤੁਹਾਨੂੰ ਜਿੱਥੇ ਲੱਖ ਲੱਖ ਵਧਾਈ ਪੇਸ਼ ਕਰਦਾ ਅੱਜ ਦੇ ਸਾਜਨਾ ਦਿਵਸ ਦੀ, ਉੱਥੇ ਮੈਂ ਬੇਨਤੀਆਂ ਵੀ ਕਰਨੀਆਂ ਚਾਹੁੰਦਾ, ਕਿਉਂਕਿ ਜਿਸ ਤਰ੍ਹਾਂ ਆਪਾਂ ਇੱਥੇ ਖਾਲਿਸਤਾਨ ਦੀ ਪ੍ਰਾਪਤੀ ਦੀ ਜੰਗ ਲੜ ਰਹੇ ਹਾਂ, ਉੱਥੇ ਵੀ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਚੋਣਾਂ ਦਾ ਦੌਰ ਚੱਲ ਰਿਹਾ, ਜਿਸ ਦੇ ਵਿੱਚ ਆਪਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਔਰ ਦਲ ਖਾਲਸਾ ਰਲ ਕੇ ਚੱਲ ਰਹੇ ਹਨ ਉਸ ਦੀ ਧਰਤੀ ਦੇ ਉੱਤੇ। ਤੇ ਇੱਕ ਆਪਾਂ ਵੀ ਪਰਨ ਕਰੀਏ, ਜਿੰਨੀਆਂ ਜਥੇਬੰਦੀਆਂ ਜਿੰਨੇ ਸਾਡੇ ਧੜੇ ਹਨ, ਇੱਕਮੁੱਠ ਹੋ ਕੇ ਇੱਕ ਦੂਜੇ ਤੇ ਭਰੋਸਾ ਕਰਕੇ ਏਕਤਾ ਬਣਾ ਕੇ ਚੱਲੀਏ, ਕਿਉਂਕਿ ਫੇਰ ਹੀ ਸਾਨੂੰ ਕੋਈ ਪ੍ਰਾਪਤ ਹੋਣਾ। ਜਿੰਨਾ ਚਿਰ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਗਏ, ਇੱਕ ਦੂਜੇ ਤੇ ਤੋਹਮਤਾਂ ਲਾਈ ਗਏ, ਕਿਸੇ ਵੀ ਚੀਜ਼ ਦੀ ਪ੍ਰਾਪਤੀ ਨਹੀਂ ਹੋਣੀ। ਏਕਤੇ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਸੋ ਇਹ ਬੇਨਤੀਆਂ ਹਨ। ਔਰ ਉੱਥੇ ਵੀ ਆਪੋ ਆਪਣੇ ਘਰਾਂ ਦੇ ਵਿੱਚ ਕਾਲਾਂ ਲਾ ਦਿਓ। ਜਿਹੜੀ ਇਲੈਕਸ਼ਨ ਆ ਰਹੀ ਆ, ਸਾਡਾ ਕੋਈ ਨਾ ਕੋਈ 2-4 ਪਾਰਲੀਮੈਂਟ ਦੇ ਵਿੱਚ ਮੈਂਬਰ ਜਾਣ, ਜਿਹੜੇ ਸਾਡੇ ਬੱਚਿਆਂ ਦੀ ਰਾਖੀ ਹੋ ਸਕੇ। ਜਿਸ ਤਰ੍ਹਾਂ ਸਾਨੂੰ ਜੇਲ੍ਹਾਂ ਵਿੱਚ ਧੱਕਿਆ ਜਾ ਰਿਹਾ, ਜੇ ਸਾਡੇ ਕੋਲ ਨੁਮਾਇੰਦੇ ਅੱਗੇ ਜਾਣਗੇ ਤਾਂ ਹੀ ਉਹ ਗੱਲ ਅੱਗੇ ਇਹਨਾਂ ਸਰਕਾਰਾਂ ਤੱਕ ਆਊਗੀ, ਕਿਉਂਕਿ ਪਾਰਲੀਮੈਂਟ ਜਾਂ ਵਿਧਾਨ ਸਭਾ ਜਾਂ ਲੋਕ ਸਭਾ, ਇਹ ਸਾਰੀਆਂ ਹੀ ਆਪਾਂ ਕੋਈ ਵੀ ਸੁਣਨੀ ਨਹੀਂ ਛੱਡਣੀ ਜਿੱਥੇ ਸਾਡਾ ਕੋਈ ਬੰਦਾ ਨਾ ਹੋਵੇ। ਸੋ ਬੇਨਤੀਆਂ ਪ੍ਰਵਾਨ ਕਰਨੀਆਂ। ਜਿਸ ਤਰ੍ਹਾਂ ਠਾਣਾ ਸਾਹਿਬ ਦੱਸ ਗਿਆ ਇੱਥੇ ਰੈਫਰੈਂਡਮ ਦੀ, ਆਪਾਂ ਰੈਫਰੈਂਡਮ ਉੱਥੇ ਆ ਰਿਹਾ ਪੰਜਾਬ ਦੀ ਧਰਤੀ ਤੇ ਵੀ ਉਸ ਰੈਫਰੈਂਡਮ ਨੂੰ, ਇਹ ਖਾਲਸੇ ਦੇ ਹੱਕ ਦੇ ਵਿੱਚ ਵੋਟਾਂ ਪੈਣੀਆਂ, ਖਾਲਿਸਤਾਨ ਦੇ ਹੱਕ ਦੇ ਵਿੱਚ ਵੋਟਾਂ ਪੈਣੀਆਂ ਜਿਹੜੀਆਂ ਪਾਰਲੀਮੈਂਟ ਦੀਆਂ ਹੋ ਰਹੀਆਂ, ਉਹ ਗਿਣਤੀ ਹੋਣੀ ਸਾਡੇ ਖਾਲਿਸਤਾਨ ਦੇ ਹੱਕ ਦੇ ਵਿੱਚ। ਸੋ ਇਹ ਬੇਨਤੀਆਂ ਨੂੰ ਪ੍ਰਵਾਨ ਕਰਿਓ। ਉੱਥੇ ਕਾਲਾਂ ਲਾ ਕੇ ਮਾਨ ਸਾਹਿਬ ਦੇ ਜਿੰਨੇ ਵੀ ਸੰਜੋਗੀ ਸਿੰਘ ਖੜੇ ਕੀਤੇ ਹਨ, ਸਾਰਿਆਂ ਨੂੰ ਆਪਾਂ ਵੋਟਾਂ ਪਾ ਕੇ ਕਾਮਯਾਬ ਕਰੀਏ। ਔਰ ਅੰਤ ਦੇ ਵਿੱਚ ਸਮੁੱਚੀਆਂ ਸੰਗਤਾਂ ਨੂੰ ਵਧਾਈ ਦਿੰਦੇ ਹੋਏ 5 ਖਾਲਿਸਤਾਨ ਦੇ ਨਾਅਰਿਆਂ ਦੇ ਨਾਲ ਸਮਾਪਤੀ ਕਰਦੇ ਹਾਂ। ਖਾਲਿਸਤਾਨ, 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 ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਜੀ, ਸਿਰੋਂ ਪਾਓ ਦੀ ਦਾਤ। ਬੋਲੇ ਸੋ ਨਿਹਾਲ। ਫਿਰ ਇੱਕ ਵਾਰੀ ਸਾਰੇ ਹੀ ਬੁਲਾਰਿਆਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ ਹਾਂ। ਜਦੋਂ ਅੱਜ ਆਪਾਂ ਸ਼ਾਮੀ ਅਰਦਾਸ ਕੀਤੀ ਸੀ ਤੇ ਆਪਾਂ ਉਹਨਾਂ 13 ਮਰਜੀਵੜਿਆਂ ਨੂੰ ਯਾਦ ਕੀਤਾ ਸੀ, 1978 ਵਾਲਿਆਂ ਨੂੰ, ਜਿਨ੍ਹਾਂ ਨੇ ਸਾਡੀ ਖਾਤਰ ਉਦੋਂ ਕੁਰਬਾਨੀਆਂ ਕੀਤੀਆਂ ਸੀ। ਉਦੋਂ ਇੱਕ ਪਖੰਡੀ ਸੀ ਤੇ ਬਾਬਾ ਫੌਜਾ ਸਿੰਘ ਨੇ ਤੇ ਉਹਨਾਂ 13 ਸਿੰਘਾਂ ਨੇ ਰਲ ਕੇ ਉਹਨੂੰ ਮਾਰਿਆ ਸੀ। ਅੱਜ ਪਖੰਡੀਆਂ ਦੀ ਲਾਈਨ ਲੱਗੀ ਹੋਈ ਆ। ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਉਹ ਤਰਸੇਮ ਸਿੰਘ ਪਖੰਡੀ, ਜਿਹੜਾ ਕਦੀ ਸਿੰਘਾਂ ਦੀ ਮੁਖਬਰੀ ਕਰਕੇ ਤਾਂ ਸਿੰਘਾਂ ਨੂੰ ਸ਼ਹੀਦ ਕਰਵਾਉਂਦਾ ਸੀ, ਉਹਨੂੰ ਭਾਈ ਅਮਰਜੀਤ ਸਿੰਘ ਤੇ ਉਹਨਾਂ ਦੇ ਸਾਥੀ ਨੇ ਸੋਧਾ ਲਾਇਆ ਸੀ। ਤੇ ਜਦੋਂ ਭਾਈ ਅਮਰਜੀਤ ਸਿੰਘ ਨੇ ਆਪਣਾ ਆਤਮ ਸਮਰਪਣ ਕੀਤਾ ਯੂਪੀ ਪੁਲਿਸ ਦੇ ਅੱਗੇ, ਤੇ ਯੂਪੀ ਪੁਲਿਸ ਵਾਲਿਆਂ ਨੇ ਪਹਿਲਾਂ ਉਸ ਸਿੰਘ ਦੇ ਕੇਸ ਕੱਟੇ, ਫਿਰ ਉਸ ਨੂੰ ਕੁੱਟਿਆ ਮਾਰਿਆ ਉਹਦੀ ਇਨਫੋਰਮੇਸ਼ਨ ਲੈਣ ਲਈ। ਉਦੋਂ ਬਾਅਦ ਉਹਨਾਂ ਨੇ ਪੰਜਾਬ ਦੀਆਂ ਏਜੰਸੀਆਂ ਦੇ ਨਾਲ ਰਾਬਤਾ ਕਾਇਮ ਕੀਤਾ ਕਿ ਦੱਸੋ ਇਹਦਾ ਕੀ ਕਰਨਾ। ਤੇ ਪੰਜਾਬ ਵਾਲਿਆਂ ਦੀਆਂ ਜੋ ਏਜੰਸੀਆਂ ਆ, ਉਹਨਾਂ ਨੇ ਕਲੀਅਰ ਕੱਟ ਕਹਿਤਾ ਕਿ ਗੋਲੀਆਂ ਮਾਰ ਦਿਓ, ਸਾਨੂੰ ਨਹੀਂ ਇਹ ਚਾਹੀਦਾ। ਅੱਜ ਸਾਡੇ ਹਾਲਾਤ ਆ ਸਾਡੇ ਸਿੰਘਾਂ ਦੇ ਨਾਲ ਇੰਨਾ ਕੁਛ ਹੋ ਰਿਹਾ ਆ। ਜੇ ਆਪਾਂ ਹਾਲੇ ਵੀ ਨਾ ਜਾਗੇ ਨਾ ਤਾਂ ਫਿਰ ਤਾਂ ਮਤਲਬ ਆਪਣਾ ਕੁਛ ਨਹੀਂ ਹੋ ਸਕਦਾ, ਕਿਉਂਕਿ ਜੇ ਇਸ ਸਥਾਨ ਤੇ ਆ ਕੇ ਆਪਾਂ ਨੂੰ ਇੰਨਾ ਨਹੀਂ ਪਤਾ ਲੱਗਾ ਕਿ ਅਸੀਂ ਕਿਹਨਾਂ ਦੇ ਵਾਰਸ ਹਾਂ, ਜੇ ਆਪਾਂ ਇੱਥੇ ਆ ਕੇ ਵੀ ਮਾਇਆ ਦੇ ਵਿੱਚ ਰੁੱਝੇ ਰਹੇ, ਆਪਣਾ ਨਾਂ ਕਿਸੇ ਨੇ ਨਹੀਂ ਲੈਣਾ। ਗਦਰੀ ਬਾਬਿਆਂ ਨੇ ਤੁਸੀਂ ਸਿਰਫ 2 ਜਾਂ 3 ਫੋਟੋਆਂ ਦੇਖਦੇ ਹੋ ਸਾਰੇ ਇਸ ਗੁਰੂ ਘਰ ਦੇ ਵਿੱਚ, ਪਰ ਆਪਾਂ ਉਹਨਾਂ ਸਾਰੇ ਗਦਰੀ ਬਾਬਿਆਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਖਾਤਰ ਕੁਛ ਕੀਤਾ, ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ। ਇਸ ਜੋ ਗੁਰੂ ਘਰ ਆ ਇੱਥੇ, ਜਿੱਦਾਂ ਭਾਈ ਸਾਹਿਬ ਦੱਸ ਕੇ ਗਏ ਨਾ ਚੀਮਾ ਸਾਹਿਬ, ਇਹ ਗੁਰੂ ਘਰ ਉਹ ਗੁਰੂ ਘਰ ਹੈ ਜਦੋਂ ਸ਼ੁੱਕਰਵਾਰ ਨੂੰ ਇੱਥੇ ਨਮਾਜ਼ ਪੜ੍ਹੀ ਜਾਂਦੀ ਸੀ। ਜਿੰਨੇ ਮੁਸਲਮਾਨ ਵੀਰ ਸੀ ਇਕੱਠੇ ਹੋ ਕੇ ਲਾਇਬ੍ਰੇਰੀ ਦੇ ਵਿੱਚ ਆਪਣੀਆਂ ਲਾ ਕੇ ਉਹ ਜੋ ਵੀ ਆਇਤਾਂ ਲਾਉਂਦੇ ਸਨ ਤੇ ਉਹ ਆਪਣੀ ਨਮਾਜ਼ ਪੜ੍ਹਦੇ ਹੁੰਦੇ ਸਨ। ਅੱਜ ਸਾਡੇ ਮਨਾਂ ਦੇ ਵਿੱਚ ਕਿੰਨੀ ਕੁ ਹੇਟ, ਕਿੰਨੀ ਕੁ ਨਫ਼ਰਤ ਇੱਕ ਦੂਜੇ ਲਈ ਭਰੀ ਹੋਈ ਹੈ। ਆਓ ਉਹਨੂੰ ਦੂਰ ਕਰਕੇ ਗੁਰੂ ਸਾਹਿਬ ਦੇ ਚਰਨ ਦੇ ਨਾਲ ਜੁੜ ਕੇ ਆਪਣੀਆਂ ਅਰਦਾਸਾਂ ਬੇਨਤੀਆਂ ਕਰੀਏ। ਇੱਥੇ ਹੀ ਦੀਵਾਨਾਂ ਦੀ ਸਮਾਪਤੀ ਹੈ। ਸਵੇਰੇ 7 ਵਜੇ ਆਸਾ ਦੀ ਵਾਰ ਦੇ ਨਾਲ ਇੱਥੇ ਦੀਵਾਨ ਸ਼ੁਰੂ ਹੋਣਗੇ। ਉਪਰੰਤ 8:30 ਵਜੇ ਜੋ ਅਖੰਡ ਪਾਠ ਸਾਹਿਬ ਇਸ ਉੱਪਰ ਕਮਰੇ ਦੇ ਵਿੱਚ ਚੱਲ ਰਹੇ ਹਨ, ਉਹਨਾਂ ਦੇ ਭੋਗ ਪੈਣਗੇ। ਉਹ ਸੰਗਤਾਂ ਵੱਲੋਂ ਹੈ, ਖਾਲਸਾ ਜੀ ਦੇ ਸਾਜਨਾ ਦਿਵਸ ਨੂੰ ਸਮਰਪਿਤ ਹੈ। ਸਮੇਂ ਸਿਰ ਪਹੁੰਚ ਕੇ ਲਾਹੇ ਪ੍ਰਾਪਤ ਕਰਿਓ। ਫਿਰ ਆਪਣੇ ਪਾਸ ਸਿਟੀ ਅਫੀਸ਼ਲ ਵੀ ਆ ਜਾਣੇ ਹਨ ਤੇ ਠੀਕ 11:30 ਵਜੇ ਆਪਾਂ ਮਹਾਰਾਜ ਦਾ ਸਰੂਪ ਇੱਥੋਂ ਲੈ ਕੇ ਪਾਲਕੀ ਸਾਹਿਬ ਤੇ ਸੁਸ਼ੋਭਿਤ ਕਰਕੇ ਨਗਰ ਕੀਰਤਨ ਜੋ 4 ਘੰਟੇ ਦਾ ਰੂਟ ਹੈ ਉਸ ਦੇ ਵਿੱਚ ਆਪਾਂ ਚੱਲਣਾ ਹੈ। ਬਾਰ-ਬਾਰ ਬੇਨਤੀਆਂ ਆ
ਬਾਹਰ ਸੰਗਤ ਤੁਸੀਂ ਬੇਸ਼ੱਕ ਦੀਵਾਨ ਹਾਲ ਦੇ ਵਿੱਚ ਥੋੜ੍ਹੀ ਗਿਣਤੀ 'ਚੋਂ, ਪਰ ਬਾਹਰ ਸੰਗਤ ਸਕਰੀਨ ਦੇ ਮੂਹਰੇ ਆਲਮੋਸਟ 400-500 ਸਿੰਘ ਬਾਹਰ ਖੜੇ ਸੁਣ ਰਹੇ ਆ ਪਰਿਵਾਰ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਗਦਰੀ ਬਾਬਿਆਂ ਦਾ ਵਾਸਤਾ, ਡਿਸਪਲਿਨ ਦੇ ਵਿੱਚ ਰਹਿ ਕੇ ਚੱਲਣਾ, ਕੋਈ ਹੁਜਤ ਨਹੀਂ ਕਰਨੀ, ਬਿਲਕੁਲ ਆਪਣੇ ਪਰਿਵਾਰ ਵਾਂਗੂ। ਜਿੱਦਾਂ ਪਰਿਵਾਰ ਦੇ ਵਿੱਚ ਵਿਆਹ ਹੁੰਦਾ ਤੇ ਹਰ ਇੱਕ ਪਰਿਵਾਰ ਦੇ ਜੀ ਦੀ ਜ਼ਿੰਮੇਵਾਰੀ ਹੁੰਦੀ ਹੈ, ਇਹ ਤੁਹਾਡੀ ਜ਼ਿੰਮੇਵਾਰੀ ਆ। ਬਾਰ-ਬਾਰ ਸਾਨੂੰ ਕਾਲਾਂ ਕਰਕੇ ਇਹ ਨਾ ਸੁਣਨਾ ਪਵੇ ਜੀ ਨਗਰ ਕੀਰਤਨ ਨਹੀਂ ਰਹਿ ਗਏ, ਅੱਜ ਕੱਲ੍ਹ ਮੇਲੇ ਬਣ ਗਏ ਆ ਜੀ। ਉਹ ਮੇਲੇ ਬਣਾਏ ਕਿ ਨਹੀਂ ਆ? ਮੈਂ ਉਧਰ ਪਰਸੋਂ ਵੀ ਗੱਲ ਕੀਤੀ ਸੀ, ਕੋਈ ਚੰਦ ਤੋਂ ਆ ਕੇ ਕਿਸੇ ਨੇ ਮੇਲੇ ਨਹੀਂ ਬਣਾ ਦਿੱਤੇ। ਸਾਡੀਆਂ ਆਪਣੀਆਂ ਹਰਕਤਾਂ ਨੇ, ਸਾਡੀਆਂ ਕਰਤੂਤਾਂ ਨੇ ਸਾਨੂੰ ਇੱਥੇ ਲਿਆ ਕੇ ਖੜੇ ਕਰ ਦਿੱਤਾ ਕਿ ਅਸੀਂ ਪਰਸਨਲ ਰੰਜਿਸ਼ਾਂ ਸਾਡੀਆਂ ਇੰਡੀਆ ਤੋਂ ਚੱਲੀਆਂ ਆਉਂਦੀਆਂ ਅਸੀਂ ਨਗਰ ਕੀਰਤਨ ਦੇ ਵਿੱਚ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਸਾਡੇ ਕਮਿਊਨਿਟੀ ਦੇ ਕੰਮ ਆ ਤੇ ਅਸੀਂ ਕਮਿਊਨਿਟੀ ਦੇ ਕੰਮਾਂ ਨੂੰ ਕਮਿਊਨਿਟੀ ਤੱਕ ਰਹਿਣ ਦਈਏ। ਜਿਹਨੇ ਲੜ ਕੇ ਮਰਨਾ, ਬਾਹਰ 3600 ਜਗ੍ਹਾ ਆ, ਜਾਓ ਆ ਕੇ ਆਪਣਾ ਮੁਕਾਬਲਾ ਕਰੋ, ਆਪਸ ਵਿੱਚ ਲੜੋ, ਜੋ ਮਰਜ਼ੀ ਕਰੋ, ਪਰ ਨਗਰ ਕੀਰਤਨ ਨੂੰ ਨਗਰ ਕੀਰਤਨ ਰਹਿਣ ਦਿਓ। ਸਾਡੀਆਂ ਬਾਰ-ਬਾਰ ਬੇਨਤੀਆਂ। ਆਓ ਜੀ ਆਨੰਦ ਸਾਹਿਬ ਦੀਆਂ 6 ਪੌੜੀਆਂ ਦੇ ਜਾਪ ਹੋਣਗੇ। ਉਪਰੰਤ ਆਪਾਂ ਅਰਦਾਸ ਬੇਨਤੀ ਕਰਕੇ ਮਹਾਰਾਜ ਦੇ ਸਰੂਪਾਂ ਦਾ ਸੁੱਖ ਹਾਸਲ ਕਰਕੇ ਜਿੰਨੀ ਸੰਗਤ ਤੁਸੀਂ ਬੈਠੀ ਆ ਫਿਰ ਆਪਾਂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ, ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਨੀ ਵਸਾਇਆ, ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਇਹ ਮਨ ਮੇਰਿਆ ਤੂੰ ਸਦਾ ਰਹੂੰ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ, ਅੰਗੀਕਾਰੋ ਕਰੀ ਤੇਰਾ ਕਾਰਜ।